ਬੁਲਾਰੇ ਪਹੁੰਚਣਗੇ ਉਹ ਆਪ ਜੀ ਦੇ ਨਾਲ 2-2 4-4 ਮਿੰਟ ਲਈ ਗੁਰੂ ਘਰ ਦੀ ਇੱਥੋਂ ਦੀਆਂ ਸੰਗਤਾਂ ਨੂੰ ਵਧਾਈ ਦੇਣਗੇ। ਔਰ ਜੋ ਲਾਸਟ ਗੱਲ ਹੈ ਮੈਂ 2-3 ਵਾਰੀ ਦੁਹਰਾਵਾਂਗਾ ਕਿ ਇਸ ਗੁਰੂ ਘਰ ਦੇ ਵਿੱਚ ਅਕਾਲ ਤਖਤ ਸਾਹਿਬ ਦੀ ਰਹਿਤ ਮਰਜ਼ਾਦਾ ਕਿਸੇ ਡੇਰੇ ਦੀ ਕਿਸੇ ਦੇਹਧਾਰੀ ਦੀ ਨਹੀਂ, ਅਸੀਂ ਅਕਾਲ ਤਖਤ ਸਾਹਿਬ ਜੀ ਨੂੰ ਸੁਪਰੀਮ ਮੰਨਦੇ ਹੋਏ ਉਹਨਾਂ ਦੀ ਮਰਜ਼ਾਦਾ ਅਤੇ ਜਿੰਨੇ ਵੀ ਸਾਡੇ ਦਿਨ ਤਿਉਹਾਰ ਨੇ, ਗੁਰੂ ਸਾਹਿਬਾਂ ਦੇ ਪ੍ਰਕਾਸ਼ ਦਿਹਾੜੇ, ਜੋਤੀ ਜੋਤ ਸਮਾਉਣ ਦੇ ਦਿਹਾੜੇ, ਉਹ ਮੂਲ ਨਾਨਕਸ਼ਾਹੀ ਕੈਲੰਡਰ 2003 ਦੇ ਹਿਸਾਬ ਦੇ ਨਾਲ, ਜਿਹੜਾ ਅੱਜ ਭਾਵੇਂ ਦੁਨੀਆ ਦੇ ਵਿੱਚ ਨਹੀਂ ਰਹੇ, ਪਾਲ ਸਿੰਘ ਜੀ ਪੁਰੇਵਾਲ ਜਿਨ੍ਹਾਂ ਨੇ ਬੜਾ ਲੰਮਾ ਗੁਰਸਿੱਖਾਂ ਦੀ ਅਰਦਾਸ ਹੁੰਦੀ ਹੈ, ਜਿਨ੍ਹਾਂ ਨੇ ਆਪਣਾ ਸਾਰਾ ਕੁਛ ਵਾਰ ਕੇ ਪਿਛਲੇ 30-35 ਦਿਨ ਹੋਏ ਆ। ਗਜਿੰਦਰ ਸਿੰਘ ਜੀ ਦਲ ਖਾਲਸਾ ਵਾਲੇ ਚੜ੍ਹਾਈ ਕਰ ਗਏ ਸੀ। ਇਹ ਆਪਣੇ ਥੋੜ੍ਹਾ ਜਿਹਾ ਸੋਚੋ ਕਿ ਪਰਿਵਾਰਾਂ ਦੇ ਉੱਤੇ ਕਿਵੇਂ ਕਿਵੇਂ ਬੀਤੀ। ਇੱਕ ਪਰਿਵਾਰ ਦੇ 3 ਜੀ, ਇੱਕ ਵਾਈਫ, ਇੱਕ ਡਾਟਰ, ਇੱਕ ਉਹ ਆਪ, ਤਿੰਨੇ ਜੀ ਜ਼ਿੰਦਗੀ ਦੇ 30-35 ਸਾਲ ਤਿੰਨਾਂ ਮੁਲਕਾਂ ਦੇ ਵਿੱਚ ਉਹਨਾਂ ਨੇ ਗੁਜ਼ਾਰੇ। ਇਹੋ ਜਿਹੇ ਪਰਿਵਾਰਾਂ ਦੀ ਕੁਰਬਾਨੀ ਨੂੰ ਮੁੱਖ ਰੱਖਦਿਆਂ ਆਪਾਂ ਸਭਨਾਂ ਨੇ ਉਹਨਾਂ ਦੀ ਗੱਲ ਵੀ ਕਰਨੀ ਹੈ, ਸਿੰਘਾਂ ਸਿੰਘਣੀਆਂ ਦੀ। ਸੋ ਮੈਂ ਬਹੁਤਾ ਕੁਝ ਨਾ ਆਖਦਾ, ਬੇਨਤੀ ਕਰਾਂਗਾ ਗੁਰੂ ਘਰ ਦਾ ਹਜ਼ੂਰੀ ਜੱਥਾ ਭਾਈ ਸਾਹਿਬ ਭਾਈ ਹਰਪ੍ਰੀਤ ਸਿੰਘ ਜੀ, ਉਹ ਤਕਰੀਬਨ ਜਦੋਂ ਤੱਕ ਡਾਕਟਰ ਗੁਰਨਾਮ ਸਿੰਘ ਜੀ ਹੁਣੀ ਨਹੀਂ ਪਹੁੰਚਦੇ ਉਦੋਂ ਤੱਕ ਉਹ ਆਪ ਜੀ ਨੂੰ ਗੁਰਬਾਣੀ ਦੇ ਕੀਰਤਨ ਸਰਵਣ ਕਰਾਉਣਗੇ। ਬਹੁਤ ਹੀ ਪਿਆਰਾ ਜਥਾ ਹੈ, ਬਹੁਤ ਲੰਮਾ ਸਮਾਂ ਇਹਨਾਂ ਨੇ ਪੌਂਟਾ ਸਾਹਿਬ ਸੇਵਾ ਕੀਤੀ, ਪਿਛੋਕੜ ਜੰਮੂ ਕਸ਼ਮੀਰ ਤੋਂ ਨੇ। ਇਹ ਇੱਥੇ ਸਾਡਾ ਪੱਕਾ ਹਜ਼ੂਰੀ ਜਥਾ ਹੈ ਔਰ ਹੈੱਡ ਗ੍ਰੰਥੀ ਦੀ ਸੇਵਾ ਭਾਈ ਸਾਹਿਬ ਭਾਈ ਸੁਖਦੇਵ ਸਿੰਘ ਜੀ ਕਰ ਰਹੇ ਨੇ। ਜਿਉਂ-ਜਿਉਂ ਆਪ ਦਾ ਸਹਿਯੋਗ ਹੋਵੇਗਾ ਇਸ ਗੁਰੂ ਘਰ ਦੇ ਵਿੱਚ ਪੰਥਕ ਪ੍ਰੋਗਰਾਮ ਲਿਖੇ ਜਾਣਗੇ। ਜਿਵੇਂ ਕੱਲ੍ਹ ਇੱਕ ਸੈਮੀਨਾਰ ਕਰਵਾਇਆ ਸੀ ਜਿਹਦੇ ਵਿੱਚ ਗੁਰਮਤਿ ਸੰਗੀਤ ਨੂੰ ਮੁੱਖ ਰੱਖਦਿਆਂ ਵੱਖ-ਵੱਖ ਬੁਲਾਰਿਆਂ ਨੇ ਆਪਣੇ ਵਿਚਾਰ ਪੇਸ਼ ਕੀਤੇ ਔਰ ਗੁਰਮਤਿ ਸੰਗੀਤ ਦੀਆਂ ਕਲਾਸਾਂ, ਛੋਟੇ ਬੱਚਿਆਂ ਦੇ ਪੰਜਾਬੀ ਸਿੱਖਣ ਦੀਆਂ ਕਲਾਸਾਂ, ਕੀਰਤਨ ਸਿੱਖਣ ਦੀਆਂ ਕਲਾਸਾਂ ਇਸ ਗੁਰਘਰ ਵਿਖੋਂ ਚਲਾਈਆਂ ਜਾਣਗੀਆਂ। ਉਹ ਆਪ ਸਭਨਾਂ ਦੇ ਸਹਿਯੋਗ ਦੀ ਲੋੜ ਹੈ। ਆਓ ਕਿਸੇ ਵੀ ਭੁੱਲ ਚੁੱਕ ਲਿਖੇਵਾਂ ਜਿੰਨੀਆਂ ਵੀ ਸੰਗਤਾਂ ਆਈਆਂ ਨੇ, ਆ ਰਹੀਆਂ ਨੇ, ਉਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਜੀ ਸਾਹਿਬ ਜੀ
ਸਾਹਿਬ ਜੀ ਸਾਹਿਬ ਸਾਹਿਬ ਜੀ ਕਿਰਪਾ ਕਰੋ ਦੀਨ ਕੇ ਦਾਤੇ ਮੇਰਾ ਗੁਣ ਅਵਗਨ ਨਾ ਵਿਚਾਰੋ ਕੋਈ ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ माटी का क्या तो मैं स्वामी माटी का क्या तो मैं स्वामी मानस की गत मानस की गत ही तन वाहिगुरु आनंद गुण निदान गुरु गरीब निवाज गरीब निवाज गरीब निवाज सतगुर आयो शरण तुहारी सतगुर आयो शरण तुहारी सतगुर आयो शरण तुहारी सतगुर आयो शरण तुहारी सतगुर आयो तुहारी सतगुर आयो शरण तुहारी मिलै सुख नाम हर सोबा मिलै सुख नाम हर सोबा चिंता लाए हमारी सतगुर आयो शरण तुहारी सतगुर आयो शरण तुहारी अवर न सूझै दूजी ठार अवर न सूझै दूजी ठार हार परियो तो द्वारी हार परियो तो हार हर परियो तो द्वारी हार आवर न सूझै दूजी ठार हार परियो तो द्वारी हार परियो तो द्वारी सतगुर आयो
ਸ਼ਰਨ ਤੁਹਾਰੀ ਸਤਿਗੁਰ ਆਇਓ ਸ਼ਰਨ ਤੁਹਾਰੀ ਮਿਲੈ ਸੁਖ ਨਾਮ ਹਰਿ ਸੋਭਾ ਮਿਲੈ ਸੁਖ ਨਾਮ ਹਰਿ ਸੋਭਾ ਚਿੰਤਾ ਲਾਏ ਹਮਾਰੀ ਸਤਿਗੁਰ ਆਇਓ ਸ਼ਰਨ ਤੁਹਾਰੀ ਸਤਿਗੁਰ ਆਇਓ ਸ਼ਰਨ ਤੁਹਾਰੀ ਲੇਖਾ ਛੋੜੇ ਆਲੇਖੇ ਝੂਟੇ ਲੇਖਾ ਛੋੜੇ ਆਲੇਖੇ ਝੂਟੇ ਹਮ ਨਿਰਗੁਣ ਲੈ ਹੋ ਉਬਾਰੀ ਹਮ ਨਿਰਗੁਣ ਲੈ ਹੋ ਉਬਾਰੀ ਸਤਿਗੁਰ ਆਇਓ ਸ਼ਰਨ ਤੁਹਾਰੀ ਸਤਿਗੁਰ ਆਇਓ ਸ਼ਰਨ ਤੁਹਾਰੀ ਸਤਿਗੁਰ ਆਇਓ ਸ਼ਰਨ ਤੁਹਾਰੀ ਸਦ ਬਖਸ਼ਿੰਦੇ ਸਦਾ ਮਿਹਰਬਾਨਾ ਸਭਨਾ ਦੇ ਆਧਾਰੀ ਸਭਨਾ ਦੇ ਆਧਾਰੀ ਸਭਨਾ ਦੇ ਆਧਾਰੀ ਸਦ ਬਖਸ਼ਿੰਦੇ ਸਦਾ ਮਿਹਰਬਾਨਾ ਸਦ ਬਖਸ਼ਿੰਦੇ ਸਦਾ ਮਿਹਰਬਾਨਾ ਸਭਨਾ ਦੇ ਆਧਾਰੀ ਸਭਨਾ ਦੇ ਆਧਾਰੀ ਸਤਿਗੁਰ ਆਇਓ ਸ਼ਰਨ ਤੁਹਾਰੀ ਸਤਿਗੁਰ ਆਇਓ ਸ਼ਰਨ ਤੁਹਾਰੀ ਮਿਲੈ ਸੁਖ ਨਾਮ ਹਰਿ ਸੋਭਾ ਮਿਲੈ ਸੁਖ ਨਾਮ ਹਰਿ ਸੋਭਾ ਚਿੰਤਾ ਲਾਏ ਹਮਾਰੀ ਸਤਿਗੁਰ ਆਇਓ ਸ਼ਰਨ ਤੁਹਾਰੀ ਸਤਿਗੁਰ ਆਇਓ ਸ਼ਰਨ ਤੁਹਾਰੀ ਸਤਿਗੁਰ ਆਇਓ ਸ਼ਰਨ ਤੁਹਾਰੀ ਨਾਨਕ ਦਾਸ ਸੰਤ ਪਾਛੈ ਪਰਿਓ ਨਾਨਕ ਦਾਸ ਸੰਤ ਪਾਛੈ ਪਰਿਓ ਨਾਨਕ ਦਾਸ ਸੰਤ ਪਾਛੈ ਪਰਿਓ ਪਾਛੈ ਪਰਿਓ ਪਾਛੈ ਨਾਨਕ ਦਾਸ ਸੰਤ ਪਾਛੈ ਪਰਿਓ ਨਾਨਕ ਦਾਸ ਸੰਤ ਬਾਜੈ ਪਰਿਓ ਬਾਜੈ ਨਾਨਕ ਦਾਸ ਨਾਨਕ ਦਾਸ ਨਾਨਕ ਦਾਸ ਨਾਨਕ ਦਾਸ ਸੰਤ ਬਾਜੈ ਪਰਿਓ ਨਾਨਕ ਦਾਸ ਸੰਤ ਬਾਜੈ ਪਰਿਓ
ਨਾਨਕ ਦਾਸ ਦੰਦ ਬਾਜ ਭਰਿਓ ਨਾਨਕ ਦਾਸ ਦੰਦ ਬਾਜ ਭਰਿਓ ਨਾਨਕ ਦਾਸ ਨਾਨਕ ਦਾਸ ਦੰਦ ਬਾਜ ਭਰਿਓ ਨਾਨਕ ਦਾਸ ਦੰਦ ਬਾਜ ਭਰਿਓ ਰੱਖ ਲਿਓ ਏ ਬਾਰੀ ਰੱਖ ਲਿਓ ਏ ਬਾਰੀ ਸਤਿਗੁਰ ਆਇਓ ਸ਼ਰਨ ਤੁਹਾਰੀ ਸਤਿਗੁਰ ਆਇਓ ਸ਼ਰਨ ਤੁਹਾਰੀ ਮਿਲੈ ਦੁਖ ਨਾਮ ਹਰਿ ਸੋਵਾ ਮਿਲੈ ਦੁਖ ਨਾਮ ਹਰਿ ਸੋਵਾ ਚਿੰਤਾ ਲਾਏ ਹਮਾਰੀ ਸਤਿਗੁਰ ਆਇਓ ਸ਼ਰਨ ਤੁਹਾਰੀ ਸਤਿਗੁਰ ਆਇਓ ਸਤਿਗੁਰ ਆਇਓ ਸਤਿਗੁਰ ਆਇਓ ਸ਼ਰਨ ਖੁਸ਼ੀਆਂ ਖੁਸ਼ੀਆਂ ਬਾਦਸ਼ਾਹੀਆਂ ਲੱਖ ਖੁਸ਼ੀਆਂ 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 ਬਾਦਸ਼ਾਹੀਆਂ ਜਪੋ ਸਾਰੇ ਲੱਖ ਖੁਸ਼ੀਆਂ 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 ਬਾਦਸ਼ਾਹੀਆਂ ਬਾਦਸ਼ਾਹੀਆਂ ਪਾਤਸ਼ਾਹੀਆਂ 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 ਲੱਖ ਖੁਸ਼ੀਆਂ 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 ਪਾਤਸ਼ਾਹੀਆਂ ਲੱਖ ਖੁਸ਼ੀਆਂ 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 ਬਾਦਸ਼ਾਹੀਆਂ ਜੇ ਸਤਿਗੁਰ ਨਦਰ ਕਰੇ ਜੇ ਸਤਿਗੁਰ ਨਦਰ ਕਰੇ ਲੱਖ ਖੁਸ਼ੀਆਂ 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 ਬਾਦਸ਼ਾਹੀਆਂ ਲੱਖ ਖੁਸ਼ੀਆਂ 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 ਬਾਦਸ਼ਾਹੀਆਂ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਿਨਾਮ ਪੜੋ ਸਾਰੇ ਸਤਿਨਾਮ ਸਤਿਨਾਮ ਨਿਮਖ ਏਕ ਹਰ ਨਾਮ ਤੇ ਨਿਮਖ ਏਕ ਹਰ ਨਾਮ ਮੇਰਾ ਮਨ ਤਨ ਸੀਤਲ ਹੋਏ ਮੇਰਾ ਮਨ ਤਨ ਸੀਤਲ ਹੋਏ ਜਿਸ ਕੋ ਪੂਰਬ ਲਿਖਿਆ ਜਿਸ ਕੋ ਪੂਰਬ ਲਿਖਿਆ ਤਿਨ ਸਤਿਗੁਰ ਚਰਨ ਗਹੇ
ਤਿੰਨ ਸਤ ਗੁਰ ਚਰਨ ਕਹੇ ਪਾਤਸ਼ਾਹੀਆਂ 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 ਲੱਖ ਖੁਸ਼ੀਆਂ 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 ਪਾਤਸ਼ਾਹੀਆਂ ਲੱਖ ਖੁਸ਼ੀਆਂ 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 ਪਾਤਸ਼ਾਹੀਆਂ ਸਭੇ ਥੋਕ ਪ੍ਰਾਪਤੇ ਸਭੇ ਥੋਕ ਪ੍ਰਾਪਤੇ ਜੇ ਆਵੇ ਇੱਕ ਹੱਥ ਜੇ ਆਵੇ ਇੱਕ ਹੱਥ ਜਨਮ ਪਦਾਰਥ ਸਫਲ ਹੈ ਜਨਮ ਪਦਾਰਥ ਸਫਲ ਹੈ ਜੇ ਸੱਚਾ ਸ਼ਬਦ ਕਥ ਗੁਰ ਤੇ ਮਹਿਲ ਪ੍ਰਾਪਤੇ ਗੁਰ ਤੇ ਮਹਿਲ ਪ੍ਰਾਪਤੇ ਜਿਸ ਲਿਖਿਆ ਹੋਵੇ ਮਤ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ ਮੇਰੇ ਮਨ ਮੇਰੇ ਮਨ ਮੇਰੇ ਮਨ ਮੇਰੇ ਮਨ ਏਕਸ ਸਿਉ ਚਿਤ ਲਾਏ ਏਕਸ ਸਿਉ ਚਿਤ ਲਾਏ ਏਕਸ ਬਿਨ ਸਭ ਤੰਦ ਹੈ ਏਕਸ ਬਿਨ ਸਭ ਤੰਦ ਹੈ ਸਭ ਮਿਥਿਆ ਮੋਹ ਮਾਏ ਸਭ ਮਿਥਿਆ ਮੋਹ ਮਾਏ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ ਸਫਲ ਮੂਰਤ ਸਫਲਾ ਕੜੀ ਜਿਤ ਸੱਚੇ ਨਾਲ ਪਿਆ ਦੁਖ ਸੰਤਾਪ ਨਾ ਲੱਗਈ ਜਿਸ ਹਰ ਕਾ ਨਾਮ ਆਦਾ ਬਾਹਾ ਪਕਰ ਗੁਰ ਕਾਂਡਿਆ ਬਾਹਾ ਪਕੜ ਗੁਰ ਕਾਂਡਿਆ ਸੋਈ ਉਤਰਿਆ ਪਾ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਥਾਨ ਸੁਹਾਵਾ ਪਵਿੱਤ ਹੈ, ਥਾਨ ਸੁਹਾਵਾ ਪਵਿੱਤ ਹੈ, ਜਿੱਥੇ ਸੰਤ ਸਭਾ, ਜਿੱਥੇ ਸੰਤ ਸਭਾ, ਤੋਈ ਤਿਸ ਹੀ ਨੋ ਮਿਲੈ, ਤੋਈ ਤਿਸ ਹੀ ਨੋ ਮਿਲੈ, ਜਿਨ ਪੂਰਾ ਗੁਰੂ ਲਬਾ, ਨਾਨਕ ਬੱਤਾ ਕਰਤਾ, ਨਾਨਕ ਬੱਤਾ ਕਰਤਾ, ਜਿਥ ਮਿਰਤ ਨ ਜਨਮ ਜਰਾ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਪਾਤਸ਼ਾਹੀਆਂ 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 ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ। ਵਾਹਿਗੁਰੂ ਜੀ ਇੱਕ ਵਾਰ ਜਪੋ ਸਾਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਮਿਲ ਮੇਰੇ ਪ੍ਰੀਤਮਾ ਜੀਓ, ਤੁਧ ਬਿਨ ਖਰੀ ਨਿਮਾਣੀ। ਮਿਲ ਮੇਰੇ ਪ੍ਰੀਤਮਾ ਜੀਓ, ਤੁਧ ਬਿਨ ਖਰੀ ਨਿਮਾਣੀ। ਮਿਲ ਮੇਰੇ ਪ੍ਰੀਤਮਾ ਜੀਓ, ਬਿਨ ਖਰੀ ਨਿਮਾਣੀ। ਨੈਣੀ ਨੀਂਦ ਨਾ ਆਵੇ ਜੀਓ, ਭਾਵੇ ਅੰਨ ਨਾ ਪਾਣੀ। ਨੈਣੀ ਨੀਂਦ ਨਾ ਆਵੇ ਜੀਓ, ਭਾਵੇ ਅੰਨ ਨਾ
ਮਿਲ ਮੇਰੇ ਪ੍ਰੀਤ ਮਾਜਿਓ ਤੁਧ ਬਿਨ ਖਰੀ ਨਿਮਾਣੀ ਮਿਲ ਮੇਰੇ ਪ੍ਰੀਤ ਮਾਜਿਓ ਤੁਧ ਬਿਨ ਖਰੀ ਨਿਮਾਣੀ ਪਾਣੀ ਅੰਨ ਨ ਭਾਵੇ ਮਰੀਏ ਹਾਵੇ ਬਿਨ ਫਿਰ ਕਿਉ ਸੁਖ ਪਾਈਐ ਪਾਣੀ ਅੰਨ ਨ ਭਾਵੇ ਮਰੀਏ ਹਾਵੇ ਬਿਨ ਫਿਰ ਕਿਉ ਸੁਖ ਪਾਈਐ ਗੁਰ ਆਗੇ ਕਰੋ ਬੇਨਤੀ ਜੇ ਗੁਰ ਭਾਵੈ ਜੋ ਮਿਲੈ ਤਿਵੈ ਮਿਲਾਈਐ ਮਿਲ ਮੇਰੇ ਪ੍ਰੀਤ ਮਾਜਿਓ ਤੁਧ ਬਿਨ ਖਰੀ ਨਿਮਾਣੀ ਮਿਲ ਮੇਰੇ ਪ੍ਰੀਤ ਮਾਜਿਓ ਤੁਧ ਬਿਨ ਖਰੀ ਨਿਮਾਣੀ ਆਪੇ ਮੇਲ ਲਾਏ ਸੁਖ ਦਾਤਾ ਆਪ ਮਿਲਿਆ ਕਰ ਆਏ ਆਪੇ ਮੇਲ ਲਾਏ ਸੁਖ ਦਾਤਾ ਆਪ ਮਿਲਿਆ ਕਰ ਆਏ ਨਾਨਕ ਕਾਮਨ ਸਦਾ ਸੁਹਾਗਨ ਨਾ ਫਿਰ ਮਰੈ ਨ ਜਾਏ ਮਿਲ ਮੇਰੇ ਪ੍ਰੀਤ ਮਾਜਿਓ ਤੁਧ ਬਿਨ ਖਰੀ ਨਿਮਾਣੀ ਮਿਲ ਮੇਰੇ ਪ੍ਰੀਤ ਮਾਜਿਓ ਤੁਧ ਬਿਨ ਖਰੀ ਨਿਮਾਣੀ ਮੈਨੈ ਨੀਂਦ ਨਾ ਆਵੇ ਜੀਓ ਭਾਵੇ ਅੰਨ ਨਾ ਪਾਣੀ ਮੈਨੈ ਨੀਂਦ ਨਾ ਆਵੇ ਜੀਓ ਭਾਵੇ ਅੰਨ ਨਾ ਪਾਣੀ ਮਿਲ ਮੇਰੇ ਪ੍ਰੀਤ ਮਾਜਿਓ ਤੁਧ ਬਿਨ ਖਰੀ ਨਿਮਾਣੀ ਮਿਲ ਮੇਰੇ ਪ੍ਰੀਤ ਮਾਜਿਓ ਤੁਧ ਬਿਨ ਖਰੀ ਨਿਮਾਣੀ ਤੁਧ ਬਿਨ ਖਰੀ ਨਿਮਾਣੀ ਤੁਧ ਬਿਨ ਖਰੀ ਨਿਮਾਣੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਗੁਰਦੁਆਰਾ ਸਾਹਿਬ ਦਾ ਹਜ਼ੂਰੀ ਜੱਥਾ ਭਾਈ ਸਾਹਿਬ ਭਾਈ ਹਰਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਆਪ ਜੀ ਨੂੰ ਕੁਝ ਸਮਾਂ ਇਲਾਹੀ ਬਾਣੀ ਦੇ ਕੀਰਤਨ ਸਰਵਣ ਕਰਵਾਏ ਨੇ। ਆਓ ਹੁਣ ਸਾਡੇ ਪਾਸ ਭੈਣ ਜੀ ਅਨਿਲ ਬਖਸ਼ੀ, ਉਹ ਆਪ ਜੀ ਨੂੰ 10 ਮਿੰਟ ਲਈ ਇੱਕ ਸ਼ਬਦ ਸਰਵਣ ਕਰਾਉਣਗੇ। ਅਨਿਲ ਬਖਸ਼ੀ ਜੀ ਭੈਣ ਜੀ, ਉਹਨਾਂ ਦੇ ਹਸਬੈਂਡ ਕਮਲ ਬਖਸ਼ੀ ਜੀ।
ਇਹਨਾਂ ਦੀ ਕਿਸੇ ਵੀ ਸ਼ਬਦਾਂ ਦੇ ਨਾਲ ਅਸੀਂ ਧੰਨਵਾਦ ਨਹੀਂ ਕਰ ਸਕਦੇ। ਜਿੱਦਣ ਦਾ ਗੁਰੂ ਘਰ ਇੱਧਰ ਕੰਸਟਰਕਸ਼ਨ ਚੱਲਦੀ ਹੈ ਉਸ ਦਿਨ ਤੋਂ ਲਾ ਕੇ ਅੱਜ ਤੱਕ ਜਿੰਨਾ ਵੀ ਆ ਸਾਊਂਡ ਸਿਸਟਮ ਹੈ, ਟੀਵੀਆਂ ਨੇ, ਜਗ੍ਹਾ ਜਗ੍ਹਾ ਇਸ ਵੀਰ ਨੇ ਸਾਰੀ ਦਿਹਾੜੀ ਇੱਥੇ ਰਹਿ ਕੇ ਇਹ ਸਾਰਾ ਇੰਸਟਾਲ ਕੀਤਾ। ਇੰਸਟਾਲ ਕਰਨ ਤੋਂ ਬਾਅਦ ਵੀ ਤਕਰੀਬਨ ਹਰ ਰੋਜ਼ ਸ਼ਾਮਾਂ ਦੇ ਦੀਵਾਨ 'ਚ ਹਾਜ਼ਰੀ ਭਰਦੇ ਨੇ ਔਰ ਆਉਣ ਵਾਲੇ ਸਮੇਂ ਲਈ ਵੀ ਕਮਿਟਮੈਂਟ ਹੈ ਕਿ ਜਦੋਂ ਵੀ ਕਿਸੇ ਚੀਜ਼ ਦੀ ਸਾਊਂਡ ਸਿਸਟਮ ਦੇ ਰਿਲੇਟਡ ਕੋਈ ਸੇਵਾ ਹੋਵੇ, ਇਹ ਭਾਵੇਂ ਕਿ ਇੱਥੋਂ ਅੱਧੇ ਘੰਟੇ ਦੀ ਦੂਰੀ 'ਤੇ ਰਹਿੰਦੇ ਨੇ, ਜਦੋਂ ਵੀ ਗ੍ਰੰਥੀ ਸਿੰਘ ਇਹਨਾਂ ਨੂੰ ਕਾਲ ਕਰਦੇ ਨੇ ਉਦੋਂ ਹੀ ਗੁਰੂ ਘਰ ਪਹੁੰਚ ਜਾਂਦੇ ਨੇ। ਸੋ ਜਿੰਨਾ ਵੀ ਇਸ ਗੁਰੂ ਘਰ ਦੇ ਵਿੱਚ ਸਾਊਂਡ ਸਿਸਟਮ ਲੱਗਾ ਹੈ ਤਕਰੀਬਨ 60-65 ਹਜ਼ਾਰ ਡਾਲਰ ਲੱਗਾ ਹੈ। ਉਹ ਇਹਨਾਂ ਸਾਰੇ ਵੀਰਾਂ ਨੇ ਆਪ ਪੈਸੇ ਇਕੱਠੇ ਕਰਕੇ ਆਪ ਇਹ ਸੇਵਾਵਾਂ ਨਿਭਾਈਆਂ ਨੇ। ਸੋ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਭੈਣ ਜੀ 10 ਮਿੰਟ ਲਈ ਆਪ ਜੀ ਨੂੰ ਗੁਰਬਾਣੀ ਦੇ ਕੀਰਤਨ ਸਰਵਣ ਕਰਾਉਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Check 1 2 3 check. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। जिसके सिर ऊपर तुम स्वामी, सो दुख कैसा पावे। नाम ते आयन सुख पल पायन, नाम ते आयन सुख पल पायन, आठ पहर आराधे, आठ पहर आराधे, तेरी शरण तेरे परवासे, तेरी शरण तेरे परवासे, पंच दुष्ट ले साधे, पंच दोस्त ले साधे, पंच दुष्ट ले साधे, पंच दुष्ट ले साधे, पंच दुष्ट ले साधे, पंच दुष्ट ले साधे। जिसके सिर ऊपर तू स्वामी,
सो दुख कैसा पावे, सो दुख कैसा पावे, जिसके सिर ऊपर तो स्वामी, सो दुख कैसा पावे, सो दुख कैसा पावे। ज्ञान ते आयन किछ कर्म न जाना, कर्म न जाना, ज्ञान ते आयन किछ कर्म न जाना, सार न जाना तेरी, सार न जाना तेरी, सब ते वड्डा सतगुरु नानक, ਵੱਡਾ ਸਤਿਗੁਰ ਨਾਨਕ। ਵਾਹਿਗੁਰੂ ਦਾ ਜਾਪ ਕਰਨੇ ਆ। ਵਾਹਿਗੁਰੂ ਵਾਹਿਗੁਰੂ, ਸਾਰੇ ਬੋਲੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਾਰੇ ਬੋਲੇ ਵਾਹਿਗੁਰੂ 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 ਜੀ ਕਾ ਖਾਲਸਾ ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭੈਣ ਜੀ ਅਨਿਲ ਬਖਸ਼ੀ ਜੀ। ਬੇਨਤੀ ਹੈ ਕਿ ਇੱਥੇ ਖੜੇ ਰਹਿਣ। ਕਮਲ ਬਖਸ਼ੀ ਜੀ ਨੂੰ ਬੇਨਤੀ ਹੈ ਕਿ ਉਹ ਵੀ ਆ ਜਾਣ। ਬੱਚਿਆਂ ਨੂੰ ਬੇਨਤੀ ਹੈ ਉਹ ਵੀ ਆ ਜਾਣ। ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਕਮਲ ਬਖਸ਼ੀ ਜੀ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਪਿਛਲੇ ਸਮੇਂ ਤੋਂ ਲਾ ਕੇ ਅੱਜ ਤੱਕ ਸਾਡਾ ਸਾਰਾ ਹੀ ਸਾਊਂਡ ਸਿਸਟਮ ਇਹਨਾਂ ਨੇ ਲਾਇਆ ਹੈ ਔਰ ਦਿਨ ਰਾਤ ਇੱਥੇ ਮਾਨੀਟਰ ਕਰਦੇ ਨੇ। ਇਦੋਂ ਵੱਧ ਇਹਨਾਂ ਵੀਰਾਂ ਨੇ ਆਪਣੇ ਕੋਲੋਂ ਪੈਸੇ ਇਕੱਠੇ ਕਰਕੇ ਤਕਰੀਬਨ $60,000 ਦਾ ਇਹ ਸਾਰਾ ਸਾਊਂਡ ਸਿਸਟਮ ਲਾਇਆ ਹੈ ਔਰ ਅਸੀਂ ਸਮਝਦੇ ਹਾਂ ਕਿ ਇਹੋ ਜਿਹੇ ਪਰਿਵਾਰਾਂ ਦਾ ਮਾਣ ਸਨਮਾਨ ਕਰਨਾ ਸਾਡਾ ਫਰਜ਼ ਹੈ। ਹਰ ਵੇਲੇ ਜਦੋਂ ਕਿਤੇ ਲੋੜ ਪੈਂਦੀ ਹੈ ਇਹ ਆਉਂਦੇ ਨੇ ਔਰ ਕੀਰਤਨ ਨਾਲ ਗੁਰੂ ਸਾਹਿਬ ਨਾਲ ਬਹੁਤ ਪਿਆਰ ਕਰਦੇ ਨੇ। ਮੈਂ ਬੇਨਤੀ ਕਰਾਂਗਾ ਸਾਡੇ ਵੀਰ ਕਿਰਪਾਲ ਅਟਵਾਲ ਸਿੰਘ ਜੀ ਹੋਣਾ ਨੂੰ, ਉਹ ਕਮਲ ਬਖਸ਼ੀ ਹੋਣਾ ਨੂੰ ਐਪਰੀਸੀਏਸ਼ਨ ਲੈਟਰ ਜ਼ਰੂਰ ਨਾਲ ਇੱਧਰ ਹੋ ਜਾਓ। ਬੋਲੇ ਸੋ ਨਿਹਾਲ। ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਮੈਂ ਬੇਨਤੀ ਕਰਦਾ ਕੁਝ ਕਿਉਂਕਿ ਪ੍ਰੋਗਰਾਮ ਅੱਜ ਕਾਫੀ ਲੰਬਾ ਹੈ, ਬਾਹਰੋਂ ਕਾਫੀ ਸਾਡੇ ਵੀਰ ਆ ਰਹੇ ਨੇ। ਮਲਪੀਟਾ ਸਿਟੀ ਤੋਂ ਕੁਝ ਪਤਵੰਤੇ ਆਏ ਨੇ, ਉਹ ਬਹੁਤ ਚਿਰ ਵੇਟ ਨਹੀਂ ਕਰਦੇ। ਜਿਵੇਂ ਜਿਵੇਂ ਕੀਰਤਨ ਕਥਾ ਚੱਲਦੀ ਰਹੇਗੀ ਉਹਨਾਂ ਨੂੰ ਵੀਰਾਂ ਨੂੰ ਵੀ ਵਿੱਚ ਵਿੱਚ ਅਸੀਂ ਮਾਣ ਸਨਮਾਨ ਦਿੰਦੇ ਰਹਾਂਗੇ। ਹੁਣ ਮੈਂ ਬੇਨਤੀ ਕਰਦਾ ਕਿ ਜਿਹੜੇ ਵੀਰ ਨੇ ਉਹ ਜਲਦੀ ਤੋਂ ਜਲਦੀ ਆ ਜਾਣ ਸਟੇਜ ਦੇ ਉੱਤੇ ਤਾਂ ਕਿ ਸਮਾਂ ਜਿਹੜਾ ਉਹ ਆਪਣਾ ਨਾ ਖਰਾਬ ਹੋਵੇ। ਉਦੋਂ ਤੱਕ ਮੈਂ ਬੇਨਤੀ ਕਰਦਾ ਗੁਰੂ ਪਿਆਰੀ ਸਾਧ ਸੰਗਤ ਜੀ, ਚੇਚੇ ਤੌਰ ਦੇ ਉੱਤੇ ਫਰੀਮੌਂਟ ਗੁਰੂ ਘਰ ਤੋਂ ਸਾਡੇ ਵੀਰ ਬਲਜੀਤ ਸਿੰਘ ਜੀ ਉਹ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਰੇਸ਼ਮ ਸਿੰਘ ਜੀ ਬੇਕਰਫੀਲਡ ਤੋਂ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਵੇਂ ਜਿਵੇਂ ਆਈ ਜਾਣਗੀਆਂ ਪ੍ਰਬੰਧਕ ਕਮੇਟੀਆਂ, ਆਪ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸੁਖਦੇਵ ਸਿੰਘ ਜੀ ਬੈਠੇ ਨੇ, ਹਰਬਖਸ਼ ਸਿੰਘ ਜੀ ਰਾਊ ਕੇ ਬੈਠੇ ਨੇ, ਸਰਬਜੋਤ ਸਬੱਦੀ ਬੈਠੇ ਨੇ। ਇਹਨਾਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਆਪ ਸਮੁੱਚੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸੋ ਮੈਂ ਬੇਨਤੀ ਕਰਦਾ ਕਿ ਉਹ ਹਾਲੇ ਕੁਝ ਵੇਟ ਕਰਦੇ ਨੇ ਸੱਜਣਾਂ ਦੀ। ਮੈਂ ਬੇਨਤੀ ਕਰਦਾ ਸਾਡੇ ਬੜੇ ਸਤਿਕਾਰਯੋਗ ਵੀ ਡਾਕਟਰ ਗੁਰਨਾਮ ਸਿੰਘ ਜੀ ਹੁਣਾਂ ਨੂੰ, ਉਹ ਪਹੁੰਚ ਚੁੱਕੇ ਨੇ। ਉਹ ਆਪ ਜੀ ਨੂੰ 40 ਮਿੰਟ ਲਈ ਗੁਰਬਾਣੀ ਦਾ ਕੀਰਤਨ ਸਰਵਣ ਕਰਾਉਣਗੇ। ਔਰ ਡਾਕਟਰ ਸਾਹਿਬ ਹੁਣਾਂ ਨੇ ਕੱਲ੍ਹ ਇੱਕ ਸੈਮੀਨਾਰ ਕੀਤਾ ਸੀ ਗੁਰਮਤਿ ਸੰਗੀਤ ਦੇ ਉੱਤੇ, ਜਿੱਥੇ ਵੱਖ ਵੱਖ ਬੁਲਾਰਿਆਂ ਨੇ ਆ ਕੇ ਬਹੁਤ ਭਰਵਾਂ ਸੈਮੀਨਾਰ ਹੋਇਆ ਹੈ। ਇਹਨਾਂ ਨੇ ਆਪਣੀਆਂ ਸੇਵਾਵਾਂ ਇਸ ਗੁਰੂ ਘਰ ਦੇਣ ਲਈ ਸਾਡੇ ਨਾਲ ਵਚਨਬੱਧ ਨੇ ਔਰ ਆਪਣੇ ਟੀਚਰ ਲਿਆ ਕੇ ਇਸ ਗੁਰੂ ਘਰ ਨੂੰ ਇੱਕ ਸੈਂਟਰ ਬਣਾਉਣਾ ਚਾਹੁੰਦੇ ਨੇ, ਜਿੱਥੋਂ ਅਸੀਂ ਬੱਚਿਆਂ ਨੂੰ ਗੁਰਮਤਿ ਸੰਗੀਤ ਦੀ ਸਿਖਲਾਈ ਔਰ 4 ਟੀਚਰ ਜਿਹੜੇ ਤਬਲਾ ਸਿਖਾਉਣ ਦੀ, ਬਾਜਾ ਸਿਖਾਉਣ ਦੀ, ਹੌਲੀ ਹੌਲੀ ਸਾਡੇ ਭੈਣ ਜੀ ਲੀਨਾ ਕੌਰ ਉਹ ਵੀ ਇੱਥੋਂ ਹੀ ਸੇਵਾਵਾਂ ਦੇਣਗੇ। ਸੋ ਕੋਸ਼ਿਸ਼ ਹੈ ਕਿ ਇਸ ਗੁਰੂ ਘਰ ਨੂੰ ਇੱਕ ਨਵੇਕਲਾ ਜਿਹੜਾ ਪ੍ਰੋਗਰਾਮ ਇਸ ਗੁਰੂ ਘਰ ਵੱਲੋਂ ਪੇਸ਼ ਕੀਤਾ ਜਾਵੇਗਾ, ਕਿਉਂਕਿ ਬਹੁਤ ਵੱਡੇ ਵੱਡੇ ਸਾਡੇ ਆਲੇ ਦੁਆਲੇ 2-3 ਗੁਰੂ ਘਰ ਨੇ, ਉਹਨਾਂ 'ਚ ਬਹੁਤ ਸੋਹਣੇ ਪ੍ਰੋਗਰਾਮ ਹੋ ਰਹੇ ਨੇ। ਅਸੀਂ ਛੋਟਾ ਜਿਹਾ ਉਪਰਾਲਾ ਕਰ ਰਹੇ ਹਾਂ ਕਿ ਬੱਚਿਆਂ ਨੂੰ ਪੰਜਾਬੀ ਸਿਖਾ ਕੇ, ਕੀਰਤਨ ਸਿਖਾ ਕੇ ਇੱਥੇ ਇਹ ਜਿਹੇ ਕਥਾਵਾਚਕ ਪੰਥਕ ਬੁਲਾਰੇ ਸੱਦੇ ਜਾਣ ਜਿਨ੍ਹਾਂ ਦੀ ਅੱਜ ਲੋੜ ਹੈ, ਜਿਹੜੇ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੋੜਨ। ਸੋ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਵੱਧ ਤੋਂ ਵੱਧ ਇੱਥੇ ਸਮਾਂ ਦਿੱਤਾ ਜਾਵੇ। ਸੋ ਆਓ 40 ਮਿੰਟ ਲਈ ਡਾਕਟਰ ਗੁਰਨਾਮ ਸਿੰਘ ਜੀ ਹੋਣੀ ਉਹ ਆਪ ਜੀ ਨੂੰ ਗੁਰਬਾਣੀ ਦੇ ਕੀਰਤਨ ਸਰਵਣ ਕਰਾਉਣਗੇ। ਸੋ ਮੈਂ ਬੇਨਤੀ ਕਰਾਂ ਕਿ ਉਹ ਕੀਰਤਨ ਸ਼ੁਰੂ ਕਰਨ ਤੋਂ ਪਹਿਲਾਂ ਸਾਡੇ ਸਤਿਕਾਰਯੋਗ ਵੀਰ ਅਟਵਾਲ ਸਾਹਿਬ ਉਹ ਜ਼ਰੂਰ ਆ ਜਾਣ। ਉਹ ਆ ਕੇ ਆਪਣਾ ਐਪਰੀਸੀਏਸ਼ਨ ਲੈਟਰ ਜਿਹੜਾ ਉਹ ਲੈਣ। ਉਹਨਾਂ ਨੇ ਗੁਰੂ ਘਰ ਦਾ ਡਿਜ਼ਾਈਨ ਕੀਤਾ ਔਰ ਸਾਡੀ ਫਰੀ ਦੇ ਵਿੱਚ ਜਿਹੜੀ ਸੇਵਾ ਬਹੁਤ ਉਹਨਾਂ ਨੇ ਮਨੋ ਤਨੋਂ ਕੀਤੀ। ਉਹਨਾਂ ਨੂੰ ਅਸੀਂ ਡੇਵ ਅਟਵਾਲ ਜੀ ਉਹਨਾਂ ਨੂੰ ਅਸੀਂ ਐਪਰੀਸੀਏਸ਼ਨ ਲੈਟਰ ਦੇਣਾ ਚਾਹੁੰਦੇ ਹਾਂ। ਸੋ ਮੈਂ ਬੇਨਤੀ ਕਰਾਂਗਾ ਬੁੱਟਰ ਸਾਹਿਬ ਨੂੰ, ਪ੍ਰਿਤਪਾਲ ਸਿੰਘ ਜੀ ਬੁੱਟਰ ਹੁਣਾਂ ਨੂੰ ਉਹ ਆ ਜਾਣ।
ਬਹਾਦਰ ਸਿੰਘ ਜੀ ਤੁਸੀਂ ਵੀ ਆ ਜਾਓ। ਆ ਜਾਓ। ਬੋਲੇ ਸੋ ਨਿਹਾਲ। ਗੁਰੂ ਪਿਆਰੀ ਸਾਹਿਬ ਸਾਡਾ ਇਹੀ ਉਪਰਾਲਾ ਕਿ ਅਸੀਂ ਆਪਣੇ ਪ੍ਰਬੰਧਕਾਂ ਦੇ ਵਿੱਚ ਸਾਰੀ ਸੰਗਤ ਨੂੰ ਆਪਣੇ ਤੋਂ ਉੱਪਰ ਰੱਖ ਕੇ ਸੋ ਸਾਰਾ ਪ੍ਰੋਗਰਾਮ ਕਰ ਰਹੇ ਹਾਂ। ਆਉਣ ਵਾਲੇ ਸਮੇਂ 'ਚ ਵੀ ਗੁਰੂ ਮਹਾਰਾਜ ਮਿਹਰ ਕਰੇ ਆਪਾਂ ਸੰਗਤਾਂ ਅਤੇ ਪ੍ਰਬੰਧਕਾਂ ਦਾ ਇੱਕ ਪਿਆਰ ਪਰਿਵਾਰ ਦੀ ਤਰ੍ਹਾਂ ਸਾਡਾ ਇਹ ਬਣਿਆ ਰਹੇ। ਸੋ ਆਓ ਹੁਣ ਡਾਕਟਰ ਗੁਰਨਾਮ ਸਿੰਘ ਜੀ ਹੁਣੀ 40 ਮਿੰਟ ਲਈ ਆਪ ਜੀ ਨੂੰ ਗੁਰਬਾਣੀ ਦੇ ਕੀਰਤਨ ਸਰਵਣ ਕਰਾਉਣਗੇ। ਅੱਜ ਸਾਡੇ ਪਾਸ ਪੰਜਾਬੀ ਰੇਡੀਓ USA ਦੀ ਪੂਰੀ ਟੀਮ ਇੱਥੇ ਹੈ। ਉਹਨਾਂ ਨੇ ਲਗਾਤਾਰ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਦੀ ਕਥਾ ਜਿਹੜੀ ਉਹ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ 3 ਵੀਕਾਂ ਤੋਂ ਉੱਪਰ ਇਹਨਾਂ ਨੇ ਸ਼ਾਮ ਦੇ ਪ੍ਰੋਗਰਾਮ ਰਿਲੀਜ਼ ਕੀਤੇ ਨੇ। ਉਹਨਾਂ ਨੂੰ ਬੇਨਤੀ ਕਰਾਂਗੇ ਕਿ ਆਉਣ ਵਾਲੇ ਪ੍ਰੋਗਰਾਮ ਇਸ ਗੁਰੂ ਘਰ ਨੂੰ ਮੁੱਖ ਰੱਖ ਕੇ ਉਹ ਹੋਰ ਵੀ ਪ੍ਰੋਗਰਾਮ ਇੱਥੇ ਦੇਣ। ਉਹਨਾਂ ਦਾ ਹਰਜੋਤ ਸਿੰਘ ਖਾਲਸਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ।
ਵਾਹੇ ਗੁਰੂ ਵਾਹੇ ਗੁਰੂ ਤਰਨ ਸੁਵੰਨੀ ਕੜ ਰਤਨ ਜੜਾਵੀ ਤਰਨ ਸੁਵੰਨੀ ਕੜ ਰਤਨ ਜੜਾਵੀ ਹਰ ਪ੍ਰੇਮ ਪੁਰਖ ਮਨ ਉਠਾ ਸਭੇ ਕਾਜ ਸਭੇ ਕਾਜ ਸੁਹੇਲਣੇ ਤੁਈਏ ਸੁਹੇਲੜੇ ਤੁਈਏ ਗੁਰੂ ਨਾਨਕ ਸਤਿਗੁਰ ਤੁਠਾ ਗੁਰੂ ਨਾਨਕ ਸਤਿਗੁਰ ਤੁਠਾ ਸਤਿਗੁਰ ਤੁਠਾ ਸਤਿਗੁਰ ਤੁਠਾ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਦੀ ਬਖਸ਼ਿਸ਼ ਦੁਆਰਾ ਗੁਰੂ ਘਰ ਦੀ ਸਥਾਪਨਾ ਦੇ, ਗੁਰੂ ਘਰ ਦੇ ਉਦਘਾਟਨ ਦੇ ਸਾਰੇ ਕਾਰਜ ਸੁਹੇਲੜੇ ਹੋਏ ਨੇ। ਆਪ ਸਭ ਨੂੰ ਕੋਟਾਨ ਕੋਟ ਮੁਬਾਰਕਾਂ। ਫਤਿਹ ਦੀ ਸਾਂਝ ਕਰੋ ਔਰ ਗੁਰੂ ਦਰਬਾਰ ਦੇ ਵਿੱਚ ਪ੍ਰਸੰਨ ਚਿੱਤ ਹੋ ਕੇ ਬੈਠੋ, ਕਿਉਂਕਿ ਇਦੋਂ ਵੱਡੀ ਖੁਸ਼ੀ ਕੋਈ ਨਹੀਂ ਹੋ ਸਕਦੀ। ਗੁਰੂ ਪਾਤਸ਼ਾਹ ਨੇ ਸਾਡੇ ਤੇ ਬਖਸ਼ਿਸ਼ ਕੀਤੀ ਹੈ, ਉਹਨਾਂ ਦਾ ਅਸੀਂ ਸਾਰੇ ਰਲ ਕੇ ਸ਼ੁਕਰਾਨਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੀ ਹਜ਼ੂਰੀ ਵਿੱਚ ਬੈਠੀਏ ਔਰ ਸ਼ਬਦ ਰਾਹੀਂ ਗੁਰੂ ਦੇ ਦੀਦਾਰ ਕਰੀਏ, ਉਹਦੇ ਨਾਲ ਬਾਤਾਂ ਪਾਈਏ, ਗੱਲਾਂ ਕਰੀਏ ਔਰ ਗੁਰੂ ਪਾਤਸ਼ਾਹ ਜੋ ਫਰਮਾ ਰਹੇ ਨੇ ਉਸ ਨੂੰ ਸੁਣੀਏ। ਵਾਹ ਵਾਹ ਬਾਣੀ ਨਿਰੰਕਾਰ ਹੈ, ਵਾਹ ਵਾਹ ਬਾਣੀ ਨਿਰੰਕਾਰ ਹੈ, ਵਾਹ ਵਾਹ ਬਾਣੀ ਨਿਰੰਕਾਰ ਹੈ, ਵਾਹ ਵਾਹ ਬਾਣੀ ਨਿਰੰਕਾਰ ਹੈ। ਤਿਸ ਜੇ ਵੱਡ ਅਵਰ ਨ ਕੋਵੇ, ਤਿਸ ਜੇ ਵੱਡ ਅਵਰ ਨ ਕੋਵੇ, ਵਾਹ ਵਾਹ ਬਾਣੀ ਨਿਰੰਕਾਰ ਹੈ, ਵਾਹ ਵਾਹ ਬਾਣੀ ਨਿਰੰਕਾਰ ਹੈ, ਵਾਹ ਵਾਹ ਬਾਣੀ ਨਿਰੰਕਾਰ ਹੈ। ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਗੁਰੂ ਗੁਰੂ ਹੈ, ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ,
ਅੰਮ੍ਰਿਤ ਸਾਰੇ ਗੁਰ ਬਾਣੀ ਕਹੈ ਸੇਵਕ ਜਨ ਮਾਨੈ। ਗੁਰਬਾਣੀ ਕਹੈ ਗੁਰਬਾਣੀ ਕਹੈ ਸੇਵਕ ਜਨ ਮਾਨੈ। ਪਰਤਕ ਗੁਰੂ ਨਿਸਤਾਰੇ ਬਾਣੀ ਨਿਰੰਕਾਰ ਹੈ। ਵਾਹ ਵਾਹ ਬਾਣੀ ਨਿਰੰਕਾਰ ਹੈ। ਵਾਹ ਵਾਹ ਬਾਣੀ ਨਿਰੰਕਾਰ ਹੈ। ਤਿਸ ਜੇ ਵਡ ਅਵਰ ਨ ਕੋਇ। ਤਿਸ ਜੇ ਵਡ ਅਵਰ ਨ ਕੋਇ। ਤਿਸ ਜੇ ਵਡ ਅਵਰ ਨ ਕੋਇ। ਵਾਹ ਵਾਹ ਬਾਣੀ ਨਿਰੰਕਾਰ ਹੈ। ਵਾਹ ਵਾਹ ਬਾਣੀ ਨਿਰੰਕਾਰ ਹੈ। ਵਾਹ ਵਾਹ ਅਗਮ ਅਥਾਹ ਹੈ। ਵਾਹ ਵਾਹ ਅਗਮ ਅਥਾਹ ਹੈ। ਵਾਹ ਵਾਹ ਸੱਚਾ ਸੋਏ। ਵਾਹ ਵਾਹ ਸੱਚਾ ਸੋਏ। ਵਾਹ ਵਾਹ ਵੇ ਪਰਵਾਹ ਹੈ। ਵਾਹ ਵੇ ਪਰਵਾਹ ਹੈ। ਵਾਹ ਵਾਹ ਕਰੇ ਸੋ ਹੋਏ। ਵਾਹ ਵਾਹ ਕਰੇ ਸੋ ਹੋਏ। ਵਾਹ ਵਾਹ ਬਾਣੀ ਨਿਰੰਕਾਰ। ਵਾਹ ਵਾਹ ਬਾਣੀ ਨਿਰੰਕਾਰ ਹੈ। ਤਿਸ ਜੇ ਵਡ ਅਵਰ ਨ ਕੋਇ। ਤਿਸ ਜੇ ਵਡ ਅਵਰ ਨ ਕੋਇ। ਵਾਹ ਵਾਹ ਬਾਣੀ ਨਿਰੰਕਾਰ। ਵਾਹ ਵਾਹ ਬਾਣੀ ਨਿਰੰਕਾਰ ਹੈ। ਵਾਹ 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 ਅੰਮ੍ਰਿਤ ਨਾਮ ਹੈ। ਵਾਹ ਵਾਹ ਅੰਮ੍ਰਿਤ ਨਾਮ ਹੈ। ਅੰਮ੍ਰਿਤ ਨਾਮ ਹੈ। ਨਾਮ ਅੰਮ੍ਰਿਤ ਨਾਮ ਹੈ। ਅੰਮ੍ਰਿਤ ਨਾਮ ਹੈ। ਨਾਮ ਹੈ। ਵਾਹ ਵਾਹ ਅੰਮ੍ਰਿਤ ਨਾਮ ਹੈ। ਗੁਰਮੁਖ ਪਾਵੇ ਕੋਇ। ਗੁਰਮੁਖ ਪਾਵੇ ਕੋਇ। ਵਾਹ ਵਾਹ ਕਰਮੀ ਪਾਈਐ। ਵਾਹ ਵਾਹ ਕਰਮੀ ਪਾਈਐ। ਆਪ ਦਇਆ ਕਰ ਦੇ। ਆਪ ਦਇਆ ਕਰ ਦੇ। ਨਾਨਕ ਵਾਵਾ ਗੁਰਮੁਖ ਮਾਇਐ। ਨਾਨਕ ਵਾਵਾ ਗੁਰਮੁਖ ਮਾਇਐ। ਅਨ ਦਿਨ ਨਾਮ ਲਏ। ਅਨ ਦਿਨ ਨਾਮ ਲਏ। ਵਾਹ ਵਾਹ ਬਾਣੀ ਨਿਰੰਕਾਰ ਹੈ। ਵਾਹ ਵਾਹ ਬਾਣੀ ਨਿਰੰਕਾਰ ਹੈ। ਤਿਸ ਜੇ ਵਡ ਅਵਰ ਨ ਕੋਇ। ਤਿਸ ਜੇ ਵਡ ਅਵਰ ਨ ਕੋਇ। ਵਾਹ ਵਾਹ ਬਾਣੀ ਨਿਰੰਕਾਰ। ਵਾਹ ਵਾਹ ਬਾਣੀ ਨਿਰੰਕਾਰ। ਵਾਹ ਵਾਹ ਬਾਣੀ ਨਿਰੰਕਾਰ। ਬਾਣੀ ਨਿਰੰਕਾਰ। ਬਾਣੀ ਨਿਰੰਕਾਰ ਹੈ। ਬਾਣੀ ਸਾਰੇ ਕਹੋ ਬਾਣੀ ਨਿਰੰਕਾਰ ਹੈ। ਬਾਣੀ ਨਿਰੰਕਾਰ ਹੈ।
ਗੁਰੂ ਘਰ ਦੀ ਸੋਚ, ਗੁਰੂ ਘਰ ਦਾ ਉੱਥੋਂ ਦੇ ਸਾਰੇ ਸੁਭਾਅ ਦਾ ਸਾਨੂੰ ਪਤਾ ਲੱਗ ਜਾਂਦਾ ਜਦੋਂ ਅਸੀਂ ਵੇਖਦੇ ਆ। ਜਦੋਂ ਅਸੀਂ ਐਂਟਰ ਹੁੰਦੇ ਆ ਤੇ ਉਹ ਸਾਹਮਣੇ ਲਿਖਿਆ ਤੇਰਾ ਥਾਨ ਸੁਹਾਵਾ ਰੂਪ ਸੁਹਾਵਾ। ਜਦੋਂ ਮੈਂ ਐਂਟਰ ਕੀਤਾ ਨਾ ਤੇ ਮੈਂ ਕਿਹਾ ਇਹ ਸ਼ਬਦ ਗਾਵਾਂਗਾ। ਆਓ ਇੱਥੋਂ ਪਤਾ ਲੱਗਦਾ ਕਿ ਇਹਨਾਂ ਨੇ ਲਿਖਿਆ ਗੁਰਪ੍ਰਸਾਦੀ ਵਿਦਿਆ ਵਿਚਾਰੇ ਪੜ ਪੜ ਪਾਵੈ ਮਾਨ। ਹੋਰ ਭਾਈ ਅਮਰੀਕ ਸਿੰਘ ਜੀ ਨੂੰ 15 ਦਿਨ ਨਹੀਂ ਬੁਲਾਉਣ ਦਾ ਕੋਈ ਕਾਰਨ ਨਹੀਂ ਸੀ। ਇੱਕ ਮਾਹੌਲ ਸਿਰਜਣਾ ਹੈ ਨਾ ਗੁਰਮਤ ਵਾਲਾ। ਮੇਰੇ ਵਰਗੇ ਨਾ ਚੀਜ਼ ਨੂੰ ਬੁਲਾਉਣ ਦਾ ਵੀ ਇਹੀ ਕਾਰਨ ਹੈ ਕਿ ਅਸੀਂ ਕਹੀਏ ਵਿਦਿਆ ਵਿਚਾਰੀ ਤਾਂ ਪਰੇ ਉਪਕਾਰੀ। ਐਜੂਕੇਸ਼ਨ ਹੀ ਸਾਡਾ ਪਾਰ ਨਿਸਤਾਰਾ ਕਰੇਗਾ। ਮੇਰੇ ਵੀਰ ਰੋਜ਼ ਪੰਜਾਬ ਰੇਡੀਓ ਤੋਂ ਕਹਿੰਦੇ ਨੇ ਕਿ ਐਜੂਕੇਸ਼ਨ ਦਿਵਾਓ ਆਪਣੇ ਬੱਚਿਆਂ ਨੂੰ। ਅਗਰ ਅਸੀਂ ਇਸ ਧਰਤੀ ਦੇ ਉੱਤੇ ਕਾਮਯਾਬ ਹੋਣਾ, ਐਜੂਕੇਸ਼ਨ ਤੋਂ ਬਿਨਾ ਕੁਝ ਨਹੀਂ। ਔਰ ਐਜੂਕੇਸ਼ਨ ਸਟਾਰਟ ਹੋਣੀ ਹੈ ਸਾਡੇ ਗੁਰੂ ਦੁਆਰ ਤੋਂ। ਗੁਰਦੁਆਰਾ ਹੋਏ ਸੋਝੀ ਪਾਏ ਸੀ, ਕੱਲ ਆਪਾਂ ਗਾਉਂਦੇ ਰਹੇ ਆ ਨਾ। ਆਓ ਤੇਰਾ ਥਾਨ ਸੁਹਾਵਾ ਰੂਪ ਸੁਹਾਵਾ, ਤੇਰਾ ਥਾਨ ਸੁਹਾਵਾ ਰੂਪ ਸੁਹਾਵਾ। ਤੇਰਾ ਥਾਨ, ਤੇਰਾ ਥਾਨ ਸੁਹਾਵਾ, ਸਾ ਧਰਤੀ ਪਈ ਹਰਿਆਵਲੀ। ਸਾਰੀ ਸੰਗਤ ਨੇ ਆਪੇ ਬੈਠ ਜਾਣਾ, ਉਧਰ ਨਾ ਦੇਖਿਆ ਕਰੋ, ਸ਼ਬਦ ਨਾਲ ਜੁੜੋ। ਸਾ ਧਰਤੀ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਏ, ਜਿੱਥੇ ਮੇਰਾ ਸਤਿਗੁਰ ਬੈਠਾ ਏ। ਇਸ ਤੋਂ ਵੀ ਆਸਾਨ ਕਰ ਦਿੱਤਾ ਬਾਬੇ ਨੇ। ਜਿੱਥੇ ਜਾਏ ਬਗੇ ਮੇਰਾ ਸਤਿਗੁਰੂ, ਜਿੱਥੇ ਜਾਏ ਬਗੇ ਮੇਰਾ ਸਤਿਗੁਰੂ। ਸੋ ਤਾਨ ਸੁਹਾਵਾ ਰਾਮ ਰਾਜੇ, ਸੋ ਤਾਨ ਸੁਹਾਵਾ ਰਾਮ ਰਾਜੇ। ਗੁਰ ਸਿੱਖੀ ਸੋ ਥਾਨ ਪਾਲਿਆ, ਗੁਰ ਸਿੱਖੀ ਸੋ ਥਾਨ ਪਾਲਿਆ। ਲੈ ਤੂਰ ਮੁਖ ਸਾਰੇ ਬੋਲੋ ਪਲੀਜ਼। ਲੈ ਤੂਰ ਮੁਖ ਲਾਵਾ, ਗੁਰ ਸਿੱਖਾਂ ਕੀ ਕਾਲ ਤਾਏ ਬਈ, ਗੁਰ ਸਿੱਖਾਂ ਕੀ ਕਾਲ ਤਾਏ ਬਈ। ਦਿਨ ਹਰ ਨਾਮ ਧਿਆਵਾ, ਦਿਨ ਹਰ ਨਾਮ ਧਿਆਵਾ। ਜਿਨ ਨਾਨਕ ਸਤਿਗੁਰ ਪੂਜਿਆ, ਦਿਨ ਹਰ ਪੂਜ ਕਰਾਵਾ। ਦਿਨ ਨਾਨਕ ਸਤਿਗੁਰ ਪੂਜਿਆ, ਦਿਨ ਹਰ ਪੂਜ ਕਰਾਵਾ। ਤੇਰਾ ਥਾਨ ਸੁਹਾਵਾ, ਤੇਰਾ ਥਾਨ ਸੁਹਾਵਾ ਰੂਪ ਸੁਹਾਵਾ। ਤੇਰਾ ਥਾਨ ਸੁਹਾਵਾ ਰੂਪ ਸੁਹਾਵਾ। ਤੇਰੇ ਭਗਤ ਸੋਹੈ ਦਰਬਾਰੇ, ਤੇਰੇ ਭਗਤ ਸੋਹੈ ਦਰਬਾਰੇ। ਤੇਰਾ ਥਾਨ ਸੁਹਾਵਾ ਰੂਪ ਸੁਹਾਵਾ, ਤੇਰਾ ਥਾਨ ਸੁਹਾਵਾ ਰੂਪ ਸੁਹਾਵਾ। ਸਰਬ ਜੀਆਂ ਕੇ ਦਾਤੇ ਸੁਆਮੀ, ਸਰਬ ਜੀਆਂ ਕੇ ਦਾਤੇ ਸੁਆਮੀ। ਕਰ ਕਿਰਪਾ ਲੈ ਹੋ ਉਬਾਰੇ, ਸਰਬ ਜੀਆਂ ਕੇ ਦਾਤੇ ਸੁਆਮੀ। ਕਰ ਕਿਰਪਾ ਲੈ ਹੋ ਉਬਾਰੇ। ਤੇਨੇ ਭਗਤ ਸੋਹੈ ਦਰਬਾਰੇ, ਤੇਰੇ ਭਗਤ ਸੋਹੈ ਦਰਬਾਰੇ। ਸਰਬ ਜੀਆਂ ਕੇ ਦਾਤੇ
स्वामी भक्त वचल नंकारे भव खंडन दुख भंजन स्वामी भगत वचल नंकारे कोट पराध मिटे किन पीर जगमत नाम समारे कोट पराध मिटे किन पीर जगमुख नाम समारे मेरा मन लागा है राम प्यारे मेरा मन लागा है राम प्यारे मेरा मन लागा है मेरा मन लगा मेरा मन लगा है राम प्यारे मेरा मन लगा है राम प्यारे दीन दयाल करी प्रभ कृपा दीन दयाल करी प्रभ कृपा बस कीने पंच दुतारे बस कीने पंच दुतारे तेरा तान सुभावा रूप सुभावा तेरा तान सुभावा रूप सुभावा तेरा तान सुभावा रूप सुभावा तेरा वर्ण न जापै रूप न लखिए तेरा वर्ण न जापै रूप न लखिए तेरी कुदरत कौन बिचारे तेरी कुदरत कौन बिचारे जल थल महियल रवया सब ठाई जल थल महियल रवया सब ठाई अग्न रूप गिरधारे कीरत कर है सगल जन तेरी तू अविनाशी पुरख मुरारे जो पावे त्यों राखो स्वामी जो पावे त्यों राख ले जगत जलंदा रख ले यही हो रहा ना जो पावे त्यों राखो स्वामी जन नानक शरण दुआरे जन नानक शरण दुआरे जन नानक शरण दुआरे तेरा तान सुभावा रूप सुभावा तेरा तान सुभावा रूप सुभावा तेरे भगत सुख दरबारे तेरे भगत सुख दरबारे सर्व जिया के दाते स्वामी सर्व जिया के दाते स्वामी कर कृपाले हो बारे कर कृपाले हो बारे कर कृपाले हो बारे तेरा तान सुभावा रूप सुभावा तेरा तान सुभावा रूप सुभावा तेरा तान सुभावा रूप सुभावा
ਭਗਤ ਸੋਹਣੈ ਦਰਬਾਰੇ, ਤੇਰੇ ਭਗਤ ਸੋਹਣੈ ਦਰਬਾਰੇ, ਤੇਰੇ ਭਗਤ ਸੋਹਣੈ ਦਰਬਾਰੇ, ਤੇਰਾ ਕਾਜ ਸੁਭਾਵਾ ਰੂਪ ਸੁਭਾਵਾ, ਤੇਰਾ ਕਾਜ ਸੁਭਾਵਾ ਰੂਪ ਸੁਭਾਵਾ, ਤੇਰਾ ਕਾਜ ਸੁਭਾਵਾ ਰੂਪ ਸੁਭਾਵਾ, ਰੂਪ ਸੁਭਾਵਾ, ਰੂਪ ਸੁਭਾਵਾ। ਤੇਰਾ ਕਾਜ ਸੁਭਾਵਾ। ਪਵਨ ਸੁਹਾਵਣਾ ਤਰਤ ਸੁਭਾਗੀ ਰਾਮ। ਕਿਰਪਾ ਕਰੋ ਸਾਰੇ। ਪਵਨ ਸੁਹਾਵਣਾ ਤਰਤ ਸੁਭਾਗੀ ਰਾਮ। ਪ੍ਰਭ ਕਰ ਆਇਣਾ, ਪ੍ਰਭ ਕਰ ਆਇਣਾ, ਗੁਰ ਚਰਣੀ ਲਾਗੀ ਰਾਮ। ਪਵਨ ਸੁਹਾਵਣਾ ਤਰਤ ਸੁਭਾਗੀ ਰਾਮ, ਤਰਤ ਸੁਭਾਗੀ ਰਾਮ, ਤਰਤ ਸੁਭਾਗੀ ਰਾਮ। ਪਵਨ ਸੁਹਾਵਣਾ, ਪਵਨ ਸੁਹਾਵਣਾ, ਸੁਹਾਵਣਾ। ਵਾਹਿਗੁਰੂ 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 ਵਾਹਿਗੁਰੂ। ਤੁਹਾਡੀ ਅਸੀਸ ਸਾਨੂੰ ਇਸ ਭਵਨ ਨੂੰ ਤੁਹਾਡੀ ਗਾਇਨ ਨਾਲ ਹੀ ਲੱਗਣੀ ਹੈ। ਰਸਨਾ ਪਵਿੱਤਰ ਕਰੋ ਪਲੀਜ਼। ਵਾਹਿਗੁਰੂ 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 ਵਾਹਿਗੁਰੂ। ਭਵਨ ਸੁਹਾਵਣਾ ਤਰਤ ਸੁਭਾਗੀ ਰਾਮ। ਭਵਨ ਸੁਹਾਵਣਾ ਤਰਤ ਸੁਭਾਗੀ ਰਾਮ, ਤਰਤ ਸੁਭਾਗੀ ਰਾਮ, ਤਰਤ ਸੁਭਾਗੀ ਰਾਮ। ਗੁਰ ਚਰਨ ਲਾਗੀ ਸਹਿਜ ਜਾਗੀ, ਗੁਰ ਚਰਨ ਲਾਗੀ ਲਾਗੀ, ਗੁਰ ਚਰਨ ਲਾਗੀ ਲਾਗੀ, ਗੁਰ ਚਰਨ ਲਾਗੀ
सहज जागी सगल इच्छा पुनिया सगल इच्छा पुनिया मेरी आस पूरी संत पूरी मेरी आस पूरी संत पूरी हर मिले कंप बिछुनिया हर मिले कंप बिछुनिया हर मिले हर मिले कंत बिछुनिया मेरी आस पूरी आस पूरी आस पूरी मेरी आस पूरी मेरी आस पूरी संत पूरी हर मिले कंप विचुनिया हर मिले कंप विचुनिया पवन सुहावड़ा करत सुभागी राम पवन सुहावड़ा करत सुभागी राम प्रभ कर आयड़ा प्रभ कर आयड़ा गुर चरणी लागी राम पवन सुहावड़ा करत सुभागी राम करत सुभागी राम करत सुभागी राम आनंद अंदिन बजे बाजे आनंद अंदिन बजे बाजे बजे बाजे बाजे अनुदिन बजे बाजे बजे बाजे आनंद अंदिन बजे बाजे आनंद आनंद खुशी मिले सतगुरु मिले तो फिर ਆਪਾਂ कहने ने आनंद ਪਿਆ मेरी माए क्लोजेस्ट रिश्ता की है मां दा आनंद अनदिन वजे वाजे अहम मत मन की त्यागी बिनवंत नानक शरण स्वामी संत संग लिव लागे बिनवंत नानक शरण स्वामी संत संग लिव लागी संत संग लिव लागी संत संग संत संग लिव लागी केड़ा संत भागवा गुर संत मिला प्रभ अविनाशी कर में पाया संत संग लिव लागी संत संग लिव लागी संत संग
ਸੁਹਾਵਣਾ ਕਰਤ ਸੁਭਾਗੀ ਰਾਮ ਪਵਨ ਸੁਹਾਵਣਾ ਕਰਤ ਸੁਭਾਗੀ ਰਾਮ ਪ੍ਰਭ ਕਰ ਆਇਆ ਪ੍ਰਭ ਕਰ ਆਇਆ ਗੁਰ ਚਰਣੀ ਲਗੀ ਰਾਮ ਪਵਨ ਸੁਹਾਵਣਾ ਕਰਤ ਸੁਭਾਗੀ ਰਾਮ ਕਰਤ ਸੁਭਾਗੀ ਰਾਮ ਕਰਤ ਸੁਭਾਗੀ ਰਾਮ ਕਰਤ ਸੁਭਾਗੀ। ਜਦੋਂ ਉਸ ਗੁਰੂ ਘਰ ਆਉਣਾ ਸੀ, ਕੋਠੀ ਸਾਹਿਬ ਨੇ ਫੜ ਫੜ ਲਿਆਉਣਾ, ਡਾਕਟਰ ਸਾਹਿਬ ਇੱਥੇ ਸਾਡਾ ਲੰਗਰ ਹੈ, ਇੱਥੇ ਆ ਅਸੀਂ ਦੀਵਾਨ ਲਾਵਾਂਗੇ, ਇੱਥੇ ਸੈਮੀਨਾਰ ਕਰਾਂਗੇ। ਇਸ ਕਰਕੇ ਅਸੀਂ ਅੱਜ ਖੁਸ਼ ਹਾਂ ਕਿ ਸਤਿਗੁਰਾਂ ਨੇ ਸਾਡੇ ਤੇ, ਔਰ ਕਿੰਨੇ ਸਾਲ ਲੱਗ ਗਏ, ਆਪਣਾ ਘਰ ਤੇ ਅਸੀਂ ਸਾਰੇ ਬਣਾਉਂਦੇ ਆ, ਪਰ ਇਹੋ ਜਿਹੇ ਪਿਆਰੇ ਹੁੰਦੇ ਨੇ ਜਿਹੜੇ ਸਾਰਿਆਂ ਦੇ ਲਈ ਗੁਰੂ ਘਰ ਸਥਾਪਿਤ ਕਰਦੇ ਨੇ। ਤੋ ਇਹਨਾਂ ਦੇ ਨਾਮ ਦਾ ਇੱਕ ਜੈਕਾਰਾ ਬੁਲਾਓ, ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਇਸ ਕਰਕੇ ਸਤਿਗੁਰਾਂ ਨੇ ਸਾਨੂੰ ਇਹ ਖੁਸ਼ੀ ਪ੍ਰਾਪਤ ਕੀਤੀ ਹੈ, ਔਰ ਹੁਣ ਅਸੀਂ ਇੱਥੇ ਇਹਨੂੰ ਖੂਬਸੂਰਤ ਕਿਵੇਂ ਬਣਾਉਣਾ ਹੈ, ਬਾਕੀ ਗੁਰੂ ਘਰਾਂ ਨਾਲੋਂ ਅੱਡ ਕਿਵੇਂ ਬਣਾਉਣਾ ਹੈ, ਇੱਥੋਂ ਅਸੀਂ ਕਿਹੜੀ ਗੁਰਮਤ ਦੀ ਖੁਸ਼ਬੋਈ ਫੈਲਾਣੀ ਹੈ, ਔਰ ਵਿਸ਼ਵ ਵਿੱਚ ਅਸੀਂ ਕਿਵੇਂ ਦੀ ਸਥਾਪਤੀ ਕਰਨੀ। ਗੁਰਦੁਆਰੇ ਤਾਂ ਬਹੁਤ ਨੇ, ਜਿੱਥੇ ਵੀ ਸਿੱਖ ਗਏ ਉਹਨਾਂ ਨੇ ਬੜੀ ਵੱਡੀ ਘਾਲਣਾ ਘਾਲ ਕੇ ਗੁਰਦੁਆਰੇ ਸਥਾਪਿਤ ਕੀਤੇ, ਪਰ ਹੁਣ ਉਹਨੂੰ ਅਸੀਂ ਗਲੋਬਲ ਪੱਧਰ ਉੱਤੇ ਸਾਰੀ ਦੁਨੀਆ ਦੇ ਵਿੱਚ, ਦੁਨੀਆ ਦੇ ਹਾਣ ਦੇ ਬਣਾਉਣਾ, ਤਾਂ ਕਿ ਇੱਥੋਂ ਐਜੂਕੇਸ਼ਨ ਦਾ ਫਲਾਹ ਹੋ ਸਕੇ। ਆਓ ਅਸੀਸ ਦਿਓ। ਪ੍ਰਭ ਕਰ ਆਇਣਾ ਪ੍ਰਭ ਕਰ ਆਇਣਾ ਗੁਰ ਚਰਣੀ ਲਾਗੀ ਰਾਮ ਪਵਨ ਸੁਹਾਵਣਾ ਕਰਤ ਸੁਭਾਗੀ ਰਾਮ ਪਵਨ ਸੁਹਾਵਣਾ ਸੁਭਾਗੀ ਰਾਮ ਕਰਤ ਸੁਭਾਗੀ ਰਾਮ ਕਰਤ ਸੁਭਾਗੀ ਰਾਮ ਰਾਮ। ਸੰਗਤ ਵਿੱਚੋਂ ਹੁਕਮ ਹੋਇਆ, ਸਾਡਾ ਸਮਾਜ ਇਹ ਹੈ 10 ਮਿੰਟ ਕਿ ਸਾਰੰਗ ਰਾਗ ਸੁਣਾਓ। ਉਹ ਪੰਜਾਬੀ ਚ ਕਹਿੰਦੇ ਹੁੰਦੇ ਨੇ ਕਿ ਵੀ ਉਹ ਕਹਿ ਤਾਂ ਬੈਠੇ ਨੇ ਪਰ ਸਤਿਗੁਰੂ ਆਪ ਖਵਾਉਂਦੇ ਨੇ। ਸੋ ਇੱਕ ਸਾਡੇ ਵਰਗਾ ਬੰਦਾ ਗੁਰਮਤਿ ਸੰਗੀਤ ਵਾਲਾ ਕੀ ਭਾਲੇ, ਇਸੇ ਬਹਾਨੇ ਹੁਣ ਤੁਹਾਨੂੰ ਪੜਤਾਲ ਸੁਣਾਉਂਦੇ ਆ। ਇੱਕ ਪੜਤਾਲ ਹੁੰਦੀ ਹੈ, ਹੜਤਾਲ ਤਾਂ ਸੁਣੀ ਹੋਣੀ ਹੈ, ਪੜਤਾਲ ਸੁਣੀ ਹੈ ਕਦੇ? ਕਿੰਨਿਆਂ ਨੇ ਪੜਤਾਲ ਸੁਣੀ ਹੈ? ਹੱਥ ਖੜੇ ਕਰੋ ਜਰਾ। ਇੱਕ ਦੋ, ਇਹ ਤਾਂ ਮੇਰੇ ਘਰ ਦੇ ਬੰਦੇ ਨੇ ਦੋਨੋਂ। 3 ਸੂਰਾ ਜੀ ਨੇ, 4 5। ਹੁਣ ਦੱਸੋ ਆਪਾਂ ਕਿੰਨੇ ਅਮੀਰ ਆ? ਮੈਂ ਨਹੀਂ ਕਹਿੰਦਾ ਆਪਾਂ ਗਰੀਬ ਆ। ਕਿ ਗੁਰੂ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਲਿਖੀ ਹੋਵੇ ਪੜਤਾਲ ਤੇ ਸਿੰਘ ਕਿੰਨੇ ਨੇ? ਚਲੋ 5 ਹੋ ਗਏ, ਮੈਂ ਤਾਂ ਖੁਸ਼ ਨਸੀਬ ਆ ਕਿ 5 ਨੂੰ ਪਤਾ ਸੀ। ਭਾਈ ਅਮਰੀਕ ਸਿੰਘ ਜੀ ਨੂੰ ਪਤਾ ਸੀ, ਇਹਨਾਂ ਨੇ, ਇਹ ਤਾਂ ਮੇਰੀ ਪਾਰਟੀ ਦੇ ਬੰਦੇ ਨੇ, ਇਸ ਕਰਕੇ ਇਹਨਾਂ ਨੇ ਹੱਥ ਨਹੀਂ ਖੜਾ ਕੀਤਾ। ਤੋ ਪੜਤਾਲ ਇੱਕ ਜਿਵੇਂ ਅਸ਼ਟਪਦੀਆਂ ਨੇ ਨਾ, ਗੁਰੂ ਪਾਤਸ਼ਾਹ ਨੇ 31 ਰਾਗਾਂ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਕਲਾਸੀਫਿਕੇਸ਼ਨ ਕੀਤੀ ਬਾਣੀ ਦੀ। ਫਿਰ ਅਸ਼ਟਪਦੀਆਂ, ਪਦੇ, ਚੌਪਦੇ, ਵਾਰ, ਛੰਤ, ਲਾਉਣੀਆਂ, ਘੋੜੀਆਂ, ਇਹ ਸਾਡੇ ਬਾਣੀ ਦੇ ਸਟਾਈਲਸ ਨੇ, ਬਾਣੀ ਦੀਆਂ, ਬਾਣੀ ਲਿਖਣ ਦੇ ਨਾ ਰੂਪ ਨੇ। ਔਰ ਸੰਗਤ ਜੀ ਉਹਦੇ ਚ 55 ਸ਼ਬਦ ਐਸੇ ਨੇ ਜਿਨ੍ਹਾਂ ਤੇ ਗੁਰੂ ਪਾਤਸ਼ਾਹ ਨੇ ਆਪ ਆਪਣੇ ਕਰਕਮਾਂ ਨਾਲ ਲਿਖਿਆ ਪੜਤਾਲ।
ਉਹ ਪੜਤਾਲ ਦੇ ਨਾਲ ਤੁਸੀਂ ਸਮਝ ਕੇ ਕਿ ਪੜ੍ਹ ਤਾਲ, ਵੀ ਇਹਨੂੰ ਤਾਲ ਵਾਂਗੂ ਪੜ੍ਹ। ਮੋਟੀ ਡੈਫੀਨੇਸ਼ਨ ਉਹਦੀ ਇਹੀ ਹੈ ਕਿ ਉਹਨੂੰ ਅਸੀਂ ਤਾਲ ਵਾਂਗੂ ਪੜ੍ਹਨਾ ਹੈ। ਤਾਲ ਦੇ ਵਿੱਚ ਪੜ੍ਹਨ, ਤਾਲ 'ਚ ਤਾਂ ਸਾਰੀ ਬਾਣੀ ਹੈ, ਪਰ ਉਹ ਖਾਸ ਤੌਰ ਤੇ ਲਿਖੇ ਨੇ। ਉਹਨਾਂ ਦਾ ਵਜ਼ਨ ਵੀ ਐਸਾ, ਕਈ ਵਾਰੀ ਤਾਂ ਉਹਨਾਂ ਨੂੰ ਪਾਠ ਕਰਨਾ ਵੀ ਮੁਸ਼ਕਿਲ ਹੋ ਜਾਂਦਾ ਹੈ। ਤੋਂ ਅਸੀਂ ਉਹਨੂੰ ਤਾਲਾਂ ਵਿੱਚ, ਪਿੱਛੇ ਭਾਈ ਅਮਰੀਕ ਸਿੰਘ ਜੀ ਅਸੀਂ ਇਕੱਠੇ ਨਿਊ ਜਰਸੀ, ਇਹਨਾਂ ਨੇ ਉਹਨਾਂ ਦੀ ਵਿਚਾਰ ਕੀਤੀ, ਸਾਨੂੰ ਅਸੀਂ ਥੈਂਕਫੁਲ ਆ ਇਹਨਾਂ ਦੇ, ਔਰ ਅਸੀਂ ਉਹਨਾਂ ਦਾ ਗਾਇਨ ਕੀਤਾ। ਤੋ ਇਹ ਪੜਤਾਲ ਹੈ ਸਾਰੰਗ ਰਾਗ ਦੇ ਵਿੱਚ। ਇਸ ਵੇਲੇ ਦੀ ਤੁਹਾਨੂੰ ਸਮਝ ਆਏਗੀ। ਜਿਹੜਾ ਇਹ ਕਹਿੰਦੇ ਨੇ ਨਾ ਵੀ ਰਾਗ ਚ ਗਾਉਂਦੇ ਆ ਸਮਝ ਨਹੀਂ ਆਉਂਦਾ, ਉਹ ਐਵੇਂ ਤੁਹਾਨੂੰ ਡਰਾਉਂਦੇ ਨੇ ਸੰਗਤ ਜੀ। ਸਭ ਤੋਂ ਜ਼ਿਆਦਾ ਹਰ ਚੀਜ਼ ਰਾਗ ਵਿੱਚ ਹੈ, ਹਰ ਇਨਸਾਨ ਰਾਗ ਵਿੱਚ ਹੈ। ਰਾਗ ਕੀ ਹੈ? ਆਨੰਦ। ਰਾਗ ਦਾ ਦੂਸਰਾ ਨਾਮ ਹੈ ਪ੍ਰੇਮ, ਪਿਆਰ। ਜੇ ਪਿਆਰ ਨਾ ਹੋਵੇ, ਤੁਸੀਂ ਡਿਕਸ਼ਨਰੀ 'ਚ ਦੇਖ ਲੈਣਾ, ਤਾਂ ਪਿਆਰ ਵਿੱਚ ਹੀ ਵੰਡਿਆ ਸਤਿਗੁਰਾਂ ਨੇ ਸਾਰੀ ਬਾਣੀ ਨੂੰ। ਤਾਂ ਪਿਆਰ ਦੇ ਵਿੱਚ ਹੀ ਜਾਓ, ਪਿਆਰ 'ਚ ਹੀ ਸੁਣੋ। ਇਹ ਦੇਖੋ ਇਹਨਾਂ ਨੇ ਆ ਦੋ ਰਾਜਵਿੰਦਰ ਜੀ 3 ਦਿਨ ਹੋ ਗਏ ਚੱਕੀ ਫਿਰਦੇ ਨੇ, ਇਹਨਾਂ ਦਾ ਚੱਲਿਆ ਨਹੀਂ। ਇਹ ਕਿੱਡਾ ਭਾਰਾ ਇਹ। ਤੋ ਬਾਬਾ ਜੀ ਨੇ ਆਪ ਹੁਕਮ ਕਰਕੇ ਤੁਹਾਨੂੰ ਪ੍ਰੇਰ ਦਿੱਤਾ ਕਿ ਸਾਰੰਗ ਸੁਣਾਉਣਾ ਹੈ ਔਰ ਪੜਤਾਲ ਦਾ ਗਾਇਨ ਕਰਨਾ ਹੈ। ਇਹ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸਾਨੂੰ ਸਾਜ਼ ਬਖਸ਼ਿਆ। ਜੌਨਪੁਰ ਦੇ ਵਿੱਚ ਇੱਕ ਗੁਰਦੁਆਰਾ ਹੈ ਸੰਗਤ ਮਿਰਦੰਗਾ ਵਾਲੀ, ਮਿਰਦੰਗ ਵਾਲੀ ਸੰਗਤ ਦਾ ਗੁਰਦੁਆਰਾ ਹੈ। ਗੁਰੂ ਅਰਜਨ ਪਾਤਸ਼ਾਹ ਨੇ ਭਾਈ ਗੁਰਬਖਸ਼ ਨੂੰ ਜੌਨਪੁਰ 'ਚ ਆਪ ਮਿਰਦੰਗ ਭੇਟ ਕੀਤੀ ਸੀ। ਇੱਕ ਸਾਜ਼ ਸੀ, ਸਾਜ਼ ਤਾਲ ਵਾਲਾ ਸਾਜ਼। ਸਾਰੇ ਗੁਰੂਆਂ ਨੇ ਇੱਕ ਇੱਕ ਸਾਜ਼ ਦਿੱਤਾ ਸਾਨੂੰ। ਬਿਲਡਿੰਗਾਂ ਤਾਂ ਆਪਾਂ ਬਣਾ ਲੀਆਂ, ਗੁਰੂਆਂ ਨੇ ਤਾਂ ਕਿਹਾ ਕਿ ਸਾਜ਼ ਚੱਕੋ, ਸਾਰੀ ਦੁਨੀਆ 'ਚ ਫੈਲ ਜਾਓ, ਗਾਓ। ਸ਼ਬਦ ਨਾਲ ਗੁਰੂ ਨੇ ਸਾਰੀ ਦੁਨੀਆ ਜਿੱਤ ਲਈ। ਔਰ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸਾਨੂੰ ਪਖਾਵਜ ਤੇ ਮਿਰਦੰਗ ਦਿੱਤਾ। ਔਰ ਇਸ ਸ਼ੈਲੀ ਦੇ ਨਾਲ, ਇਸ ਬਾਣੀ ਦੇ ਨਾਲ ਇਹੀ ਸਾਜ਼ ਚੱਲਦਾ ਹੈ। ਵਾਹੇ ਗੁਰੂ ਨਾਮ ਭਗਤ ਮੰਗ ਸੰਤ ਤਿਆਗ ਸਗਲ ਕਾਮੀ। ਭਗਤ ਮੰਗ ਸੰਤ ਤਿਆਗ ਸਗਲ ਕਾਮੀ, ਤਿਆਗ ਸਗਲ ਕਾਮੀ, ਤਿਆਗ ਸਗਲ ਕਾਮੀ, ਤਿਆਗ ਸਗਲ ਕਾਮੀ। ਨਾਮ ਭਗਤ ਮੰਗ ਸੰਤ ਤਿਆਗ ਸਗਲ ਕਾਮੀ। ਨਾਮ ਹਰ ਧਿਆਏ ਪ੍ਰੀਤ ਲਾਏ, ਹਰ ਧਿਆਏ ਗੁਣ ਗੋਬਿੰਦ ਸਦਾ ਗਾਏ। ਗੁਣ ਗੋਬਿੰਦ ਸਦਾ
ਹਰ ਜਨ ਕੀ ਦੇਨ ਬਾਝ, ਹਰ ਜਨ ਕੀ ਦੇਨ ਬਾਝ, ਦੇਨਹਾਰ ਸੁਆਮੀ ਸੁਆਮੀ ਸੁਆਮੀ, ਨਾਮ ਭਗਤ ਮਾਂਗ ਸੰਤ ਤਿਆਗ ਸਗਲ ਕਾਮੀ, ਨਾਮ ਭਗਤ ਮਾਂਗ ਸੰਤ ਤਿਆਗ ਸਗਲ ਕਾਮੀ। ਸਰਬ ਕੁਸਲ ਸੁਖ ਬਿਸਰਾਮ, ਬਿਸਰਾਮ ਸਰਬ ਕੁਸਲ ਸੁਖ ਬਿਸਰਾਮ, ਆਨੰਦ ਆਨੰਦ ਨਾਮ, ਆਨੰਦ ਆਨੰਦ ਨਾਮ, ਜਮ ਕੀ ਕਛ ਮਾਗੀ ਦਾਸ, ਜਮ ਕੀ ਕਛ ਮਾਗੀ ਦਾਸ, ਸਿਮਰ ਅੰਤਰ ਜਾਮੀ ਅੰਤਰ ਜਾਮੀ ਅੰਤਰ ਜਾਮੀ, ਸਿਮਰ ਅੰਤਰ ਜਾਮੀ ਅੰਤਰ ਜਾਮੀ ਅੰਤਰ ਜਾਮੀ, ਸਿਮਰ ਅੰਤਰ ਜਾਮੀ ਜਾਮੀ ਜਾਮੀ, ਏਕ ਸਰਨ ਗੋਬਿੰਦ ਚਰਨ, ਏਕ ਸਰਨ ਗੋਬਿੰਦ ਚਰਨ, ਏਕ ਸਰਨ ਗੋਬਿੰਦ ਚਰਨ, ਗੋਬਿੰਦ ਚਰਨ, ਏਕ ਸਰਨ ਗੋਬਿੰਦ ਚਰਨ, ਏਕ ਸਰਨ ਗੋਬਿੰਦ ਚਰਨ, ਸੰਸਾਰ ਸਗਲ ਤਾਪ ਹਰਨ, ਸੰਸਾਰ ਸਗਲ ਤਾਪ ਹਰਨ, ਨਾਮ ਰੂਪ ਸਾਧ ਸੰਗ, ਨਾਮ ਰੂਪ ਸਾਧ ਸੰਗ, ਨਾਮ ਰੂਪ ਸਾਧ ਸੰਗ, ਨਾਨਕ ਪਾਰ ਗਰਾਮੀ ਪਾਰ ਗਰਾਮੀ ਪਾਰ ਗਰਾਮੀ, ਨਾਨਕ ਪਾਰ ਗਰਾਮੀ ਪਾਰ ਗਰਾਮੀ ਪਾਰ ਗਰਾਮੀ, ਨਾਨਕ ਪਾਰ ਗਰਾਮੀ ਪਾਰ ਗਰਾਮੀ ਪਾਰ ਗਰਾਮੀ, ਨਾਮ ਭਗਤ ਮਾਂਗ ਸੰਤ ਤਿਆਗ ਸਗਲ ਕਾਮੀ, ਤਿਆਗ ਸਗਲ ਕਾਮੀ, ਤਿਆਗ ਸਗਲ ਕਾਮੀ, ਤਿਆਗ ਸਗਲ ਕਾਮੀ, ਕਾਮੀ ਕਾਮੀ। ਸਮੇਂ ਦੀ ਸਮਾਪਤੀ ਹੈ ਔਰ ਇਹ ਸ਼ੈਲੀਆਂ ਨੂੰ ਗਾਉਣ ਲਈ ਥੋੜਾ ਜ਼ਿਆਦਾ ਸਮਾਂ ਚਾਹੀਦਾ ਹੈ, ਔਰ ਸਾਡਾ ਵੀ ਜਦੋਂ ਘੱਟ ਸਮਾਂ ਹੋਏ ਤੇ ਉਹਨੂੰ ਜਲਦੀ ਜਲਦੀ ਖਤਮ ਕਰਨਾ ਹੋਏ ਸਾਡਾ ਵੀ ਟੈਸਟ ਹੋ ਜਾਂਦਾ ਹੈ। ਸੋ ਤੁਸੀਂ ਸਾਡੀ ਸੇਵਾ ਪ੍ਰਵਾਨ ਕੀਤੀ, ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਪ੍ਰਬੰਧਕਾਂ ਦੇ, ਭੁੱਲਾਂ ਚੁੱਕਾਂ ਦੀ ਖਿਮਾ ਜੀ, ਸਭ ਨੂੰ ਬਹੁਤ ਬਹੁਤ ਕੋਟਾਨ ਕੋਟ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਡਾਕਟਰ ਗੁਰਨਾਮ ਸਿੰਘ ਜੀ ਹੁਣੇ, ਜਿਨ੍ਹਾਂ ਨੇ ਆਪ ਜੀ ਨੂੰ ਗੁਰਮਤਿ ਸੰਗੀਤ, ਗੁਰੂ ਦੀ ਬਾਣੀ ਦੇ ਕੀਰਤਨ ਸਰਵਣ ਕਰਵਾਏ ਨੇ। ਇਹਨਾਂ ਦੇ ਅਤੀ ਧੰਨਵਾਦੀ ਹਾਂ। ਆਓ ਮੈਂ ਆਈਆਂ ਹੋਈਆਂ ਸਮੂਹ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਔਰ ਮੈਂ ਬਹੁਤਾ ਸਮਾਂ ਨਹੀਂ ਲੈਣਾ। ਮੈਂ ਬੇਨਤੀ ਕਰਾਂਗਾ, ਕਿਉਂਕਿ ਪ੍ਰੋਗਰਾਮ ਬਹੁਤ ਲੰਬਾ ਹੈ, ਬੁਲਾਰੇ ਬਹੁਤ ਨੇ,
ਸਨਮਾਨਿਤ ਅਸੀਂ ਬਹੁਤ ਕਰਨੇ ਨੇ। ਸੋ ਮੈਂ 2-2 ਮਿੰਟ ਲਾ ਕੇ ਸਾਰੇ ਵੀਰਾਂ ਨੂੰ ਬੇਨਤੀ ਕਰਾਂਗਾ ਕਿ ਉਹ ਸਨਮਾਨਿਤ ਕਰਕੇ, ਕਿਉਂਕਿ ਸਿਟੀ ਦੇ ਅਫੀਸ਼ਲ ਨੇ, ਇਹਨਾਂ ਨੇ ਸਾਡਾ ਬੜਾ ਸਹਿਯੋਗ ਦਿੱਤਾ ਇਸ ਗੁਰੂ ਘਰ ਦੀ ਸਾਰੀ ਕੰਪਲੀਟ ਹੋਣ ਤੱਕ। ਸੋ ਮੈਂ ਹੁਣ ਬੇਨਤੀ ਕਰਾਂਗਾ ਸਾਡੇ ਸਤਿਕਾਰਯੋਗ ਮਹਿੰਦਰ ਸਿੰਘ ਜੀ ਮਾਨ ਐਸੀ ਸ਼ਖਸੀਅਤ ਹੈ ਜਿਨ੍ਹਾਂ ਨੇ ਗੁਰਦੁਆਰਾ ਸਾਹਿਬ ਸੈਨੋ ਦੇ ਜਦੋਂ ਅੱਜ ਤੋਂ ਤਕਰੀਬਨ 1985 'ਚ ਅਸੀਂ ਉਹਨੂੰ ਬਿਲਡ ਕੀਤਾ ਸਾਰਿਆਂ ਨੇ ਰਲ ਮਿਲ ਕੇ, ਤੇ ਪਤਾ ਨਹੀਂ ਕਿੰਨੇ ਕੁ ਮਹੀਨੇ ਸਿਟੀ ਦੇ ਵਿੱਚ ਉੱਥੇ ਜਾਣਾ ਪਿਆ, ਔਰ ਇਹਨਾਂ ਦਾ ਸਦਕਾ ਸੈਨੋ ਜੇ ਗੁਰੂ ਘਰ ਦਾ ਪਰਮਿਟ ਮਿਲਿਆ ਸੀ। ਇਹਨਾਂ ਨੇ ਆਮ ਬੰਦੇ ਨਹੀਂ 15-20 ਚਰਚ ਲਿਆ ਕੇ ਉਹਨਾਂ ਦੇ ਮੁਖੀ ਖੜੇ ਕੀਤੇ ਵੀ ਜੇ ਭਾਈ ਇਸ ਚਰਚਾਂ ਨੂੰ ਰਾਈਟ ਹੈ ਤੇ ਸਾਡੇ ਸਿੱਖਾਂ ਦੇ ਚਰਚ ਨੂੰ ਵੀ ਰਾਈਟ ਹੋਣਾ ਚਾਹੀਦਾ ਹੈ। ਸੋ ਉਹ ਆਪ ਜੀ ਦੇ ਸਾਹਮਣੇ ਮਹਿੰਦਰ ਸਿੰਘ ਜੀ ਮਨਪ੍ਰੀਤ ਵਿਦੇਸ਼ਾ, ਡਾਕਟਰ ਕੁਲਵੰਤ ਸਿੰਘ, ਬਲਵੀਰ ਸਿੰਘ ਜੀ ਢਿੱਲੋਂ, ਉਹ ਸਾਰੇ ਜਿਹੜਾ ਅਗਲਾ ਪ੍ਰੋਗਰਾਮ ਕੋਈ 10 ਮਿੰਟ ਦਾ ਪ੍ਰੋਗਰਾਮ ਹੋਵੇਗਾ, ਉਹਨਾਂ ਤੋਂ ਉਪਰੰਤ ਭਾਈ ਅਮਰੀਕ ਸਿੰਘ ਜੀ ਹੋਣੀ ਉਹ 25 ਮਿੰਟ ਲਈ ਆਪ ਜੀ ਨੂੰ ਗੁਰਬਾਣੀ ਦੀ ਕਥਾ ਸਰਵਣ ਕਰਾਉਣਗੇ। ਔਰ ਜਿਉਂ-ਜਿਉਂ ਕਥਾ ਕੀਰਤਨ ਚੱਲਦਾ ਜਾਵੇਗਾ ਬਾਹਰੋਂ ਆਏ ਹੋਏ ਸੱਜਣਾਂ ਦੇ ਅਸੀਂ ਮਾਨ ਸਨਮਾਨ ਕਰਦੇ ਰਹਾਂਗੇ। ਸੋ ਮੈਂ ਬੇਨਤੀ ਕਰਾਂਗਾ ਅੰਕਾਰ ਸਿੰਘ ਜੀ ਨਾਲ ਹੋਣਾ ਨੂੰ ਉਹ ਅੱਗੇ ਆ ਜਾਣ, ਕਿਉਂ ਉਹਨਾਂ ਨੇ ਡਾਕਟਰ ਸਾਹਿਬ ਹੋਣਾ ਦੇ ਸਮੁੱਚੇ ਜਥੇ ਦਾ ਜਿਨ੍ਹਾਂ ਨੇ ਇੱਥੇ ਸਭਾਵਾਂ ਦੇਣੀਆਂ ਨੇ, ਉਹਨਾਂ ਨੂੰ ਬੇਨਤੀ ਹੈ ਕਿ ਇਸ ਪਾਸੇ ਆ ਜਾਓ। ਡਾਕਟਰ ਸਾਹਿਬ ਅੱਛਾ ਅੰਕਾਰ ਸਿੰਘ ਜੀ ਨਾਲ। ਸੋ ਮੈਂ ਬੇਨਤੀ ਕਰਾਂਗਾ ਸਾਡੇ ਬਲਦੇਵ ਸਿੰਘ ਜੀ ਹੁਣਾਂ ਨੂੰ ਜਿਹੜੇ ਇੱਕ ਸ਼ਹੀਦ ਦੇ ਪਿਤਾ ਜੀ ਨੇ, ਉਹ ਵੀ ਅੱਗੇ ਆਉਣ, ਔਰ ਹਰਪ੍ਰੀਤ ਸਿੰਘ ਜੀ ਸੰਧੂ ਉਹਨਾਂ ਨੂੰ ਵੀ ਬੇਨਤੀ ਹੈ ਉਹ ਅੱਗੇ ਆ ਜਾਣ, ਔਰ ਰੇਸ਼ਮ ਸਿੰਘ ਜੀ ਬੇਕਰਫੀਲਡ ਤੋਂ ਉਹਨਾਂ ਨੂੰ ਬੇਨਤੀ ਹੈ ਕਿ ਆ ਕੇ ਸਾਰਿਆਂ ਦੇ ਮਾਨ ਸਨਮਾਨ ਆਪਾਂ ਕਰਨੇ ਨੇ। ਔਰ ਸੰਗਤਾਂ ਬਾਹਰ ਕਾਫੀ ਜਿਹੜੀ ਲੰਬੀ ਲਾਈਨ ਲੱਗੀ ਹੋਈ ਹੈ, 2 ਅੰਦਰ ਐਕਸਟਰਾ ਬੈਠਣ ਵਾਲੇ ਨੇ, ਔਰ ਦੋਹਾਂ ਦੇ ਵਿੱਚ ਏਸੀਆਂ ਲੱਗੀਆਂ ਹੋਈਆਂ ਨੇ। ਆਪ ਜੀ ਨੂੰ ਬੇਨਤੀ ਹੈ ਕਿ ਉੱਧਰ ਵੀ ਸੰਗਤ ਬਹਿ ਸਕਦੀ ਹੈ, ਦੂਸਰੇ ਪਾਸੇ ਬਹਿ ਸਕਦੀ ਹੈ। ਸੋ ਮੈਂ ਕਮਲਜੀਤ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਉਹਨਾਂ ਦੇ ਡਾਕਟਰ ਸਾਹਿਬ ਉਹਨਾਂ ਦੇ ਐਪਰੀਸੀਏਸ਼ਨ ਜਿਹੜੇ ਸਾਰੇ ਵੰਡੋ, ਇਕੱਲੇ ਇਕੱਲੇ ਦੇ ਦਿਓ। ਵੰਡ ਕੇ ਪਿੱਛੇ ਫੋਟੋ ਖਿਚਾ ਲਓ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਡਾਕਟਰ ਸਾਹਿਬ ਹੁਣੀ ਇੱਕ ਸਾਡੇ ਕੌਮ ਦਾ ਉਹ ਹੀਰੇ ਨੇ ਜਿਨ੍ਹਾਂ ਨੇ ਇੱਥੇ ਸੇਵਾਵਾਂ ਦੇਣੀਆਂ ਸਾਨੂੰ ਮੰਨਿਆ ਹੈ। ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਵੇਂ ਜਿਵੇਂ ਉਹ ਅਗਲੇ ਪ੍ਰੋਗਰਾਮ ਦੇਣਗੇ ਆਪ ਜੀ ਨੂੰ ਅਸੀਂ ਦੱਸਦੇ ਜਾਵਾਂਗੇ। ਸਾਡੇ ਪਾਸ ਗੁਰਦੁਆਰਾ ਸਾਹਿਬ ਫਰੀਮੌਂਟ ਤੋਂ ਜਸਵਿੰਦਰ ਸਿੰਘ ਜੀ ਜੰਡੀ, ਉਹਨਾਂ ਦੀ ਟੀਮ ਆ ਚੁੱਕੀ ਹੈ। ਸਾਡੇ ਸਤਿਕਾਰਯੋਗ ਵੀਰ ਅਜਮੇਰ ਸਿੰਘ ਜੀ ਜਿਨ੍ਹਾਂ ਨੇ ਬਹੁਤ ਕਿਤਾਬਾਂ ਲਿਖੀਆਂ ਨੇ, ਉਹ ਕਿਸੇ ਵੀ ਜਾਣ ਪਛਾਣ ਦੇ ਮੁਹਤਾਜ ਨਹੀਂ, ਉਹ ਮਨਜੀਤ ਸਿੰਘ ਜੀ ਹੁਣਾਂ ਦੇ ਨਾਲ, ਬਰਾੜ ਹੁਣਾਂ ਨਾਲ ਪਹੁੰਚ ਚੁੱਕੇ ਨੇ। ਸੋ ਸਾਰੀਆਂ ਟੀਮਾਂ ਆ ਚੁੱਕੀਆਂ ਨੇ। ਹੁਣ ਮੈਂ ਬੇਨਤੀ ਕਰਾਂਗਾ ਕਿ ਇਹਨਾਂ ਤੋਂ ਉਪਰੰਤ ਹਰਜੋਤ ਸਿੰਘ ਜੀ ਖਾਲਸਾ, ਉਹਦੇ ਕੋਲ ਸਾਡੀਆਂ ਸ਼ਖਸੀਅਤਾਂ ਹੋਰ ਨੇ, ਉਹਨਾਂ ਦਾ ਮਾਨ ਸਨਮਾਨ ਕਰਨਾ ਹੈ। ਸੋ ਆਓ ਮੈਂ ਸਟੇਜ ਦੀ ਅਗਲੀ ਕਾਰਵਾਈ ਮੈਂ ਬੇਨਤੀ ਕਰਾਂਗਾ ਮਹਿੰਦਰ ਸਿੰਘ ਜੀ ਮਾਨ ਹੁਣਾਂ ਨੂੰ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Congratulations to everybody on this very special occasion. So many of you have worked hard to get to this point where we have a beautiful Gurdwara. And thank you so much for each of the volunteers over the years. You have done so much. There's a group of our Sikhs who have been very involved in the public service over the years so that these processes of buildings or doing new things and expanding our community to higher levels. I'd like to have them, these public service, join me in presenting some of our elected officials. We have officials from Milpitas, from San Jose, from the County Board of Supervisors. We'll try not to take too long, but I'd like to request one person who's really taken the lead in all of this help with the Gurdwara is Mandeep Badesha. Mandeep. And Balbir Tillon. Balbir Tillon is on the, was on the Open Space Committee. Is Evergreen College Committee for the Evergreen area where Gurdwara is. And then Kulwant Gill is
on the Open Space Authority for the last 18 years. He's been working on it. And also Jaspal's been working very heavily with all the communities in the Bay Area. And that's Jaspal Sani. And the work that happens in the community is literally voluntary work. Usually it's an argument trying to convince other people to do the right thing for growing communities, not only the Sikh community, but also the Indo-American, African Americans, and Hispanic community. So over the years, we have worked as a coalition that said, when we rise, everybody else rises with us. So having said that, let me introduce to you, first of all, we're in Milpitas. Milpitas has been very kind to us in getting the permit processes done to allow this to happen, to get approval so that we have a beautiful Gurdwara. Mayor Carmen Montano has been a wonderful friend. If you could join us, please. Good afternoon, everyone. My name is Carmen Montano, the mayor for the city of Milpitas, the land of little cornfields. I have here, we are a delegation of our Vice Mayor Evelyn Chua and our Council Member Han Lin as well. So we have a commendation to present to you. So I don't know if we want to do it in the front here. Yeah, why don't you let's do it in the front. So on creative over here. So on behalf of the Milpitas, myself, Mayor Carmen Montano, and the Milpitas City Council, and Vice Mayor Chua and Councilmember Han Lin, we congratulate the Sikh Gurdwara Sahib Milpitas on the grand opening of the new Sikh temple on this Sunday. Yeah, let's give everybody a great applause. This is so great. We are a very diverse. Amen. Yes, we are a very diverse community, and we welcome everyone here to share in our own religious worshiping of the Great One. Thank you so much. I'm Vice Mayor Chua, and I just want to congratulate everybody. And thank you so much for from your leadership for making Milpitas your home. It's such a blessing to have this temple here. I remember I was at the groundbreaking many, many years ago, and now it's here. Congratulations, everyone. And I'm Han Lin, council member here in Milpitas. Congratulations for this long-waited for temple. And this is a place where we all worship and we will come together. The unity, the togetherness make us a beautiful city. So thank you for having this in Milpitas. Just for your information, we don't do clapping in Gurdwara. No problem. Thank you so much. To Milpitas, the entire city council, the planning department, fire chief, and the police department, and we also have Sikhs who are police officer in Milpitas now. So we're very, very grateful to all of the council members and the mayor. Thank you. Now I'd like to introduce our representatives from the San Jose. One of our council member who represents the Evergreen area, which is our largest number of Sikhs living in the Evergreen where our San Jose Gurdwara is. He's a person who you will love as you get to know him if you haven't already met him. He's our San Jose City Council member, and before that, he's a new generation of Hispanics from mom and dad who work in the working area. And we just had an election, and so many of you actually got him elected. He's up for election again in November. But having said that, let me introduce you to Domingo Candelas. Domingo is a great friend. Thank you, Mohinder. Sasigal. I'm Councilmember Domingo Candelas of Evergreen in East San Jose. I have the privilege to represent District 8 on the City Council, and anytime we come together as a community to celebrate religion and to practice our faith, we do truly create stronger neighborhoods and stronger communities in our faith. And so I was proud to author a City of San Jose commendation signed by every single member of the San Jose City Council, including our mayor,
commending the newly opened Gurdwara right here. Although it's not the city of San Jose, it's our neighboring city of Milpitas. So congratulations on this opening. I look forward to celebrating in faith and working closely with my brothers and sisters in the Sikh community. Thank you for what you do for enriching our community and our entire world. Thank you so much. One of the departments that makes decisions about planning where the buildings can go, or where the gurdwaras and churches can be built, or whenever neighbors have a dispute, they go to what's known as the San Jose Planning Commission. It is a commission that is most powerful in deciding what the plans are for San Jose overall. They usually have a 20-year plan. I'm proud to say Dominguez just recently appointed one of our young Sikh on that planning commission. He's a young man who owns some stores and growing. And it is really nice for all the work that all of us have done over the years to see these young people being appointed to powerful positions. And with that, let me ask Dilpreet Bandal to please come share, our new planning commissioner from San Jose. Bole Sonia. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਦਿਲਪ੍ਰੀਤ ਸਿੰਘ ਪੰਡਾਲ I just got appointed as a planning commission by Domingo Candelas ਤੇ ਮੈਂ ਐਵਰਗ੍ਰੀਨ ਏਰੀਆ ਜਿਹੜਾ ਆਪਣੇ ਈਸਟ ਸਾਈਡ ਸੈਨ ਹੋਜ਼ੇ ਉਹਨੂੰ ਰਿਪਰੈਜ਼ੈਂਟ ਕਰਦਾ ਤੇ ਅੱਜ ਮੈਂ ਬਹੁਤ ਖੁਸ਼ ਹਾਂ ਵੀ ਇੰਨਾ ਸੋਹਣਾ ਗੁਰਦੁਆਰਾ ਆਪਣਾ ਇੱਥੇ ਬਣਿਆ ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਵੀ ਹੁਣ ਗੁਰਦੁਆਰਾ ਤੁਹਾਡੇ ਸਾਰਿਆਂ ਦੀ ਮਿਹਨਤ ਨਾਲ ਬਣ ਤੇ ਗਿਆ ਆ ਪਰ ਆਪਾਂ ਹੁਣ ਇੱਥੇ ਆਉਣਾ ਸਟਾਰਟ ਕਰੀਏ ਹੁਣ ਆਪਦੇ ਸਕੈਜੂਲ 'ਚ ਬਣਾਓ ਹਫ਼ਤੇ ਚੈੱਕ ਕਰੀ ਆਉਣਾ ਮਹੀਨੇ ਚੈੱਕ ਕਰੀ ਆਉਣਾ ਜਿੰਨੇ ਵੀ ਟਾਈਮ ਪਰਮਿਟ ਕਰਦਾ ਪਰ ਹੁਣ ਬਣ ਗਿਆ ਪਰ ਆਪਾਂ ਹੁਣ ਸਾਰਿਆਂ ਨੇ ਜੁੜਨ ਦਾ ਨਾਲ ਹੁਣ ਆਪਣਾ ਕੰਮ ਹੈ ਸੋ ਸਾਰਿਆਂ ਨੂੰ ਲੱਖ ਲੱਖ ਵਧਾਈ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ Arjun Batra is also our council member. He's the only Indian on the council right now, and he's on his way, but I wanted to let you know he represents District 10 in the Almaden area. So you will meet him as soon as he comes. And then from the supervisors, we have the representative Cindy Chavez. Cindy Chavez, as many of you have met over the years, been like a little sister to us, has been a great part of our Sikh community growing within the county and within the city. She was a vice mayor for San Jose and now a supervisor for the county of Santa Clara. Kathy Sutherland is here to represent Cindy. Please come join us. Thank you, Mohinder, my long lost friend, and Dr. Gill. Supervisor Cindy Chavez sends her regrets that she could not be here today, but she did want to commemorate this with you. What a great, great opening. And she has a certificate of commendation. And it says, on the occasion of your grand opening and in appreciation of your being a source of social connections, spiritual guidance, and unity for both the Sikh and broader local community, I wish you much success in the future. So these are the wishes from Supervisor Cindy Chavez. She appreciates all that you do for the community and the enrichment you bring to Santa Clara Valley. Thank you. We present it to I don't know if Tara is here. Tara Shri Krishna is running for assembly. She's representative of David Cortese's office. She's works as an administrator there. So when she comes in, we'll introduce her as well. And then Olivia is here. Yeah. Olivia Navarro is a candidate for San Jose City Council from the Willow Glen area. Would you like to share a few words?
Good morning. Good morning. Thank you so much, Mohinder. And I'd have to say it's much more broader than just Willow Glen. So if you do live in District 6, it's Shasta Hanchett, Rose Garden, Nagley, Tapna, Rosemary Gardens, Southwest Expressway, and Bascom. But I just wanted to say a couple words here. First, again, thank you, Mohinder, for the kind invitation, and to everybody here. Ladies and gentlemen, thank you for inviting me to join the Bay Area Sikh community for this joyous opening ceremonies at the Gurdwara Sahib Singh Sabha in Milpitas today. It is an honor to be here today sharing this momentous occasion. The Gurdwara is not just a place of worship, it is a cornerstone of the community, a beacon of unity, and a testament of enduring spirit of faith and togetherness. Your dedication and hard work in bringing this vision to life are truly a blessing and inspiration. As a candidate for San Jose City Council District 6, I'm committed to fostering a sense of community and inclusivity in our city of San Jose. Today's celebration is a beautiful reminder of the strength we find in diversity and the power of coming together to achieve a common goal. Congratulations on this incredible milestone, and thank you once again for having me. I truly appreciate it. And representing the Assembly Member Alex Lee, we have our Anurang Paul joining us. Anurang, thank you. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਅਨੁਰਾਗ ਪਾਲ ਹੈ ਮੈਂ ਅਸੈਂਬਲੀ ਮੈਂਬਰ ਐਲੈਕਸ ਲੀ ਉਹਨੂੰ ਰਿਪਰੈਜ਼ੈਂਟ ਕਰ ਰਿਹਾ amid staff he represents Fremont, Milpitas, Newark, Sunol cities in the state assembly as 24th district. On behalf of his office, I want to present this to Gurdwara Singh Sabha for the reopening of a new building, and also on this occasion ਸਾਰੀ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ From the city of Santa Clara, Raj Chahal, our council member. Raj has been on the council and doing some great things for the city of Santa Clara. I understand it's probably one of the only cities that has surplus. Pass it over to San Jose. Chahal. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਸਟ ਆਫ ਆਲ ਲੱਖ ਲੱਖ ਵਧਾਈਆਂ ਆਪਣੇ ਨਵੇਂ ਗੁਰੂ ਘਰ ਦੀ ਤੇ ਸਭ ਨੂੰ ਜੀ ਆਇਆਂ ਨੂੰ ਅੱਜ ਜਿਹੜੇ ਆਏ ਆ ਬਾਹਰ ਤੋਂ ਵੀ so I'll keep it in English. Like, it's very important that we recognize our elected officials from all the jurisdictions, because whenever we need something from elected official, it is the functions like this which help us to show our identity, show our diversity basically. So it's very important, and on behalf of all of you, I want to thank all the elected officials who came over here today and who are present and grace the occasion. And next, I would like to have a request. I know Mr. Bandal just got onto the Planning Commission. I also got onto Planning Commission, like served on 5 years on Planning Commission, and that's a stepping stone to get into an elected official. So please get involved in any other commission or Planning Commission. It's a very important for our community, which is doing so great. Like, we do so much volunteer work, we do so much donations, langar lande hain, kite bhi jande hain. So we are doing so much, but we don't have a much presence proportionately on the elected officials. So please encourage your young and everybody so that we can have a presentation and we help ourselves to make a good decision for the whole community. So with that, I want to present a commendation from Mayor and the City of Santa Clara on this opening. On behalf of City of Santa Clara, this certificate is presented to Gurdwara Sahib Singh Sabha Milpitas in celebration of the opening ceremony of Gurdwara Singh Sabha Milpitas, and in recognition of the continued dedication to the community and the Sikh community. And I present this on the behalf of City of Santa Clara. Gurnam Singh Handal will present.
Now, as we all know, our Central Valley has grown quite a bit. Tracy, Manteca, Lathrop, those areas, a large part of our communities resides there. We're honored to have the mayor of Lathrop here, Sunny Taliwal. Would you please join us, Mayor? Taliwal sahab. Taliwal sahab. And then also I wanted to recognize Paul Ellis was here taking photographs. He is the president of the Milpitas Rotary Club. So if you live in Milpitas or do business in Milpitas, please join up with the Rotary Club. We should be a large part of that organization. Mayor Taliwal, thank you. ਜੁਗੋ ਜੁਗ ਅਟਲ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਸੱਜ ਬੈਠੀ ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦੀ ਹਾਂ ਡਾਕਟਰ ਪ੍ਰਿਤਪਾਲ ਸਿੰਘ ਜੀ ਹੋਰਾਂ ਦਾ, ਜਿਨ੍ਹਾਂ ਕਰਕੇ ਅੱਜ ਗੁਰੂ ਘਰ ਵਿੱਚ ਨਤਮਸਤਕ ਹੋਣ ਦਾ ਅਤੇ ਆਪ ਸੰਗਤ ਦੇ ਦਰਸ਼ਨ ਕਰਨ ਦਾ ਸਬੱਬ ਮਿਲਿਆ। ਮੈਂ 1985 ਦੇ ਵਿੱਚ ਅਮਰੀਕਾ ਦੇ ਵਿੱਚ ਆਇਆ ਸੀ ਅਤੇ ਐਸੇ ਹੀ ਸ਼ਹਿਰ ਤੋਂ ਸਫ਼ਰ ਸ਼ੁਰੂ ਕੀਤਾ ਇੱਕ ਛੋਟੇ ਜਿਹੇ ਅਪਾਰਟਮੈਂਟ ਤੋਂ। ਉਸ ਤੋਂ ਬਾਅਦ ਫਿਰ ਨਾਰਥ ਸੈਨੋਜੇ ਰਹੇ ਥੋੜ੍ਹਾ ਚਿਰ। 96 ਦੇ ਵਿੱਚ ਅਸੀਂ ਲੇਥਰੋਪ ਮੂਵ ਹੋ ਗਏ। ਲੇਥਰੋਪ ਦੀ ਪਾਪੂਲੇਸ਼ਨ ਉਸ ਵੇਲੇ ਕੋਈ 6000 ਸੀ ਅਤੇ ਅੱਜ ਲੇਥਰੋਪ ਕੈਲੀਫੋਰਨੀਆ ਦਾ ਨੰਬਰ 1 ਫਾਸਟੈਸਟ ਗਰੋਇੰਗ ਸ਼ਹਿਰ ਆ ਅਤੇ ਪੂਰੀ ਨੇਸ਼ਨ ਦੇ ਵਿੱਚੋਂ ਨੰਬਰ 5। ਅਤੇ ਮਾਨ ਸਾਹਿਬ ਵੀ ਹੈਵ ਅ ਸਰਪਲਸ ਟੂ। ਅਤੇ ਕਾਫੀ ਪਰਿਵਾਰ ਇਸ ਏਰੀਏ ਦੇ ਵਿੱਚੋਂ ਲੇਥਰੋਪ ਦੇ ਵਿੱਚ ਮੂਵ ਹੋਏ ਆ ਅਤੇ ਮੇਰੇ ਕਾਫੀ ਵੀਰ ਇੱਥੇ ਜਿਨ੍ਹਾਂ ਨੂੰ ਮੈਂ ਬਹੁਤ ਦੇਰ ਤੋਂ ਜਾਣਦਾ, ਅੱਜ ਮਿਲਣ ਦਾ ਮੌਕਾ ਮਿਲਿਆ। ਕਾਫੀ ਮੇਰੇ ਵੀਰ, ਮੈਂ 32 ਸਾਲ BTA ਦੇ ਵਿੱਚ ਕੰਮ ਕਰਕੇ 2019 'ਚ ਰਿਟਾਇਰ ਹੋਇਆ। ਉਹ ਜਿਹੜੇ ਵੀਰ ਮੇਰੇ ਨਾਲ ਉੱਥੇ ਕੰਮ ਕਰਦੇ ਸੀ ਉਹ ਵੀ ਅੱਜ ਮਿਲੇ ਆ। ਜਿਨ੍ਹਾਂ ਵੀਰਾਂ ਦੇ ਨਾਲ ਅਸੀਂ ਸੈਨੋਜੇ ਸਟੇਟ ਦੀਆਂ ਗਰਾਊਂਡਾਂ ਵਿੱਚ ਹਾਕੀ ਖੇਡਦੇ ਰਹੇ ਉਹ ਵੀ ਮਿਲੇ ਆ ਅਤੇ ਬੜਾ ਦਿਲ ਖੁਸ਼ ਹੋਇਆ। ਅਤੇ ਮੈਂ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਔਰ ਗੁਰੂ ਘਰ ਦੀ ਹਜ਼ੂਰੀ ਦੇ ਵਿੱਚ ਆ ਕੇ ਸਾਨੂੰ ਥੋੜ੍ਹਾ ਟਾਈਮ ਆਪਣੇ ਵਾਸਤੇ ਮਿਲ ਜਾਂਦਾ, ਇੱਕ ਅੰਦਰ ਝਾਤੀ ਮਾਰਨ ਦਾ ਮੌਕਾ ਮਿਲ ਜਾਂਦਾ, ਸੈਲਫ ਅਵੈਲੂਏਸ਼ਨ ਦਾ ਮੌਕਾ ਮਿਲ ਜਾਂਦਾ ਕਿ ਜਿਹੜੇ ਰਾਸਤੇ ਦੇ ਉੱਤੇ ਸਾਨੂੰ ਗੁਰੂ ਸਾਹਿਬ ਨੇ ਤੋਰਿਆ ਕਿ ਅਸੀਂ ਉਹਦੇ ਉੱਤੇ ਤੁਰ ਰਹੇ ਹਾਂ ਜਾਂ ਅਸੀਂ ਡੀਵੀਏਟ ਕਰ ਰਹੇ ਹਾਂ। ਜੇ ਡੀਵੀਏਟ ਕਰ ਗਏ ਹਾਂ ਤਾਂ ਕਿੰਨਾ ਕੁ ਕਰ ਗਏ ਹਾਂ ਅਤੇ ਵਾਪਸ ਕਿਵੇਂ ਆਉਣਾ ਆ। ਇਹ ਸਾਨੂੰ ਗੁਰੂ ਘਰ ਦੇ ਵਿੱਚੋਂ ਜਿਹੜੀ ਸਾਰੀ ਸਿੱਖਿਆ ਮਿਲਦੀ ਹੈ ਔਰ ਅਸੀਂ ਕੋਸ਼ਿਸ਼ ਕਰਦੇ ਰਹਾਂਗੇ ਕਿ ਇਸੇ ਤਰ੍ਹਾਂ ਆਪਣੇ ਸ਼ਹਿਰ ਦੀ ਸੰਗਤ ਦੀ ਸੇਵਾ ਕਰਦੇ ਰਹੀਏ। ਹੁਣ ਮੈਂ ਕਾਊਂਟੀ ਸੁਪਰਵਾਈਜ਼ਰ ਦੀ ਇਲੈਕਸ਼ਨ ਲੜ ਰਿਹਾ। ਗੁਰੂ ਸਾਹਿਬ ਦੀ ਮਿਹਰ ਦੇ ਨਾਲ ਅਸੀਂ ਪ੍ਰਾਇਮਰੀ ਜਿੱਤੇ ਹਾਂ ਔਰ ਜਿਹੜਾ ਜਨਰਲ ਇਲੈਕਸ਼ਨ ਦੇ ਵਿੱਚ ਫਾਈਨਲ ਮੁਕਾਬਲਾ ਹੋ ਰਿਹਾ, 2 ਕੈਂਡੀਡੇਟ ਨੇ, ਮੈਂ ਅਤੇ ਮੰਟੀਕਾ ਦੇ ਸਾਬਕਾ ਮੇਅਰ। ਸੋ ਦੇਖੋ ਗੁਰੂ ਸਾਹਿਬ ਜਿੱਥੇ ਵੀ ਸੇਵਾ ਲਾਉਣਗੇ ਕਰਾਂਗੇ। ਅੰਤ ਵਿੱਚ ਇਹੀ ਅਰਦਾਸ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਆਪ ਸਭ ਪਰਿਵਾਰਾਂ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। We're also very happy to have the Vice Mayor of Sunnyvale, Murli Srinivasan, is another part of our Indo-American community, serving the community in broader areas. Thank you. Thank you. Hello. Vaheguru Khalsa. Thank you. I am Murli Srinivasan, first Indian American to be elected to Sunnyvale City Council, and now I am serving as Vice Mayor of Sunnyvale. It's such a great opportunity and great thanks for inviting me to this grand opening of Gurudwara. For me, any temple is not only a community gathering place, but also place of worship. More importantly, it guides us spiritually. I am quite sure this Gurudwara will be such a place, and then truly honored to be here. Thank you very much, and then thank you. We're almost done. Just wanted to take a moment to say thank you so much to each one of you, because every time we do something out in the public, you're there to support us and you give your input. And it's very important for us to have that support so we could do the things we need to do.
I'm very grateful really for the elected officials who are moving our Sikh community, young people into the public service area, whether it's on the Planning Commission or other commissions or in the police department or engineers going into the planning departments. And if now you see at the city, Sunnyvale, Santa Clara, a lot of the people working there are our engineers, our Sikh engineers and Indo-American engineers working there. And that's a great improvement because we have always said Sikh community is an integral part of our larger community, and we must be part of it in the public service. So with that, thank you so much. We have other folks coming. We'll introduce them as they come. And literally, I see faces. Every time we do something in the community, you're there. Thank you so much, and congratulations again. बहुत बहुत बधाई हो अपने साਰਿਆਂ ਨੂੰ ਵੀ ਗੁਰਦੁਆਰਾ is ready and ready to go. Thank you so much. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਜਿੰਨੇ ਵੀ ਤੁਸੀਂ ਦੂਰ ਨੇੜੇ ਤੋਂ ਚੱਲ ਕੇ ਆਏ ਹੋ, ਬਹੁਤ ਬਹੁਤ ਧੰਨਵਾਦ। ਤੁਹਾਨੂੰ ਵੀ ਇਸ ਨਵੇਂ ਸਥਾਨ ਦੀ ਬਹੁਤ ਬਹੁਤ ਮੁਬਾਰਕ ਹੋਵੇ। ਅੱਜ ਜਿੱਥੇ ਹੋਰ ਅਹਿਮ ਸ਼ਖਸੀਅਤਾਂ ਸਾਡੇ ਵਿੱਚ ਹਾਜ਼ਰ ਨੇ, ਰਾਏ ਬਿਲਾਲ ਭੱਟੀ ਪਰਿਵਾਰ, ਜਦੋਂ ਵੀ ਗੁਰੂ ਨਾਨਕ ਸਾਹਿਬ ਦਾ ਨਾਂ ਕਿਤੇ ਲਿਆ ਜਾਵੇਗਾ ਤੇ ਨਨਕਾਣਾ ਸਾਹਿਬ, ਜਿਸ ਦਾ ਹੁਣ ਨਾਂ ਪਹਿਲਾਂ ਨਾਂ ਰਾਏ ਭੋਏ ਦੀ ਤਲਵੰਡੀ ਸੀ, ਉਸ ਅਸਥਾਨਾਂ ਦੇ ਮਾਲਕ, ਉਹਨਾਂ ਦੇ ਖਾਨਦਾਨ ਤੋਂ ਅੱਗੇ ਰਾਏ ਬਿਲਾਲ ਭੱਟੀ ਵੀ ਅੱਜ ਸੰਗਤਾਂ ਦੇ ਵਿੱਚ ਮੌਜੂਦ ਨੇ। ਅਸੀਂ ਸੰਗਤ ਵੱਲੋਂ ਉਹਨਾਂ ਦਾ ਸਨਮਾਨ ਕਰਨਾ ਚਾਹੁੰਦੇ ਹਾਂ। ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਅੱਗੇ ਆਉਣ ਅਤੇ ਸੰਗਤ ਨੂੰ ਵਧਾਈ ਵੀ ਦੇਣ ਅਤੇ ਸੰਗਤ ਵੱਲੋਂ ਸਨਮਾਨ ਵੀ ਪ੍ਰਾਪਤ ਕਰਨ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਇਕੱਠੀ ਕੀਤੀ ਹੋਈ ਸੰਗਤ ਨੂੰ ਮੇਰਾ ਸਲਾਮ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੇ ਤੁਹਾਨੂੰ ਸਭ ਨੂੰ ਮਿਲਪੀਟਸ ਗੁਰਦੁਆਰੇ ਦੀ ਬਹੁਤ ਬਹੁਤ ਵਧਾਈਆਂ ਹੋਣ ਔਰ ਤੁਹਾਡੇ ਵਿੱਚ ਪਿਆਰ ਅਮਨ ਰਵੇ ਜੋ ਗੁਰੂ ਨਾਨਕ ਸਾਹਿਬ ਸਾਨੂੰ ਦੱਸ ਕੇ ਗਏ ਨੇ। ਤੁਹਾਡੇ ਵਿੱਚ ਗੁਰੂ ਨਾਨਕ ਸਾਹਿਬ ਦੀਆਂ ਬਖਸ਼ਿਸ਼ਾਂ ਰਹਿਮਤਾਂ ਹੋਣ, ਤੁਹਾਡੇ ਵਿੱਚ ਪਿਆਰ ਮੁਹੱਬਤਾਂ ਇਸੇ ਤਰ੍ਹਾਂ ਸੰਗਤ ਦੇ ਵਿੱਚ ਪਵੇ, ਮੈਨੇਜਮੈਂਟ ਦੇ ਵਿੱਚ ਹੋਵੇ ਔਰ ਇਸੇ ਤਰ੍ਹਾਂ ਹੀ ਤੁਸੀਂ ਨਾਮ ਲੇਵਾ ਸਿੱਖ ਜੋ ਕਿ ਜਿੱਥੇ ਵੀ ਸਲਾਬ ਆਵੇ, ਲੰਗਰ ਲਾਉਣ ਦੀ ਗੱਲ ਹੋਵੇ ਤੇ ਸਿੱਖ ਕਮਿਊਨਿਟੀ ਸਭ ਤੋਂ ਪਹਿਲੇ ਹੁੰਦੀ ਹੈ। ਔਰ ਇਸੇ ਤਰ੍ਹਾਂ ਹੀ ਮੈਂ ਚਾਹੁੰਦਾ ਕਿ ਤੁਸੀਂ ਗੁਰੂ ਨਾਨਕ ਦੇ ਬੰਦੇ ਹੋ, ਗੁਰੂ ਨਾਨਕ ਦੇ ਸਿੱਖ ਹੋ ਔਰ ਤੁਸੀਂ ਇਸੇ ਤਰ੍ਹਾਂ ਹੀ ਆਪਣਾ ਨਾਂ ਵਧਾਉਂਦੇ ਜਾਓ। ਮੇਰਾ ਤਾਲੁਕ ਨਨਕਾਣਾ ਸਾਹਿਬ ਤੋਂ ਹੈ, ਜਿਹਨੂੰ ਰਾਏ ਭੋਏ ਦੀ ਤਲਵੰਡੀ ਕਿਹਾ ਜਾਂਦਾ ਸੀ। ਔਰ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਜਦੋਂ ਬਾਬਾ ਜੀ ਦਾ ਨਾਂ ਲਿਆ ਜਾਂਦਾ ਹੈ, ਸਾਡੀ ਫੈਮਿਲੀ ਦਾ ਨਾਂ ਲਿਆ ਜਾਂਦਾ ਹੈ। ਔਰ ਮੈਂ ਕਹਿੰਦਾ ਕਿ ਜਦੋਂ ਤਾਈ ਇਹ ਇਨਸਾਨੀਅਤ ਰਹੇਗੀ, ਗੁਰੂ ਸਾਹਿਬ ਦਾ ਨਾਂ ਰਹੇਗਾ, ਸਾਡੀ ਫੈਮਿਲੀ ਦਾ ਨਾਂ ਉਹਨਾਂ ਦੇ ਨਾਲ ਜੁੜਿਆ ਰਹੇਗਾ। ਮੈਂ ਚਾਹੁੰਦਾ ਕਿ ਤੁਸੀਂ ਵੀ ਗੁਰੂ ਘਰ ਬਣਿਆ ਅਤੇ ਇੱਥੋਂ ਜ਼ਿਆਦਾ ਤੋਂ ਜ਼ਿਆਦਾ ਬੱਚਿਆਂ ਨੂੰ ਵੀ ਲੈ ਕੇ ਪਾਕਿਸਤਾਨ ਆਇਆ ਕਰੋ। ਪਾਕਿਸਤਾਨ ਬੜੀ ਪੀਸਫੁਲ ਕੰਟਰੀ ਹੈ ਔਰ ਤੇ ਕੋਈ ਕਿਸੇ ਕਿਸਮ ਦੀ ਕੋਈ ਡਰ ਵਾਲੀ ਗੱਲ ਨਹੀਂ ਹੈ। ਅਤੇ ਜਦੋਂ ਗੁਰਪੁਰਬ ਹੁੰਦਾ ਹੈ ਜਾਂ ਵਿਸਾਖੀ ਹੁੰਦੀ ਹੈ, ਜਦੋਂ ਨਿਗਰ ਕੀਰਤਨ ਨਿਕਲਦਾ ਹੈ, ਜਦੋਂ ਆਵਾਜ਼ਾਂ ਆਉਂਦੀਆਂ ਨੇ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ, ਅਤੇ ਫਿਜ਼ਾਵਾਂ ਦੇ ਵਿੱਚ ਗੁਰੂ ਨਾਨਕ ਸਾਹਿਬ ਤੁਹਾਨੂੰ ਵੇਖ ਰਹੇ ਹੁੰਦੇ ਨੇ। ਅਤੇ ਮੈਂ ਚਾਹੁੰਦਾ ਜੋ ਗੁਰੂ ਨਾਨਕ ਸਾਹਿਬ ਸਾਨੂੰ ਦੱਸ ਕੇ ਗਏ ਨੇ ਉਹ ਤੁਹਾਡੇ ਵਾਸਤੇ ਨਹੀਂ, ਪੂਰੀ ਇਨਸਾਨੀਅਤ ਵਾਸਤੇ ਨਾਮ ਜਪਣਾ, ਕਿਰਤ ਕਰਨਾ, ਵੰਡ ਚਖਣਾ। ਅਸੀਂ ਕਿਰਤ ਵੀ ਕਰ ਰਹੇ ਹਾਂ, ਅਸੀਂ ਵੰਡ ਵੀ ਚੱਖ ਰਹੇ ਹਾਂ, ਲੇਕਿਨ ਨਾਮ ਨਹੀਂ ਜਪਦੇ। ਅਤੇ ਮੈਂ ਤੁਹਾਨੂੰ ਸਭ ਨੂੰ ਕਹਾਂਗਾ ਕਿ ਤੁਸੀਂ ਆਪਣੀ ਯੰਗ ਜਨਰੇਸ਼ਨ ਨੂੰ ਜ਼ਰੂਰ ਲੈ ਕੇ ਪਾਕਿਸਤਾਨ ਆਇਆ ਕਰੋ ਤਾਂ ਕਿ ਉਹਨਾਂ ਨੂੰ ਸਿੱਖੀ ਦੇ ਇਤਿਹਾਸ ਦੇ ਬਾਰੇ 'ਚ ਪਤਾ ਹੋਣਾ ਚਾਹੀਦਾ। ਵਨਸ ਅਗੇਨ ਮੈਨੀ ਕੰਗ੍ਰੈਚੁਲੇਸ਼ਨਸ। ਜਿਹੜੇ ਸਾਡੇ ਆਫੀਸ਼ੀਅਲਸ, ਮੇਅਰਸ ਐਂਡ ਸੁਪਰਵਾਈਜ਼ਰ ਆਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ। ਥੈਂਕ ਯੂ ਡਾਕਟਰ ਸਾਹਿਬ, ਤੁਸੀਂ ਮੈਨੂੰ ਅੱਜ ਇਨਵਾਈਟ ਕੀਤਾ ਇਸ ਗੁਰੂ ਘਰ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੋਨੋਂ ਹੱਥ ਜੋੜ ਕੇ ਖਿਮਿਆਂ ਦੇ ਜਾਚ ਖਾ ਕੇ ਆਪ ਜੀ ਨੂੰ ਕਥਾ
ਤੋਂ ਥੋੜ੍ਹਾ ਵਾਂਝਾ ਰੱਖਿਆ ਹੈ, ਪਰ ਮੈਨੂੰ ਇਹ ਹੈ ਕਿ ਸਾਰੇ ਜਿੰਨੇ ਵੀ ਸੱਜਣ ਆਏ ਨੇ ਉਹ ਸਾਰੇ ਇਸ ਪ੍ਰਬੰਧ ਤੋਂ ਖੁਸ਼ ਹੋ ਕੇ ਜਾਣ, ਔਰ ਜਿੰਨੇ ਸਾਡੇ ਲੀਡਰ ਸਾਹਿਬਾਨ ਨੇ ਇਹਨਾਂ ਦਾ ਮਾਣ ਸਤਿਕਾਰ ਕਰਨਾ ਸਿਟੀ ਵਾਲਿਆਂ ਦਾ ਵੀ ਸਾਡਾ ਜਿਹੜਾ ਮੁੱਖ ਫਰਜ਼ ਹੈ। ਹੁਣ ਮੈਂ ਬੇਨਤੀ ਕਰਾਂਗਾ, ਪਾਕਿਸਤਾਨ ਦੀ ਹਾਕੀ ਟੀਮ ਦੇ ਵਿੱਚ ਓਲੰਪੀਅਨ, ਉਹਨਾਂ ਦਾ ਨਾਂ ਹੈ ਮੁਹੰਮਦ ਉਸਮਾਨ, ਉਹਨਾਂ ਨੂੰ ਬੇਨਤੀ ਹੈ ਸਨਮਾਨਿਤ ਕਰਨ ਲਈ ਸਾਡੇ ਸਤਿਕਾਰਯੋਗ ਹਰਦੇਵ ਸਿੰਘ ਜੀ ਵਿਦੇਸ਼ਾ, ਪਰਮਿੰਦਰ ਸਿੰਘ ਜੀ ਔਰ ਸੈਨੋਜੇ ਖਾਲਸਾ ਹਾਕੀ ਕਲੱਬ, ਉਹਨਾਂ ਨੂੰ ਮਾਨ ਸਨਮਾਨ ਦੇਣਗੇ। ਉਹਨਾਂ ਨੂੰ ਬੇਨਤੀ ਹੈ ਕਿ ਸਟੇਜ 'ਤੇ ਆ ਜਾਓ। ਨਾਲ ਹੀ ਮੈਂ ਬੇਨਤੀ ਕਰਾਂਗਾ ਕੁਲਦੀਪ ਸਿੰਘ ਜੀ ਸ਼ੇਰਗਿੱਲ ਔਰ ਨਾਲ ਲੱਦੜ ਸਾਹਿਬ, ਉਹ ਵੀ ਆ ਜਾਣ। ਗੁਰੂ ਘਰ ਸੈਨੋਜੇ ਦੀ ਪ੍ਰਬੰਧਕ ਕਮੇਟੀ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਆ ਜਾਣ। ਬੱਚਿਆਂ ਨੇ ਆਉਣਾ, ਜੰਡੀ ਸਾਹਿਬ ਮੋਹਰੇ ਹੋ ਜਾ ਥੋੜ੍ਹਾ ਜਿਹਾ, ਤੁਸੀਂ ਭਾਜੀ ਨਾਲ ਹੋ ਜਾਓ। ਬੋਲੇ ਸੋ ਨਿਹਾਲ। ਗੁਰੂ ਪਿਆਰੀ ਸਾਧ ਸੰਗਤ ਜੀ, ਨਾਲ ਹੀ ਮੈਂ ਬੇਨਤੀ ਕਰਦਾ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਸੈਨੋ ਦੇ ਖਾਲਸਾ ਹਾਕੀ ਕਲੱਬ ਦੇ ਮੈਂਬਰ ਹਾਂ ਅਤੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਆਪਣੇ ਬੱਚਿਆਂ ਨੂੰ ਅਗਰ ਹਾਕੀ ਖਿਲਾਉਣਾ ਚਾਹੁੰਦੇ ਹੋ ਤਾਂ ਯੂ ਆਰ ਮੋਸਟ ਵੈਲਕਮ ਟੂ ਜੁਆਇਨ ਦੈਮ, ਅਤੇ ਤਾਂ ਕਿ ਜਿਹੜੇ ਆ ਆਪਣੇ ਬੱਚੇ ਸਪੋਰਟਸ ਨਾਲ ਜੁੜ ਸਕਣ। ਇੰਨਾ ਹੀ ਕਹਿੰਦਾ ਹੈ ਖਿਮਾ ਦਾ ਜਾ ਚੁੱਕਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਇਹਨਾਂ ਵੀਰਾਂ ਦਾ, ਕਿਉਂਕਿ ਜੰਗ ਸਿੰਘ ਜੀ ਵਿਦੇਸ਼ਾ ਸਾਡੀ ਇਸ ਟੀਮ ਦੀ ਮਾਲਾ ਦੇ ਉਹ ਮਣਕੇ ਨੇ, ਜਿਨ੍ਹਾਂ ਨੇ ਬਹੁਤ ਇੱਥੇ ਸੇਵਾਵਾਂ ਕੀਤੀਆਂ ਨੇ। ਸੋ ਉਹ ਵੀ ਇਹਨਾਂ ਦੇ ਨਾਲ ਅਮਰੀਕਾ ਦੀ ਹਾਕੀ ਟੀਮ ਦੇ ਵਿੱਚ ਖੇਡਦੇ ਰਹੇ ਨੇ। ਸੋ ਮੈਂ ਹੁਣ ਬੇਨਤੀ ਕਰਾਂਗਾ ਕੁਲਦੀਪ ਸਿੰਘ ਜੀ ਨੂੰ ਅਤੇ ਲੱਦੜ ਸਾਹਿਬ ਨੂੰ, ਉਹਨਾਂ ਨੂੰ ਮਾਨ ਸਨਮਾਨ, ਸੁਰਿੰਦਰ ਸਿੰਘ ਜੀ ਅਟਵਾਲ ਅਤੇ ਇਕਬਾਲ ਸਿੰਘ ਜੀ ਮਾਨ, ਜ਼ਰੂਰ ਆ ਜਾਓ। ਨਾਲ ਹੀ ਮੈਂ ਬੇਨਤੀ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਹਰਜੋਤ ਸਿੰਘ ਜੀ ਖਾਲਸਾ, ਪੰਜਾਬੀ ਰੇਡੀਓ USA, ਜਿਹੜੇ ਦੱਸਦੇ ਨੇ ਕਿ 16 ਚੈਨਲ ਨੇ, 16 ਚੈਨਲ ਦੇ ਨਾਲ ਸੋਸ਼ਲ ਮੀਡੀਆ 'ਤੇ ਸਾਰਾ ਪ੍ਰੋਗਰਾਮ ਇਹਨਾਂ ਨੇ ਰਿਲੇ ਕੀਤਾ ਹੈ। ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਮੈਂ ਬੇਨਤੀ ਕਰਦਾ ਸਾਡੇ ਗੁਰਦੁਆਰੇ ਪ੍ਰਬੰਧਕ ਕਮੇਟੀ ਦੇ ਵੀਰ ਅਜਮੇਰ ਸਿੰਘ ਜੀ ਬਿੱਟੂ, ਆ ਜਾਓ। ਬੋਲੇ ਸੋ ਨਿਹਾਲ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਹਰਜੋਤ ਸਿੰਘ ਜੀ ਖਾਲਸਾ। ਚਲੋ ਹਰਜੋਤ ਸਿੰਘ ਕਿੱਧਰ? ਅੱਛਾ, ਇੱਧਰ ਮੋਰੇ ਹੋਵੋ। ਹੁਣ ਬੇਨਤੀ ਹੈ ਹਰਜੋਤ ਸਿੰਘ ਜੀ ਖਾਲਸਾ, ਪੰਜਾਬੀ ਰੇਡੀਓ USA, ਉਹਨਾਂ ਨੂੰ ਸਨਮਾਨਿਤ ਜੰਡੀ ਸਾਹਿਬ, ਕਸ਼ਮੀਰ ਸਿੰਘ ਜੀ ਸ਼ਾਹੀ ਅਤੇ ਸੁਰਿੰਦਰ ਸਿੰਘ ਜੀ ਅਟਵਾਲ, ਇਕਬਾਲ ਸਿੰਘ ਜੀ ਮਾਨ। ਸੁਰਿੰਦਰ ਸਿੰਘ ਜੀ ਅਟਵਾਲ ਸਾਡੇ ਇਸ ਗੁਰੂ ਘਰ ਦੇ ਮੋਢੀਆਂ ਵਿੱਚੋਂ ਇੱਕ ਨੇ, ਔਰ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਮੈਨੀ ਹੁਣੇ ਨਿਗਾਹ ਪਈ ਆ ਸਾਡੇ ਸਤਿਕਾਰਯੋਗ ਵੀਰ ਕੇਵਲ ਸਿੰਘ ਜੀ, ਕੇਵਲ ਸੱਚਦੇਵਾ ਜੀ, ਜਿਹੜੇ ਇੱਕ ਕਿੱਤੇ ਵਜੋਂ ਪ੍ਰੋਫੈਸਰ ਰਹੇ ਨੇ, ਔਰ ਉਹਨਾਂ ਨੇ ਜਦੋਂ ਗੁਰੂ ਘਰ ਸ਼ੁਰੂਆਤ ਕੀਤੀ ਹੈ $100 ਹਰ ਮਹੀਨੇ ਉਹਨਾਂ ਨੇ ਗੁਰੂ ਘਰ ਦੇ ਅਕਾਊਂਟ 'ਚ ਪਾਇਆ। ਸੋ ਮੈਂ ਬੇਨਤੀ ਕਰਾਂਗਾ ਕਿ ਉਹ ਵੀ ਆ ਜਾਣ। ਕੇਵਲ ਸੱਚਦੇਵਾ ਜੀ। ਬੋਲੇ ਸੋ ਨਿਹਾਲ। ਗੁਰੂ ਪਿਆਰੀ ਸਾਧ ਸੰਗਤ ਜੀ,
ਹੁਣ ਬੇਨਤੀ ਕਰਦੇ ਹਾਂ ਗੁਰਦੁਆਰਾ ਸਾਹਿਬ ਐਲ ਸਬਰੈਂਟੇ ਦੇ ਪ੍ਰਬੰਧਕ ਕਮੇਟੀ ਭਾਈ ਸਾਹਿਬ ਭਾਈ ਹਰਪ੍ਰੀਤ ਸਿੰਘ ਜੀ, ਉਹ ਆ ਕੇ ਆਪਣਾ ਐਪਰੀਸੀਏਸ਼ਨ ਲੈਟਰ ਜ਼ਰੂਰ ਲੈਣ। ਬੋਲੇ ਸੋ ਨਿਹਾਲ। ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਸਾਡੇ ਪਾਸ ਹੋਰ ਵੀ ਸੱਜਣ ਨੇ ਜਿਨ੍ਹਾਂ ਨੂੰ ਅਸੀਂ ਭਾਈ ਸਾਹਿਬ ਜੀ ਦੀ ਕਥਾ ਤੋਂ ਬਾਅਦ ਉਹਨਾਂ ਦਾ ਸਨਮਾਨ ਕਰਾਂਗੇ। ਸੋ 25 ਮਿੰਟ ਲਈ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਉਹ ਆਪ ਜੀ ਨੂੰ ਗੁਰਬਾਣੀ ਦੀ ਕਥਾ ਸਰਵਣ ਕਰਾਉਣਗੇ। ਇੱਕ ਮੇਰੀ ਬੇਨਤੀ ਹੈ ਕਿ ਪ੍ਰੋਗਰਾਮ ਲੰਬਾ ਚੱਲੇਗਾ, ਤੁਸੀਂ ਇੱਕ ਇੱਕ ਜੀ ਜਿਹੜਾ ਸੰਗਤ ਦਾ ਉਹ ਸਾਡੇ ਲਈ ਸਤਿਕਾਰਯੋਗ ਹੋ। ਸੋ ਅੱਗੇ ਪਿੱਛੇ ਟਾਈਮ ਹੋ ਸਕਦਾ ਹੈ, ਅਸੀਂ ਸਭਨਾਂ ਦਾ ਮਾਣ ਸਤਿਕਾਰ ਕਰਨਾ ਹੈ। ਕੋਈ ਵੀ ਇਸ ਗੁਰੂ ਘਰ ਤੋਂ ਨਿਰਾਸ਼ ਹੋ ਕੇ ਨਾ ਜਾਵੇ। ਇਹ ਗੁਰੂ ਘਰ ਜਿਹੜੇ ਨੇ ਇਹ ਸੰਗਤਾਂ ਨਾਲ ਹੀ ਸੌਂਦੇ ਨੇ। ਸੋ ਆਪ ਜੀ ਨੂੰ ਬੇਨਤੀ ਹੈ ਕਿ ਜਿੱਦਾਂ ਜਿੱਦਾਂ ਟਾਈਮ ਸਾਡੇ ਪਾਸ ਅਜਮੇਰ ਸਿੰਘ ਜੀ ਪਹੁੰਚ ਚੁੱਕੇ ਨੇ, ਰੇਸ਼ਮ ਸਿੰਘ ਜੀ ਸ਼੍ਰੋਮਣੀ ਅਕਾਲੀ ਦਲ ਮਾਨ ਬੇਕਰਸਫੀਲਡ ਤੋਂ ਰਾਤ ਦੇ ਆਏ ਨੇ, ਇਹ ਸਾਡੇ ਕੋਲ 2 ਮੇਨ ਬੁਲਾਰੇ ਨੇ। ਸੋ ਆਪਾਂ ਥੋੜ੍ਹਾ ਥੋੜ੍ਹਾ ਸਮਾਂ ਕਥਾ ਤੋਂ ਬਾਅਦ ਇਹਨਾਂ ਵੀਰਾਂ ਨੂੰ ਵੀ ਦੇਣਾ ਹੈ। ਸਟਾਕਟਨ ਗੁਰਦੁਆਰਾ ਦੀ ਪ੍ਰਬੰਧਕ ਕਮੇਟੀ ਕੁਲਜੀਤ ਸਿੰਘ ਜੀ ਰਿੰਪਲ, ਉੱਥੋਂ ਦੇ ਸਾਬਕਾ ਪ੍ਰਧਾਨ ਰਵਿੰਦਰ ਸਿੰਘ ਜੀ ਢਾਲੀਵਾਲ, ਉਹਨਾਂ ਦੇ ਨਾਲ ਹੋਰ ਮੇਰੇ ਵੀਰ ਨੇ ਜਿਨ੍ਹਾਂ ਨੇ ਗੁਰਦੁਆਰਾ ਸਾਹਿਬ ਸਟਾਕਟਨ ਬਹੁਤ ਹੀ ਪੰਥਕ ਜਿਹੜੇ ਕੰਮ ਕੀਤੇ ਨੇ। ਸਾਡੀ ਅਰਦਾਸ ਹੈ ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਇਹਨਾਂ ਦਾ ਮਾਨ ਸਨਮਾਨ ਵੀ ਕਥਾ ਤੋਂ ਬਾਅਦ ਕੀਤਾ ਜਾਵੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ। 1 ਮਿੰਟ ਅਮਰੀਕ ਸਿੰਘ ਜੀ। Thank you so much. I'm honored to introduce myself as well and to be here. Thank you, Mohinder, Dr. Gill, for the invitation. My name is Tara Sri Krishnan. I was the first Indian American to be elected to the Santa Clara County Board of Education for our county, and running to be the first Indian woman to represent us in the state legislature. So I'm also here with my colleague from Senator Dave Cortez's office, Mario Lopez. And recently on the County Board of Education, we passed a resolution to honor Sikh Americans in our community and our student community. And Mario and the Senator also passed SR 37 to honor Sikh Americans in the state of California, which was very historic legislation. So thank you so much. Again, my name is Tara Sri Krishnan, and I'm honored to be here in community with you today and congratulate you on your opening ceremonies. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣ ਜੀ ਦਾ ਬਹੁਤ ਬਹੁਤ ਧੰਨਵਾਦ। ਸਾਡੇ ਪਾਸ ਡਾਕਟਰ ਸੁਖਮਿੰਦਰ ਸਿੰਘ ਜੀ ਜਿਹੜੇ ਸਾਡੇ ਇੱਥੇ ਕਮਿਊਨਿਟੀ ਦੇ ਬਹੁਤ ਸਾਡੇ ਲਈ ਮਾਣ ਹੈ ਕਿ ਜਿਨ੍ਹਾਂ ਨੇ ਬਹੁਤ ਲੰਮਾ ਸਮਾਂ ਸੈਂਟਾ ਕਲਾਰਾ ਯੂਨੀਵਰਸਿਟੀ ਦੇ ਵਿੱਚ ਹੈੱਡ ਆਫ ਦੀ ਡਿਪਾਰਟਮੈਂਟ ਰਹੇ ਨੇ। ਜਦੋਂ ਅੰਮ੍ਰਿਤਧਾਰੀ ਸਿੱਖ ਹੋ ਕੇ ਦਸਤਾਰਧਾਰੀ ਸਿੱਖ ਇਹੋ ਜਿਹੇ ਅਹੁਦਿਆਂ 'ਤੇ ਬਹਿੰਦਾ ਹੈ ਤਾਂ ਸਾਡੀ ਸਾਰੀ ਸੰਗਤ ਦਾ ਮਾਣ ਉੱਚਾ ਹੁੰਦਾ ਹੈ। ਨਿਊ ਜਰਸੀ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਪ੍ਰਿਤਪਾਲ ਸਿੰਘ ਜੀ ਆਏ ਹੋਏ ਨੇ, ਉਹਨਾਂ ਨੇ ਵੀ ਥੋੜ੍ਹਾ ਸਮਾਂ ਲੈਣਾ ਹੈ। ਹੱਥ ਬੰਨ੍ਹ ਕੇ ਬੇਨਤੀ ਹੈ, ਉੱਠ ਕੇ ਨਾ ਜਾਇਓ, ਲੰਗਰ ਛਕ ਕੇ ਫਿਰ ਦੁਬਾਰਾ ਇੱਥੇ ਆਇਓ। ਕੋਈ ਬੜੀ ਸਾਡੀ ਰੀਝ ਸੀ ਕਿ ਅਸੀਂ ਸਾਰੀਆਂ ਸੰਗਤਾਂ ਨੂੰ ਸੱਦ ਕੇ ਇੱਥੇ ਉਹਨਾਂ ਦਾ ਮਾਣ ਤਾਣ ਕਰ ਸਕੀਏ। ਪਰ ਆਓ 25 ਮਿੰਟ ਲਈ ਸਾਡੀ ਕੌਮ ਦੇ ਮਹਾਨ ਵਿਦਵਾਨ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਚੰਡੀਗੜ੍ਹ, ਜਿਨ੍ਹਾਂ ਨੇ ਪਿਛਲੇ 3 ਹਫ਼ਤੇ ਤੋਂ ਲਗਾਤਾਰ ਇੱਥੇ ਸਾਡੀਆਂ ਸਭਾਵਾਂ ਕੀਤੀਆਂ ਨੇ। ਸੁਖਦੇਵ ਸਿੰਘ ਜੀ ਪਹੁੰਚੇ ਹੋਏ ਨੇ ਮੰਟੀਕੇ ਤੋਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸੋ ਡਾਕਟਰ ਤਰਲੋਚਨ ਸਿੰਘ ਜੀ ਨਾਲ, ਮੈਂ ਇਕੱਲੇ ਇਕੱਲੇ ਦਾ ਨਾਂ ਲਵਾਂ, ਇਕੱਲੇ ਇਕੱਲੇ ਬੁਲਾਰੇ ਨੇ। ਸੋ ਬੇਨਤੀ ਹੈ ਕਿ ਇਵੇਂ ਹੀ ਸਜੇ ਰਹਿਣਾ। ਆਪ ਸਭ ਨੂੰ ਅਸੀਂ ਬਣਦਾ ਟਾਈਮ ਬਣਦਾ ਮਾਣ ਸਤਿਕਾਰ ਜ਼ਰੂਰ ਦੇਵਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਉਂ ਬੁਲਾਵੇਂ ਤਿਉਂ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ,
ਜੋ ਪ੍ਰਭ ਕੀ ਅਤ ਪਿਆਰੀ। ਗੁਰੂ ਸਵਾਰਿਓ ਜੀ, ਪਿਆਰ ਨਾਲ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਵਤਾ ਨੂੰ ਸੇਧ ਦੇਣ ਵਾਸਤੇ ਇਸ ਗੁਰੂ ਘਰ ਦਾ ਆਰੰਭ ਹੋਇਆ। ਸਮੁੱਚੀ ਕਮੇਟੀ ਨੂੰ, ਸੰਗਤਾਂ ਨੂੰ, ਸਾਰਿਆਂ ਨੂੰ ਹਾਰਦਿਕ ਬਹੁਤ ਬਹੁਤ ਕਰੋੜਾਂ ਵਾਰੀ ਵਧਾਈਆਂ ਹੋਣ। ਗੁਰੂ ਨਾਨਕ ਸਾਹਿਬ ਨੇ ਧਰਮ ਦੀ ਦੁਨੀਆ ਵਿੱਚ ਇੱਕ ਨਵੇਕਲੀ ਵਿਚਾਰਧਾਰਾ ਪ੍ਰਗਟ ਕੀਤੀ। ਦੋ ਤਰ੍ਹਾਂ ਦੇ ਪੱਖ ਬਣ ਗਏ ਸਨ। ਜਿਹੜੇ ਧਾਰਮਿਕ ਸਥਾਨ ਸਨ ਉੱਥੇ ਬਹੁਤਾ ਬੋਲਬਾਲਾ ਕਰਮ ਕਾਂਡਾਂ ਦਾ ਹੋ ਗਿਆ ਸੀ। ਦੂਜੇ ਉਹ ਲੋਕ ਸਨ ਜਿਹੜੇ ਬਾਹਰ ਜੰਗਲਾਂ ਵਿੱਚ ਬੈਠ ਕੇ ਉਹਨਾਂ ਨੇ ਨਾਮ ਸਿਮਰਨ ਕਰਨਾ ਹੀ ਧਰਮ ਸਮਝ ਲਿਆ ਸੀ, ਕਾਰਜ ਖੇਤਰ ਨਾਲੋਂ ਰਿਸ਼ਤਾ ਤੋੜ ਲਿਆ ਸੀ। ਗੁਰੂ ਨਾਨਕ ਸਾਹਿਬ ਨੇ ਇਸ ਪੱਖ ਨੂੰ ਇਕੱਠਿਆਂ ਕਰ ਦਿੱਤਾ। ਕਹਿਣ ਲੱਗੇ ਨਹੀਂ, ਜਿਤਨਾ ਵੀ ਤੁਰ ਫਿਰ ਕੇ ਉਹਨਾਂ ਨੇ ਉਪਦੇਸ਼ ਦਿੱਤਾ ਉਹ ਅੱਗੇ ਸਿੱਖ ਕੇ ਤੇ ਮਾਨਵਤਾ ਦੀ ਸੇਵਾ ਕਰਨ ਵਾਸਤੇ ਇੱਕ ਕੇਂਦਰ ਵੀ ਸਥਾਪਿਤ ਕੀਤਾ, ਜਿਹਨੂੰ ਪਹਿਲੇ ਸਮਿਆਂ 'ਚ ਧਰਮਸ਼ਾਲਾ ਕਿਹਾ ਜਾਂਦਾ ਸੀ। ਮੈਂ 32 ਸੱਚ ਧਰਮਸ਼ਾਲ ਹੈ, ਗੁਰਸਿੱਖਾਂ ਲੈਂਦਾ ਪਾਲਕ ਹੈ। ਇਹਦੇ ਵਿੱਚ ਕੁਝ ਖਾਸ ਨੁਕਤੇ ਸਨ। ਨੰਬਰ 1, ਬਾਕੀ ਧਾਰਮਿਕ ਸਥਾਨਾਂ ਤੇ ਹਰ ਬੰਦੇ ਨੂੰ ਆਗਿਆ ਨਹੀਂ ਸੀ ਆਉਣ ਦੀ ਆਗਿਆ ਨਹੀਂ ਸੀ ਹੁੰਦੀ। ਗੁਰੂ ਨਾਨਕ ਸਾਹਿਬ ਨੇ ਇੱਕ ਇਹੋ ਜਿਹਾ ਧਾਰਮਿਕ ਸਥਾਨ ਬਣਾਇਆ ਜਿੱਥੇ ਕੋਈ ਵੀ ਆ ਕੇ ਆਪਣੇ ਜੀਵਨ ਦੀਆਂ ਲੋੜਾਂ ਦੀ ਪੂਰਤੀ ਕਰ ਸਕਦਾ ਸੀ। ਦੂਜੀ ਗੱਲ, ਸਤਿਗੁਰੂ ਜੀ ਨੇ ਦੋ ਪੱਖ ਮਨੁੱਖ ਦੇ ਸਾਹਮਣੇ ਰੱਖੇ। ਅੱਜ ਵੀ ਤੁਸੀਂ ਦੇਖਦੇ ਹੋ, ਇੱਕ ਹੁੰਦਾ ਹੈ ਸਿੱਖਿਆ ਦਾ ਖੇਤਰ, ਦੂਜਾ ਹੁੰਦਾ ਕਰਮ ਦਾ ਖੇਤਰ। ਯੂਨੀਵਰਸਿਟੀਆਂ ਚੋਂ, ਕਾਲਜਾਂ ਚੋਂ ਜਿੰਨੇ ਵੀ ਵਿਦਿਅਕ ਅਦਾਰੇ ਨੇ, ਉਹਨਾਂ ਵਿੱਚੋਂ ਮਨੁੱਖ ਸਿੱਖਦਾ ਤੇ ਬਾਹਰ ਜਾ ਕੇ ਦੁਨੀਆ ਦੇ ਵਿੱਚ ਉਹ ਕਾਰਜ ਖੇਤਰ ਵਿੱਚ ਆਪਣੀ ਕਾਰਵਾਈ, ਆਪਣੀ ਕਾਰਗੁਜ਼ਾਰੀ ਕਰਦਾ ਹੈ। ਇਸੇ ਤਰ੍ਹਾਂ ਗੁਰੂ ਸਾਹਿਬ ਨੇ ਬੜੀ ਵੱਡੀ ਕਿਰਪਾ ਕੀਤੀ। ਮਨੁੱਖ ਨੂੰ ਸਿੱਖਿਆ ਦੇਣ ਵਾਸਤੇ ਗੁਰਦੁਆਰਾ ਸਾਹਿਬ ਬਣਾਏ ਤਾਂ ਕਿ ਇੱਥੋਂ ਇੱਕ ਸੱਚੀ ਸਿੱਖਿਆ ਮਿਲ ਸਕੇ ਅਤੇ ਬਾਹਰ ਸਾਰੇ ਸੰਸਾਰ ਅੰਦਰ ਉਸ ਗੁਰੂ ਨਾਨਕ ਦੀ ਸਿੱਖੀ ਦੇ ਸਿੱਖੇ ਹੋਏ ਗੁਣਾਂ ਨੂੰ ਕਾਰਜ ਖੇਤਰ ਵਿੱਚ ਲਿਆ ਕੇ ਤੇ ਮਾਨਵਤਾ ਦੇ ਭਲੇ ਦਾ ਕੰਮ ਕਰਨਾ। ਇਹ ਦੋ ਪੱਖ ਸਤਿਗੁਰੂ ਜੀ ਨੇ ਜੋੜ ਦਿੱਤੇ। ਮੈਂ ਥੋੜਾ ਜਿਹਾ ਸਮਾਂ ਸੀਮਾ 'ਚ ਆਪਾਂ ਉਹਨੇ ਕੁ ਦ੍ਰਿਸ਼ਟਾਂਤ ਸਾਂਝੇ ਕਰਾਂਗਾ। ਮੈਂ ਇੱਕ ਗੱਲ ਸਾਂਝੀ ਕਰਨ ਲੱਗਾ, ਬਹੁਤ ਧਿਆਨ ਨਾਲ ਸੁਣਿਆ। ਇੱਕ ਮਾਂ ਨੂੰ ਬੜੀ ਲਾਲਸਾ ਹੁੰਦੀ ਸੀ ਵੀ ਮੇਰਾ ਪੁੱਤ ਧਰਮ ਦੇ ਰਾਹ ਤੇ ਤੁਰੇ। ਉਹਨੇ ਨਿੱਕੇ ਹੁੰਦਿਆਂ ਆਪਣੇ ਬੱਚੇ ਨੂੰ ਧਾਰਮਿਕ ਸਥਾਨਾਂ ਦੇ ਨਾਲ ਜੋੜ ਦਿੱਤਾ। ਇਸ ਬੱਚੇ ਦਾ ਨਾਂ ਹੈ ਰਾਮਜੀ ਦਾਸ। ਇੱਕ ਦਿਨ ਉਹ ਮੰਦਰ ਗਿਆ, ਉਹਨੇ ਜਾ ਕੇ ਉੱਥੇ ਜਗਾਈਆਂ ਹੋਈਆਂ ਜੋਤਾਂ ਨਾਲ ਮੈਲੀਆਂ ਹੋਈਆਂ ਕੰਧਾਂ ਤੇ ਤੇਲ ਡੋਲਿਆ ਹੋਇਆ ਇਤਿਆਦਿਕ ਪਿਆ ਹੋਇਆ ਘੱਟਾ, ਮੂਰਤੀਆਂ ਸਾਫ਼ ਕੀਤੀਆਂ, ਜਿਤਨੀ ਵੀ ਸੇਵਾ ਹੋ ਸਕੀ ਇਹਨੇ ਕੀਤੀ। ਸ਼ਾਮ ਦਾ ਵਕਤ ਆ ਗਿਆ। ਇਹਨੇ ਉੱਥੋਂ ਦੇ ਪੁਜਾਰੀ ਨੂੰ ਬੇਨਤੀ ਕੀਤੀ, ਰਾਮਜੀ ਦਾਸ ਨੇ, ਵੀ ਮੈਨੂੰ ਭੁੱਖ ਬੜੀ ਲੱਗੀ ਹੈ, ਸਵੇਰ ਦਾ ਮੈਂ ਇੱਥੇ ਸੇਵਾ ਕਰਨਾ ਹੈ। ਉਡੀਕਦਾ ਸੀ ਤੁਸੀਂ ਕੁਝ ਕਹੋਗੇ, ਪਰ ਨਹੀਂ ਕੁਝ ਕਿਹਾ ਤੇ ਮੈਨੂੰ ਭੁੱਖ ਬੜੀ ਲੱਗੀ ਹੈ, ਮੈਂ ਦੋ ਪ੍ਰਸ਼ਾਦੇ ਛਕਣਾ ਚਾਹੁੰਦਾ। ਉਹ ਕਹਿਣ ਲੱਗੇ ਮਾਫ ਕਰਨਾ, ਇੱਥੇ ਪ੍ਰਸ਼ਾਦਾ ਨਹੀਂ ਮਿਲਦਾ। ਉਹ ਕਹਿੰਦੇ ਚਲੋ ਕੋਈ ਨਹੀਂ, ਸਬਰ ਕਰ ਲਿਆ। ਕਹਿਣ ਲੱਗੇ ਦੂਜੀ ਗੱਲ ਇਹ ਹੈ ਵੀ ਮੈਨੂੰ ਅੱਜ ਦੀ ਰਾਤ ਇੱਥੇ ਕੱਟਣ ਦਾ ਮੌਕਾ ਦੇ ਦਿਓ ਕਿਉਂਕਿ ਠੰਡ ਹੈ। ਉਹ ਕਹਿੰਦੇ ਇੱਥੇ ਤੂੰ ਰਾਤ ਵੀ ਨਹੀਂ ਰਹਿ ਸਕਦਾ। ਉਹ ਬੜਾ ਹੈਰਾਨ ਹੋਇਆ, ਪ੍ਰਸ਼ਾਦਾ ਵੀ ਨਹੀਂ ਮਿਲਣਾ
ਤੇ ਰਾਤ ਵੀ ਨਹੀਂ ਕੱਟਣੀ, ਮੇਰਾ ਘਰ ਦੂਰ ਹੈ, ਮੈਂ ਕੀ ਕਰਾਂ? ਉਹ ਕਹਿਣਗੇ ਨੇੜੇ ਗੁਰਦੁਆਰਾ ਸਾਹਿਬ ਹੈ, ਉੱਥੇ ਚਲਾ ਜਾ। ਕਹਿਣਗੇ ਉੱਥੇ ਮੈਂ ਕਿਵੇਂ ਜਾ ਸਕਣਾ? ਮੈਂ ਤਾਂ ਉੱਥੇ ਇੱਕ ਟੀਲਾ ਵੀ ਨਹੀਂ ਚੁੱਕਿਆ, ਸੇਵਾ ਵੀ ਨਹੀਂ ਕੀਤੀ, ਮੈਂ ਉੱਥੇ ਕਿਵੇਂ ਜਾਵਾਂਗਾ? ਉਹ ਕਹਿੰਦੇ ਫਿਕਰ ਨਾ ਕਰੋ, ਕੁਛ ਨਹੀਂ ਪੁੱਛਦੇ, ਤੂੰ ਜਾ। ਸੰਗ ਦਾ ਸੰਗਾਉਂਦਾ ਗੁਰਦੁਆਰਾ ਸਾਹਿਬ ਆ ਗਿਆ। ਜਿਉਂ ਆ ਕੇ ਬੈਠਾ ਤਿਉਂ ਰਾਤ ਦੀ ਸਮਾਪਤੀ ਹੋਣ ਲੱਗੀ ਸੀ ਗੁਰੂ ਘਰ ਵਿੱਚ। ਉਹਨੂੰ ਉਸੇ ਵੇਲੇ ਬੈਠੇ ਨੂੰ ਕਿਹਾ, ਕਹਿਣ ਲੱਗੇ ਬੱਚਿਆ ਹੱਥ ਕਰ, ਕੜਾ ਪ੍ਰਸ਼ਾਦੀ ਦੇਗ ਲੈ। ਹੱਥ ਕੀਤੇ, ਗਰਮ ਗਰਮ ਕੜਾ ਪ੍ਰਸ਼ਾਦੀ ਦੇਗ ਬੁੱਕ ਭਰ ਦਿੱਤਾ, ਰੱਜ ਕੇ ਛਕਿਆ, ਅੱਖਾਂ 'ਚ ਪਾਣੀ ਆ ਗਿਆ। ਕਹਿਣ ਲੱਗੇ ਗੁਰੂ ਨਾਨਕ ਹੁਣ ਰਾਤ ਵੈਸੇ ਵੀ ਕੱਟਣੀ ਪੈਗੀ, ਮੈਨੂੰ ਕੋਈ ਪਰਵਾਹ ਨਹੀਂ, ਰੱਜ ਗਿਆ। ਪਰ ਹਜੇ ਉਹ ਪ੍ਰਸ਼ਾਦਾ ਛਕ ਪ੍ਰਸ਼ਾਦ ਲੈ ਕੇ ਹਜੇ ਉੱਠਿਆ ਹੀ ਹੈ, ਉਸੇ ਵੇਲੇ ਸਟੇਜ ਤੋਂ ਅਨਾਉਂਸ ਹੋ ਗਿਆ ਵੀ ਜਿਹੜੇ ਜਿਹੜੇ ਆਏ ਨੇ ਭਾਈ, ਪ੍ਰਸ਼ਾਦਾ ਛਕੇ ਤੋਂ ਬਿਨਾਂ ਕਿਸੇ ਨੇ ਨਹੀਂ ਜਾਣਾ, ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਪ੍ਰਸ਼ਾਦਾ ਜ਼ਰੂਰ ਛਕ ਕੇ ਜਾਇਓ। ਹੈਰਾਨ ਹੋਇਆ, ਕਿਤੇ ਮੰਗਿਆ ਵੀ ਨਹੀਂ ਮਿਲਦਾ, ਕਿਤੇ ਬਿਨਾਂ ਮੰਗਿਆ ਮਿਲ ਰਿਹਾ। ਉਹਨੇ ਮਨ ਵਿੱਚ ਵਿਚਾਰ ਬਣਾਈ, ਪ੍ਰਸ਼ਾਦਾ ਛਕਿਆ। ਪ੍ਰਸ਼ਾਦਾ ਛਕ ਕੇ ਉੱਠਣ ਲੱਗਾ, ਥਾਲੀ ਕਿਸੇ ਨੇ ਪਕੜ ਲਈ, ਮੈਂ ਸੇਵਾ ਕਰਨੀ ਹੈ, ਉਹ ਥਾਲੀ ਲੈ ਕੇ ਚਲਾ ਗਿਆ। ਜਦੋਂ ਅੱਗੇ ਗਿਆ ਹੱਥ ਧੋਣ ਵਾਸਤੇ, ਕੰਨਾਂ 'ਚ ਆਵਾਜ਼ ਫਿਰ ਪੈ ਗਈ। ਕਹਿਣ ਲੱਗੇ ਜਿਨ੍ਹਾਂ ਨੇ ਰਾਤ ਕੱਟਣੀ ਹੈ ਉਹ ਨਾਂ ਲਿਖਾ ਕੇ ਬਿਸਤਰਾ ਲੈ ਲਓ ਤੇ ਰਾਤ ਕੱਟਣ ਦਾ ਪ੍ਰਬੰਧ ਹੈ। ਮੈਂ ਰਾਤ ਨਾਂ ਲਿਖਾ ਕੇ ਬਿਸਤਰਾ ਲੈ ਲਿਆ ਤੇ ਸਾਰੀ ਰਾਤ ਸੁੱਤਾ ਨਾ, ਸਾਰੀ ਰਾਤ ਨਾ ਸੁੱਤਾ। ਗੁਰੂ ਨਾਨਕ ਦਾ ਸ਼ੁਕਰਾਨਾ ਕਰਦਾ ਰਿਹਾ, ਗੁਰੂ ਗੋਬਿੰਦ ਸਿੰਘ ਦਾ ਸ਼ੁਕਰਾਨਾ ਕਰਦਾ ਰਿਹਾ। ਸਵੇਰ ਦਾ ਵਕਤ ਆਇਆ, ਫਿਰ ਕੰਨਾਂ 'ਚ ਆਵਾਜ਼ ਪਈ, ਭਾਈ ਦੁੱਧ ਪਾਣੀ ਤਿਆਰ ਹੈ, ਜਲ ਪਾਣੀ ਜਿਹਨੇ ਕੋਈ ਛਕਣਾ ਉਹ ਛਕ ਸਕਦਾ। ਛਕਿਆ, ਕਿਸੇ ਨੇ ਮੈਨੂੰ ਪੁੱਛਿਆ ਤੱਕ ਨਹੀਂ। ਘਰ ਵਾਪਸ ਆ ਗਏ। ਮਨ ਵਿੱਚ ਵਿਚਾਰ ਬਣ ਗਈ ਭਈ ਅੱਜ ਤੋਂ ਬਾਅਦ ਅਗਰ ਮੈਂ ਕਿਸੇ ਧਾਰਮਿਕ ਰਸਤੇ ਤੇ ਤੁਰਨਾ ਹੈ ਤੇ ਉਹ ਗੁਰੂ ਨਾਨਕ ਦੇ ਧਾਰਮਿਕ ਰਸਤੇ ਤੇ ਤੁਰਨਾ ਹੈ। ਯਾਦ ਰੱਖਿਓ ਜੇ ਇਹ ਰਾਮ ਜੀ ਦਾਸ ਗੁਰਦੁਆਰਾ ਸਾਹਿਬ ਜਾਣ ਕਰਕੇ ਗੁਰੂ ਦੇ ਘਰੋਂ ਇੱਕ ਉਹ ਪੈਦਾ ਹੋਈ ਸ਼ਖਸੀਅਤ ਜਿਹਨੂੰ ਅੱਜ ਆਪਾਂ ਭਗਤ ਪੂਰਨ ਸਿੰਘ ਪਿੰਗਲਵਾੜੇ ਦੇ ਨਾਂ ਤੋਂ ਜਾਣਦੇ ਆ। ਇਹ ਗੁਰਦੁਆਰਾ ਸਾਹਿਬ ਦਾ ਪੈਦਾ ਕੀਤਾ ਹੋਇਆ ਭਗਤ ਹੈ ਜਿਹੜਾ ਸਮੁੱਚੀ ਮਾਨਵਤਾ ਨੂੰ ਅੱਜ ਵੀ ਕਲਾਵੇ ਵਿੱਚ ਲਈ ਬੈਠਾ ਹੈ। ਇਹ ਗੁਰਦੁਆਰੇ ਨੇ ਪੈਦਾ ਕੀਤਾ ਸੀ। ਉਹ ਗੁਰਦੁਆਰਾ ਸਾਹਿਬ ਸਾਰੀ ਦਿਹਾੜੀ ਮੰਦਰ 'ਚ ਸੇਵਾ ਕਰਨ ਤੋਂ ਬਾਅਦ ਜਦੋਂ ਗੁਰੂ ਘਰ ਗਿਆ ਸੀ ਤੇ ਉਹਨੂੰ ਗੁਰਦੁਆਰਾ ਸਾਹਿਬ ਦੇ ਵਿੱਚੋਂ ਇਹ ਦਾਤ ਮਿਲੀ ਸੀ। ਮੈਂ ਦੂਜੀ ਬੇਨਤੀ ਕਰਾਂ, ਸਤਿਗੁਰੂ ਜੀ ਨੇ ਕਿੱਡੀ ਵੱਡੀ ਰਹਿਮਤ ਕੀਤੀ ਹੈ ਸਾਡੇ ਤੇ। ਗੁਰਦੁਆਰਾ ਸਾਹਿਬ ਦਾ ਨਿਸ਼ਾਨ ਬੜਾ ਉੱਚਾ ਝੁੱਲਦਾ ਹੈ। ਨਿਸ਼ਾਨ ਸਾਹਿਬ ਇਸ ਲਈ ਹੁੰਦਾ ਹੈ ਭਈ ਦੁਨੀਆ ਨੂੰ ਇੱਕ ਗੱਲ ਦੱਸ ਸਕੇ, ਜਿਹੜਾ ਉਹਦਾ ਕੱਪੜੇ ਦਾ ਫਰਲ ਹੈ ਉਹ ਉੱਡ ਕੇ ਲੋਕਾਂ ਨੂੰ ਆਵਾਜ਼ਾਂ ਮਾਰਦਾ ਹੈ। ਜੇ ਤੈਨੂੰ ਪ੍ਰਸ਼ਾਦੇ ਦੀ ਲੋੜ ਹੈ, ਜੇ ਤੈਨੂੰ ਭਗਤੀ ਦੀ ਲੋੜ ਹੈ, ਜੇ ਤੈਨੂੰ ਰੱਬੀ ਗੁਣਾਂ ਦੀ ਲੋੜ ਹੈ, ਜੇ ਤੂੰ ਇਨਸਾਨੀਅਤ ਨੂੰ ਪਿਆਰ ਕਰਨਾ ਚਾਹੁੰਦਾ, ਰੱਬ ਨਾਲ ਸੱਚੀ ਮੁਹੱਬਤ ਪਾਉਣਾ ਚਾਹੁੰਦਾ, ਤਾਂ ਯਕੀਨ ਕਰਕੇ ਆ ਗੁਰੂ ਨਾਨਕ ਦਾ ਘਰ ਤੈਨੂੰ ਆਵਾਜ਼ਾਂ ਮਾਰਦਾ ਹੈ। ਉੱਤੇ ਲੱਗਿਆ ਖੰਡਾ ਇਸ ਗੱਲ ਦਾ ਸੂਚਕ ਹੈ ਭਈ ਇੱਥੇ ਕੇਵਲ ਮਾਲਾ ਫੇਰਨ ਵਾਲੇ ਨਹੀਂ, ਇੱਥੇ ਕੇਵਲ ਉਸ ਤਰ੍ਹਾਂ ਦੇ ਭਗਤ ਨਹੀਂ ਜਿਹੜੇ ਕਿਸੇ ਦੀ ਪੁਕਾਰ ਨਾ ਸੁਣਦੇ ਹੋਵਣ। ਉੱਤੇ ਲੱਗਿਆ ਨਿਸ਼ਾਨ ਸਾਹਿਬ ਦਾ ਖੰਡਾ ਉਹ ਇਹ ਵੀ ਸਾਨੂੰ ਸੂਚਿਤ ਕਰਦਾ ਹੈ ਵੀ ਜੇ ਤੇਰੀ ਇੱਜ਼ਤ ਨੂੰ, ਜੇ ਤੇਰੀ ਪੱਤ ਨੂੰ ਕਿਸੇ ਤਰ੍ਹਾਂ ਦਾ ਕੋਈ ਖਤਰਾ ਹੈ, ਤੂੰ ਗੁਰੂ ਨਾਨਕ ਦੇ ਘਰ ਆ ਜਾ। ਇੱਥੇ ਪੱਤ ਦੇ ਰਾਖੇ ਵੀ ਬੈਠੇ ਨੇ, ਇੱਥੇ ਸੰਤ ਤੇ ਸਿਪਾਹੀ ਵਾਲਾ ਸੰਕਲਪ ਹੈ, ਇੱਥੇ ਮੀਰੀ ਤੇ ਪੀਰੀ ਵਾਲਾ ਸੰਕਲਪ ਹੈ, ਇੱਥੇ ਭਗਤੀ ਤੇ ਸ਼ਕਤੀ ਵਾਲਾ ਸੰਕਲਪ ਹੈ। ਦੋਵੇਂ ਪੱਖ ਜਿਉਂਦੇ ਰੱਖੇ ਜਾਂਦੇ ਨੇ। ਗੁਰਦੁਆਰਾ ਸਾਹਿਬ ਉਹ ਹੈ ਜਿੱਥੋਂ ਅਸੀਂ ਆਪਣੇ ਜੀਵਨ ਦੇ ਚੰਗੇ ਗੁਣ ਸਿੱਖ ਕੇ ਬਾਹਰ ਮਾਨਵਤਾ ਦੇ ਵਿੱਚ ਸੰਸਾਰ ਦੇ ਅੰਦਰ ਵਿਚਰਨਾ। ਗੁਰੂ ਕੋਲ ਆ ਕੇ ਮੈਨੂੰ ਉਹਨਾਂ ਗੁਣਾਂ ਦੀ ਦਾਤ ਮਿਲਦੀ ਹੈ, ਮੈਨੂੰ ਉਹ ਸੋਝੀ ਮਿਲਦੀ ਹੈ, ਮੈਨੂੰ ਉਹ ਗਿਆਨ ਮਿਲਦਾ ਹੈ। ਇੱਕ ਪਲ ਤੁਹਾਡਾ ਧਿਆਨ ਦਿਵਾਵਾਂ, ਫਿਰ ਆਪਾਂ ਅੱਗੇ ਤੁਰਨੇ ਗੱਲ ਨੂੰ। ਕੈਸਾ ਨਿਵੇਕਲਾ ਧਰਮ ਹੈ, ਇੱਕ ਸਾਹ ਤੋਂ ਸ਼ੁਰੂ ਕਰਕੇ, ਇੱਕ ਸਾਹ ਤੋਂ ਸ਼ੁਰੂ ਕਰਕੇ। ਦੇਖੋ ਬਾਣੀ ਦਾ ਬਚਨ ਹੈ, ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ। ਇੱਕ ਸਾਹ ਤੋਂ ਸ਼ੁਰੂ ਕਰਕੇ ਤੇਰੇ 24 ਘੰਟੇ ਦਿਨ ਰਾਤ ਕਿਹੋ ਜਿਹੇ ਹੋਣ, ਤੇਰੇ ਹਫ਼ਤੇ ਕਿਹੋ ਜਿਹੇ ਹੋਣ, ਤੇਰੇ ਮਹੀਨੇ ਕਿਹੋ ਜਿਹੇ ਹੋਣ, ਤੇਰੇ ਸਾਲ ਕਿਹੋ ਜਿਹੇ ਹੋਣ, ਤੇਰੀ ਸਮੁੱਚੀ ਜ਼ਿੰਦਗੀ ਕਿਹੋ ਜਿਹੀ ਹੋਵੇ, ਤੇਰਾ ਜੰਮਣਾ ਕਿਹੋ ਜਿਹਾ ਹੋਵੇ, ਤੇਰੀ ਜਵਾਨੀ ਕਿਹੋ ਜਿਹੀ ਹੋਵੇ, ਤੇਰਾ ਬੁਢਾਪਾ ਕਿਹੋ ਜਿਹਾ ਹੋਵੇ, ਤੇਰਾ ਮਰਨਾ ਕਿਹੋ ਜਿਹਾ ਹੋਵੇ। ਗੁਰੂ ਘਰ ਦੇ ਵਿੱਚੋਂ ਕੋਈ ਐਸਾ ਪੱਖ ਨਹੀਂ ਜਿਹਦੇ ਵਿੱਚੋਂ ਸਾਨੂੰ ਗਿਆਨ ਨਾ ਮਿਲਦਾ ਹੋਵੇ। ਇੱਕ ਸਵਾਸ ਤੋਂ ਸ਼ੁਰੂ ਕਰਕੇ ਜ਼ਿੰਦਗੀ ਦੇ ਅੰਤਲੇ ਸਵਾਸਾਂ ਤੱਕ
ਇਹ ਰੱਬੀ ਬਾਣੀ ਗੁਣਾਂ ਦਾ ਖਜ਼ਾਨਾ ਹੈ, ਜਿਹਦੇ ਵਿੱਚੋਂ ਮਨੁੱਖ ਰੱਬੀ ਗੁਣਾਂ ਨੂੰ ਧਾਰਨ ਕਰਕੇ ਇੱਕ ਦਿਨ ਉਸ ਮੁਕਾਮ ਤੇ ਪਹੁੰਚ ਸਕਦਾ ਹੈ। ਜੋ ਪ੍ਰਾਨੀ ਨਿਸ ਦਿਨ ਭਜੈ ਰੂਪ ਰਾਮ ਤਿਹ ਜਾਨ, ਹਰ ਜਨ ਹਰ ਅੰਤਰ ਨਹੀਂ ਨਾਨਕ ਸਾਚੀ ਮਾਨ। ਉਹ ਮਾਲਕ ਦੇ ਚਰਨਾਂ ਵਿੱਚ ਜੁੜ ਕੇ ਆਪਣੇ ਜੀਵਨ ਨੂੰ ਏਡੇ ਉੱਚੇ ਪੱਧਰ ਤੱਕ ਕਰ ਸਕਦਾ ਹੈ। ਉਹ ਰੱਬ ਦਾ ਰੂਪ ਬਣ ਸਕਦਾ ਹੈ, ਪਰਮੇਸ਼ਰ ਦਾ ਰੂਪ ਬਣ ਸਕਦਾ ਹੈ। ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਤੁਹਾਡੇ ਵਿੱਚ ਕੋਈ ਮੋਗੇ ਦੇ ਇਲਾਕੇ ਦਾ ਹੋਵੇ, ਇਸ ਇਲਾਕੇ ਵਿੱਚ ਇੱਕ ਗੁਰੂ ਕਾ ਸੇਵਕ ਰਹਿੰਦਾ ਸੀ, ਉਹਦਾ ਨਾਮ ਸੀ ਭਾਈ ਸੱਦਾ। ਭਾਈ ਸੱਦੇ ਦਾ ਇੱਕ ਪੁੱਤ ਹੈ ਭਾਈ ਸਾਧੂ। ਇਹ ਦੋਵੇਂ ਜਣੇ ਗੁਰੂ ਚਰਨਾਂ ਨਾਲ ਜੁੜਨ ਵਾਲੇ ਤੁਕਲਾਣੀ ਪਿੰਡ ਦੇ ਵਾਸੀ ਨੇ। ਭਾਈ ਸਾਧੂ ਵੱਡਾ ਹੋਇਆ, ਉਹਦੇ ਭਾਈ ਸਾਧੂ ਦਾ ਰਿਸ਼ਤਾ ਦੂਜੇ ਪਾਸੇ ਇੱਕ ਪਿੰਡ ਦਾ ਨਵਾਂ ਵੱਡਾ ਅਮੀਰ, ਵੱਡਾ ਪਿੰਡ ਵੀ ਉਹਨੂੰ ਕਹਿੰਦੇ ਨੇ, ਇਹ ਵੀ ਮੋਗੇ ਦੇ ਇਲਾਕੇ 'ਚ ਹੈ। ਵੱਡੇ ਪਿੰਡ ਦੇ ਵਿੱਚ ਲੜਕੀ ਹੈ, ਉਹਦਾ ਨਾਂ ਹੈ ਆਕਲਦਾਸ। ਮੈਂ ਗੁਰਦੁਆਰਾ ਸਾਹਿਬ ਦੀ ਗੱਲ ਕਰ ਰਿਹਾ। ਆਕਲਦਾਸ ਦੀ ਲੜਕੀ ਭਾਈ ਸੱਦੇ ਦਾ ਪੁੱਤ ਭਾਈ ਸਾਧੂ, ਦੋਨਾਂ ਦਾ ਰਿਸ਼ਤਾ ਹੋ ਗਿਆ। ਪੁਰਾਣੇ ਸਮੇਂ 'ਚ ਮਾਂ-ਬਾਪ ਘੱਟ ਇਨਵੋਲਵ ਹੁੰਦੇ ਸੀ, ਉਹ ਵਿਚੋਲੇ ਰਿਸ਼ਤੇ ਕਰਦੇ ਸੀ। ਉਹ ਜਦੋਂ ਰਿਸ਼ਤਾ ਹੋਇਆ, ਵਿਆਹੁਣ ਆਏ, ਭਾਈ ਸਾਧੂ ਵਿਆਹੁਣ ਆਇਆ, ਵੱਡੇ ਪਿੰਡ ਵਿਆਹੁਣ ਆਇਆ, ਭਾਈ ਆਕਲਦਾਸ ਦੀ ਬੱਚੀ ਨੂੰ ਵਿਆਹੁਣ ਆਇਆ। ਤੇ ਜਦੋਂ ਉਹਨੂੰ ਉੱਥੇ ਪਤਾ ਲੱਗਿਆ ਵੀ ਮੇਰਾ ਕੁੜਮ ਤਾਂ ਸਖੀ ਸਰਬਰੀਆਂ ਦਾ ਉਪਾਸ਼ਕ ਹੈ, ਹੁਣ ਆਪਣੀ ਬੇਟੀ ਨੂੰ ਤੋਰਨ ਲੱਗਾ ਤੇ ਬਹੁਤ ਫੁੱਟ ਕੇ ਰੋਇਆ। ਕਹਿਣ ਲੱਗਿਆ, ਧੀਏ ਮੈਨੂੰ ਲੱਗਦਾ ਨਹੀਂ ਵੀ ਤੇਰਾ ਘਰ ਸੁਖੀ ਬਚੇਗਾ। ਉਹ ਕਹਿੰਦੀ ਪਿਤਾ ਕਿਉਂ? ਕਹਿਣ ਲੱਗੇ, ਜਿਹੜੀ ਤੈਨੂੰ ਮੈਂ ਅੱਜ ਤੱਕ ਸਿੱਖਿਆ ਦਿੱਤੀ ਹੈ ਉਹ ਸਿਰਫ ਗੁਰੂ ਘਰ ਦੀ ਦਿੱਤੀ ਹੈ। ਜੇ ਤੂੰ ਜਾ ਕੇ ਗੁਰੂ ਦੀ ਗੱਲ ਮੰਨ ਕੇ ਘਰ 'ਚ ਰਵੇਂਗੀ ਤਾਂ ਤੇਰੇ ਘਰਦਿਆਂ ਤੇਰਾ ਵਿਰੋਧ ਕਰਨਾ, ਕੁਦਰਤੀ ਘਰ ਫਟ ਜਾਏਗਾ। ਜੇ ਤੂੰ ਘਰਦਿਆਂ ਦੀ ਗੱਲ ਮੰਨੀ, ਮੈਨੂੰ ਲੱਗਦਾ ਵੀ ਜਿਵੇਂ ਦੀ ਮੈਂ ਤੈਨੂੰ ਸਿੱਖਿਆ ਦਿੱਤੀ ਤੇਰੀ ਜ਼ਮੀਰ ਤੇ ਭਾਰ ਰਵੇਗਾ, ਤੂੰ ਕਦੇ ਇਵੇਂ ਦਾ ਸੁੱਖ ਨਹੀਂ ਮਾਣ ਸਕੇਂਗੀ। ਉਹ ਬੱਚੀ ਨੇ ਦੇਖੋ ਕਿੱਡੀ ਕਮਾਲ ਦੀ ਗੱਲ ਕੀਤੀ। ਇਹ ਸਭ ਕੁਝ ਸਾਨੂੰ ਗੁਰਦੁਆਰੇ ਤੋਂ ਮਿਲਣਾ ਹੈ, ਇਹ ਗੁਰਦੁਆਰੇ ਤੋਂ ਮਿਲਣਾ ਸਾਰਾ ਕੁਝ ਸਾਨੂੰ। ਉਹ ਬੱਚੀ ਨੇ ਇੱਕ ਗੱਲ ਕਹੀ ਆਪਣੇ ਪਿਤਾ ਨੂੰ ਅੱਥਰੂ ਪੂੰਝ ਕੇ, ਕਹਿਣ ਲੱਗੀ, ਪਿਤਾ ਘਬਰਾਉਣ ਦੀ ਬਜਾਏ ਤੁਸੀਂ ਮੈਨੂੰ ਇੱਕ ਅਸੀਸ ਦਿਓ। ਕਹਿਣ ਲੱਗੀ, ਉਹ ਕਿਹੜੀ? ਕਹਿਣ ਲੱਗੇ, ਜਿਵੇਂ ਗੁਰੂ ਅੰਗਦ ਸਾਹਿਬ ਦੀ ਬੱਚੀ ਨੇ ਆਪਣੇ ਸਹੁਰੇ ਘਰ ਵਿੱਚ ਜਾ ਕੇ ਇੱਕ ਗੁਰੂ ਪੈਦਾ ਕਰ ਦਿੱਤਾ, ਤੇ ਤੁਹਾਡੀ ਦਿੱਤੀ ਅਸੀਸ ਨਾਲ ਕੀ ਮੈਂ ਆਪਣੇ ਸਹੁਰੇ ਘਰ ਵਿੱਚ ਗੁਰੂ ਨਾਨਕ ਦੀਆਂ ਸਿੱਖਿਆਵਾਂ ਦਾ ਪ੍ਰਚਾਰ ਵੀ ਨਹੀਂ ਕਰ ਸਕਾਂਗੀ? ਤੁਸੀਂ ਮੈਨੂੰ ਇਹ ਬਹਾਦਰੀ ਦਿਓ, ਤੁਸੀਂ ਮੈਨੂੰ ਡੁਲਾਓ ਨਾ, ਤੁਸੀਂ ਮੈਨੂੰ ਅਸੀਸ ਦੇ ਕੇ ਤੋਰੋ। ਕਹਿਣ ਲੱਗੇ, ਠੀਕ ਹੈ ਪੁੱਤ। ਪਿਓ ਨੂੰ ਬੜਾ ਮਾਣ ਹੋਇਆ ਵੀ ਮੇਰੀ ਬੱਚੀ ਬਹੁਤ ਸਿਆਣੀ ਹੈ। ਹੁਣ ਉਹ ਭਾਈ ਸਾਧੂ ਆਕਲਦਾਸ ਦੀ ਬੱਚੀ ਨੂੰ ਲੈ ਕੇ ਵਿਆਹ ਕੇ ਚਲਾ ਗਿਆ। ਜਾਂਦਿਆਂ ਹੋਇਆਂ ਬੱਚੀ ਨੂੰ ਰਾਹ ਵਿੱਚ ਪਤਾ ਹੈ ਭਈ ਇੱਥੇ ਭਾਈ ਕੀ ਡਰੌਲੀ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਹੋਏ ਨੇ, ਉਹਨਾਂ ਦਿਨਾਂ ਚੌਥੇ ਸੀ, ਉਹਨੂੰ ਪਤਾ ਇਸ ਗੱਲ ਦਾ। ਤੇ ਭਾਈ ਕੀ ਡਰੌਲੀ ਦੇ ਕੋਲ ਦੀ ਲੰਘਦਿਆਂ ਬੱਚੀ ਕਹਿਣ ਲੱਗੀ ਆਪਣੇ ਸਹੁਰੇ ਪਰਿਵਾਰ ਨੂੰ, ਭਈ ਮੈਂ ਅੱਜ ਤੋਂ ਬਾਅਦ ਤੁਹਾਡੇ ਕੋਲ ਕੋਈ ਮੰਗ ਨਹੀਂ ਮੰਗਾਂਗੀ, ਜੋ ਦਿਓਗੇ ਪਹਿਨ ਲਾਂਗੀ, ਜੋ ਦਿਓਗੇ ਖਾ ਲਾਂਗੀ, ਜਿਵੇਂ ਰੱਖੋਗੇ ਮੈਂ ਰਹਿ ਲਾਂਗੀ, ਪਰ ਅੱਜ ਇੱਕ ਮੇਰੀ ਮੰਗ ਪੂਰੀ ਕਰ ਦਿਓ। ਉਹਨਾਂ ਸੋਚਿਆ ਸ਼ਾਇਦ ਕੋਈ ਧੀਆਂ ਬੱਚੀਆਂ ਰਾਹ ਵਿੱਚ ਜਾਂਦੀਆਂ, ਕਈ ਵਾਰੀ ਅੱਜ ਵਰਗੇ ਪ੍ਰਬੰਧ ਨਹੀਂ ਸੀ ਹੁੰਦੇ, ਕਿਧਰੇ ਆਸੇ ਪਾਸੇ ਜਾਣਾ ਹੋਵੇਗਾ, ਥੋੜਾ ਬਹੁਤਾ ਕੋਈ ਸਰੀਰਕ ਹਰਕਤ ਹੋਵੇਗੀ, ਕੀ ਮੰਗਦੀ ਹੈ ਬੱਚੀ? ਇਹ ਕਹਿਣ ਲੱਗੇ, ਇੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਅਸਥਾਨ ਹੈ, ਜੇ ਤੁਸੀਂ ਇੱਕ ਵਾਰੀ ਜਾਂਦੇ ਹੋਏ ਮੈਨੂੰ ਦਰਸ਼ਨ ਕਰ ਲੈਣ ਦਿਓ, ਮੁੜ ਮੈਂ ਤੁਹਾਡੀ ਮਰਿਆਦਾ ਅਨੁਸਾਰ ਜਿਉਣਾ, ਇੱਕ ਵਾਰੀ ਮੈਨੂੰ ਗੁਰੂ ਦੇ ਦਰਸ਼ਨ ਕਰ ਲੈਣ ਦਿਓ, ਅੱਜ ਤੋਂ ਬਾਅਦ ਬਾਕੀ ਸਾਰਾ ਕੁਝ ਤੁਹਾਡੇ ਮੁਤਾਬਕ। ਕਹਿੰਦੇ ਠੀਕ ਹੈ, ਕੋਈ ਇਤਰਾਜ਼ ਨਹੀਂ। ਹੁਣ ਬੱਚੀ ਭਾਈ ਆਕਲਦਾਸ ਦੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਵਿੱਚ ਗਈ ਤੇ ਨਾਲ ਆਪਣੇ ਪਤੀ ਭਾਈ ਸਾਧੂ ਨੂੰ ਲੈ ਗਈ। ਹੁਣ ਉਹ ਗੁਰੂ ਚਰਨਾਂ ਵਿੱਚ ਖਲੋ ਕੇ ਇੱਕ ਅਰਦਾਸ ਕਰਦੀ, ਬੇਨਤੀ ਕਰਦੀ ਹੈ ਗੁਰੂ ਜੀ ਨੂੰ,
ਕਹਿਣ ਲੱਗੀ ਪਾਤਸ਼ਾਹ ਤੁਹਾਡੇ ਲਈ ਤਾਂ ਕੋਈ ਮੁਸ਼ਕਲ ਨਹੀਂ ਨਾ, ਬਲਿਹਾਰੀ ਗੁਰੇ ਆਪਣੇ ਦਿਓ ਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਬਾਰ। ਤੁਸੀਂ ਕਿਰਪਾ ਕਰੋ ਸਾਡੇ ਘਰ ਵਿੱਚ ਵੀ ਸਿੱਖੀ ਦਾ ਬੂਟਾ ਲੱਗ ਜਾਏ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਚੰਦ ਗੱਲਾਂ ਸਿਖਾਈਆਂ, ਭਾਈ ਸਾਧੂ ਦੇ ਉੱਤੇ ਇਹੋ ਜਿਹਾ ਅਸਰ ਹੋਇਆ, ਉਹ ਉਸੇ ਵੇਲੇ ਮੱਥਾ ਟੇਕ ਕੇ ਗੁਰੂ ਸਾਹਿਬ ਦਾ ਸਿੱਖ ਬਣ ਗਿਆ। ਬੱਚੀ ਗਈ ਸੀ ਸਰਵਰੀਆਂ ਦੀ ਨੂੰਹ ਬਣ ਕੇ, ਆਈ ਹੈ ਵਾਪਸ ਗੁਰੂ ਹਰਗੋਬਿੰਦ ਸਾਹਿਬ ਦੀ ਧੀ ਬਣ ਕੇ। ਉਹਨੇ ਘਰ ਜਾ ਕੇ ਇਹੋ ਜਿਹਾ ਘਰ ਦਾ ਮਾਹੌਲ ਸਿਰਜਿਆ। ਉਹ ਭਾਈ ਸਾਧੂ ਤੇ ਉਹਦਾ ਪੁੱਤ ਹੈ ਭਾਈ ਰੂਪਾ, ਜਿਹਦੇ ਲਈ ਗੁਰੂ ਹਰਗੋਬਿੰਦ ਸਾਹਿਬ ਜੀ ਜਲ ਛਕਣ ਗਏ ਸੀ। ਇਹ ਵੱਖਰਾ ਪੱਖ ਹੈ, ਕਦੇ ਫਿਰ ਸਹੀ। ਮੈਂ ਸਿਰਫ ਇਤਨੀ ਬੇਨਤੀ ਕਰਨੀ ਚਾਹੁੰਦਾ, ਗੁਰਦੁਆਰਾ ਸਾਹਿਬ ਬਣਾਉਣ ਦਾ ਅਰਥ ਹੈ ਸਾਡੇ ਅੰਦਰੋਂ ਕਦੇ ਮਾਨਵਤਾ ਦਾ ਪੱਖ ਕਮਜ਼ੋਰ ਨਾ ਹੋਵੇ। ਗੁਰਦੁਆਰਾ ਸਾਹਿਬ ਬਣਾਉਣ ਦਾ ਅਰਥ ਹੈ ਭਈ ਜਿਹੜੇ ਗੁਣ ਮੈਨੂੰ ਗੁਰੂ ਜੀ ਨੇ ਬਖਸ਼ਿਸ਼ ਕੀਤੇ ਨੇ, ਮੈਂ ਉਹਨਾਂ ਦੀ ਖੁਰਾਕ ਗੁਰੂ ਘਰ ਵਿੱਚੋਂ ਲੈਂਦਾ ਰਵਾਂ ਤੇ ਆਪਣੇ ਜੀਵਨ ਨੂੰ ਮਾਲਕ ਦੇ ਚਰਨਾਂ ਵਿੱਚ ਜੋੜ ਕੇ ਸਦੀਵ ਆਨੰਦ ਮਾਣਦਾ ਰਵਾਂ। ਇੱਕ ਮਿਸਾਲ ਹੋਰ ਦੇ ਕੇ ਫਿਰ ਮੈਂ ਸਮਾਪਤੀ ਵਾਲੇ ਪਾਸੇ ਨੂੰ ਆ ਜਾਣਾ। ਬਹੁਤ ਧਿਆਨ ਦੇ ਕੇ ਸੁਣਿਓ ਇਸ ਗੱਲ ਨੂੰ ਵੀ। ਇੱਕ ਬੱਚਾ ਉਚੇਰੀ ਵਿਦਿਆ ਪ੍ਰਾਪਤ ਕਰਨ ਵਾਸਤੇ ਕਿਸੇ ਦੂਰ ਪਾਰ ਚੱਲਿਆ। ਮਿਸਾਲ ਦੇਣ ਲੱਗਾ, ਜਦੋਂ ਉੱਥੇ ਚੱਲਿਆ, ਇਕਲੌਤਾ ਪੁੱਤਰ ਸੀ ਮਾਪਿਆਂ ਦਾ, ਤੇ ਉੱਥੇ ਚੱਲਿਆ ਤੇ ਮਾਂ ਕਹਿਣ ਲੱਗੀ, ਪੁੱਤ ਸਾਡਾ ਵੀ ਇੱਥੇ ਕੋਈ ਨਹੀਂ ਤੇਰੇ ਤੋਂ ਬਿਨਾਂ, ਤੇ ਕਿੱਡਾ ਚੰਗਾ ਹੋਵੇ ਜਿੱਥੇ ਤੂੰ ਪੜ੍ਹਨਾ ਹੈ, ਜਿਸ ਕਾਲਜ ਵਿੱਚ ਤੂੰ ਪੜ੍ਹਨਾ ਹੈ, ਅਸੀਂ ਉਹਦੇ ਲਾਗੇ ਕੋਈ ਨਾ ਕੋਈ ਕਿਰਾਏ ਤੇ ਲੈ ਲਾਂਗੇ ਘਰ, ਤੇ ਉੱਥੇ ਰਹਿ ਲਾਂਗੇ, ਤੇਰੇ ਕੱਪੜੇ ਧੋਵਾਂਗੇ, ਤੇਰਾ ਪ੍ਰਸ਼ਾਦਾ ਪਾਣੀ ਬਣਾ ਦਿਆ ਕਰਾਂਗੇ। ਉਹ ਕਹਿਣ ਲੱਗਿਆ, ਨਹੀਂ ਮਾਂ ਮੈਂ ਤੁਹਾਨੂੰ ਲੈ ਕੇ ਨਹੀਂ ਜਾਣਾ। ਮੈਂ ਕਈ ਵਾਰੀ ਬੇਨਤੀ ਕਰਨਾ, ਅੱਜ ਆਪਣੇ ਕੋਲ ਸਮਾਂ ਨਹੀਂ। ਜ਼ਿੰਦਗੀ 'ਚ ਹਰ ਇੱਕ ਦੇ ਵਿੱਚ ਇੱਕ ਵਕਤ ਆਉਂਦਾ ਹੈ ਜਦੋਂ ਉਹਨੂੰ ਕੁਝ ਸਮੇਂ ਲਈ ਮਾਪੇ ਚੰਗੇ ਨਹੀਂ ਲੱਗਦੇ, ਉਹਨੂੰ ਆਪਣਾ ਦੋਸਤੀ ਵਾਲਾ ਸਰਕਲ ਚੰਗਾ ਲੱਗਦਾ ਹੈ, ਪਰ ਇਹ ਕੁਝ ਸਮਾਂ ਹੀ ਹੁੰਦਾ ਹੈ, ਉਸ ਤੋਂ ਬਾਅਦ ਬੱਚੇ ਨੂੰ ਮੋੜ ਪੈ ਜਾਂਦਾ ਹੈ। ਜਿਹੜੀ ਬੇਨਤੀ ਕਰਨ ਲੱਗਾ ਸਾਂ, ਹੁਣ ਜਦੋਂ ਉਹ ਚੱਲਿਆ, ਮਾਂ-ਬਾਪ ਮਿੰਨਤਾਂ ਕਰਦੇ ਨੇ ਭਈ ਤੇਰੇ ਨਾਲ ਅਸੀਂ ਚੱਲਦੇ ਹਾਂ, ਉਹ ਮੰਨਣ ਨੂੰ ਤਿਆਰ ਨਹੀਂ। ਠੀਕ ਹੈ, ਹੁਣ ਉਹਨਾਂ ਨੇ ਜਦੋਂ ਬੱਚੇ ਨੂੰ ਤੋਰਨ ਲੱਗੇ ਤੇ ਮਨ ਵਿੱਚ ਇੱਕ ਵਿਚਾਰ ਬਣਾਈ, ਪਿਆਰ ਨਾਲ ਪੁੱਛਣ ਲੱਗੇ, ਕਹਿੰਦੇ ਪੁੱਤ ਸਾਨੂੰ ਤਾਂ ਤੂੰ ਨਾਲ ਨਹੀਂ ਲੈ ਕੇ ਚੱਲਿਆ, ਪਰ ਕੋਈ ਗੱਲ ਨਹੀਂ, ਤੂੰ ਸਾਜੋ ਸਮਾਨ ਆਪਣਾ ਪਾ ਲਿਆ ਸਾਰਾ? ਉਹ ਕਹਿਣ ਲੱਗੇ ਪਾ ਲਿਆ। ਕਹਿਣ ਲੱਗੇ ਪਤਾ ਨਹੀਂ ਮੇਰਾ ਮਨ ਕਿਉਂ ਕਹੀ ਜਾਂਦਾ ਵੀ ਤੂੰ ਜ਼ਰੂਰੀ ਚੀਜ਼ ਭੁੱਲ ਚੱਲਿਆ। ਉਹ ਕਹਿਣ ਲੱਗੇ ਪਿਤਾ ਜੀ ਹੁਣ ਤੁਹਾਡੇ ਵਾਲਾ ਜ਼ਮਾਨਾ ਨਹੀਂ ਹੈ, ਅਸੀਂ ਤਾਂ ਲਿਸਟ ਬਣਾ ਲੈਂਦੇ ਹਾਂ, ਲਿਸਟ ਦੇ ਮੁਤਾਬਕ ਪੈਕਿੰਗ ਕਰ ਲੈਂਦੇ, ਹੁਣ ਭੁੱਲਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਉਹ ਕਹਿਣ ਲੱਗੇ ਚਲੋ ਇਵੇਂ ਕਰ, ਆਪਣੀ ਲਿਸਟ ਹੀ ਦਿਖਾ ਦੇ। ਉਹਨਾਂ ਲਿਸਟ ਦਿਖਾਈ, ਪਿਓ ਨੇ ਲਿਸਟ ਪੜ੍ਹੀ। ਲਿਸਟ ਪੜ੍ਹ ਕੇ ਕਹਿਣ ਲੱਗਾ ਵੀ ਪੁੱਤ ਉਹੀ ਗੱਲ ਹੋਈ ਨਾ ਜਿਹੜੀ ਤਾਂ ਡਰ ਸੀ, ਜ਼ਰੂਰੀ ਚੀਜ਼ ਤਾਂ ਤੂੰ ਭੁੱਲ ਹੀ ਚੱਲਿਆ। ਉਹ ਕਹਿਣ ਲੱਗੇ ਉਹ ਕਿਹੜੀ? ਕਹਿਣ ਲੱਗੇ ਜਪਜੀ ਸਾਹਿਬ ਦਾ ਗੁਟਕਾ, ਉਹ ਤਾਂ ਭੁੱਲ ਹੀ ਚੱਲਿਆ ਤੂੰ। ਉਹ ਕਹਿਣ ਲੱਗਿਆ ਪਿਤਾ ਜੀ ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ, ਮੈਂ ਉੱਥੇ ਬਹੁਤ ਉੱਚੀ ਪੜ੍ਹਾਈ ਕਰਨੀ ਹੈ, ਸਿਲੇਬਸ ਬੜਾ ਟਫ ਹੈ, ਤੇ ਮੇਰੇ ਕੋਲ ਕਿੱਥੇ ਵਕਤ ਹੋਣਾ ਜਪਜੀ ਸਾਹਿਬ ਪੜ੍ਹਨ ਦਾ? ਨਾਲੇ ਮੈਂ ਕਿਹੜਾ ਕੋਈ ਪਾਠੀ ਗ੍ਰੰਥੀ ਬਣਨਾ, ਮੈਂ ਤਾਂ ਵੱਡਾ ਡਾਕਟਰ ਬਣ ਕੇ ਆਉਣਾ, ਤੇ ਮੇਰੇ ਕੋਲ ਇੰਨਾ ਵਕਤ ਨਹੀਂ ਹੋਣਾ, ਮੈਂ ਗੁਟਕਾ ਕੀ ਕਰਨਾ? ਉਹ ਕਹਿੰਦੇ ਪੁੱਤ ਪੜ੍ਹਨਾ ਨਹੀਂ ਹੈ, ਪੜ੍ਹਨਾ ਨਹੀਂ ਹੈ। ਪਿਓ ਕਹਿਣ ਲੱਗਿਆ ਪੜ੍ਹਨਾ ਨਹੀਂ ਹੈ। ਕਹਿਣ ਲੱਗੇ ਜੇ ਪੜ੍ਹਨਾ ਨਹੀਂ ਤਾਂ ਫਿਰ ਲਿਜਾਣਾ ਕੀ ਕਰਨ ਵਾਸਤੇ? ਕਹਿੰਦੇ ਹਾਂ ਇਹ ਗੱਲ ਬਹੁਤ ਖਾਸ ਹੈ, ਇਹ ਸੁਣ ਕਿਉਂ ਲੈ ਕੇ ਜਾਣਾ? ਪੁੱਤ ਜਿੱਥੇ ਤੇਰੀ ਮਾਂ ਨਾ ਜਾ ਸਕੇ, ਜਿੱਥੇ ਤੇਰਾ ਪਿਓ ਨਾ ਜਾ ਸਕੇ, ਜਿੱਥੇ ਸਾਡੀ ਕੋਈ ਪਹੁੰਚ ਨਾ ਹੋਵੇ, ਮੈਨੂੰ ਪੂਰੀ ਆਸ ਹੈ ਉੱਥੇ ਗੁਰੂ ਨਾਨਕ ਤੇਰੇ ਨਾਲ ਹੋਵੇਗਾ। ਜਪਜੀ ਸਾਹਿਬ ਦਾ ਗੁਟਕਾ ਇਸ ਲਈ ਲੈ ਕੇ ਜਾਈ, ਜਦੋਂ ਤੈਨੂੰ ਲੱਗੇ ਭਈ ਦੁਨੀਆ ਦੇ ਸਾਰੇ ਦਰਵਾਜ਼ੇ ਮੇਰੇ ਲਈ ਬੰਦ ਹੋ ਗਏ, ਉਦੋਂ ਇਸ ਗੁਟਕੇ ਨੂੰ ਖੋਲ ਕੇ ਪੁੱਛੀ ਵੀ ਗੁਰੂ ਨਾਨਕ ਹਜੇ ਵੀ ਕੋਈ ਰਸਤਾ ਮੇਰੇ ਲਈ ਹੈ? ਇਸ ਵੇਲੇ ਮੇਰੇ ਕੋਲ ਨਾ ਮਾਂ ਹੈ ਨਾ ਬਾਪ ਹੈ, ਤੁਸੀਂ ਦੱਸੋ ਮੈਂ ਕੀ ਕਰਾਂ? ਕਹਿੰਦੇ ਗੁਰੂ ਨਾਨਕ ਤੈਨੂੰ ਉਦੋਂ ਵੀ ਅਗਵਾਈ ਬਖਸ਼ਿਸ਼ ਕਰੇਗਾ, ਲੈ ਕੇ ਜਾ। ਪੁੱਤ ਨੇ ਗੁਟਕਾ ਨਾਲ ਲਿਆ, ਚਲਾ ਗਿਆ। ਕਮਰਾ ਮਿਲਿਆ, ਜਿੱਥੇ ਕਾਲਜ ਵਿੱਚ ਗਿਆ ਹੋਸਟਲ 'ਚ ਕਮਰਾ ਮਿਲਿਆ। ਮਨ ਵਿੱਚ ਸੋਚ ਬਣੀ ਭਈ ਚਲੋ ਇਹ ਤਾਂ ਜਾਂਦਿਆਂ ਹੋਇਆ ਚੁੱਕ ਲੈ ਚੱਲਾਂਗੇ। ਉਹਨੇ ਉੱਤੇ ਅਲਮਾਰੀ ਦੇ ਗੁਟਕਾ ਰੱਖ ਦਿੱਤਾ, ਉੱਤੇ ਪਿਆ। ਹੁਣ ਪੜ੍ਹਦਾ ਰਿਹਾ, ਥੋੜਾ ਚਿਰ ਮਾਪਿਆਂ ਦਾ ਅਸਰ ਹੁੰਦਾ ਹੈ, ਫਿਰ ਉੱਥੋਂ ਦੀ ਸੰਗਤ ਦਾ ਅਸਰ ਚੜ੍ਹ ਗਿਆ। ਹੌਲੀ ਹੌਲੀ ਦਸਤਾਰ ਲਾ ਦਿੱਤੀ,
ਨਸ਼ਿਆਂ 'ਚ ਪੈ ਗਿਆ, ਪੜ੍ਹਾਈ ਤੋਂ ਟੁੱਟ ਗਿਆ, ਕੁਰਾਹੇ ਪੈ ਗਿਆ। ਆਖਰਕਾਰ ਇੱਕ ਵਕਤ ਐਸਾ ਵੀ ਆਇਆ ਭਈ ਉਹਨਾਂ ਨੇ ਕਾਲਜ ਵਿੱਚੋਂ ਕੱਢ ਦਿੱਤਾ ਵੀ ਤੂੰ ਜਾ, ਤੇਰੇ ਕੋਲ 24 ਘੰਟੇ ਨੇ, ਹੋਸਟਲ ਖਾਲੀ ਕਰ ਦੇ। ਹੁਣ ਉਦੋਂ ਸੋਚਦਾ, ਕਹਿਣ ਲੱਗਿਆ ਮਨਾ, ਜੇ ਮੈਂ ਐਸ਼ ਹਾਲਤ ਵਿੱਚ ਮਾਪਿਆਂ ਕੋਲ ਗਿਆ, ਉਹ ਮਰ ਜਾਣਗੇ, ਸਾਰਾ ਕੁਝ ਉਹਨਾਂ ਦਾ ਵੇਚ ਵੱਟੇਗਾ, ਨਸ਼ੇ ਤੇਰੇ ਪੂਰੇ ਨਹੀਂ ਹੋਣੇ। ਕਿੱਡਾ ਚੰਗਾ ਹੋਵੇ ਤੂੰ ਆਪਣੀ ਜ਼ਿੰਦਗੀ ਦਾ ਅੰਤ ਕਰ ਲੈ, ਤੂੰ ਆਪਣੀ ਜ਼ਿੰਦਗੀ ਦਾ ਅੰਤ ਕਰ ਲੈ। ਮਾਪੇ 4 ਦਿਨਾਂ ਨੂੰ ਰੋ ਕੇ ਚੁੱਪ ਕਰ ਜਾਣਗੇ, ਕਮ ਸੇ ਕਮ ਰੋਟੀ ਖਾਣ ਜੋਗੇ ਤਾਂ ਰਹਿ ਜਾਣਗੇ। ਮਨ ਵਿੱਚ ਵਿਚਾਰ ਬਣਾ ਕੇ ਉਹਨੇ ਕੋਸ਼ਿਸ਼ ਕੀਤੀ ਭਈ ਮੈਂ ਆਪਣੀ ਜ਼ਿੰਦਗੀ ਦਾ ਅੰਤ ਕਰਨਾ। ਹੁਣ ਸੱਜਣ ਮਿੱਤਰ ਕੋਈ ਵੀ ਕੋਲ ਨਹੀਂ ਹੈ। ਮੇਰਾ ਖਿਆਲ ਹੈ ਗੁਰਬਾਣੀ ਦਾ ਸੱਚ ਤੁਹਾਨੂੰ ਸਾਰਿਆਂ ਨੂੰ ਯਾਦ ਹੋਏਗਾ, ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੂੰ ਦਿਸ਼ ਘੇਰੈ, ਵਿਪਤ ਭਰੀ ਸਭ ਹੀ ਸੰਗ ਛਾੜਤ, ਕਉ ਨ ਆਬਤ ਨੀਰੈ। ਆਮ ਜ਼ਿੰਦਗੀ ਦੀ ਕਹਾਵਤ ਹੈ ਸਾਡੀ, ਆਮ ਜ਼ਿੰਦਗੀ ਦੀ ਰੂਟੀਨ ਹੈ ਸਾਡੀ। ਜਦੋਂ ਸਭ ਦਰਵਾਜ਼ੇ ਬੰਦ ਹੋ ਜਾਣ ਅਸੀਂ ਗੁਰੂ ਕੋਲ ਆ ਜਾਂਦੇ ਹਾਂ। ਖੈਰ ਮੈਂ ਗੱਲ ਨੇੜੇ ਕਰਾਂ, ਉਹਨੂੰ ਹੁਣ ਲੱਗਿਆ ਵੀ ਮੈਨੂੰ ਹੁਣ ਕੋਈ ਨਹੀਂ ਹੈ ਮੇਰਾ ਸਾਥੀ, ਮੈਂ ਜ਼ਿੰਦਗੀ ਦਾ ਅੰਤ ਕਰ ਲਾਂ। ਉਹਨੇ ਪੱਗ ਚੁੱਕੀ, ਪੱਗ ਚੁੱਕ ਕੇ ਇੱਕ ਲੜ ਇਵੇਂ ਦਾ ਬਣਾ ਲਿਆ ਵੀ ਆਪਣੇ ਗਲ 'ਚ ਪਾ ਲਾਂਗਾ, ਦੂਜਾ ਲੜ ਪੱਖੇ ਨਾਲ ਬੰਨਣ ਵਾਸਤੇ ਇੱਕ ਉੱਚੀ ਟੇਬਲ ਰੱਖ ਲਓ, ਮੰਨ ਲਓ ਟੇਬਲ ਦੇ ਉੱਤੇ ਰੱਖ ਕੇ ਉਹ ਆਪ ਖੜਾ ਹੋ ਗਿਆ ਟੇਬਲ ਦੇ ਉੱਤੇ, ਭਈ ਮੈਂ ਇਹ ਦੂਜਾ ਲੜ ਪੱਖੇ 'ਚ ਪਾ ਦਿਆਂ ਤੇ ਮੈਂ ਉਹਦੇ ਉੱਤੇ ਖਲੋ ਕੇ ਆਪਣੇ ਗਲ 'ਚ ਪਾ ਲਾਂਗਾ, ਜ਼ਿੰਦਗੀ ਦਾ ਅੰਤ ਕਰ ਲਾਂਗਾ। ਹੁਣ ਜਦੋਂ ਉੱਤੇ ਉਹ ਪੱਖੇ ਨਾਲ ਪਾਉਣ ਲੱਗਾ, ਸਾਹਮਣੇ ਪਿਆ ਅਲਮਾਰੀ ਦੇ ਉੱਤੇ ਗੁਟਕਾ ਯਾਦ ਆ ਗਿਆ, ਉਹਨੂੰ ਰੱਖ ਕੇ ਭੁੱਲ ਹੀ ਗਿਆ ਸੀ। ਗੁਟਕਾ ਯਾਦ ਆ ਗਿਆ, ਨਾਲ ਪਿਓ ਦੀ ਗੱਲ ਯਾਦ ਆ ਗਈ ਵੀ ਜਦੋਂ ਤੇਰਾ ਕੋਈ ਵੀ ਨਾ ਹੋਵੇ ਉਦੋਂ ਤੂੰ ਇਹਦੇ ਕੋਲ ਪੁੱਛ ਲਵੀਂ। ਕਹਿਣ ਲੱਗਿਆ ਕਹਾਣੀ ਤਾਂ ਜਦੋਂ ਮਰਜ਼ੀ ਖਤਮ ਕਰ ਲਾਂ, ਅੱਜ ਵਕਤ ਹੈ। ਹੱਥ ਧੋਤੇ, ਗੁਟਕਾ ਚੁੱਕਿਆ, ਚੁੱਕ ਕੇ ਪ੍ਰਕਾਸ਼ ਕੀਤਾ, ਵਿੱਚੋਂ ਬਾਣੀ ਪੜ੍ਹਨ ਲੱਗਾ। ਪੰਕਤੀਆਂ ਸਾਹਮਣੇ ਆ ਗਈਆਂ, ਕਿਵ ਸਚਿਆਰਾ ਕੋਈ ਹੈ, ਕਿਵ ਕੂੜੈ ਟੁੱਟੈ ਪਾਲ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਬਹੁਤ ਵਾਰੀ ਅਰਥ ਵਿਦਵਾਨ ਪੁਰਸ਼ ਕਰਦੇ ਨੇ, ਕਦੇ ਕਦਾਈ ਜ਼ਿੰਦਗੀ ਦੇ ਹਾਲਾਤ ਉਹ ਆਪਣੇ ਅਰਥ ਆਪੇ ਕੱਢ ਲੈਂਦੀ ਹੈ ਜ਼ਿੰਦਗੀ। ਉਦੋਂ ਵਿਦਵਾਨਾਂ ਦੇ ਅਰਥ ਨਹੀਂ ਚੇਤੇ ਆਉਂਦੇ, ਉਦੋਂ ਜ਼ਿੰਦਗੀ ਦੇ ਆਪਣੇ ਹਾਲਾਤਾਂ ਮੁਤਾਬਕ ਅਰਥ ਬਣ ਜਾਂਦੇ ਨੇ। ਮਨ ਵਿੱਚ ਵਿਚਾਰ ਬਣੀ, ਮਨਾ ਹੁਕਮ ਰਜਾਈ ਤੁਰ ਕੇ ਤਾਂ ਦੇਖ ਤੋਂ ਗੁਟਕਾ ਰੱਖ ਦਿੱਤਾ, ਆਰਾਮ ਨਾਲ ਸੌਂ ਗਿਆ, ਰੱਜ ਕੇ ਸੁੱਤਾ। ਸਵੇਰੇ ਉੱਠਿਆ, ਇਸ਼ਨਾਨ ਕਰ, ਜਪਜੀ ਸਾਹਿਬ ਦਾ ਸਾਰੇ ਦਾ ਪਾਠ ਕਰ ਤੇ ਗੁਟਕੇ ਨੂੰ ਤਹਿ ਮਾਰ, ਕੱਪੜੇ 'ਚ ਲਪੇਟ, ਬੋਝੇ ਪਾ ਕੇ ਦਫ਼ਤਰ ਚਲਾ ਗਿਆ। ਉਹਨੂੰ ਕਹਿਣ ਲੱਗਾ ਗੁਟਕੇ ਕੋਲ ਖਲੋ ਕੇ, ਕਹਿਣ ਲੱਗਿਆ ਨਾ ਮੇਰੀ ਹੁਣ ਮਾਂ ਹੈ ਨਾ ਬਾਪ ਹੈ, ਗੁਰੂ ਨਾਨਕ ਤੂੰ ਹੈ। ਚਲੇ ਗਏ, ਜਾ ਕੇ ਦਫ਼ਤਰ ਵਿੱਚ ਦੇਖਦਿਆਂ ਸਾਰ ਪ੍ਰਿੰਸੀਪਲ ਖੜੇ ਹੋ ਗਏ, ਕਹਿੰਦੇ ਤੂੰ ਹਾਲੇ ਤੱਕ ਇੱਥੇ ਹੈ, ਮੈਂ ਪੁਲਿਸ ਨੂੰ ਕਾਲ ਕਰਦਾ। ਉਹ ਕਹਿੰਦੀ ਪੁਲਿਸ ਨੂੰ ਕਾਲ ਕਰਨ ਦੀ ਲੋੜ ਨਹੀਂ, ਮੈਂ ਚਲੇ ਜਾਣਾ, ਮੈਂ ਚਲੇ ਜਾਣਾ। ਮੈਂ ਸਿਰਫ ਬੇਨਤੀ ਕਰਨ ਆਇਆ ਸੀ, ਇੱਕ ਸਿਫਾਰਿਸ਼ ਲੈ ਕੇ, ਕੱਲ ਕਿਤੇ ਤੁਹਾਨੂੰ ਵੀ ਪਛਤਾਵਾ ਨਾ ਹੋਵੇ, ਮੈਨੂੰ ਵੀ ਨਾ ਹੋਵੇ, ਮੈਂ ਇੱਕ ਵਾਰੀ ਕਹਿ ਲੈਣਾ ਚਾਹੁੰਦਾ, ਇੱਕ ਵਾਰੀ ਸੁਣ ਲਓ। ਕਹਿੰਦੇ ਤੂੰ ਬਹੁਤ ਸਿਫਾਰਿਸ਼ਾਂ ਲਵਾਈਆਂ, ਕਹਿੰਦੇ ਇੱਕ ਸਿਫਾਰਿਸ਼ ਬਸ ਇੱਕ। ਕਹਿੰਦੇ ਉਹ ਕੀ? ਕਹਿਣ ਲੱਗੇ ਗੁਟਕਾ ਕੱਢ ਕੇ ਕਹਿਣ ਲੱਗਿਆ ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕੱਲ ਰਾਖੀ ਮੇਰੀ, ਮੈਂ ਗੁਟਕਾ ਲੈ ਕੇ ਆਇਆ, ਇਹਦਾ ਵਾਸਤਾ ਪਾਉਣਾ, ਮੈਨੂੰ ਇੱਕ ਵਕਤ ਦੇ ਦਿਓ, ਇੱਕ ਵਕਤ ਦੇ ਦਿਓ। ਕਹਿਣ ਲੱਗੇ ਤੈਨੂੰ ਪਤਾ ਤੂੰ ਕਿਹਦੀ ਗੱਲ ਕਰਨਾ? ਕਹਿਣ ਲੱਗੇ ਹਾਂ ਮੈਨੂੰ ਪਤਾ ਹੈ ਮੈਂ ਕਿਹਦੀ ਗੱਲ ਕਰਦਾ। ਪਿਓ ਨੇ ਤਾਂ ਕਦੋਂ ਦਾ ਸਮਝਾਇਆ ਸੀ, ਪਰ ਮੈਨੂੰ ਇਹ ਸਮਝ ਦੇਰੀ ਨਾਲ ਆਇਆ, ਅੱਜ ਇੱਕ ਵਕਤ ਦੇ ਦਿਓ। ਉਹਨਾਂ ਨੇ ਵਕਤ ਦੇ ਦਿੱਤਾ। ਉਹੀ ਬੱਚਾ ਜ਼ਿੰਦਗੀ ਨੂੰ ਸੁਧਾਰ ਕੇ ਕੱਲ ਐਡਾ ਉਸ ਕਾਲਜ ਦਾ ਟੌਪਰ ਬਣਿਆ, ਅੱਜ ਉਹਦਾ ਨਾਂ ਅਨਾਉਂਸ ਹੋ ਰਿਹਾ ਤੇ ਪਿੱਛੇ ਬੈਠਾ ਰੋਈ ਜਾਂਦਾ। ਉਹਨੂੰ ਕਹਿੰਦੇ ਨੇ ਭਲਿਆ ਤੈਨੂੰ 골ਡ ਮੈਡਲ ਮਿਲਣਾ, ਤੂੰ ਅੱਗੇ ਹੋ,
ਉੱਥੇ ਬੈਠਾ ਰੋਈ ਜਾਂਦਾ, ਕਹਿੰਦਾ ਮੈਂ ਹੱਕਦਾਰ ਨਹੀਂ, ਇਸ ਮੈਡਲ ਦਾ ਹੱਕਦਾਰ ਹੈ ਗੁਰੂ ਨਾਨਕ, ਜਿਨੇ ਕਿਰਪਾ ਕਰਕੇ ਮੇਰੀ ਬਾਂਹ ਪਕੜੀ। ਇਸ ਮੈਡਲ ਦਾ ਹੱਕਦਾਰ ਹੈ ਮੇਰਾ ਪਿਤਾ, ਜਿਨੇ ਮੇਰੇ ਨਾਲ ਗੁਰੂ ਨਾਨਕ ਨੂੰ ਭੇਜਿਆ ਸੀ। ਜਦੋਂ ਮੇਰਾ ਕੋਈ ਵੀ ਨਹੀਂ ਹੋਵੇਗਾ, ਉਦੋਂ ਮੇਰਾ ਗੁਰੂ ਨਾਨਕ ਹੋਵੇਗਾ। ਮੈਂ ਬੇਨਤੀ ਕਰਾਂ, ਗੁਰਦੁਆਰਾ ਸਾਹਿਬ ਨਹੀਂ ਹੁੰਦਾ। ਗੁਰਦੁਆਰਾ ਸਾਹਿਬ ਅਸਲ ਵਿੱਚ ਉਹ ਸਿੱਖਿਆਵਾਂ ਦਾ ਕੇਂਦਰ ਹੈ, ਜਿੱਥੋਂ ਕੱਲ ਮੇਰੇ ਬੱਚਿਆਂ ਨੇ ਆਪਣੀ ਜ਼ਿੰਦਗੀ 'ਚ ਵਿਚਰਦਿਆਂ ਇਹ ਮਹਿਸੂਸ ਕਰਨਾ ਹੈ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸੰਭਾਲੇ। ਵਕਤ ਮੇਰਾ ਸਮਾਪਤ ਹੋ ਚੱਲਿਆ, ਸਿਰਫ 2 ਮਿੰਟ ਬਾਕੀ ਨੇ। ਮੈਂ ਫਿਰ ਦੁਬਾਰੇ ਸੰਗਤ ਨੂੰ ਵਧਾਈ ਦਿੰਦਾ। ਕੁਝ ਇੱਕ ਧੰਨਵਾਦ ਨੇ ਜਿਨ੍ਹਾਂ ਨੇ ਮੇਰੇ ਨਾਲ ਬਹੁਤ ਸਾਥ ਦਿੱਤਾ। ਮੈਂ ਦਿਲੋਂ ऋणी ਹੈ ਇੱਥੋਂ ਦੀ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਬਹੁਤ ਸਾਥ ਦਿੱਤਾ। ਅੱਜ ਗਲੈਨ ਰੌਕ ਤੋਂ ਗੁਰਮੁਖ ਪਿਆਰੇ ਪ੍ਰਿਤਪਾਲ ਸਿੰਘ ਜੀ ਆਏ ਹੋਏ ਨੇ, ਉੱਥੋਂ ਦੇ ਸਕੱਤਰ ਨੇ, ਉੱਥੋਂ ਦੀ ਕਮੇਟੀ ਦਾ ਵੀ ਬੜਾ ਅਹਿਸਾਨ ਹੈ ਮੇਰੇ ਤੇ। ਉਹ ਖੁਦ ਗੰਭੀਰ ਸੋਚ ਦੇ ਮਾਲਕ ਨੇ, ਲਿਖਾਰੀ ਨੇ ਵਧੀਆ, ਉਹਨਾਂ ਦਾ ਵੀ ਗੁਰਮੀਤ ਸਿੰਘ ਜੀ, ਆਪਣੇ ਮਨਪ੍ਰੀਤ ਸਿੰਘ ਜੀ ਅਤੇ ਕਮਲਜੀਤ ਸਿੰਘ ਜੀ, ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਸੁਖਦੇਵ ਸਿੰਘ ਜੀ ਅਤੇ ਨਾਲ ਗੁਰਮੁਖ ਪਿਆਰੇ ਇਸ ਰਾਗੀ ਜਥੇ ਦਾ, ਸਾਰਿਆਂ ਦਾ ਹਾਰਦਿਕ ਧੰਨਵਾਦ। ਜਿਨ੍ਹਾਂ ਨੇ ਵੀ ਦਾਸ ਦੇ ਨਾਲ ਸਹਿਯੋਗ ਬਖਸ਼ਿਸ਼ ਕੀਤਾ, ਸਾਰੀਆਂ ਕਮੇਟੀਆਂ ਦਾ ਧੰਨਵਾਦ। ਭੁੱਲਾਂ ਨਾ ਚਿਤਾਰਦੇ ਹੋਏ ਅਦਬ ਸਤਿਕਾਰ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਕਰਾਂਗਾ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਹੁਣਾਂ ਨੂੰ ਮਾਨ ਸਨਮਾਨ ਕਰਨ ਲਈ। ਸਾਡੇ ਬੜੇ ਸਤਿਕਾਰਯੋਗ ਨਿਊ ਜਰਸੀ ਤੋਂ ਪਹੁੰਚੇ ਹੋਏ ਮਹਿਮਾਨ ਪ੍ਰਿਤਪਾਲ ਸਿੰਘ ਜੀ ਹੁਣਾਂ ਨੂੰ ਉਹ ਅੱਗੇ ਆਉਣ। ਨਿੱਜਰ ਸਾਹਿਬ ਹੁਣਾਂ ਨੂੰ ਬੇਨਤੀ ਅੱਗੇ ਆਉਣ। ਨਾਲ ਹੀ ਸੁਖਦੇਵ ਸਿੰਘ ਜੀ ਮਨਟੀਕੇ ਹੁਣਾਂ ਨੂੰ ਬੇਨਤੀ ਅੱਗੇ ਆਓ, ਸਨਮਾਨਿਤ ਕਰ ਲਿਓ। ਜੰਡੀ ਸਾਹਿਬ, ਜੰਡੀ ਸਾਹਿਬ ਖੜ੍ਹ ਜਾਓ। ਚਲੋ ਆਓ ਜੀ। ਭਾਜੀ ਹੁਣ ਦੇ ਦਿਓ। ਭਾਜੀ ਪ੍ਰਿਤਪਾਲ ਸਿੰਘ ਬੋਲੇ ਸੋ ਨਿਹਾਲ। ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਭਾਈ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ 3 ਵੀਕਾਂ ਲਗਾਤਾਰ ਇਸ ਗੁਰੂ ਘਰ ਵਿਖੇ ਸੇਵਾਵਾਂ ਨਿਭਾਈਆਂ ਨੇ। ਹੁਣ ਮੈਂ ਬੇਨਤੀ ਕਰਾਂ ਗੁਰਦੁਆਰਾ ਸਾਹਿਬ ਫਰੀਮੌਂਟ ਦੀ ਸਮੂਹ ਪ੍ਰਬੰਧਕ ਕਮੇਟੀ, ਉਹ ਆ ਕੇ ਆਪਣਾ ਸਨਮਾਨ ਚੰਨ ਲੈਣ। ਗੁਰਦੁਆਰਾ ਸਾਹਿਬ ਫਰੀਮੌਂਟ ਤੋਂ ਜਸਪ੍ਰੀਤ ਸਿੰਘ ਜੀ ਉਹ ਆਏ ਹੋਏ ਨੇ, ਜੇ ਬਾਤ ਸੁਣਦੇ ਨੇ, ਜਾਂ ਲਲਿਤ ਨੂੰ ਆ ਜੀ, ਤੁਸੀਂ ਆ ਜਾਓ। ਰਾਜਾ ਸਿੰਘ ਜੀ ਆ, ਜੰਡੀ ਸਾਹਿਬ ਆਓ। ਸੁਖਦੇਵ ਸਿੰਘ ਨਾਲ ਖੜੋ। ਬੋਲੇ ਸੋ ਨਿਹਾਲ। ਗੁਰਦੁਆਰਾ ਸਾਹਿਬ ਸਟਾਕਟਨ ਤੋਂ ਰਵਿੰਦਰ ਸਿੰਘ ਜੀ, ਉਹਨਾਂ ਦੇ ਨਾਲ ਕੁਲਜੀਤ ਸਿੰਘ ਜੀ, ਮੇਰੀ ਬਾਤ ਸੁਣਦੇ ਹੋਣ ਜ਼ਰੂਰ ਆ ਜਾਣ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰਦੁਆਰਾ ਸਾਹਿਬ ਸਟਾਕਟਨ ਦੀ ਪ੍ਰਬੰਧਕ ਕਮੇਟੀ ਹਰ ਪੱਖ ਤੋਂ ਸਾਡੇ ਗੁਰੂ ਘਰ ਦੇ ਨਾਲ ਬਹੁਤ ਸਹਿਯੋਗ ਕਰਦੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਚੇਤਾ ਭੁਲਾਉਂਦੇ ਤੁਸੀਂ ਕਿ ਉਧਰ ਦਿਓ। ਅਰਵਿੰਦਰ ਸਿੰਘ
ਬੋਲੇ ਸੋ ਨਿਹਾਲ। ਹੁਣ ਮੈਂ ਬੇਨਤੀ ਕਰਾਂ ਸਾਡੇ ਬਹੁਤ ਹੀ ਸਤਿਕਾਰਯੋਗ ਬੱਚੇ ਅਮਰਜੀਤ ਸਿੰਘ ਜੀ ਕੂਨਰ, ਉਹ ਆ ਕੇ ਆਪਣਾ ਸਨਮਾਨ ਚਿੰਨ੍ਹ ਲੈਣ। ਗੁਰੂ ਪਿਆਰੀ ਸਾਧ ਸੰਗਤ ਜੀ, ਅਮਰਜੀਤ ਸਿੰਘ ਜੀ ਕੂਨਰ ਕੁਦਰਤੀ ਗੁਰੂ ਘਰ ਆਏ, ਅਸੀਂ ਉੱਥੇ ਥੋੜ੍ਹਾ ਜਿਹਾ ਇਹਨਾਂ ਦੇ ਕੋਲ ਰਿਕੁਐਸਟ ਕੀਤੀ ਸੀ ਕਿਚਨ ਦੇ ਲਈ, ਅਬ ਥੋੜ੍ਹੇ ਬਾਲੇ ਸਾਡੀ ਮਦਦ ਕਰੋ। ਦੂਜੇ ਦਿਨ ਹੀ ਆ ਕੇ $50,000 ਦੀ ਚੈੱਕ ਦੇ ਗਏ, ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ। ਮੰਗਲ ਸਿੰਘ ਜੀ ਪੰਡਾਲ ਇੱਥੇ ਬੈਠੇ ਹੋਣ, ਉਹਨਾਂ ਦਾ ਲੜਕਾ ਮੈਂ ਨਹੀਂ ਹੋਵੇ ਤਾਂ ਜ਼ਰੂਰ ਆ ਜਾਓ। ਡਾਕਟਰ ਸੁਖਮਿੰਦਰ ਸਿੰਘ ਜੀ, ਅਮਰੀਕ ਸਿੰਘ ਜੀ ਅਟਵਾਲ, ਜੋਗਿੰਦਰਪਾਲ ਸਿੰਘ ਜੀ ਮਾਨ, ਉਹ ਜ਼ਰੂਰ ਬਾਤ ਸੁਣਦੇ ਹੋਣ, ਜ਼ਰੂਰ ਆ ਜਾਓ। ਅਮਰੀਕ ਸਿੰਘ ਜੀ ਅਟਵਾਲ, ਜੋਗਿੰਦਰਪਾਲ ਸਿੰਘ ਜੀ ਆ ਗਏ। ਅਮਰੀਕ ਸਿੰਘ ਜੀ ਅਟਵਾਲ, ਬੋਲੇ ਸੋ ਨਿਹਾਲ। ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਮੈਂ ਬੇਨਤੀ ਕਰਾਂ, ਸਾਡੇ ਗੁਰੂ ਘਰ ਦੇ ਮੇਰੇ ਨਾਲ ਬਹੁਤ ਸੇਵਾਵਾਂ ਨਿਭਾਉਂਦੇ ਨੇ ਜਗਜੀਤ ਸਿੰਘ ਜੀ ਕੰਗ, ਬਹੁਤ ਨਾਮ ਜਪਣ ਵਾਲੀ ਸ਼ਖਸੀਅਤ ਹੈ। ਜਿੰਨੀ ਆ ਕਾਰਪੇਟ ਦੀ ਸੇਵਾ ਹੈ ਇਹਨਾਂ ਨੇ ਕੀਤੀ ਹੈ, ਔਰ ਦਿਨ ਰਾਤ ਸਾਡੇ ਨਾਲ ਇੱਥੇ ਸੇਵਾਵਾਂ ਕਰਾਉਂਦੇ ਨੇ ਜਗਜੀਤ ਸਿੰਘ ਜੀ ਕੰਗ। ਬੋਲੇ ਸੋ ਨਿਹਾਲ। ਸੁਰਿੰਦਰ ਸਿੰਘ ਜੀ ਅਟਵਾਲ, ਤਰਲੋਚਨ ਸਿੰਘ ਜੀ ਨਾਹਲ, ਡਾਕਟਰ ਤਰਲੋਚਨ ਸਿੰਘ ਜੀ ਨਾਲ। ਹੁਣ ਮੈਂ ਬੇਨਤੀ ਕਰਾਂ ਚਾਹਲ ਪਰਿਵਾਰ ਨੂੰ, ਗੁਰਬਚਨ ਸਿੰਘ ਜੀ ਚਾਹਲ, ਹਰਕੇਵਲ ਸਿੰਘ ਜੀ ਚਾਹਲ, ਜਸਵੀਰ ਸਿੰਘ ਜੀ ਚਾਹਲ, ਉਹ ਸਾਡੀ ਬਾਤ ਸੁਣਦੇ ਹੋਣ, ਜ਼ਰੂਰ ਆ ਜਾਣ। ਚਾਹਲ ਪਰਿਵਾਰ, ਬੇਨਤੀ ਹੈ ਬਲਦੇਵ ਸਿੰਘ ਜੀ ਨਕੋਦਰ, ਜਿਹੜੇ ਇੱਕ ਸ਼ਹੀਦ ਦੇ ਪਿਤਾ ਜੀ ਨੇ, ਉਹ ਵੀ ਆ ਕੇ ਆਪਣਾ ਮਾਨ ਸਨਮਾਨ ਲੈਣ। ਬਲਦੇਵ ਸਿੰਘ ਜੀ, ਜਸਦੇਵ ਸਿੰਘ ਜੀ ਤੁਸੀਂ ਆ ਜਾਓ। ਕੋਈ ਨਹੀਂ, ਦਿਓ, ਆ ਜਾਓ, ਕੋਈ ਨਹੀਂ, ਆ ਜਾਓ, ਕੋਈ ਨਹੀਂ। ਡਾਕਟਰ ਸਾਹਿਬ ਤੁਸੀਂ ਵੀ ਆ ਜਾਓ। ਬਰਾੜ ਸਾਹਿਬ ਆ ਜਾਓ ਤੁਸੀਂ, ਕੋਈ ਨਹੀਂ। ਤੁਸੀਂ ਇੱਧਰ ਆ ਜਾਓ। ਡਾਕਟਰ ਤੁਸੀਂ ਸਨਮਾਨ ਨਹੀਂ ਲੱਭਣਾ ਹੁਣ ਕੁਛ, ਸਨਮਾਨ ਤਾਂ ਕਰਦੇ ਹੋ ਖੜੇ ਡਾਕਟਰ ਸਾਹਿਬ। ਬੋਲੇ ਸੋ ਨਿਹਾਲ। ਮੈਂ ਬੇਨਤੀ ਕਰਾਂ ਗੁਰਦੁਆਰਾ ਸਾਹਿਬ ਐਲਸਬਰੈਂਟੇ ਤੋਂ ਕਮੇਟੀ, ਸਾਡੇ ਬਹੁਤ ਹੀ ਸਤਿਕਾਰਯੋਗ ਵੀ ਚਰਨਜੀਤ ਸਿੰਘ ਜੀ ਸਮਰਾ, ਉਹਨਾਂ ਦੇ ਸਾਥੀ, ਉਹ ਆ ਕੇ ਆਪਣਾ ਸਨਮਾਨ ਲੈਣ। ਭਾਵੇਂ ਕਿ
ਖਾਲੀ ਹੈ। ਬੋਲੇ ਸੋ ਨਿਹਾਲ। ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਹੁਣ ਬੇਨਤੀ ਕਰਾਂ, ਬਹੁਤ ਲੰਮੇ ਸਮੇਂ ਤੋਂ ਅਸੀਂ ਉਡੀਕ ਕਰਦੇ ਸੀ ਭਾਈ ਸਾਹਿਬ ਭਾਈ ਅਜਮੇਰ ਸਿੰਘ ਜੀ ਹੁਣੇ, ਉਹ ਆਪ ਜੀ ਨੂੰ 15 ਮਿੰਟ ਲਈ, ਉਹਨਾਂ ਤੋਂ ਉਪਰੰਤ ਭਾਈ ਸਾਹਿਬ ਭਾਈ ਰੇਸ਼ਮ ਸਿੰਘ ਜੀ, ਉਹਨਾਂ ਤੋਂ ਉਪਰੰਤ ਆਪਾਂ ਸਾਰੇ ਬੁਲਾਰਿਆਂ ਨੂੰ ਟਾਈਮ ਦੇਣਾ ਹੈ। ਭਾਈ ਸਾਹਿਬ ਭਾਈ ਅਜਮੇਰ ਸਿੰਘ ਜੀ 15 ਮਿੰਟ ਲਈ, ਉਹਨਾਂ ਤੋਂ ਉਪਰੰਤ ਸਾਡੇ ਵੀਰ ਰੇਸ਼ਮ ਸਿੰਘ ਜੀ ਬੇਕਰਸਫੀਲਡ ਤੋਂ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਸਟੇਜ ਦੇ ਪਿੱਛੇ ਆ ਜਾਣ। ਔਰ ਨਾਲ ਹੀ ਭਾਈ ਸਾਹਿਬ ਭਾਈ ਅਜਮੇਰ ਸਿੰਘ ਜੀ ਹੁਣੀ 20 ਮਿੰਟ ਲਈ ਬੋਲਣਗੇ, ਉਹਨਾਂ ਤੋਂ ਉਪਰੰਤ ਰੇਸ਼ਮ ਸਿੰਘ ਜੀ ਹੋਣਗੇ। ਮੈਨੂੰ ਪਤਾ ਕਿ ਭਾਈ ਅਜਮੇਰ ਸਿੰਘ ਜੀ ਹੁਣਾਂ ਨੂੰ ਅਸੀਂ ਭਾਵੇਂ ਸੁਣਦੇ ਰਹੀਏ, ਜਿੱਡੀ ਉਹਨਾਂ ਦੀ ਕਮਾਈ ਹੈ, ਜਿੱਡੀ ਉਹਨਾਂ ਦੀ ਮਿਹਨਤ ਹੈ, ਪਰ ਉਹ ਵੀ ਸਾਡੀਆਂ ਸਥਿਤੀਆਂ ਨੂੰ ਚੰਗੀ ਤਰ੍ਹਾਂ ਜਾਣਦੇ ਹੋਣਗੇ ਕਿ ਸਵੇਰ ਦੇ ਲੱਗੇ ਆ। ਅਸੀਂ ਇਹ ਚਾਹੁੰਦੇ ਹਾਂ ਵੀ ਕੋਈ ਐਸਾ ਬੁਲਾਰਾ, ਡਾਕਟਰ ਅਮਰਜੀਤ ਸਿੰਘ ਜੀ ਹੁਣੀ ਆਏ ਸੀ, ਉਹ ਸਾਡੀ ਰਿਕੁਐਸਟ ਉਹ ਨਹੀਂ ਮੰਨੀ, ਕਿਉਂਕਿ ਇਹੋ ਜਿਹੇ ਜਿਹੜੇ ਬੁਲਾਰੇ ਨੇ ਇਹ ਆਮ ਨਹੀਂ ਗੁਰੂ ਪਿਆਰੀ ਸਾਹਿਬ, ਇਹਨਾਂ ਨੇ ਸਾਰਾ ਸੰਤਾਪ ਆਪਣੇ ਹੰਢਾਇਆ ਔਰ ਇਹਨਾਂ ਨੇ ਸਾਰਾ ਕੁਝ ਜਿਹੜਾ ਦੇਖਿਆ। ਉਹਨਾਂ ਤੋਂ ਉਪਰੰਤ ਮੈਂ ਬੇਨਤੀ ਕਰਾਂਗਾ ਸਰਟੀਫਿਕੇਟ ਤਾਂ ਕੋਈ ਲਿਖਤੇ ਨਹੀਂ ਲਿਆਉਂਦਾ, ਇੱਥੋਂ ਲੱਭੋ ਡਾਕਟਰ ਸਾਹਿਬ। ਹਾਂਜੀ ਅੱਛਾ, ਨਹੀਂ ਨਹੀਂ ਇੱਥੇ ਹੋਣਾ ਉਹਨਾਂ ਦਾ, ਤੁਸੀਂ ਕਹਿਣੇ ਦੋ ਕੁਝ 2 ਮਿੰਟ ਲਾ ਦਿਓ। ਨਹੀਂ ਤੁਹਾਡਾ ਸਨਮਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਾਲ ਕਰ ਰਿਹਾ, ਮੇਰਾ ਨਾਮ ਡਾਕਟਰ ਸੁਖਮੰਦਰ ਸਿੰਘ ਹੈ। ਮੈਂ ਜਾਣੇ ਸੀ ਹੁੰਦੇ, ਮੈਂ ਬਹੁਤ ਬਹੁਤ ਵਧਾਈ ਦਿੰਦਾ, ਬੜੀ ਰੱਜ ਕੇ ਬਹੁਤ ਜ਼ਿਆਦਾ। ਮੇਰਾ ਇੱਕ ਤੁੱਛ ਜਿਹਾ ਸੁਜੈਸ਼ਨ ਹੈਗਾ ਕਿ ਮੈਂ ਬਾਹਰ ਹੀ ਬੈਠਾ ਯੂਥ ਨਾਲ ਗੱਲ ਕਰ ਰਿਹਾ ਸੀਗਾ। ਮੇਰੀ ਇਹ ਬੇਨਤੀ ਹੈ, ਜੇ ਹੋ ਸਕੇ ਇਹ ਗੁਰਦੁਆਰਾ ਇੱਕ ਨਵੀਂ ਪਰਤ ਚਾਲ ਸਕਦਾ ਹੈ, ਕਿਉਂਕਿ ਕਹਿੰਦੇ ਨੇ ਕਿ ਯੂਥ ਸਾਡੇ ਬਹੁਤੇ ਨਹੀਂ ਆਉਂਦੇ, ਤੁਸੀਂ ਚਿੱਟੀਆਂ ਦਾੜਾਂ ਵਾਲੇ ਆਉਂਦੇ ਨੇ। ਕਿ ਤੁਸੀਂ ਮਹੀਨੇ ਦਾ ਚੌਥਾ ਸੰਡੇ ਸਾਰੇ ਦਾ ਸਾਰਾ ਪ੍ਰੋਗਰਾਮ ਯੂਥ ਨੂੰ ਦੇ ਦਿਓ, ਉਹੀ ਇੰਤਜ਼ਾਮ ਕਰਨ, ਉਹੀ ਚਲਾਉਣ, ਉਹੀ ਆਉਣ। ਉਹਦੇ ਨਾਲ ਕੀ ਹੋ ਗਿਆ ਨਾ, ਤੇ ਉਹ ਆਉਣਾ ਸ਼ੁਰੂ ਹੋਣਗੇ। ਔਰ ਉਹਨਾਂ ਨੂੰ ਇਹ ਟਾਈਮ ਦਿਓ ਵੀ ਕਦੇ ਕੋਈ ਨਾ ਕੋਈ ਵਿਚਾਰ ਬਦਲਣ, ਕਦੇ ਵੀ ਤੁਸੀਂ ਸੇਵਾ ਕਿਉਂ ਕਰਨੀ ਹੈ, ਕੋਈ ਸਿਮਰਨ ਵਾਲੇ ਬੋਲ ਰਿਹਾ, ਕੋਈ ਡਾਕਟਰ ਜਾਣ, ਕੋਈ ਇੰਜੀਨੀਅਰਿੰਗ ਵਾਲੇ ਜਾਣ ਬੋਲ ਰਿਹਾ। ਓਕੇ, ਫਾਈਨਲੀ ਆਈ ਸੇ ਦੈਟ, ਕਿਉਂਕਿ ਗੁਰਦੁਆਰੇ ਬਹੁਤ ਬਣ ਰਹੇ ਨੇ, ਬੜੇ ਪੈਸੇ ਖਰਚ ਹੋ ਰਹੇ ਨੇ। ਮੰਦਰ ਮਿੱਟੀ ਸੰਦੜੇ ਪੱਥਰ ਕੀਤੇ ਰਾਸ ਜਿਓ, ਇਹਨੀ ਟੋਲੀ ਪੁੱਲਹੀ ਤੇ ਕੰਤ ਨਾ ਬੈਸੀ ਪਾਠ ਜਿਓ। ਉਹ ਕੰਤ ਦੇ ਪਾਸ ਬੈਠਣ ਦਾ ਟਾਈਮ ਵੀ ਕੱਢਿਆ ਕਰੋ। ਇੰਨੀ ਕਹਿੰਦਾ ਹੋਇਆ ਮੈਂ ਖਿਮਾ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਗੁਰੂ ਪਿਆਰੀ ਸਾਧ ਸੰਗਤ ਜੀ, ਡਾਕਟਰ ਸਾਹਿਬ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਫੋਟੋ ਇੱਕ ਕਰਾ ਲਓ ਸਾਡੇ ਨਾਲ। ਅਸੀਂ ਡਾਕਟਰ ਸਾਹਿਬ ਨੂੰ ਪਹਿਲਾਂ ਵੀ ਬਹੁਤ ਵਾਰੀ ਬੇਨਤੀ ਕੀਤੀ ਕਿ ਅਸੀਂ ਸਾਰੇ ਯੂਥ ਨੂੰ ਇਹ ਗੁਰੂ ਘਰ ਕਰਦੇ ਹੋ ਵੀ ਤੁਸੀਂ ਮੂਹਰੇ ਆਓ। ਅੱਜ ਵੀ ਇਹਨਾਂ ਨੂੰ ਬੇਨਤੀ ਕਰਾਂਗੇ, ਟਾਈਮ ਕੱਢੋ, ਯੂਥ ਲਈ ਕੋਈ ਪ੍ਰੋਗਰਾਮ ਲਿਆਓ। ਸਾਰਾ ਗੁਰੂ ਘਰ ਤੁਹਾਡਾ, ਜਿਵੇਂ ਤੁਸੀਂ ਚਾਹੁੰਦੇ ਹੋ ਉਵੇਂ ਚਲਾਓ। ਡਾਕਟਰ ਸਾਹਿਬ ਨੂੰ ਫਿਰ ਦੁਬਾਰਾ ਬੇਨਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹੁਣ ਸਾਡੇ ਸਤਿਕਾਰਯੋਗ ਵੀਰ ਆਪਣੇ ਅਜਮੇਰ ਸਿੰਘ ਜੀ, ਉਹ ਆਪ ਜੀ ਨੂੰ ਕੋਈ 20 ਮਿੰਟ ਲਈ ਆਪ ਜੀ ਦੇ ਨਾਲ ਵਿਚਾਰ ਸਾਂਝੇ ਕਰਨਗੇ। ਉਹਨਾਂ ਤੋਂ ਉਪਰੰਤ ਭਾਈ ਸਾਹਿਬ ਭਾਈ ਰੇਸ਼ਮ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਬਿਰਾਜਮਾਨ ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਮਿਲਪੀਟਸ ਦੀ ਸੰਗਤ ਨੂੰ ਤੇ ਇਸ ਗੁਰਦੁਆਰਾ ਸਾਹਿਬਾਨ ਦੀ ਕਮੇਟੀ ਨੂੰ ਬਹੁਤ ਵਧਾਈ ਦਿੰਦਾ। ਇੱਕ ਨਵਾਂ ਗੁਰਦੁਆਰਾ ਸਾਹਿਬ ਉਸਾਰਨ ਵਾਸਤੇ, ਤੇ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਭਵਿੱਖ 'ਚ ਇਹ ਇਸ ਤਰ੍ਹਾਂ ਹੀ ਕੌਮੀ ਸੇਵਾ ਦੇ ਰਸਤੇ 'ਤੇ ਚੱਲਦੇ ਰਹਿਣਗੇ। ਹੁਣ ਆਪਾਂ, ਕਿਉਂਕਿ ਸਮਾਂ ਬਹੁਤ ਥੋੜ੍ਹਾ ਹੈ, ਮੈਨੂੰ ਵੀ ਪਤਾ ਹੈ ਬਹੁਤ ਸਾਰੇ ਬੁਲਾਰੇ, ਬਹੁਤ ਸਾਰੇ ਹੋਰ ਕਾਰਜਨ,
ਪਰ ਮੈਂ ਕੋਸ਼ਿਸ਼ ਕਰੂੰਗਾ ਕਿ 15-20 ਮਿੰਟਾਂ ਦੇ ਅੰਦਰ ਅੰਦਰ ਜੋ ਮੈਂ ਗੱਲ ਕਹਿਣੀ ਚਾਹਣਾ ਉਹ ਕਹਿਣ ਦੀ ਕੋਸ਼ਿਸ਼ ਕੀਤੀ ਜਾਵੇ। ਹਾਂਜੀ ਹਾਂਜੀ ਠੀਕ ਹੈ ਜੀ। ਸਵੇਰ ਦੇ ਤੁਸੀਂ ਬਹੁਤ ਸਾਰੀਆਂ ਗੁਰਮਤ ਵਿਚਾਰਾਂ ਸੁਣੀਆਂ, ਕਥਾ ਕੀਰਤਨ ਵੀ ਸਰਵਣ ਕੀਤਾ ਹੈ, ਪਰ ਇੱਕ ਹੋਰ ਪੱਖ ਹੈ ਸਾਡੀ ਜ਼ਿੰਦਗੀ ਦਾ ਜਿਹ ਤੋਂ ਅਸੀਂ ਮੂੰਹ ਪਾਸੇ ਨਹੀਂ ਕਰ ਸਕਦੇ, ਕਿਉਂਕਿ ਸਿੱਖ ਹੋਣ ਦਾ ਮਤਲਬ ਇੱਕ ਵਿਅਕਤੀ ਹੋਣਾ ਹੀ ਨਹੀਂ। ਸਿੱਖ ਦੀ ਸਿਰਜਣਾ ਇਸ ਤਰ੍ਹਾਂ ਹੋਈ ਹੈ ਗੁਰੂ ਸਾਹਿਬ ਨੇ ਕਿ ਸੰਗਤ ਤੋਂ ਬਿਨਾ ਸਿੱਖ ਕੁਛ ਵੀ ਨਹੀਂ, ਇਕੱਲਾ ਸਿੱਖ ਕੁਛ ਵੀ ਨਹੀਂ। ਜੋ ਸਾਡਾ ਸਾਰਾ ਇਤਿਹਾਸ ਹੈ ਉਹ ਸੰਗਤੀ ਰੂਪ ਦੇ ਵਿੱਚ ਹੀ ਸਿਰਜਿਆ ਗਿਆ ਹੈ। ਠੀਕ ਹੈ, ਉਹਦੇ ਵਿੱਚੋਂ ਕੁਝ ਵਿਅਕਤੀਆਂ ਦੇ ਉੱਭਰਵੇਂ ਰੋਲ ਹੋਣਗੇ, ਪਰ ਜੋ ਕੁਛ ਵੀ ਹੋਇਆ ਉਹ ਸੰਗਤ ਦੇ ਰੂਪ 'ਚ ਹੋਇਆ ਹੈ। ਸੋ ਇਸ ਕਰਕੇ ਅੱਜ ਅਸੀਂ ਜਦੋਂ ਆਪਾਂ ਦੇਖਦੇ ਹਾਂ ਕਿ ਇੱਕ ਤਾਂ ਸਾਡੀਆਂ ਆਪਦਾ ਨਿੱਜੀ ਪੱਧਰ ਦੇ ਉੱਤੇ ਕੁਝ ਫਰਜ਼ ਬਣਦੇ ਆ, ਕੁਝ ਜ਼ਿੰਮੇਵਾਰੀਆਂ ਬਣਦੀਆਂ। ਇੱਕ ਸਿੱਖ ਦੀ ਆਪਾਂ ਜੇ ਬਿਲਕੁਲ ਹੀ ਸੌਖੀ ਜੀ ਗੱਲ ਕਰਨੀ ਹੋਵੇ ਤਾਂ ਉਹਦਾ ਫਰਜ਼ ਕੀ ਬਣਦਾ, ਜੇ ਉਹ ਗੁਰੂ ਨੂੰ ਸਮਰਪਿਤ ਹੈ ਤਾਂ ਆਪਾਂ ਆਮ ਗੱਲ ਕਹਿ ਦਿੰਦੇ ਹਾਂ ਕਿ ਗੁਰੂ ਸਾਹਿਬ ਦੀਆਂ ਦੱਸੀਆਂ ਹੋਈਆਂ ਸਿੱਖਿਆਵਾਂ 'ਤੇ ਚੱਲੇ। ਹੁਣ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਕੀ ਨੇ, ਇਹਦੀ ਬੜੀ ਲੰਮੀ ਚੌੜੀ ਵਿਆਖਿਆ ਹੋ ਸਕਦੀ ਹੈ। ਇੱਕ ਗੱਲ ਜਿਹੜੀ ਮੈਂ ਇੱਥੇ ਅੱਜ ਕਰਨੀ ਚਾਹੁੰਦਾ ਕਿ ਇੱਕ ਸਿੱਖਿਆ ਗੁਰੂ ਸਾਹਿਬ ਦੀ ਇਹ ਵੀ ਹੈ ਕਿ ਭੈ ਕਾਹੂ ਕੋ ਦੇਤ ਨਾ ਭੈ ਮਾਨਤ ਆਨ। ਹੁਣ ਇਹ ਗੱਲ ਕਹਿਣ ਦਾ ਮਤਲਬ ਕੀ ਹੈ? ਮਤਲਬ ਇਹ ਹੈ ਕਿ ਕਿਸੇ ਨੂੰ ਭੈ ਦੇਣਾ ਇਹ ਮਨੁੱਖਪਣੇ ਤੋਂ ਹੇਠਾਂ ਡਿੱਗਣਾ ਹੈ। ਇਹ ਮਨੁੱਖੀ ਬਿਰਤੀ ਨਹੀਂ ਭੈ ਦੇਣਾ, ਇਹ ਪਸ਼ੂ ਦੀ ਬਿਰਤੀ ਹੈ। ਇਹ ਠੀਕ ਹੈ ਕਿ ਬੰਦੇ ਦੇ ਵਿੱਚ ਕੁਝ ਪਸ਼ੂ ਬਿਰਤੀਆਂ ਆ ਗਈਆਂ, ਕਿਉਂਕਿ ਭੈ ਦੇਣ ਪਿੱਛੇ ਕੋਈ ਲਾਲਚ ਹੋਊ, ਕੋਈ ਸਵਾਰਥ ਹੋਊ, ਕੋਈ ਭਾਵਨਾ ਹੋਊ। ਕਿਸੇ ਨੂੰ ਡਰਾ ਕੇ ਤੁਸੀਂ ਕੀ ਹਾਸਲ ਕਰਨਾ ਚਾਹੁੰਦੇ ਹੋ? ਇਸ ਕਰਕੇ ਗੁਰੂ ਸਾਹਿਬ ਨੇ ਜਿੱਥੇ ਇਹ ਕਿਹਾ ਕਿ ਭੈ ਕਾਹੂ ਕੋ ਦੇਤ ਨਾ, ਨਾਲ ਇਹ ਵੀ ਕਿਹਾ ਕਿ ਨਾਲ ਭੈ ਮੰਨਣਾ ਵੀ ਨਹੀਂ। ਹੁਣ ਜਿਹੜਾ ਇਹ ਕਿਹਾ ਕਿ ਭੈ ਮੰਨਣਾ ਨਹੀਂ, ਉਹਦਾ ਮਤਲਬ ਬਹੁਤ ਡੂੰਘਾ ਹੈ, ਕਿਉਂਕਿ ਜਿਹੜਾ ਬੰਦਾ ਭੈ ਮੰਨਦਾ ਹੈ ਉਹ ਪੂਰਨ ਮਨੁੱਖ ਨਹੀਂ ਬਣ ਸਕਦਾ। ਤੇ ਜ਼ਿੰਦਗੀ ਦਾ ਸਾਰਾ ਸਫ਼ਰ ਮਨੁੱਖੀ ਜੀਵਨ ਦਾ ਉਹ ਇਹੀ ਹੈ ਕਿ ਉਹਨੇ ਪੂਰਨਤਾ ਤੱਕ ਪਹੁੰਚਣਾ ਹੈ। ਗੁਰੂ ਸਾਹਿਬ ਦੀਆਂ ਸਾਰੀਆਂ ਸਿੱਖਿਆਵਾਂ ਦਾ ਨਿਚੋੜ ਇਹੀ ਹੈ। ਜਦੋਂ ਆਪਾਂ ਇਹ ਕਹਿੰਦੇ ਹਾਂ ਕਿ ਇੱਕ ਮਨੁੱਖਾ ਜਨਮ ਬੜੇ ਚਿਰਾਂ ਬਾਅਦ ਕਿਤੇ ਗੇੜ ਬਾਅਦ ਮਿਲਦਾ ਹੈ, ਮਨੁੱਖੀ ਜਨਮ 'ਚ ਹੀ ਇਹ ਸੁਭਾਵਨਾ ਹੁੰਦੀ ਹੈ ਕਿ ਤੁਸੀਂ ਇਹ ਜਨਮਾਂ ਦੇ ਗੇੜ 'ਚੋਂ ਨਿਕਲ ਸਕਦੇ ਹੋ। ਕਿਵੇਂ ਕਿ ਜਿਸ ਪਰਮਾਤਮਾ ਤੋਂ ਤੁਹਾਡੀ ਆਤਮਾ ਵਿਛੜੀ ਹੈ, ਤੁਸੀਂ ਮੁੜ ਕੇ ਜਾ ਕੇ ਉਹਦੇ ਵਿੱਚ ਲੀਨ ਹੋਣਾ ਹੈ। ਉਹ ਲੀਨ ਤਾਂ ਹੋ ਸਕੂ ਜੇ ਉਹ ਸੰਪੂਰਨਤਾ ਤੱਕ ਪਹੁੰਚੂ, ਕਿਉਂਕਿ ਮਨੁੱਖ ਦੇ ਵਿੱਚ ਜੀਵਨ ਦੇ ਵਿੱਚ ਬੜੇ ਇਹੋ ਜਿਹੇ ਦਬਾਅ ਪੈਣਗੇ, ਇਹੋ ਜਿਹੀਆਂ ਗੱਲਾਂ ਵਾਪਰਨਗੀਆਂ ਜਿੱਥੇ ਉਹਨਾਂ ਨੂੰ ਮਨਾਂ ਦੇ ਵਿੱਚ ਬੜੇ ਵਿਕਾਰ ਪੈਦਾ ਹੋਣਗੇ ਜੀ। ਆਪਾਂ ਦੇਖਦੇ ਹਾਂ, ਕੋਈ ਇਹ ਗੱਲ ਕਿਸੇ ਤੋਂ ਲੁਕੀ ਹੋਈ ਨਹੀਂ ਕਿ ਮਨੋ ਵਿਕਾਰਾਂ ਤੋਂ ਖਹਿੜਾ ਛਡਾਉਣਾ ਇੰਨਾ ਸੌਖਾ ਨਹੀਂ। ਅਤੇ ਜਿੰਨਾ ਚਿਰ ਵਿਕਾਰ ਹੈ ਮਨ 'ਚ, ਉਨਾ ਚਿਰ ਕੋਈ ਬੰਦਾ ਇਹ ਨਹੀਂ ਦਾਅਵਾ ਕਰ ਸਕਦਾ ਕਿ ਮੈਂ ਪੂਰਨ ਮਨੁੱਖ ਹਾਂ, ਮੈਂ ਸੰਪੂਰਨਤਾ ਤੱਕ ਪਹੁੰਚ ਗਿਆ। ਜਿਹਦਾ ਮਤਲਬ ਉਹਦੇ ਅੰਦਰ ਕੁਝ ਅਜੇ ਗੈਰ ਮਨੁੱਖੀ ਪ੍ਰਵਿਰਤੀਆਂ ਪਈਆਂ। ਲਾਲਚ ਕਰਨਾ ਇਹ ਮਨੁੱਖੀ ਗੁਣ ਨਹੀਂ, ਇਹ ਵੀ ਗੈਰ ਮਨੁੱਖੀ ਗੁਣ ਹੈ। ਜਿੰਨੇ ਵੀ ਪੰਜੇ ਮਨੋਵਿਕਾਰਾਂ ਦੀ ਗੱਲ ਕੀਤੀ ਗਈ ਹੈ, ਸੋ ਜੀਵਨ ਦਾ ਮਨੋਰਥ ਤਾਂ ਸਾਡਾ ਇਹੀ ਹੈ ਨਾ ਕਿ ਪੰਜਾਂ ਮਨੋਵਿਕਾਰਾਂ ਤੋਂ ਮੁਕਤ ਹੋਈਏ। ਹੁਣ ਕੀ ਅਸੀਂ ਵਿਅਕਤੀਗਤ ਰੂਪ 'ਚ ਹੋ ਸਕਦੇ ਹਾਂ? ਬਹੁਤ ਸਾਰੇ ਧਰਮ ਨੇ ਜਿਹੜੇ ਇਹ ਪ੍ਰਚਾਰਦੇ ਨੇ ਕਿ ਬੰਦਾ ਆਪਦੇ ਯਤਨਾਂ ਨਾਲ ਇਹਨਾਂ ਵਿਕਾਰਾਂ ਤੋਂ ਮੁਕਤ ਹੋ ਸਕਦਾ ਹੈ, ਪਰ ਗੁਰੂ ਸਾਹਿਬ ਦੀ ਸਿੱਖਿਆ ਉਹਨਾਂ ਧਰਮਾਂ ਤੋਂ ਵੱਖਰੀ ਹੈ ਕਿ ਨਿੱਜੀ ਪੱਧਰ 'ਤੇ ਯਤਨ ਕਰਕੇ ਤੁਸੀਂ ਆਪਣੇ ਮਨੋਵਿਕਾਰਾਂ ਤੋਂ ਮੁਕਤ ਨਹੀਂ ਹੋ ਸਕਦੇ। ਤੁਹਾਡੇ ਉੱਤੇ ਸਮਾਜ ਦੇ ਵਿੱਚ ਰਹਿੰਦਿਆਂ ਅਜਿਹੀਆਂ ਤਾਕਤਾਂ ਦਾ ਗਲਬਾ ਪੈਂਦਾ ਹੈ
ਕਿਉਂਕਿ ਜਦੋਂ ਭੈ ਦੀ ਗੱਲ ਹੀ ਕਰਦੇ ਹਾਂ ਨਾ ਵੀ ਭੈ ਨਹੀਂ ਮੰਨਣਾ, ਤਾਂ ਸਭ ਤੋਂ ਵੱਧ ਭੈ ਦੇਣ ਵਾਲੀ ਤਾਕਤ ਕਿਹੜੀ ਹੈ, ਸੰਸਥਾ ਕਿਹੜੀ ਹੈ? ਉਹ ਹੈ ਹਕੂਮਤ, ਰਾਜ। ਤੁਸੀਂ ਆਪਦੇ ਗੁਆਂਢੀ ਤੋਂ ਬਚਾਅ ਕਰ ਲਓਗੇ, ਕਿਤੇ ਹੋਰ ਚਲੇ ਜਾਓਗੇ, ਹੋਰ ਕਿਸੇ ਬੰਦੇ ਤੋਂ ਬਚਾਅ ਕਰ ਲਓਗੇ, ਨਾਲ ਉਹ ਕਿੰਨਾ ਕੁ ਡਰਾ ਸਕਦਾ ਤੁਹਾਨੂੰ, ਉਹਦੇ ਅੱਗੇ ਮਿੰਨਤ ਤਰਲਾ ਵੀ ਕਰ ਲਓਗੇ। ਤੇ ਜਦੋਂ ਮਿੰਨਤ ਤਰਲੇ 'ਤੇ ਆ ਗਏ, ਉਦੋਂ ਵੀ ਤੁਹਾਡੇ ਅੰਦਰ ਇੱਕ ਚਿੱਬਤਾ ਪੈ ਗਿਆ ਨਾ। ਜਦੋਂ ਬੰਦੇ ਨੂੰ ਇਸ ਹੱਦ ਤੱਕ ਆਉਣਾ ਪਵੇ, ਉਹਦਾ ਕੁਛ ਤਾਂ ਮਰਦਾ ਹੈ ਨਾ ਅੰਦਰੋਂ, ਉਹਦੀ ਆਤਮਾ ਦਾ ਕੋਈ ਹਿੱਸਾ ਮਰ ਜਾਂਦਾ ਹੈ। ਸੋ ਜਿਹੜਾ ਭੈ ਹੈ ਤੁਹਾਨੂੰ ਉਹ ਪੂਰਨ ਮਨੁੱਖ ਬਣ ਨਹੀਂ ਦਿੰਦਾ। ਪੂਰਨ ਮਨੁੱਖ ਬਣਨ ਵਾਸਤੇ ਭੈ ਤੋਂ ਮੁਕਤ ਹੋਣਾ ਜ਼ਰੂਰੀ ਹੈ। ਅਤੇ ਭੈ ਦਾ ਸਭ ਤੋਂ ਵੱਧ ਜਥੇਬੰਦ ਆਰਗੇਨਾਈਜ਼ਡ ਰੂਪ ਜਿਹੜਾ ਸਭ ਤੋਂ ਖਤਰਨਾਕ ਹੈ, ਉਹ ਹੈ ਹਕੂਮਤਾਂ। ਇਸ ਕਰਕੇ ਜਿੰਨਾ ਚਿਰ ਹਕੂਮਤ ਦੇ ਭੈ ਤੋਂ ਮੁਕਤ ਨਹੀਂ ਹੋਇਆ ਜਾਂਦਾ, ਜਾਂ ਜਿਹੜਾ ਉਹ ਭੈ ਪੈਦਾ ਕਰਨ ਦੇ ਯਤਨ ਕਰ ਰਹੀ ਹੈ ਉਹਦੇ ਖਿਲਾਫ ਡਟਿਆ ਨਹੀਂ ਜਾਂਦਾ, ਸੰਘਰਸ਼ ਨਹੀਂ ਕੀਤਾ ਜਾਂਦਾ, ਲੜਿਆ ਨਹੀਂ ਜਾਂਦਾ, ਉਨਾ ਚਿਰ ਤੁਸੀਂ ਆਪਦਾ ਜਿਹੜਾ ਹੈਗਾ ਜੀਵਨ ਦਾ ਸਫ਼ਰ ਜੋ ਇੱਕ ਮਨੁੱਖ ਹੋਣ ਦੇ ਨਾਤੇ ਫਰਜ਼ ਬਣਦਾ ਹੈ, ਉਹ ਪੂਰਾ ਨਹੀਂ ਕਰ ਸਕੋਗੇ। ਆਪਦੀ ਆਰਥਿਕ ਬਿਹਤਰੀ ਲਈ ਜਿਉਣਾ, ਖਾਣ ਪੀਣ ਦਾ ਸਮਾਨ ਪੈਦਾ ਕਰਨਾ, ਇਹ ਤਾਂ ਪਸ਼ੂਆਂ, ਜਾਨਵਰਾਂ, ਪੰਛੀਆਂ ਦੇ ਵਿੱਚ ਵੀ ਹੈ। ਇਹ ਤਾਂ ਕੁਦਰਤ ਦੀ ਹਰ ਜੋ ਵੀ ਸ਼ੈ ਹੈ, ਉਹਨੇ ਆਪਦਾ ਉਹ ਤਾਂ ਕਰਨਾ ਹੀ ਕਰਨਾ, ਉਹ ਤਾਂ ਆਪਦਾ ਇੱਕ ਸਵਾਰਥ ਹੈ। ਪਰ ਮਨੁੱਖ ਹੋਣਾ ਉਦੋਂ ਵੱਡੀ ਕਿਤੇ ਗੱਲ ਹੈ ਕਿ ਜੇ ਸਿਰਫ ਖਾਣ ਪੀਣ ਵਾਸਤੇ, ਐਸ਼ ਕਰਨ ਵਾਸਤੇ, ਚੰਗਾ ਪਹਿਨਣ ਵਾਸਤੇ, ਚੰਗੇ ਘਰ ਬਣਾਉਣ ਵਾਸਤੇ, ਇੱਕ ਇਸ ਤਰ੍ਹਾਂ ਦਾ ਹੀ ਇੱਕ ਜੀਵਨ ਜਿਉਣ ਵਾਸਤੇ ਆਏ ਹੈ, ਫਿਰ ਤਾਂ ਉਹ ਗੱਲ ਹੀ ਹੋਰ ਹੈ। ਸੋ ਫਿਰ ਉਹ ਜਨਮ ਮਰਨ ਦੇ ਗੇੜ 'ਚੋਂ ਨਹੀਂ ਨਿਕਲ ਸਕਦੇ। ਜਦੋਂ ਆਪਾਂ ਕਹਿੰਦੇ ਨਾ ਇਹ ਜਿਹੜਾ ਜਨਮ ਮਨੁੱਖਾ ਜਨਮ ਹੈ, ਇਹ ਬਹੁਤ ਅਮੁੱਲ ਹੈ, ਇਹ ਵਾਰ-ਵਾਰ ਨਹੀਂ ਆਉਣਾ, ਇੱਕੋ ਵਾਰ ਮੌਕਾ ਮਿਲਿਆ, ਇਹਦੇ ਤੋਂ ਇਹ ਜਨਮ ਮਰਨ ਦੇ ਗੇੜ 'ਚੋਂ ਨਿਕਲੋ। ਤਾਂ ਸਾਨੂੰ ਉਹ ਪੂਰਨ ਵਿਕਾਸ ਕਰਨਾ ਪਊ। ਜਿਹੜੀਆਂ ਵੀ ਤਾਕਤਾਂ ਸਾਡੇ ਉਸ ਵਿਕਾਸ ਦੇ ਰਾਹ 'ਚ ਅੜਿੱਕਾ ਬਣ ਰਹੀਆਂ, ਉਹਨਾਂ ਸਾਰੀਆਂ ਤਾਕਤਾਂ ਦੇ ਖਿਲਾਫ ਲੜਨਾ ਪਊ। ਅਤੇ ਸਭ ਤੋਂ ਜਿਹੜੀ ਵੱਡੀ ਤਾਕਤ ਹੈ ਜਿਹੜੀ ਜਥੇਬੰਦ ਹੋ ਕੇ, ਉਹ ਹੁੰਦੀ ਹੈ ਹਕੂਮਤ। ਇਸ ਕਰਕੇ ਗੁਰੂ ਸਾਹਿਬਾਨ ਨੂੰ, ਪਹਿਲੇ ਪਾਤਸ਼ਾਹ ਨੂੰ ਹੀ ਬਾਬਰ ਨੂੰ ਜਾਬਰ ਕਹਿਣਾ ਪਿਆ ਸੀ। ਧਾਰਮਿਕ ਆਗੂ ਹੋਰ ਬਥੇਰੇ ਫਿਰਦੇ ਸੀ ਉਦੋਂ, ਵੱਡੇ ਵੱਡੇ, ਉਹਨਾਂ ਨੇ ਨਹੀਂ ਮਤਲਬ ਵੀ ਕਿਸੇ ਹਕੂਮਤ ਦੇ ਖਿਲਾਫ ਬੋਲਣ ਦਾ ਜੁਰਤ ਨਹੀਂ ਕੀਤੀ, ਕਿਉਂਕਿ ਉਹਨਾਂ ਦੀ ਧਰਮ ਬਾਰੇ ਜਾਂ ਆਪਦੇ ਜੋ ਵੀ ਇੱਕ ਹੈਗਾ ਕਾਰਜ, ਉਹਦੇ ਬਾਰੇ ਸਮਝ ਵੱਖਰੀ ਸੀ ਕਿ ਤੁਸੀਂ ਨਿੱਜੀ ਰੂਪ 'ਚ ਜੰਗਲਾਂ 'ਚ ਚਲੇ ਜਾਓ, ਤਪ ਕਰੋ ਨਾ, ਉੱਥੇ ਬੈਠ ਕੇ ਭਗਤੀ ਕਰੋ, ਨਿੱਜੀ ਰੂਪ ਦੇ ਵਿੱਚ ਇੱਕ ਆਪਦੀ ਮੁਕਤੀ ਹਾਸਲ ਕਰ ਲਓ। ਪਰ ਗੁਰੂ ਸਾਹਿਬਾਨ ਨੇ ਕਿਹਾ ਸੀ ਕਿ ਨਿੱਜੀ ਰੂਪ 'ਚ ਨਹੀਂ, ਇਹ ਸਮੂਹਕ ਰੂਪ ਦੇ ਵਿੱਚ ਹੋਊਗੀ, ਕਿਉਂਕਿ ਮੁਕਤੀ ਦੇ ਰਾਹ 'ਚ ਜਿਹੜੀਆਂ ਤਾਕਤਾਂ ਅੜਿੱਕਾ ਲਾ ਰਹੀਆਂ ਨੇ, ਉਹਨਾਂ ਨੂੰ ਦੂਰ ਕਰਨਾ ਪਊਗਾ। ਜੇ ਇਹ ਗੱਲ ਨਾ ਹੁੰਦੀ ਤਾਂ ਕਿਸੇ ਵੀ ਗੁਰੂ ਸਾਹਿਬਾਨ ਨੂੰ ਸ਼ਹੀਦ ਹੋਣ ਦੀ ਲੋੜ ਨਹੀਂ ਸੀ ਪੈਣੀ। ਜੇ ਸ਼ਹਾਦਤਾਂ ਹੋਈਆਂ ਤਾਂ ਉਹਦੇ ਕੋਈ ਗਹਿਰੇ ਅਰਥ ਨੇ। ਸ਼ਹਾਦਤਾਂ ਦੇ ਕੇ ਗੁਰੂ ਸਾਹਿਬ ਨੇ ਸਾਨੂੰ ਇੱਕ ਜਾਂਚ ਸਿਖਾਉਣੀ ਸੀ ਕਿ ਜੀਵਨ ਦੇ ਵਿੱਚ ਜਿਉਣਾ ਕਿਵੇਂ ਹੈ। ਸੋ ਮੈਨੂੰ ਇਹ ਲੱਗਦਾ ਕਿ ਅੱਜ ਜਦੋਂ ਅਸੀਂ ਝਾਤੀ ਮਾਰਦੇ ਹਾਂ ਕਿ ਸਾਡੀ ਕੌਮ ਕਿਸ ਕਿਸਮ ਦੇ ਦੌਰ 'ਚੋਂ ਨਿਕਲ ਰਹੀ ਹੈ, ਸਾਡੇ ਸਾਹਮਣੇ ਕਿਸ ਕਿਸਮ ਦੀਆਂ ਚੁਣੌਤੀਆਂ, ਕਿਸ ਕਿਸਮ ਦੀਆਂ ਸਮੱਸਿਆਵਾਂ ਖੜੀਆਂ, ਤਾਂ ਉਹ ਦੇਖਣ ਤੋਂ ਸਾਨੂੰ ਕੋਈ ਬਹੁਤਾ ਮੁਸ਼ਕਲ ਨਹੀਂ। ਅੱਜ ਤੁਸੀਂ ਕਿਤੇ ਵੀ ਬੈਠੇ ਹੋ, ਭਾਵੇਂ ਇੱਥੇ ਚੰਗਾ ਜੀਵਨ ਜਿਉ ਰਹੇ ਹੋ, ਚੰਗਾ ਪੈਸਾ ਕਮਾ ਲਿਆ, ਮੇਰਾ ਖਿਆਲ ਹੈ ਕਿ ਜੇ ਤੁਸੀਂ ਪੰਜਾਬ ਤੋਂ ਟੁੱਟ ਜਾਓਗੇ, ਜਿੱਥੇ ਤੁਹਾਡਾ ਜਨਮ ਹੋਇਆ, ਜਿੱਥੇ ਇਕੱਲਾ ਤੁਹਾਡਾ ਜਨਮ ਨਹੀਂ ਹੋਇਆ, ਖਾਲਸੇ ਦਾ ਹੀ ਜਨਮ ਹੋਇਆ, ਜਿੱਥੇ 230 ਸਾਲ 10 ਜਾਮਿਆਂ ਦੇ ਵਿੱਚ ਰੱਬੀ ਜੋਤ ਵਿਚਰੀ ਹੈ, ਅਤੇ ਉਸ ਰੂਹਾਨੀਅਤ ਦੇ ਪ੍ਰਵਾਹ ਨੇ ਜਿੱਥੇ ਉਸ ਮਿੱਟੀ ਦੇ ਕਣ ਕਣ ਨੂੰ ਪਵਿੱਤਰ ਕੀਤਾ ਹੋਇਆ ਹੈ, ਅਸੀਂ ਉੱਥੇ ਕੀ ਵਾਪਰ ਰਿਹਾ ਉਹ ਤੋਂ ਅੱਖਾਂ ਨਹੀਂ ਮੀਟ ਸਕਦੇ, ਕਿਉਂਕਿ ਅੰਤਮ ਮੁਕਤੀ ਸਾਡੀ ਉੱਥੇ ਹੀ ਹੋਣੀ ਹੈ ਕਿ ਸਾਡਾ ਪੰਜਾਬ 'ਚ ਕੀ ਬਣਦਾ ਹੈ। ਅਤੇ ਜਿੰਨਾ ਚਿਰ ਸਾਡਾ ਪੰਜਾਬ 'ਚ ਆਪਦਾ ਘਰ ਨਹੀਂ ਬਣਦਾ, ਜਿਹਨੂੰ ਅਸੀਂ ਘਰ ਕਹਿੰਦੇ ਹਾਂ, ਕੌਮੀ ਘਰ, ਅਸੀਂ ਨਿੱਜੀ ਘਰਾਂ 'ਤੇ ਤਾਂ ਬਹੁਤ ਜ਼ੋਰ ਲਾ ਦਿੰਦੇ ਹਾਂ, ਬੜਾ ਕੰਸਰਨ ਦਿਖਾਉਂਦੇ ਹਾਂ, ਪਰ ਨਿੱਜੀ ਘਰ ਬਣਾ ਕੇ ਅਸੀਂ ਗੁਰੂ ਪ੍ਰਤੀ ਸੱਚੇ ਨਹੀਂ ਰਹਿ ਸਕਦੇ। ਜੋ ਸਾਨੂੰ ਗੁਰੂ ਸਾਹਿਬਾਨ ਨੇ ਫਰਜ਼ ਐਦ ਕਰ ਗਏ ਨੇ, ਉਹਦੇ ਵਿੱਚ ਨਿੱਜੀ ਘਰ ਨਾਲੋਂ ਵੱਧ ਅਹਿਮ ਗੱਲ ਕੌਮੀ ਘਰ ਦੀ ਹੈ, ਜਿੱਥੇ ਸਾਰੀ ਕੌਮ ਨੇ ਇੱਕ ਵੱਡਾ ਹੰਬਲਾ ਮਾਰਨਾ ਹੈ,
ਕੱਲਾ ਆਪਦੇ ਵਾਸਤੇ ਨਹੀਂ, ਦੁਨੀਆ ਵਾਸਤੇ, ਕਿ ਦੁਨੀਆ ਦੇ ਉੱਤੋਂ ਜੋ ਵੀ ਜ਼ਬਰ ਜ਼ੁਲਮ ਹੈ, ਬੇਇਨਸਾਫੀ ਹੈ, ਉਹ ਸਾਰੇ ਕੁਛ ਨੂੰ ਜੇ ਖਤਮ ਕਰਨਾ ਹੈ ਤਾਂ ਤੁਹਾਡੇ ਕੋਲੇ ਕੋਈ ਆਪਦਾ ਇੱਕ ਘਰ ਚਾਹੀਦਾ ਹੈ, ਇੱਕ ਆਪਦੀ ਤਾਕਤ ਚਾਹੀਦੀ ਹੈ, ਆਪਣੀ ਹਕੂਮਤ ਚਾਹੀਦੀ ਹੈ। ਤੇ ਉਹਦੇ ਵਾਸਤੇ ਅੱਜ ਦੇਖ ਲਓ ਉੱਥੇ ਕੀ ਹਾਲਤ ਬਣੀ ਹੋਈ ਹੈ। ਮੇਰਾ ਖਿਆਲ ਹੈ ਕਿ ਹਰ ਸਿੱਖ ਨੂੰ ਇੱਥੇ ਬੈਠੇ ਨੂੰ ਉੱਥੋਂ ਵਾਪਰ ਰਹੀ ਗੱਲ ਬਾਰੇ ਬਹੁਤ ਗੰਭੀਰਤਾ ਨਾਲ ਸੋਚਣਾ ਚਾਹੀਦਾ ਹੈ ਕਿ ਕਿਸ ਕਿਸਮ ਦੀ ਉੱਥੇ ਭੈ ਪੈਦਾ ਕਰਨ ਦੇ ਯਤਨ ਕੀਤੇ ਜਾ ਰਹੇ ਨੇ। ਇੱਕ ਗੱਲ ਜਿਹੜੀ ਮੈਂ ਇੱਥੇ ਖਾਸ ਤੌਰ ਤੇ ਦੱਸਣਾ ਚਾਹੁੰਦਾ, ਜਦੋਂ ਸਾਡਾ ਜੀਵਨ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ ਨਾ, ਨਿੱਜੀ ਜੀਵਨ, ਤਾਂ ਅਵੇਸਲੇ ਬਹੁਤ ਹੋ ਜਾਂਦੇ ਆ, ਖਾਸ ਕਰਕੇ ਕੌਮੀ ਕਾਰਜਾਂ ਵੱਲੋਂ। ਇਹ ਜਿਹੜਾ ਦੌਰ ਚੱਲ ਰਿਹਾ ਅੱਜ, ਇਹਦੇ ਵਿੱਚ ਆਉਣ ਵਾਲਾ ਸਮਾਂ ਸਿੱਖ ਕੌਮ ਵਾਸਤੇ ਬਹੁਤ ਹੀ ਖਤਰਨਾਕ ਆ ਰਿਹਾ ਹੈ। ਅੱਖਾਂ ਖੋਲ੍ਹ ਕੇ ਪਛਾਣਨ ਦੀ ਲੋੜ ਹੈ। ਮਤਲਬ ਜੋ ਤਿਆਰੀਆਂ ਹੋ ਰਹੀਆਂ, ਜਿੱਧਰ ਨੂੰ ਦੇਸ਼ ਵੱਧ ਰਿਹਾ ਹੈ, ਹਿੰਦੂ ਰਾਸ਼ਟਰ ਕੱਲਾ ਸ਼ਬਦ ਨਹੀਂ ਇਹ ਇੱਕ, ਉਹ ਹਿੰਦੂ ਰਾਸ਼ਟਰ ਦੀ ਉਸਾਰੀ ਹੋਣੀ ਹੈ ਬਹੁਤ ਸਾਰੀਆਂ ਕੌਮਾਂ ਦਾ ਘਾਣ ਕਰਕੇ, ਕਤਲੇਆਮ ਕਰਕੇ। ਉਹਦੀਆਂ ਝਲਕਾਂ ਦਿਖਾਈ ਜਾਂਦੇ ਨੇ ਉਹ, ਕਿਉਂਕਿ ਉਹਨਾਂ ਨੇ ਸਹਿਣ ਨਹੀਂ ਕਰਨਾ। ਜਾਂ ਤਾਂ ਉਹਨਾਂ ਦੀਆਂ ਸਾਰੀਆਂ ਗੱਲਾਂ ਮੰਨ ਲਓ, ਆਪਦਾ ਜਿਹੜਾ ਦਾਅਵਾ ਹੈ ਵੱਖਰੇਪਣ ਦਾ ਉਹ ਛੱਡ ਦਿਓ ਕਿ ਸਿੱਖ ਇੱਕ ਨਿਆਰਾ ਤੇ ਸੁਤੰਤਰ ਧਰਮ ਹੈ। ਇਸ ਗੱਲ ਨੂੰ ਉੱਥੇ ਬੈਠਾ ਹਾਕਮ ਜਰ ਨਹੀਂ ਸਕਦਾ, ਕਦੇ ਵੀ ਨਹੀਂ ਜਰਿਆ ਉਹਨੇ ਇਤਿਹਾਸ ਦੇ ਵਿੱਚ, ਕਿਉਂਕਿ ਉਹਨਾਂ ਦੀ ਜਿਹੜੀ ਸਮਝ ਹੈ ਉਹ ਇਹ ਹੈ ਕਿ ਇਸ ਧਰਤੀ ਤੇ ਜਿਹੜਾ ਵੀ ਧਰਮ ਪੈਦਾ ਹੋਇਆ ਉਹ ਸਾਡੇ ਧਰਮ ਦਾ ਹੀ ਅੰਗ ਹੈ, ਇਹ ਮੰਨ ਕੇ ਚੱਲੋ। ਸੋ ਵੱਖਰੇ ਧਰਮ ਦੀ, ਇੱਕ ਸੁਤੰਤਰ ਧਰਮ ਦੀ ਇਹ ਗੱਲ ਉਹਨਾਂ ਨੇ ਪ੍ਰਵਾਨ ਨਹੀਂ ਕਰਨੀ, ਤੇ ਜੇ ਇਹ ਪ੍ਰਵਾਨ ਨਹੀਂ ਕਰਨੀ ਤਾਂ ਸਾਡੀ ਹੋਂਦ ਕਾਇਮ ਨਹੀਂ ਰਹਿ ਸਕਦੀ। ਅਸੀਂ ਜੇ ਇਹੀ ਗੱਲ ਛੱਡ ਗਏ, ਆਪਦਾ ਇਹ ਦਾਅਵਾ ਹੀ ਛੱਡ ਗਏ, ਤੇ ਫਿਰ ਸਾਡੀ ਜਿਹੜੀ ਇੱਕ ਸਿੱਖ ਦੇ ਤੌਰ ਤੇ ਉਹ ਹੋਂਦ ਕਾਇਮ ਨਹੀਂ ਰਹਿਣੀ। ਸੋ ਨਿੱਜੀ ਰੂਪ 'ਚ ਬਹੁਤ ਸਾਰੇ ਸਿੱਖ ਬੇਗੈਰਤੇ ਹੋਈ ਜਾ ਰਹੇ ਨੇ, ਇਸ ਗੱਲ 'ਚ ਕੋਈ ਸ਼ੱਕ ਨਹੀਂ। ਨਿੱਜੀ ਰੂਪ 'ਚ ਸੈਂਕੜੇ ਵੀ ਹੋ ਜਾਣ, ਹਜ਼ਾਰਾਂ ਵੀ ਹੋ ਜਾਣ, ਇਸ ਗੱਲ ਦੀ ਨਹੀਂ ਐਡੀ ਕੋਈ ਫਰਕ ਪੈਂਦਾ ਜੇ ਅਸੀਂ ਸਾਰਿਆਂ ਨੇ ਇਹ ਗੱਲ ਮੰਨ ਲਈ ਕਿਤੇ ਉੱਥੇ ਬੈਠਿਆਂ ਨੇ ਕਿ ਠੀਕ ਹੈ ਇਸ ਤਾਂ ਦਿਨ ਕੱਟਣੇ ਨੇ, ਜਿਵੇਂ ਤੁਸੀਂ ਕਹੋਗੇ ਅਸੀਂ ਪ੍ਰਵਾਨ ਕਰ ਲਾਂਗੇ। ਪਰ ਸਿੱਖ ਤੋਂ ਇਹ ਗੱਲ ਹੋਣੀ ਨਹੀਂ। ਇਹ ਅਸੀਂ ਮਾਣ ਨਾਲ ਕਹਿ ਸਕਦੇ ਹਾਂ, ਪੂਰੇ ਫਖਰ ਨਾਲ, ਕਿ ਇੱਕ ਵੀ ਸਿੱਖ ਬਚਿਆ ਰਹੂ ਜਿਹਦਾ ਗੁਰੂ 'ਚ ਭਰੋਸਾ ਹੋਊ ਨਾ, ਉਹ ਫਿਰ ਵੀ ਬਾਂਹ ਉੱਚੀ ਉਠਾ ਕੇ ਕਹੂ ਕਿ ਨਹੀਂ, ਸਾਡਾ ਧਰਮ ਇੱਕ ਵੱਖਰਾ ਤੇ ਸੁਤੰਤਰ ਧਰਮ ਹੈ। ਸੋ ਅੱਜ ਲੜਾਈ ਉੱਥੇ ਇਸੇ ਗੱਲ ਤੇ ਚੱਲ ਰਹੀ ਆ। ਉਹਨਾਂ ਨੇ ਇਹ ਗੱਲ ਮਨਵਾਉਣ ਤੇ ਜਿੱਦ ਧਾਰੀ ਹੋਈ ਹੈ, ਤੇ ਸਿੱਖਾਂ ਨੇ ਜਿਹੜੇ ਗੈਰਤ ਜਿਨ੍ਹਾਂ ਦੇ ਵਿੱਚ ਹੈ, ਅਣਖ ਹੈ, ਜਿਨ੍ਹਾਂ ਦੇ ਵਿੱਚ ਉਹ ਚੇਤਨਤਾ ਪੈਦਾ ਹੋ ਚੁੱਕੀ ਹੈ, ਉਹ ਇਹ ਲੜਾਈ ਲੜ ਰਹੇ। ਉਹਨਾਂ ਨੇ 1984 'ਚ ਇੱਕ ਥੋੜ੍ਹੀ ਜਿਹੀ ਝਲਕ ਦਿਖਾਈ ਕਿ ਇਹਨਾਂ ਦੇ ਮਨਾਂ 'ਚ ਇੱਕ ਦਹਿਸ਼ਤ ਪਾ ਦਿੱਤੀ ਜਾਵੇ, ਜੇ ਆਹ ਗੱਲ ਕਰੋਗੇ ਤਾਂ ਇਹਦੇ ਨਤੀਜੇ ਆਹ ਨਿਕਲਣਗੇ। ਪਰ ਉਹ ਦਹਿਸ਼ਤ ਪੈਣ ਦੀ ਬਜਾਏ ਆਪਾਂ ਸਭ ਨੂੰ ਪਤਾ ਹੈ ਕਿ ਦਰਬਾਰ ਸਾਹਿਬ 'ਤੇ ਹਮਲੇ ਤੋਂ ਬਾਅਦ, ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੀ ਸ਼ਹਾਦਤ ਤੋਂ ਬਾਅਦ, ਕਿਵੇਂ ਹਜ਼ਾਰਾਂ ਦੀ ਗਿਣਤੀ 'ਚ ਨੌਜਵਾਨਾਂ ਨੇ ਬਿਲਕੁਲ ਘਰਾਂ ਤੋਂ ਉੱਠ ਕੇ ਆਪ ਮੁਹਾਰੇ ਹਥਿਆਰ ਚੁੱਕੇ ਤੇ ਇੱਕ ਜੰਗ ਸ਼ੁਰੂ ਕੀਤੀ ਦੁਨੀਆ ਦੀ ਕਹਿੰਦੀ ਕੌਂਦੀ ਹਕੂਮਤ ਦੇ ਖਿਲਾਫ। ਫਿਰ ਤਕਰੀਬਨ 10 ਸਾਲ ਉਹ ਜੰਗ ਚੱਲਦੀ ਰਹੀ। ਜਿਹੜਾ ਇਹ ਕਿਹਾ ਜਾਂਦਾ ਕਿ ਉਹ ਜੰਗ 'ਚੋਂ ਖੱਟਿਆ ਕੀ, ਹਾਸਲ ਕੀ ਕੀਤਾ, ਇਹ ਜਿਹੜੀ ਬਿਰਤੀ ਹੈ ਨਾ, ਇਹ ਹੈਗੀ ਹੈ ਵਪਾਰਕ ਬਿਰਤੀ। ਵੀ ਜਿਵੇਂ ਇਹ ਕੋਈ ਆਲੂਆਂ ਦਾ ਵਪਾਰ ਸੀ, ਵੀ ਇਹ 'ਚੋਂ ਦੱਸੋ ਫਾਇਦਾ ਕੀ ਹੋਇਆ। ਇਹ ਭਾਸ਼ਾ, ਇਹ ਬਿਰਤੀ ਜਿਹੜੀ ਹੈ, ਇਹ ਤੋਂ ਸਾਨੂੰ ਖਹਿੜਾ ਛਡਾਉਣਾ ਪਊ। ਉਹ ਜਿਹੜੇ ਬੰਦੇ ਘਰ ਛੱਡ ਕੇ ਬੰਦੂਕਾਂ ਚੱਕ ਕੇ ਤੁਰੇ ਸੀਗੇ, ਉਹਨਾਂ ਦੇ ਸਾਹਮਣੇ ਇਹ ਨਹੀਂ ਸੀ ਕਿ ਕੁਛ ਖੱਟਣਾ ਹੈ। ਉਹਨਾਂ ਇਹ ਸੀ ਕਿ ਜਦੋਂ ਸਾਡੇ ਤੇ ਐਡਾ ਵੱਡਾ ਜ਼ੁਲਮ ਹੋ ਗਿਆ, ਐਡਾ ਹਮਲਾ ਹੋ ਗਿਆ, ਗੁਰੂ ਘਰ 'ਤੇ ਹੀ ਹਮਲਾ ਹੋ ਗਿਆ, ਤੇ ਉਹਦੀ ਰੱਖਿਆ ਕਰਦੇ ਕਿੰਨੇ ਸਿੰਘ ਸ਼ਹੀਦ ਹੋ ਗਏ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸ਼ਹੀਦ ਹੋ ਗਏ। ਇੰਨਾ ਕੁਛ ਵਾਪਰਨ ਤੋਂ ਬਾਅਦ ਤੇ ਫਿਰ ਵੀ ਤੁਹਾਡੇ ਅੰਦਰ ਗੈਰਤ ਪੈਦਾ ਨਾ ਹੋਵੇ, ਫਿਰ ਤੁਸੀਂ ਸਿੱਖ ਹੋਣ ਦਾ ਦਾਅਵਾ ਨਹੀਂ ਕਰ ਸਕਦੇ। ਸੋ ਜਿਹੜਾ ਖੱਟਿਆ, ਆਪਾਂ ਕਹਿੰਦੇ ਕੀ ਖੱਟਿਆ, ਉਹ ਇਹ ਖੱਟਿਆ ਕਿ ਅੱਜ ਵੀ ਅਸੀਂ ਪੂਰੀ ਹਿੱਕ ਤਾਣ ਕੇ ਕਹਿ ਸਕਦੇ ਹਾਂ
ਕਿ ਅਸੀਂ ਸਾਬਤ ਕਰਤਾ ਕਿ ਅਸੀਂ ਸਿੱਖ ਹਾਂ। ਠੀਕ ਹੈ, ਬਹੁਤ ਲਹੂ ਡੁੱਲਿਆ, ਲਹੂ ਡੁੱਲਦੇ ਹੀ ਆਏ ਸਿੱਖਾਂ ਦੇ, ਅਜੇ ਹੋਰ ਬਹੁਤ ਡੁੱਲਣਗੇ, ਇਸ ਗੱਲ ਦੀ ਪਰਵਾਹ ਨਹੀਂ। ਸੋ ਇਸ ਤਰ੍ਹਾਂ ਦੀਆਂ ਕਮਜ਼ੋਰ ਮਨ ਕਮਜ਼ੋਰ ਇੰਨੇ ਹੋ ਜਾਣੇ ਕਿ ਬਹਿ ਕੇ ਹਿਸਾਬ ਕਿਤਾਬ ਜੇ ਕਰਨ ਲੱਗ ਗਏ ਤੱਕੜੀ 'ਚ ਪਾ ਕੇ ਵੀ ਇਹਦੇ 'ਚੋਂ ਕੀ ਮੁਨਾਫਾ, ਇਹਦੇ 'ਚੋਂ ਕੀ ਨੁਕਸਾਨ ਹੈ, ਇਸ ਤਰ੍ਹਾਂ ਦੀ ਗੱਲ, ਇਹ ਬਿਰਤੀ ਤੋਂ ਸਾਨੂੰ ਖਹਿੜਾ ਛਡਾਉਣਾ ਪਊਗਾ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ ਸਾਨੂੰ ਹੋਰ ਵੱਧ ਕੁਰਬਾਨੀਆਂ ਦੇਣੀਆਂ ਪੈਣ, ਅਤੇ ਉਹਨਾਂ ਕੁਰਬਾਨੀਆਂ ਦੇਣ ਵਾਸਤੇ ਤਿਆਰ ਰਹਿਣਾ ਚਾਹੀਦਾ ਹੈ। ਪਰ ਜੋ ਵੀ ਕਰਨਾ ਹੁਣ ਅਸੀਂ ਇੱਕ ਪੂਰਾ ਸੋਚ ਸਮਝ ਕੇ ਸੂਝ ਅਤੇ ਸਿਆਣਪ ਨਾਲ, ਇਹ ਗੱਲ ਨਾਲ ਹੈ। ਇਹ ਨਹੀਂ ਕਿ ਜੋ ਮਨ 'ਚ ਆਇਆ ਆਪਾਂ ਉਸ ਤਰ੍ਹਾਂ ਦਾ ਕਰੀਏ। ਹੁਣ ਤੁਸੀਂ ਉੱਥੇ ਦੇਖੋ ਜਿਹੜਾ ਕਿ ਇਹ ਕਿਹਾ ਜਾ ਰਿਹਾ ਹੈ ਕਿ ਹਿੰਸਾ ਦਾ ਰਾਹ ਛੱਡ ਦਿਓ, ਸ਼ਾਂਤਮਈ ਢੰਗ ਨਾਲ ਲੜਾਈ ਸ਼ੁਰੂ ਕਰੋ ਅਤੇ ਤੁਹਾਡੀ ਗੱਲ ਸੁਣੀ ਜਾਊਗੀ। ਆਪਾਂ ਉਹ ਵੀ ਦੇਖ ਲਿਆ, ਇਹਨਾਂ ਇਲੈਕਸ਼ਨਾਂ ਦੇ ਵਿੱਚ ਹੀ ਦੇਖ ਲਿਆ ਵੀ ਬਿਲਕੁਲ ਸ਼ਾਂਤਮਈ ਢੰਗ ਦਾ ਸਭ ਤੋਂ ਵੱਡੀ ਫਾਰਮ ਤਾਂ ਉਹਦਾ ਵੋਟਾਂ ਹੀ ਹੈ ਨਾ, ਵੀ ਤੁਸੀਂ ਵੋਟਾਂ ਰਾਹੀਂ ਆਪਦੀ ਇੱਕ ਮਰਜ਼ੀ ਵੀ ਅਸੀਂ ਕੀ ਚਾਹੁੰਦੇ ਹੋ, ਆਪਦੀ ਇੱਛਾ ਪ੍ਰਗਟ ਕਰ ਦਿਓ। ਉਹ ਕਰਤੀ, 2 ਥਾਵਾਂ 'ਤੇ ਕੌਮ ਨੂੰ ਮੌਕਾ ਮਿਲਿਆ, ਉਹਨਾਂ ਨੇ ਆਪਦੀ ਮਰਜ਼ੀ ਪ੍ਰਗਟ ਕਰਤੀ। ਅਤੇ ਫਿਰ ਉਸ ਤੋਂ ਬਾਅਦ ਕੀ ਹੋਇਆ ਵੀ ਖਾਸ ਕਰਕੇ ਅੰਮ੍ਰਿਤਪਾਲ ਸਿੰਘ ਨੂੰ, ਕਿਉਂਕਿ ਉਦੋਂ ਪਹਿਲਾਂ ਹੀ ਉਹਨੂੰ NSA ਦੇ ਵਿੱਚ ਅੰਦਰ ਰੱਖਿਆ ਹੋਇਆ ਸੀ। ਹੁਣ ਜੇ ਜੇਲ੍ਹ 'ਚ ਬੈਠੇ ਬੰਦੇ ਨੂੰ 4 ਲੱਖ ਵੋਟਾਂ ਪੈ ਰਹੀਆਂ ਇੱਕ ਪੂਰੀ ਵੱਡੇ ਜ਼ੋਰ ਨਾਲ, ਤਾਂ ਮਰਜ਼ੀ ਤਾਂ ਜ਼ਾਹਰ ਕਰਤੀ ਨਾ ਆਪਦੀ ਕੌਮ ਨੇ ਕਿ ਤੁਹਾਡੇ ਵਾਸਤੇ ਉਹ ਮੁਜਰਮ ਹੋਊ, ਸਾਡੇ ਵਾਸਤੇ ਮੁਜਰਮ ਨਹੀਂ, ਸਾਡਾ ਆਗੂ ਹੈ। ਅਤੇ ਜੇ ਆਗੂ ਹੈ ਤਾਂ ਫਿਰ ਉਹਨੂੰ ਬਾਹਰ ਆ ਕੇ ਵਿਚਰਨ ਦਾ ਮੌਕਾ ਦਿਓ। ਜੇ ਤਾਂ ਉਹ ਹਿੰਸਾ ਕਰਦਾ ਫਿਰਦਾ ਹੋਵੇ ਨਾ, ਬੰਦੇ ਮਾਰਦਾ ਫਿਰਦਾ ਹੋਵੇ, ਫਿਰ ਇੱਕ ਬਹਾਨਾ ਬਣ ਜਾਂਦਾ। ਵੈਸੇ ਜਦੋਂ ਸਰਕਾਰ ਬੰਦੇ ਮਾਰਦੀ ਹੈ, ਪਹਿਲ ਕੌਣ ਕਰਦਾ? ਮੈਂ ਕਈ ਥਾਵਾਂ 'ਤੇ ਬੋਲਿਆ, ਜਦੋਂ ਕਹਿੰਦੇ ਨਾ ਵੀ ਸੰਤਾਂ ਨੇ ਹਥਿਆਰ ਚੁੱਕ ਲਏ, ਮੈਂ ਕਹਿੰਦਾ ਵੀ ਉਹਨੂੰ ਹਿਸਟੋਰੀਸਾਈਜ਼ ਕਰੋ, ਲੜੀ 'ਚ ਦੇਖੋ ਸਭ ਤੋਂ ਪਹਿਲਾ ਕਤਲ ਕਿਹਨੇ ਕੀਤਾ। ਸੰਤਾਂ ਨੇ ਸ਼ੁਰੂਆਤ ਨਹੀਂ ਸੀ ਕੀਤੀ, ਸੰਤਾਂ ਨੇ ਜਵਾਬ ਦਿੱਤਾ ਸੀ, ਅਤੇ ਜਵਾਬ ਦੇਣਾ ਸਿੱਖ ਦਾ ਫਰਜ਼ ਹੈ। ਸਭ ਤੋਂ ਪਹਿਲਾ ਕਤਲ ਭਾਈ ਕੁਲਵੰਤ ਸਿੰਘ ਨਾਗੋਕੇ ਦਾ ਹੋਇਆ ਸੀ। ਉਸ ਤੋਂ ਪਹਿਲਾਂ ਕੋਈ ਕਤਲ ਹੀ ਨਹੀਂ ਸੀ ਪੰਜਾਬ 'ਚ, ਕੋਈ ਹਿੰਸਾ ਹੀ ਨਹੀਂ ਸੀ, ਕੋਈ ਗੋਲੀ ਨਹੀਂ ਸੀ ਚੱਲੀ। ਇੱਕ ਬਿਲਕੁਲ ਨਿਰਦੋਸ਼ ਬੰਦੇ ਨੂੰ ਚੁੱਕ ਕੇ, ਕੁੱਟ ਕੇ, ਟੌਰਚਰ ਕਰਕੇ, ਤਸ਼ੱਦਦ ਕਰਕੇ ਥਾਣੇ ਵਿੱਚ ਹੀ ਮਾਰਤਾ, ਅਤੇ ਜਾ ਕੇ ਬਾਹਰ ਪੁਲਿਸ ਮੁਕਾਬਲੇ ਦਾ ਇੱਕ ਡਰਾਮਾ ਰਚਤਾ। ਸੋ ਸ਼ੁਰੂ ਤੁਸੀਂ ਕੀਤਾ ਹੈ। ਅਸੀਂ ਕਈ ਵਾਰ ਇਸ ਗੱਲ ਦੇ ਦਬਾਅ 'ਚ ਆ ਜਾਂਦੇ ਹਾਂ ਵੀ ਹਾਂ ਜੀ ਹਿੰਸਾ, ਹਥਿਆਰ ਚੁੱਕਣੇ ਤਾਂ ਮਾੜੇ ਹੈ। ਜੇ ਤੁਹਾਨੂੰ ਹਥਿਆਰਾਂ ਦੇ ਜ਼ੋਰ ਨਾਲ ਕੋਈ ਇੰਨਾ ਡਰਾਈ ਤੁਰਿਆ ਜਾ ਰਿਹਾ, ਤਾਂ ਸਾਨੂੰ ਗੁਰੂ ਸਾਹਿਬ ਨੇ ਵੀ ਇਹ ਤਾਂ ਦੱਸਿਆ ਹੋਇਆ ਨਾ ਕਿ ਕਿਸੇ ਮੌਕੇ 'ਤੇ ਆ ਕੇ ਹਥਿਆਰ ਚੱਕਣੇ ਜ਼ਰੂਰੀ ਵੀ ਹੋ ਜਾਂਦੇ ਨੇ, ਕਿਸੇ ਮੌਕੇ 'ਤੇ ਆ ਕੇ। ਸੋ ਇਸ ਕਰਕੇ ਉੱਥੇ ਹੁਣ ਜੋ ਕੁਛ ਚੱਲ ਰਿਹਾ ਹੈ, ਇਹ ਕਹਿਣਾ ਕਿ ਤੁਸੀਂ ਆ ਕੇ ਸ਼ਾਂਤਮਈ ਢੰਗ ਨਾਲ ਜੋ ਮਰਜ਼ੀ ਕਰ ਲਓ, ਉਹ ਵੀ ਸਿਰਫ ਗੱਲਾਂ ਹੀ ਹੈ, ਨੀਤ ਸਾਫ਼ ਨਹੀਂ। ਉਹ ਸਾਨੂੰ ਇਨਸਾਫ ਦੇਣ ਦੀ ਉਹਨਾਂ ਦੀ ਕੋਈ ਇਰਾਦਾ ਹੀ ਨਹੀਂ, ਕੋਈ ਨੀਤ ਹੀ ਨਹੀਂ। ਅਤੇ ਕੌਮ ਨੇ ਤਾਂ ਦਿਖਾਤਾ, ਆਪਦੀ ਮਰਜ਼ੀ ਦਿਖਾਤੀ, 2 ਬੰਦੇ ਚੁਣ ਕੇ, ਵੱਡੀ ਗਿਣਤੀ 'ਚ ਵੋਟਾਂ ਪਾ ਕੇ, ਪਰ ਉਹਨਾਂ ਨੇ ਇਨਸਾਫ ਨਹੀਂ ਦੇਣਾ। ਸੋ ਇਨਸਾਫ ਲੈਣ ਵਾਸਤੇ ਲੜਨਾ ਪਊਗਾ। ਜੋ ਵੀ ਢੰਗ ਯੋਗ ਲੱਗੂਗਾ ਸਿੱਖਾਂ ਨੂੰ, ਉਸੇ ਢੰਗ ਨਾਲ ਲੜਨਗੇ। ਅੱਗੇ ਵੀ ਲੜਦੇ ਆਏ ਨੇ, ਤਾਂ ਇਸ ਲੜਾਈ ਤੋਂ ਅਸੀਂ ਭੱਜ ਨਹੀਂ ਸਕਦੇ। ਜੇ ਭੱਜਾਂਗੇ ਤਾਂ ਅਸੀਂ ਗੁਰੂ ਦੇ ਸਿੱਖ ਨਹੀਂ ਕਹਾ ਸਕਦੇ। ਸੋ ਇਸ ਕਰਕੇ ਇੱਥੇ ਬੈਠੇ ਤੁਸੀਂ, ਉੱਥੇ ਜੋ ਕੁਛ ਵਾਪਰ ਰਿਹਾ ਉਹ ਤੋਂ ਇਹ ਵੀ ਚਲੋ ਅਸੀਂ ਕੀ ਲੈਣਾ ਉੱਥੋਂ। ਮੈਂ ਪਹਿਲਾਂ ਵੀ ਕਿਹਾ, ਸਿੱਖ ਨੇ ਸਿੱਖ ਇਕੱਲਾ ਵਿਅਕਤੀ ਨਹੀਂ, ਨਿੱਜੀ ਰੂਪ 'ਚ ਸਿੱਖ ਦੀ ਮੁਕਤੀ ਨਹੀਂ ਹੋ ਸਕਦੀ। ਫਿਰ ਤਾਂ ਉਹ ਰਾਹ ਠੀਕ ਸੀ ਜਿਹੜਾ ਅਸੀਂ ਜੰਗਲਾਂ 'ਚ ਜਾ ਕੇ ਭਗਤੀ ਕਰ ਲਓ। ਵੀ ਇੱਥੇ ਰਹਿੰਦੇ ਸੰਗਤੀ ਰੂਪ ਦੇ ਵਿੱਚ ਹੀ ਕੁਛ ਕਾਰਜ ਸਾਨੂੰ ਕਰਨੇ ਪੈਂਦੇ ਨੇ, ਅਤੇ ਉਹਦੇ ਵਿੱਚ ਇੱਕ ਕਾਰਜ ਅੱਜ ਜਿਹੜਾ ਸਾਡੇ ਸਿਰ 'ਤੇ ਉੱਥੇ ਆਇਆ ਪਿਆ ਹੈ ਕਿ ਇੱਕ ਅਜਿਹੀ ਹਕੂਮਤ ਜਿਹੜੀ ਦਹਿਸ਼ਤ ਦੇ ਨਾਲ ਹੀ ਰਾਜ ਕਰਨਾ ਚਾਹੁੰਦੀ ਹੈ, ਉਹਦੀ ਦਹਿਸ਼ਤ ਦੇ ਖਿਲਾਫ ਲੜਨਾ, ਹਰ ਢੰਗ ਨਾਲ ਲੜਨਾ, ਇਹ ਉੱਥੇ ਚੱਲ ਰਿਹਾ ਪ੍ਰੋਸੈਸ। ਅਤੇ ਇਸ ਦੀ ਤੁਹਾਨੂੰ ਵੱਧ ਤੋਂ ਵੱਧ ਇੱਥੇ ਬੈਠਿਆਂ ਖਬਰ ਵੀ ਰੱਖਣੀ ਚਾਹੀਦੀ ਹੈ ਅਤੇ ਮਦਦ ਵੀ ਕਰਨੀ ਚਾਹੀਦੀ ਹੈ। ਇਹ ਜਿਹੜਾ ਵਿਚਾਰ ਆ ਜਾਂਦਾ ਵੀ ਅਸੀਂ ਕੀ ਲੈਣਾ, ਫਿਰ ਤੁਸੀਂ ਆਪਣਾ
ਸਿੱਖ ਹੋਣ ਦਾ ਦਾਅਵਾ ਝੂਠਾ ਹੋ ਜਾਂਦਾ ਹੈ। ਐਂ ਤਾਂ ਸਾਰੇ ਹੀ ਭੱਜ ਸਕਦੇ ਨੇ ਆਪਦੇ ਆਪਦੇ ਕਾਰਜਾਂ ਤੋਂ। ਭਾਈ ਬੇਅੰਤ ਸੂਹ ਨੇ ਕੀ ਲੈਣਾ ਸੀ? ਬੜੀ ਸੋਹਣੀ ਪੁਲਿਸ ਦੀ ਨੌਕਰੀ ਸੀ, ਪ੍ਰਾਈਮ ਮਿਨਿਸਟਰ ਦੀ ਹਿਫਾਜ਼ਤ ਦੇ ਵਿੱਚ ਡਿਊਟੀ ਲੱਗੀ ਹੋਈ ਸੀ। ਭਾਈ ਸਤਵੰਤ ਸਿੰਘ ਨੇ ਕੀ ਲੈਣਾ ਸੀ? ਇੱਕ ਕੀ ਆਪਾਂ ਕਿੰਨੇ ਸਿੰਘਾਂ ਦੇ ਨਾਂ ਲੈ ਸਕਦੇ ਹਾਂ? ਜੇ ਇਸ ਤਰ੍ਹਾਂ ਹੀ ਸੋਚਣ ਲੱਗ ਲੈਣਾ ਅਸੀਂ ਕੀ ਲੈਣਾ? ਲੈਣਾ ਹੈ ਅਸੀਂ ਦੇਣਦਾਰ ਹਾਂ, ਅਸੀਂ ਗੁਰੂ ਦੇ ਸਿੱਖ ਹਾਂ, ਅਤੇ ਗੁਰੂ ਨੇ ਜੋ ਸਾਨੂੰ ਫਰਜ਼ ਆਇਦ ਕੀਤੇ ਨੇ ਅਸੀਂ ਉਹ ਫਰਜ਼ ਪੂਰੇ ਕਰਨੇ ਨੇ, ਅਤੇ ਉਹਨਾਂ ਫਰਜ਼ਾਂ ਤੋਂ ਅਸੀਂ ਭੱਜਣਾ ਨਹੀਂ। ਸੋ ਮੇਰਾ ਖਿਆਲ ਕਿ ਇੰਨਾ ਕੁ ਸਮਾਂ ਮੈਨੂੰ ਮਿਲਿਆ ਸੀ, ਅਤੇ ਆਪਾਂ ਨਾ ਹੀ ਹੁਣ ਸਵੇਰ ਦੇ ਤੁਸੀਂ ਬੈਠੇ ਹੋ, ਬੜਾ ਕੁਛ ਚੱਲ ਰਿਹਾ, ਹੋਰ ਵੀ ਪ੍ਰੋਗਰਾਮ ਹੈਗੇ, ਅਤੇ ਇਹ ਵਿਚਾਰਾਂ ਥੋੜ੍ਹਾ ਜਿਹਾ ਖੁੱਲ੍ਹੇ ਰੂਪ ਦੇ ਵਿੱਚ ਸਮਾਂ ਹੋਵੇ ਉੱਥੇ ਕਰਨ ਵਾਲੀਆਂ ਹੁੰਦੀਆਂ। ਅਤੇ ਪਤਾ ਨਹੀਂ ਮੈਂ ਬਹੁਤਾ, ਕਿਉਂਕਿ ਦਬਾਅ ਹੇਠ ਸਮੇਂ ਦੀ, ਕਿ ਮੈਂ ਬਹੁਤੀ ਗੱਲ ਬੜੇ ਸੰਖੇਪ ਰੂਪ 'ਚ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਇਸ ਗੱਲ ਦੀਆਂ ਬਹੁਤ ਪਰਤਾਂ, ਬੜਾ ਕੁਛ ਇਹਦੇ ਬਾਰੇ ਸੋਚਣ ਅਤੇ ਵਿਚਾਰਨ ਵਾਲਾ ਹੈ। ਮੈਂ ਵੱਖ-ਵੱਖ ਥਾਵਾਂ 'ਤੇ ਹੋਰ ਬੋਲਿਆ, ਉਹ ਵੀ ਚਲੋ YouTube 'ਤੇ ਪਈਆਂ ਹੋਣਗੀਆਂ, ਹੋਰ ਵੀ ਸਿੰਘ ਬੋਲ ਰਹੇ ਨੇ, ਹੋਰ ਵੀ ਸਿੰਘ ਕੰਮ ਕਰ ਰਹੇ ਨੇ, ਤਾਂ ਉਹ ਸਾਰਿਆਂ ਨੂੰ ਦੇਖੋ, ਸੁਣੋ, ਪੜ੍ਹੋ, ਫਿਰ ਆਪਣਾ ਤੁਹਾਡਾ ਅੱਗੇ ਕੀ ਕਰਨਾ ਹਰ ਸਿੱਖ ਨੇ ਫੈਸਲਾ ਕਰਨਾ ਹੈ। ਪਰ ਇੱਕ ਗੱਲ ਮੈਂ ਜਾਣ ਲੱਗਿਆ, ਫਿਰ ਅਵੇਸਲੇ ਨਾ ਹੋਵੋ, ਬਹੁਤ ਖਤਰਨਾਕ ਸਮਾਂ ਆ ਰਿਹਾ ਹੈ। ਉਹ ਦੁਸ਼ਮਣ ਨੇ ਐਂ ਟਲਣਾ ਨਹੀਂ, ਜ਼ਹਿਰ ਉਹਨਾਂ ਦੇ ਮਨਾਂ 'ਚ ਹਜ਼ਾਰਾਂ ਸਾਲਾਂ ਦੀ ਜਿਹੜੀ ਇਕੱਠੀ ਹੋਈ ਪਈ ਹੈ ਨਾ, ਜਿਹੜਾ ਉਹਨਾਂ ਨੂੰ ਚਾਅ ਚੜ੍ਹਿਆ ਵਿਸ਼ਵ ਗੁਰੂ ਬਣਨ ਦਾ, ਉਹ ਲੱਖਾਂ ਲੋਕਾਂ ਦੀਆਂ ਲਾਸ਼ਾਂ 'ਤੇ ਪੈਰ ਰੱਖ ਕੇ ਵਿਸ਼ਵ ਗੁਰੂ ਬਣਨਗੇ। ਹੋਰ ਉਹਨਾਂ ਪੱਲੇ ਕੁਛ ਨਹੀਂ, ਕੋਈ ਲਿਆਕਤ ਨਹੀਂ, ਅਤੇ ਇਸ ਤਰ੍ਹਾਂ ਹੀ ਉਹ ਵਿਸ਼ਵ ਗੁਰੂ ਬਣਦੇ ਸੁਪਨੇ ਲੈ ਰਹੇ ਨੇ। ਅਤੇ ਇਹ ਸਿੱਖਾਂ ਦੇ ਉੱਤੇ ਇੱਕ ਬਹੁਤ ਵੱਡੀ ਇਤਿਹਾਸ ਦੀ ਜ਼ਿੰਮੇਵਾਰੀ ਆ ਪਈ, ਕਿ ਇਹ ਪਹਿਲਾਂ ਵੀ ਭੰਨਦੇ ਆਏ ਨੇ ਹੰਕਾਰ ਵੱਡੇ ਵੱਡੇ ਹਾਕਮਾਂ ਦਾ, ਅਬਦਾਲੀ ਦਾ ਵੀ ਭੰਨਿਆ, ਔਰੰਗਜ਼ੇਬ ਦਾ ਵੀ ਭੰਨਿਆ, ਫਰੁਖਸੀਅਰ ਦਾ ਵੀ ਭੰਨਿਆ, ਜ਼ਕਰੀਆ ਖਾਨ, ਜਈਆ ਖਾਨ, ਕਿੰਨੇ ਮਤਲਬ ਇਤਿਹਾਸ 'ਚ ਹੋਏ। ਸੋ ਇਸੇ ਤਰ੍ਹਾਂ ਇਹ ਵੀ ਇਸ ਗੱਲ ਤੋਂ ਨਾ ਡਰਨ ਦੀ ਲੋੜ ਹੈ ਅਤੇ ਨਾ ਝੁਕਣ ਦੀ ਲੋੜ ਹੈ। ਸੋ ਆਓ ਤਕੜੇ ਹੋ ਕੇ ਗੁਰੂ ਸਾਹਿਬ ਤੋਂ ਪ੍ਰੇਰਨਾ ਲਈਏ, ਅਤੇ ਇਸ ਕਾਰਜ ਨੂੰ ਆਪਾਂ ਜਿਸ ਤਰ੍ਹਾਂ ਵੀ ਨਿਭਾ ਸਕਦੇ ਹਾਂ, ਜੋ ਵੀ ਕੋਈ ਜਿਸ ਰੂਪ 'ਚ ਵੀ ਹਿੱਸਾ ਪਾ ਸਕਦਾ ਉਹਦੇ ਵਾਸਤੇ ਅੱਗੇ ਆਈਏ। ਇੰਨੀਆਂ ਕੁ ਵਿਚਾਰਾਂ ਪ੍ਰਵਾਨ ਕਰਨੀਆਂ। ਹੁਣ ਆਗਿਆ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਸਾਹਿਬ ਭਾਈ ਜਮੀਰ ਸਿੰਘ ਜੀ, ਜਿਨ੍ਹਾਂ ਨੇ ਆਪਣੇ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਆਪ ਜੀ ਦੇ ਨਾਲ ਵਿਚਾਰ ਸਾਂਝੇ ਕੀਤੇ ਨੇ। ਹੁਣ ਮੈਂ ਬੇਨਤੀ ਕਰਾਂਗਾ ਅਮਰਜੀਤ ਸਿੰਘ ਜੀ ਮਲਤਾਨੀ ਹੁਣਾਂ ਨੂੰ, ਉਹ ਅੱਗੇ ਆ ਜਾਣ। ਗੁਰਦੁਆਰਾ ਸਾਹਿਬ ਸਿੰਟਾ ਕਲਾਰਾ ਤੋਂ ਭਾਈ ਸਾਹਿਬ ਜੀ ਦਾ ਮਾਨ ਸਨਮਾਨ ਕਰਨਾ ਹੈ। ਅਮਰੀਕ ਸਿੰਘ ਜੀ ਬਰਾੜ ਹੁਣਾਂ ਨੂੰ, ਮਨਜੀਤ ਸਿੰਘ ਜੀ ਬਰਾੜ ਹੁਣਾਂ ਨੂੰ ਬੇਨਤੀ ਹੈ ਕਿ ਉਹ ਆ ਜਾਣ। ਸਰਬਜੀਤ ਕੌਰ ਜੋ ਸ਼ਹੀਦ ਭਾਈ ਗੁਰਦੇਵ ਸਿੰਘ ਜੀ ਕੌਂਕੇ ਦੇ ਬੱਚੀ ਹੈ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਭਾਈ ਸਾਹਿਬ ਜੀ ਨੂੰ ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਹੁਣ ਮੈਂ ਬੇਨਤੀ ਕਰਾਂਗਾ ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ ਮੋਹਨ ਸਿੰਘ ਜੀ ਬਾਠ ਅਤੇ ਮਾਤਾ ਪਰਮਜੀਤ ਕੌਰ ਜੀ ਬਾਠ, ਉਹ ਅੱਗੇ ਆਉਣ, ਆ ਕੇ ਆਪਣਾ ਸਿਰੋਂ ਪਾਉ ਲੈਣ, ਕਿਉਂਕਿ ਬਾਠ ਪਰਿਵਾਰ ਦੀ ਇਸ ਗੁਰੂ ਘਰ ਨੂੰ ਬਹੁਤ ਹੀ ਦੇਣ ਹੈ।
ਬਹੁਤ ਸੇਵਾਵਾਂ ਉਹਨਾਂ ਨੇ ਕੀਤੀਆਂ ਨੇ। ਉਹਨਾਂ ਨੂੰ ਬੇਨਤੀ ਆ ਕਿ ਆਪਣਾ ਸਿਰੋਂ ਪਾਉ ਲੈਣ। ਗੁਰੂ ਪਿਆਰੀ ਸਾਧ ਸੰਗਤ ਜੀ, ਬੇਨਤੀ ਹੈ ਕਿ ਆਪਾਂ ਥੋੜ੍ਹਾ ਚਿਰ ਹੋਰ ਸਜੇ ਰਹੀਏ ਅਤੇ ਸਾਰਾ ਪ੍ਰੋਗਰਾਮ ਨੇਪਰੇ ਚੜ੍ਹ ਸਕਦਾ ਹੈ। ਆਪ ਜੀ ਨੂੰ ਬੇਨਤੀ ਹੈ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਆਓ ਗੁਰੂ ਪਿਆਰੇ ਸਾਧ ਸੰਗਤ ਜੀ, ਕਾਊਂਟੀ ਸੁਪਰਵਾਈਜ਼ਰ ਆਈ ਹੈ, ਉਹਨਾਂ ਨੇ 2 ਮਿੰਟ ਲਈ ਉਹਨਾਂ ਨੂੰ ਸਨਮਾਨਿਤ ਕਰਨਾ। ਉਹਨਾਂ ਤੋਂ ਬਾਅਦ ਭਾਈ ਸਾਹਿਬ ਭਾਈ ਰੇਸ਼ਮ ਸਿੰਘ ਜੀ ਆਪ ਜੀ ਦੇ ਨਾਲ ਵਿਚਾਰ ਸਾਂਝੇ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਪਾਂ ਮੈਂ ਤੁਹਾਡੇ ਤੋਂ ਮਾਫੀ ਮੰਗਦਾ ਹਾਂ ਕਿ 1 ਮਿੰਟ ਮੈਂ ਇੰਗਲਿਸ਼ ਦੇ ਵਿੱਚ ਬੋਲੂੰਗਾ ਕਿਉਂਕਿ ਕਾਊਂਟੀ ਸੁਪਰਵਾਈਜ਼ਰ ਹੁਣ ਪੰਜਾਬੀ ਸਮਝਦੇ ਨਹੀਂ। Now I would like to invite Elika from Office of Supervisor Attorley. Please come forward and present your. Yeah. Thank you. Yeah, that's okay. Yeah, if you want to say a few words. Hello, I'm Elika from the Office of Supervisor Otto Lee, Santa Clara County Supervisor Otto Lee District 3, which is this district. He could not be here today, but I'm here on his behalf to present this certificate for this to honor this joyous occasion and this grand opening, and an opportunity for people to get together and invest in their spirituality. Thank you, Erika. ਪਰਮ ਸਤਿਕਾਰਯੋਗ ਗੁਰੂ ਦੀ ਨਿੱਘੀ ਗੋਦ ਵਿੱਚ ਬਿਰਾਜਮਾਨ ਗੁਰੂ ਰੂਪੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Let me start by saying congratulations to all our community and community at large, and also want to say thank you and most welcome all of you to attend this very big day celebrations today. Most of you already know me. My name is Kulwant Gill, and I'm currently serving as a Board of Directors, Santa Clara Valley Open Space Authority. Open Space Authority is a government agency run by 7 elected directors. So, and then the mission is to conserve the environment, protect agricultures, and connect the people to natures. It is my honor to be introduce our agency's General Manager, Andrea McKenzie. She is leading the agency last 12 years, and under her leadership, the agency did a fantastic improvement, and she bring the agency to the next level of its progress. And I respectfully ask Andrea, please come to the podium and say a few words. Andrea, please. Good morning. Good afternoon. Thank you, Dr. Gill, for your long-standing public service as an elected board member of the Santa Clara Valley Open Space Authority, and for inviting me here today. It's a great honor to be here to celebrate the opening ceremony of the Gurdwara Singh Sabha Bay Area here in Milpitas. Congratulations. I'm here today to talk just a little bit about the local government agency that I have the honor to lead, the Santa Clara Valley Open Space Authority. 30 years ago, in 1993, ordinary citizens, business leaders, local elected officials, and the California legislature joined together to form a unique new public land conservation agency
whose mission it would be to balance development and growth by protecting open space, natural areas, and farmland across the valley. We operate across 1,000 square miles of this county, from San Francisco Bay in the north to the Pajaro River in the south, from the Santa Cruz Mountains on the west to the Diablo Range on the east, and including the cities of Milpitas, Santa Clara, San Jose Campbell, and Morgan Hill. We've proven ourselves over these first 30 years to be a very innovative and effective and responsible public agency, protecting over 30,000 acres of habitat, wildlife corridors, biodiverse landscapes, and working farmlands for the benefit of the public. The public supports us with parcel taxes, bringing in $12 million annually. And for every dollar that we bring in from local taxes, we've raised another $3 in outside funding for land purchases and creation of public open space preserves for the people. We also work to advance equitable access to nature by connecting the region's diverse communities to nature through our Urban Grants program. We provide funding to community-based organizations, cities, and the county to fund parks, trails, urban farms, and community gardens, and multilingual environmental education programs. We're proud of what we've accomplished, but our work is not yet finished, and much remains to be done. Nature matters, even in Silicon Valley. Nature is more than a nice to have. It's essential infrastructure for healthy lands, healthy communities, and sustainable economies, even and especially in the face of climate change and the biodiversity crisis. Our work prioritizes, as Dr. Gill said, the protection and restoration of Santa Clara Valley's irreplaceable natural and working landscapes, including the Coyote Valley, a biologically rich landscape between San Jose and Morgan Hill. It's one of the last undeveloped valley floors in the San Francisco Bay Area, an essential corridor for safe wildlife passage between the Santa Cruz Mountains and the Diablo Range. The water we drink, stored in the aquifers, underlies Coyote Valley, and Coyote Valley has some of the best soils for growing our local food. We're now doing a master plan where we hope you will get involved for the future of Coyote Valley. And there are so many more ways that you can get involved with the Open Space Authority. Please visit our website, openspaceauthority.org. Visit our open space preserves, volunteer with our Land Stewards program, participate in family-friendly events and outdoor programming, and let us know how we can be of service to the community. And I will close by saying this. Now is the time, this is the moment to ensure we are leaving a more habitable planet for our children. Thank you very much for your support of the Open Space Authority now and the future. Together we can make a profound difference. Thank you. Thank you, Andrea. Bole so Nihal. I have another very proud moment for me to introduce one of very powerful person, Santa Clara County Democratic Party's chair, Mr. Bill James. Bill is serving as a chair since 2017, and he is a very active member of Central Committee last 25 years. Under his leadership, he promoted, endorsed many local, state, and federal candidates and helped them to win the election, and majority of the candidates are already holding local, state, and federal office. I'm kindly request Bill, please come to the podium and say a few words. Thank you, Bill.
Thank you so much, Dr. Gill. Congratulations to your community. It's so heartening to be here today. It's humbling. It's a great honor to be with you. I particularly have appreciated and enjoyed seeing the young families of your community as they've come to make their offerings here today. I remember in the work that I do, and I know that you as well, how important it is that we have our mind and focus on the young people and their future. And it's a basic rule of political organizing. I promised Dr. Gill I wouldn't be partisan. It's a basic rule of organizing that you can have so much more power together. So thank you for inviting community leaders from outside the Sikh community, like myself and Andrea and others, to congratulate you and to wish you success in your Gurdwara. I'm the chair of the Democratic Party. We have almost 2 million people in Santa Clara County, more than 1 million voters. I wish every one of them would vote, but not all do. And we have over 500,000 Democrats, more than half of the voters in the county. We look forward for opportunities to partner with your community in the future, as we have in the past, to elect members of your community to be political leaders such as Dr. Gill. That's one of the ways we can show young people the power of partnerships and working together in community. So we're very mindful in the Democratic Party of the contributions, mindful and appreciative of the contributions that the Sikh community in California has made for generations in agriculture and in higher education, in the trades, in politics and as a government service, and of course in our technology sector. So thank you for all that you do as a community. I appreciate your community's commitment to community and service of others. I think those values are reflected well in any good public servant, and again, I would be happy to partner with Dr. Gill and others to make opportunities for members of the community in the future. I want to mention one last thing. Dr. Gill and others members of your community were instrumental in informing and having a charter granted by our Central Committee of a South Asian Democratic Coalition, and that provides a formal vehicle for members of the community to become involved in politics. So for young people who can hear me, you're welcome to become political leaders within our community, just as you are leaders in your Sikh community. Thank you. ਥੈਂਕ ਯੂ ਗੁਰੂ ਪਿਆਰੀ ਸਾਧ ਸੰਗਤ ਜੀ ਆਓ ਮੈਂ ਹੁਣ ਬੇਨਤੀ ਕਰਾਂ ਰੇਸ਼ਮ ਸਿੰਘ ਜੀ ਹੋਣਾ ਨੂੰ ਕੁਲਜੀਤ ਸਿੰਘ ਜੀ ਨਜਰ ਹੋਣਾ ਨੂੰ ਰਵਿੰਦਰ ਸਿੰਘ ਜੀ ਹੋਣਾ ਨੂੰ ਕਿ ਉਹ ਸਾਰੀ ਸਟਾਕਟਨ ਦੀ ਪ੍ਰਬੰਧਕ ਕਮੇਟੀ ਆ ਕੇ ਸਾਡੇ 2-3 ਗੁਰੂ ਘਰ ਨੇ ਉਹਨਾਂ ਨੂੰ ਮਾਨ ਸਨਮਾਨ ਦੇਣ ਨਜਰ ਬ੍ਰਦਰ ਨੂੰ ਬੇਨਤੀ ਹੈ ਕਿ ਉਹ ਵੀ ਆ ਜਾਣ ਹਰਬਖਸ਼ ਸਿੰਘ ਜੀ ਤੁਸੀਂ ਆ ਜਾਓ ਗੁਰਦੁਆਰਾ ਸਾਹਿਬ ਸਿਲੀਕਨ ਵੈਲੀ ਸੈਂਟਾ ਕਲਾਰਾ ਬੇਨਤੀ ਹੈ ਅਮਰਜੀਤ ਸਿੰਘ ਜੀ ਹੁਣ ਜੰਡੀ ਸਾਹਿਬ ਉੱਠ ਤੇ ਖੜ ਕੇ ਸਨਮਾਨਿਤ ਕਰ ਦਿੰਦਾ ਥੋੜਾ ਲੰਮਾ ਕਰ ਲਓ ਇਹ ਸਦਾ ਖੋਲ ਲਓ ਬੋਲੇ ਸੋ ਨਿਹਾਲ ਮੈਂ ਬੇਨਤੀ ਕਰਾਂਗਾ ਰੇਸ਼ਮ ਸਿੰਘ ਜੀ ਹੁਣਾਂ ਨੂੰ ਸਨਮਾਨ ਪੱਤਰ ਇੱਧਰ ਆ ਜਾਓ ਇੱਧਰ ਆ ਬੋਲੇ ਸੋ ਨਿਹਾਲ ਸੁਰਿੰਦਰਪਾਲ ਸਿੰਘ ਜੀ ਨਿੱਜਰ ਬ੍ਰਦਰ ਤੁਸੀਂ ਇਹਨਾਂ ਨੂੰ ਤੁਸੀਂ ਰੈਂਪੀ ਬੋਲੇ ਸੋ ਨਿਹਾਲ ਹੁਣ ਮੈਂ ਬੇਨਤੀ ਕਰਾਂ ਪ੍ਰਿਤਪਾਲ ਸਿੰਘ ਜੀ ਖਾਲਸਾ ਸੱਜਣੋ ਨਿਊ ਜਰਸੀ ਤੋਂ ਉਸ ਗੁਰੂ ਘਰ ਨੂੰ ਮਾਨ ਸਨਮਾਨ ਦੇਣਾ ਆਪਾਂ ਤੁਸੀਂ ਰੇਸ਼ਮ ਬੋਲੇ ਸੋ ਨਿਹਾਲ ਗੁਰੂ ਪਿਆਰੀ ਸਾਧ ਸੰਗਤ ਜੀ ਹੁਣ ਆਓ ਬੁਲਾਰਿਆਂ ਦਾ ਕੰਮ ਆਪਾਂ ਸ਼ੁਰੂ ਕਰੀਏ ਸੋ ਬੇਨਤੀ ਹੈ ਅਮਰ ਸਿੰਘ ਜੀ ਹੁਣਾਂ ਨੂੰ ਦਾਰਾ ਸਿੰਘ ਜੀ ਹੁਣਾਂ ਨੂੰ ਉਹ ਵੀ ਆ ਕੇ ਆਪਣੇ ਸਿਰੋਂ ਪਾਉ ਲੈ ਲੈਣ ਤੁਸੀਂ ਦੇ ਦਿਓ ਬਲਵੀਰ ਸਿੰਘ ਆ ਤੁਸੀਂ ਵੀ ਨਾਲ ਦੇ ਦਿਓ ਚਾਰੇ ਗੁਰੂ ਘਰ ਸਨਮਾਨ ਤੇ ਕਰ ਆਓ ਜੀ ਆਉਣ ਫੇਰ ਮਾਰੇ
ਪ੍ਰਭਜੋਤ ਸਿੰਘ ਦਿਓ ਬੋਲੇ ਸੋ ਨਿਹਾਲ। ਆਓ ਜੀ ਅਮਰ ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਹੁਣ ਸਭ ਤੋਂ ਪਹਿਲਾਂ ਭਾਈ ਰੇਸ਼ਮ ਸਿੰਘ ਜੀ। ਮੈਂ ਖੇਮਾ ਦਾ ਜਾਜ ਖਾਂ, ਕਿਉਂਕਿ ਵੀਰ ਬੜੇ ਲੰਮੇ ਸਮਿਆਂ ਤੋਂ ਸੇਵਾਵਾਂ ਕਰਦੇ ਨੇ। ਕੁਲਜੀਤ ਸਿੰਘ ਜੀ ਨਿੱਜਰ ਸਟਾਕਟਨ ਤੋਂ, ਇਹਨਾਂ ਨੂੰ ਪਤਾ ਹੈ, ਸੁਰਿੰਦਰ ਸਿੰਘ ਜੀ ਨਿੱਜਰ, ਕਿ ਜਦੋਂ ਇਹੋ ਜਿਹੇ ਸਟੇਜਾਂ ਦੇ ਹਾਲਾਤ ਬਣ ਜਾਂਦੇ ਸਮਾਂ ਔਖਾ ਲੱਗਦਾ। ਸੋ ਇਹਨਾਂ ਸਾਰਿਆਂ ਤੋਂ ਦੋਨੋਂ ਹੱਥ ਬੰਨ੍ਹ ਕੇ ਮੈਂ ਖੇਮਾ ਦਾ ਜਾਜ ਖਾਂ, ਸਾਡੇ ਸਤਿਕਾਰਯੋਗ ਵੀਰ ਤਰਲੋਚਨ ਸਿੰਘ ਜੀ ਨਾਲ ਬੈਠੇ ਨੇ, ਗੁਰਨਾਮ ਸਿੰਘ ਜੀ ਹੁੰਡਲ ਬੈਠੇ ਨੇ, ਇਹ ਇਕੱਲੇ ਇਕੱਲੇ ਬਹੁਤ ਚੰਗੇ ਬੁਲਾਰੇ ਨੇ। ਸੋ ਆਓ, ਜਿੱਦਾਂ ਜਿੱਦਾਂ ਸਮਾਂ ਮਿਲਦਾ ਆਪਾਂ ਇਹਨਾਂ ਨੂੰ ਸਮਾਂ ਦੇਣਾ ਹੈ। ਆਓ ਰੇਸ਼ਮ ਸਿੰਘ ਜੀ। ਸਤਿਗੁਰ ਦੇ ਹਜ਼ੂਰ ਸੱਜ ਬੈਠੇ ਗੁਰੂ ਪਿਆਰੇ ਖਾਲਸਾ ਜੀ, ਆਓ ਸਤਿਗੁਰੂ ਦੀ ਬਖਸ਼ੀ ਹੋਈ ਫਤਿਹ ਸਾਂਝੀ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਗੱਲ ਦਾ ਸਾਨੂੰ ਸਾਰਿਆਂ ਨੂੰ ਅਹਿਸਾਸ ਹੈ ਕਿ ਸਮਾਂ ਬਹੁਤ ਹੋ ਚੁੱਕਿਆ, ਪਰ ਮੈਂ ਆਪਣਾ ਸਮਾਂ ਇਹਨਾਂ ਨੂੰ 2 ਮਹੀਨੇ ਪਹਿਲਾਂ ਲਿਖਾ ਦਿੱਤਾ ਸੀ ਅਤੇ ਮੈਂ ਇਹਨਾਂ ਨੂੰ ਬੇਨਤੀ ਕੀਤੀ ਵੀ ਇਹਦੇ 'ਚ ਬਹੁਤੀ ਵੱਧ ਘੱਟ ਨਾ ਕਰੋ। ਹੁਣ ਹਾਲਾਤ ਨੂੰ ਦੇਖਦਿਆਂ ਸਾਰਿਆਂ ਨੂੰ ਮੈਂ ਚਾਹੁੰਦਾ ਕਿ ਜ਼ਰੂਰ ਉਹ ਪ੍ਰਬੰਧਕਾਂ ਨੂੰ, ਇੱਥੋਂ ਦੀ ਸੰਗਤ ਨੂੰ ਵਧਾਈ ਜਿਹੜੀ ਉਹ ਦੇਣ ਅਤੇ ਉਹਨਾਂ ਨੂੰ ਮੌਕਾ ਦਿੱਤਾ ਜਾਵੇ। ਸਭ ਤੋਂ ਪਹਿਲਾਂ ਦਾਸ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਸਮੂਹ ਪ੍ਰਬੰਧਕਾਂ ਨੂੰ, ਸਮੂਹ ਮਿਲਪੀਟਸ ਦੀ ਸੰਗਤ ਨੂੰ ਅਤੇ ਹੋਰ ਨੇੜੇ ਦੂਰੋਂ ਨੇੜੇ ਚੱਲ ਕੇ ਆਏ ਵੀਰ ਭੈਣਾਂ ਭਰਾ ਸਾਰਿਆਂ ਨੂੰ ਇਸ ਨਵੇਂ ਗੁਰੂ ਘਰ ਦੀ ਓਪਨਿੰਗ ਦੀ ਲੱਖ ਲੱਖ ਵਧਾਈ ਦੇਣਾ। ਉਹਦੇ ਨਾਲ ਹੀ 3 ਅਹਿਮ ਇਸ਼ੂ ਜਿਹੜੇ ਸੀ, ਜਿਹੜੇ ਅੱਜ ਚੱਲ ਰਹੇ ਆ ਕੌਮ ਦੇ, ਉਹਨਾਂ 'ਚ ਚਾਹੇ ਅਸੀਂ ਧਾਰਮਿਕ ਦੀ ਗੱਲ ਕਰ ਲਈਏ, ਉਹਦੇ ਨਾਲ ਹੀ ਸਾਡੇ ਜਿਹੜੇ ਸਮਾਜਿਕ ਸਰੋਕਾਰ ਨੇ ਉਹਨਾਂ ਦਾ ਬਹੁਤ ਸਾਰਾ ਪ੍ਰਭਾਵ ਜਿਹੜਾ ਉਹ ਧਰਮ 'ਤੇ ਪੈ ਰਿਹਾ। ਜਾਂ ਇਹ ਲਾ ਲਓ ਕਿ ਜਿਹੜੀਆਂ ਧਰਮ ਦੇ ਵਿੱਚ ਕਮਜ਼ੋਰੀਆਂ ਆਈਆਂ ਨੇ ਸਾਡੇ ਲੀਡਰਾਂ 'ਚ ਜਾਂ ਸਾਡੇ ਸਮਾਜ 'ਚ, ਉਹ ਸਾਡੇ ਸਮਾਜ ਨੂੰ ਕਿਵੇਂ ਪ੍ਰਭਾਵਿਤ ਕਰ ਰਹੀਆਂ ਨੇ ਅਤੇ ਰਾਜਨੀਤਿਕ ਤੌਰ 'ਤੇ ਅੱਜ ਅਸੀਂ ਕਿੱਥੇ ਖੜ੍ਹੇ ਹਾਂ। ਇਹ ਚੀਜ਼ਾਂ ਜਿਹੜੀਆਂ ਮੈਂ ਸਮਝਦਾ ਕਿ ਅੱਜ ਹਰ ਗੁਰੂ ਘਰ ਦੀ ਸਟੇਜ ਤੋਂ ਉਹਨਾਂ ਦੀ ਡਿਸਕਸ਼ਨ ਹੋਣੀ ਚਾਹੀਦੀ ਹੈ, ਤਾਂ ਕਿ ਬਹੁਤ ਸਾਰੇ ਲੋਕ ਜਿਹੜੇ ਮੀਡੀਆ ਨਾਲ ਨਹੀਂ ਜੁੜੇ ਹੋਏ, ਜਿਹੜੇ ਬਹੁਤੇ ਐਕਟਿਵ ਨਹੀਂ ਹੈਗੇ ਕਿਸੇ ਕੰਮ 'ਚ, ਉਹਨਾਂ ਨੂੰ ਇਹ ਗੱਲ ਜਿਹੜੀ ਆ ਉਹ ਪਤਾ ਲੱਗ ਸਕੇ ਕਿ ਕੌਮ ਦਾ ਆਉਣ ਵਾਲਾ ਸਮਾਂ ਜਿਹੜਾ ਜਾਂ ਕੌਮ ਦਾ ਭਵਿੱਖ ਹੈ ਉਹ ਕਿਹੋ ਜਿਹਾ ਹੋਏਗਾ। ਬਹੁਤ ਵਾਰ ਅਸੀਂ ਦੇਖਦੇ ਹਾਂ, ਸੁਣਦੇ ਹਾਂ ਕਿ ਅਸੀਂ ਆਮ ਹੀ ਕਹਿ ਦਿੰਦੇ ਹਾਂ ਜੀ ਗੁਰੂ ਘਰਾਂ ਦੇ ਵਿੱਚ ਰਾਜਨੀਤਿਕ ਗੱਲ ਨਹੀਂ ਹੋਣੀ ਚਾਹੀਦੀ। ਦਾਸ ਨੂੰ ਪਿਛਲੇ ਤਕਰੀਬਨ 40 ਸਾਲਾਂ 'ਚ 9 ਜਾਂ 10 ਕੰਟਰੀਆਂ ਵਿੱਚ ਜਾਣ ਦਾ ਸਮਾਂ ਮਿਲਿਆ, ਔਰ ਆਮ ਕਰਕੇ ਜਿਹੜਾ ਵਾਸਤਾ ਹੈ ਉਹ ਗੁਰਦੁਆਰਾ ਕਮੇਟੀਆਂ ਨਾਲ ਹੀ ਹੁੰਦਾ ਹੈ। ਹਰ ਥਾਂ 'ਤੇ ਸਾਡੇ ਧਾਰਮਿਕ ਅਤੇ ਰਾਜਨੀਤਿਕ ਇਸ਼ੂ ਜਿਹੜੇ ਆ ਉਹ ਇੰਨੇ ਭਾਰੂ ਹੁੰਦੇ ਆ ਕਿ ਨਾ ਸਾਡੀ ਅਸੀਂ ਮਰਜ਼ਾਦਾ 'ਤੇ ਕਿਤੇ ਸਹਿਮਤ ਹੁੰਦੇ ਹਾਂ। ਇੱਥੋਂ ਤੱਕ ਕਿ ਮੈਂ ਹੈਰਾਨ ਹਾਂ ਕਿ ਆਸਟ੍ਰੇਲੀਆ ਦੇ ਵਿੱਚ ਇੱਕ ਵਾਰੀ ਗਏ ਸੀ, ਉੱਥੇ ਇਸ ਗੱਲ ਤੋਂ ਰੌਲਾ ਪੈ ਗਿਆ ਕਿ ਭੋਗ ਦੇ ਉੱਤੇ ਆਨੰਦ ਸਾਹਿਬ ਦੀਆਂ 6 ਪੌੜੀਆਂ ਪੜ੍ਹਨੀਆਂ ਕਿ ਪੂਰਾ ਆਨੰਦ ਸਾਹਿਬ ਪੜ੍ਹਨਾ। ਔਰ ਉੱਥੇ 2016 ਦੇ ਵਿੱਚ ਇੱਕ ਸੈਮੀਨਾਰ ਹੋਇਆ ਵਰਲਡ ਸਿੱਖ ਕਾਨਫਰੰਸ, ਉਹਦੇ 'ਚ ਵੀ ਦਾਸ ਨੂੰ ਹਾਜ਼ਰੀ ਲਾਉਣ ਦਾ ਮੌਕਾ ਮਿਲਿਆ। ਔਰ ਕੌਮ ਦੇ ਜਿਨ੍ਹਾਂ ਨੂੰ ਅਸੀਂ ਬਹੁਤ ਵੱਡੇ ਵਿਦਵਾਨ ਮੰਨਦੇ ਹਾਂ, ਜਿਨ੍ਹਾਂ ਨੇ ਕੌਮ ਨੂੰ ਸੇਧ ਦੇਣੀ ਆ, ਬੜੀਆਂ ਕਿਤਾਬਾਂ ਵੀ ਲਿਖੀਆਂ ਉਹਨਾਂ ਨੇ ਉੱਥੇ ਸਟੇਜ 'ਤੇ ਸਵਾਲ ਕੀਤੇ ਮੈਨੂੰ ਕਿ ਕਿੱਥੇ ਲਿਖਿਆ ਬਾਣੀ 'ਚ ਕਿ ਸਿੱਖ ਲਈ ਕੇਸ ਰੱਖਣੇ ਜ਼ਰੂਰੀ ਹੈ। ਔਰ ਉਹ ਚੋਟੀ ਦੇ ਸੁਪਰੀਮ ਕੋਰਟ ਦੇ ਵਕੀਲ ਨੇ,
ਜਦੋਂ ਸਾਡੇ ਵਿਦਵਾਨ ਲੋਕ ਇਹੋ ਜਿਹਾ ਪ੍ਰਚਾਰ ਕਰਨਗੇ, ਇਹੋ ਜਿਹਾ ਮੈਸੇਜ ਜਿਹੜਾ ਉਹ ਕੌਮ ਨੂੰ ਦੇਣਗੇ, ਤਾਂ ਫਿਰ ਸਾਡੀ ਲੜਾਈ ਜਿਹੜੀ ਆ ਹੋਰ ਔਖੀ ਹੋ ਜਾਊਗੀ। ਸਭ ਤੋਂ ਵੱਡੀ ਗੱਲ ਜਿਹੜੀ ਇਸ ਵੇਲੇ ਸਾਡੇ ਸਾਹਮਣੇ ਉਹ ਇਹ ਹੈ ਕਿ ਜੇ ਗੁਰੂ ਸਾਹਿਬ ਨੇ ਕਿਹਾ ਕਿ ਰਾਜ ਬਿਨਾਂ ਨਹਿ ਧਰਮ ਚਲੇ ਹੈ, ਜਿਵੇਂ ਭਾਈ ਅਜਮੇਰ ਸਿੰਘ ਜੀ ਕਹਿ ਕੇ ਗਏ ਆ ਕਿ ਰਾਜ ਦੀ ਗੱਲ ਕਰਨ ਤੋਂ ਅਸੀਂ ਕਿਉਂ ਭੱਜਦੇ ਹਾਂ। ਸਰਦਾਰ ਸਵਰਨ ਸਿੰਘ ਇੱਕ ਲੇਖਕ ਹੋਏ ਨੇ, ਉਹਨਾਂ ਦੀ ਮੈਂ ਬੁੱਕ ਪੜ੍ਹੀ ਹੈ ਧਰਮ ਤੇ ਰਾਜਨੀਤੀ। ਉਹਨਾਂ ਨੇ ਇੱਕ ਬੜੀ ਗੱਲ ਮਜ਼ੇਦਾਰ ਕਹੀ ਹੈ ਕਿ ਜਿਹੜੇ ਛਾਤਰ ਲੋਕ ਹੁੰਦੇ ਆ, ਜਿਹੜੇ ਕੁਝ ਪ੍ਰਾਪਤ ਕਰਨਾ ਚਾਹੁੰਦੇ ਹੁੰਦੇ ਆ, ਸਿਰਫ ਉਹ ਇੱਕ ਵਕਤੀ ਤੌਰ 'ਤੇ ਜਿਹੜੀਆਂ ਪ੍ਰਾਪਤੀਆਂ ਕਰਦੇ ਆ ਉਹਨੂੰ ਹੀ ਬਹੁਤ ਵੱਡੀ ਜਿੱਤ ਸਮਝਦੇ ਆ, ਅਤੇ ਕੁਰਬਾਨੀਆਂ ਕਰਨ ਵਾਲਿਆਂ ਨੂੰ ਉਹ ਟੀਜ਼ ਕਰਦੇ ਆ ਕਿ ਨਾ ਤਾਂ ਇਹਨਾਂ ਨੇ ਆਪਣੇ ਲਈ ਕੁਛ ਬਣਾਇਆ, ਨਾ ਇਹ ਕੁਛ ਕੌਮ ਲਈ ਬਣਾ ਸਕੇ। ਸੋ ਅੱਜ ਦੇ ਹਾਲਾਤ ਜਿਹੜੇ ਸਾਡੇ ਬਿਲਕੁਲ ਐਨ ਇਨਵੇਨ ਇੱਦਾਂ ਦੇ ਹੀ ਆ। ਅਸੀਂ ਗੱਲ ਕਰਦੇ ਹਾਂ ਕਿ ਅਸੀਂ ਜੀ ਇੰਨੇ ਸਿੱਖ ਸ਼ਹੀਦ ਕਰਵਾ ਲਏ, ਆਹ ਸਾਡਾ ਨੁਕਸਾਨ ਹੋ ਗਿਆ ਸਿੱਖੀ ਦਾ, ਪਰ ਜਿਹੜਾ ਸਾਇਲੈਂਟਲੀ ਜਿਹੜਾ ਜੈਨੋਸਾਈਡ ਹੋ ਰਿਹਾ ਸਿੱਖਾਂ ਦਾ, ਉਹਦੇ ਬਾਰੇ ਕਿਸੇ ਨੂੰ ਕੋਈ ਚਿੰਤਾ ਨਹੀਂ ਹੈ। ਹਾਂ ਜੇ ਹੋਊਗਾ ਤਾਂ ਸੋਸ਼ਲ ਮੀਡੀਆ 'ਚ ਅਸੀਂ 1-1.5 ਮਿੰਟ ਉਹ ਜਿਹੜੀ ਆ ਪੋਸਟ ਪਾਈ ਹੁੰਦੀ ਉਹ ਦੇਖ ਕੇ ਤਾਂ ਘੜੀ ਦੀ ਘੜੀ ਹੋ ਸਕਦਾ ਸਾਡੇ ਮਨ ਨੂੰ ਥੋੜ੍ਹੀ ਪਰੇਸ਼ਾਨੀ ਹੁੰਦੀ ਹੋਵੇ, ਪਰ ਬਹੁਤੇ ਲੋਕਾਂ ਨੂੰ ਤਾਂ ਇਹ ਵੀ ਨਹੀਂ ਹੁੰਦੀ। ਪਰ ਜਿਹੜੀ ਗੱਲ ਦੇਖਣ ਵਾਲੀ ਹੈ ਕਿ ਧਾਰਮਿਕ ਤੌਰ 'ਤੇ ਮੈਂ ਸੋਚ ਰਿਹਾ ਸੀ ਕਿ ਸਾਡੇ ਵਖਰੇਵੇਂ ਇੰਨੇ ਕਿਉਂ ਵੱਧਦੇ ਜਾ ਰਹੇ ਆ, ਇਹਦਾ ਕਾਰਨ ਪਿੱਛੇ ਕੀ ਆ। ਇਹ ਬਹੁਤ ਵੱਡਾ ਸਬਜੈਕਟ ਹੈ ਜਿਹਦੇ 'ਤੇ ਲੰਮੀ ਡਿਬੇਟ ਹੋ ਸਕਦੀ ਹੈ, ਜਿਹੜੀ ਸਾਡੀ ਕਿਸਮਤ ਜਾਂ ਸਾਡੀ ਕੌਮ ਦੀ ਕਿਸਮਤ 'ਚ ਨਹੀਂ ਆਈ। ਡਿਬੇਟ ਕਰਨ ਨੂੰ ਅਸੀਂ ਲੜਾਈ ਸਮਝਦੇ ਹਾਂ। ਜੇ ਸਾਡੇ ਕੋਲ ਇੰਨੀ ਕੁ ਵਿਦਵਤਾ ਹੈਗੀ ਹੈ, ਇੰਨੇ ਵਿਦਵਾਨ ਹੈਗੇ ਆ, ਤਾਂ ਸੰਗਤ ਸਾਡੀ ਇੰਨੀ ਜ਼ਿਆਦਾ ਸੁਚੇਤ ਹੋ ਚੁੱਕੀ ਹੈ, ਉਹ ਡਿਸਾਈਡ ਕਰ ਸਕਦੀ ਹੈ ਕਿ ਜਿਹੜਾ ਬੁਲਾਰਾ ਬੋਲ ਕੇ ਗਿਆ ਉਹਦੇ 'ਚ ਅਸਲ 'ਚ ਕਿੰਨੀ ਕੁ ਸੱਚਾਈ ਸੀਗੀ। ਇੰਨੀ ਕੁ ਬੁੱਧੀ ਜਿਹੜੀ ਹੈ ਪਰਮਾਤਮਾ ਨੇ ਹਰ ਸਿੱਖ ਨੂੰ ਦਿੱਤੀ ਹੈ। ਪਰ ਹੁੰਦਾ ਕੀ ਹੈ ਕਿ ਅਸੀਂ ਹਰ ਗੱਲ ਦੇ ਉੱਤੇ ਕਿਸੇ ਵੀ ਗੁਰੂ ਘਰ 'ਚ ਚਲੇ ਜਾਈਏ, ਮੈਂ ਪਿਛਲੇ ਤਕਰੀਬਨ 39 ਸਾਲ ਤੋਂ ਗੁਰੂ ਘਰਾਂ ਦੇ ਵਿੱਚ ਕਿਤੇ ਨਾ ਕਿਤੇ ਕਿਸੇ ਢੰਗ ਨਾਲ ਇਨਵੋਲਵ ਰਿਹਾ, ਅਤੇ ਲੜਾਈ ਦਾ ਵੱਡਾ ਕਾਰਨ ਸਾਡਾ ਇਹ ਹੀ ਹੈ, ਸਾਡੀ ਕੋਈ ਵਿਚਾਰਧਾਰਕ ਕੋਈ ਵਖਰੇਵਾਂ ਨਹੀਂ ਹੈ। ਅਸੀਂ ਇੱਕ ਗੁਰੂ ਨੂੰ ਮੰਨਦੇ ਹਾਂ, ਇੱਕ ਗ੍ਰੰਥ ਨੂੰ ਮੰਨਦੇ ਹਾਂ, ਇੱਕੋ ਸਾਡੇ ਨਿਸ਼ਾਨ ਸਾਹਿਬ ਹੈ, ਸਾਰਾ ਕੁਛ ਇੱਕ ਹੈ, ਸਾਡੀ ਸੋਚ ਇੱਕ ਹੈ, ਗੁਰੂ ਦਾ ਮੈਸੇਜ ਇੱਕ ਹੈ। ਫਿਰ ਵਖਰੇਵਾਂ ਕਿੱਥੇ ਆ? ਵਖਰੇਵਾਂ ਸਾਡੇ ਅੰਦਰ ਹੈ, ਜਿਹੜਾ ਸਾਡੇ ਅੰਦਰ ਹੰਕਾਰ ਬੈਠਾ ਹੋਇਆ, ਉਹ ਨਹੀਂ ਸਾਨੂੰ ਕਿਤੇ ਟਿਕਣ ਦਿੰਦਾ। ਮੈਂ ਸਮਝਦਾ ਜੇ ਮੈਂ $500 ਗੁਰੂ ਘਰ ਨੂੰ ਦੇ ਤਾ ਅਤੇ ਇਹਦਾ ਮਤਲਬ ਇਹ ਹੈ ਕਿ ਗੁਰੂ ਘਰ 'ਤੇ ਮੇਰਾ ਬਾਕੀਆਂ ਨਾਲੋਂ ਵੱਧ ਹੱਕ ਹੈ। ਇਹ ਪਿਛਲੇ 38-39 ਸਾਲਾਂ ਤੋਂ ਅਸੀਂ ਦੇਖਦੇ ਆ ਰਹੇ ਹਾਂ। ਜਿਹੜੇ ਸਿੰਘਾਂ ਨੇ ਮੇਰੇ ਨਾਲ ਰਹਿ ਕੇ ਸੇਵਾ ਕੀਤੀ ਆ, ਉਹ ਬਹੁਤ ਚੰਗੀ ਤਰ੍ਹਾਂ ਸਮਝਦੇ ਆ। ਔਰ ਦੂਜੀ ਗੱਲ ਅਸੀਂ ਆਮ ਕਰਕੇ ਕਹਿੰਦੇ ਹਾਂ ਕਿ ਗੁਰੂ ਘਰਾਂ 'ਚ ਲੜਾਈਆਂ ਦਾ ਕੀ ਕਾਰਨ ਹੈ। ਲੜਾਈਆਂ ਦਾ ਕਾਰਨ ਅਸੀਂ ਆਮ ਜਾਣੀ ਜਿਹਦਾ ਸਧਾਰਨ ਸਿੱਖ ਕਹਿ ਦਿੰਦਾ ਹੈ ਕਿ ਇੱਥੇ ਜੀ ਪੈਸੇ ਦਾ ਰੌਲਾ ਹੈ, ਪਰ ਮੈਂ ਇਸ ਗੱਲ ਨਾਲ ਸਹਿਮਤ ਨਹੀਂ ਹੈ। ਗੁਰੂ ਘਰਾਂ 'ਚ ਕੋਈ ਪੈਸੇ ਦਾ ਰੌਲਾ ਨਹੀਂ ਹੈ। ਜੇ ਉਹੀ ਲੋਕ ਭਾਰੂ ਨੇ ਗੁਰਦੁਆਰਿਆਂ ਦੇ ਵਿੱਚ ਅੱਜ ਦੀ ਤਰੀਕ 'ਚ ਜਿਨ੍ਹਾਂ ਦੇ ਕੋਲ ਪੈਸਾ, ਜੇ ਪੈਸੇ ਦੀ ਲੜਾਈ ਹੋਵੇ ਤਾਂ ਗਰੀਬ ਲੋਕਾਂ ਨੂੰ ਉੱਥੇ ਜਾ ਕੇ ਲੜਨਾ ਚਾਹੀਦਾ, ਜਾਂ ਜਿਹੜੇ ਬੰਦਿਆਂ ਦੇ ਕੰਮ ਕਾਰ ਵਧੀਆ ਨੇ ਉਹ ਜਾ ਕੇ ਉੱਥੇ ਲੜਨ, ਪਰ ਉਹ ਨਹੀਂ ਲੜਦੇ। ਪੈਸੇ ਵਾਲਾ ਬੰਦਾ ਹੀ ਲੜਦਾ। ਤੁਹਾਡੇ ਆਲੇ ਦੁਆਲੇ 10 ਗੁਰਦੁਆਰੇ ਝਾਤੀ ਮਾਰ ਕੇ ਦੇਖ ਲਓ, ਉੱਥੇ ਹਰ ਗੱਲ ਦੇ ਉੱਤੇ ਇਸੇ ਗੱਲ ਦੀ ਲੜਾਈ ਹੈ ਕਿ ਕੰਟਰੋਲ ਕਿਹਦਾ ਰਹਿਣਾ ਚਾਹੀਦਾ। ਚਾਹੇ ਉਹਦੀ ਆਪਣੇ ਮਨ ਦੀ ਕਾਢ ਹੋਵੇ, ਚਾਹੇ ਉਹ ਏਜੰਸੀਆਂ ਨਾਲ ਕਿਤੇ ਉਹਦੀ ਗਿਟਮਿਟ ਹੋਵੇ, ਜਾਂ ਕੋਈ ਵੀ ਕਾਰਨ ਹੋ ਸਕਦਾ, ਪਰ ਉਹਦੇ ਪਿੱਛੇ ਲੜਾਈ ਦਾ ਕਾਰਨ ਇਹੀ ਹੈ ਕਿ ਕੰਟਰੋਲ ਸਾਡਾ ਹੋਣਾ ਚਾਹੀਦਾ। ਹੁਣ ਬਹੁਤ ਸਾਰੇ ਗੁਰੂ ਘਰਾਂ ਦੇ ਵਿੱਚ ਮੈਂ ਦੇਖਣਾ, ਬੜਾ ਲੰਮੇ ਸਮੇਂ ਤੋਂ ਘੁੰਮ ਫਿਰ ਕੇ ਦੇਖ ਰਹੇ ਹਾਂ ਕਿ ਅਸੀਂ ਕਹਿੰਦੇ ਸਾਡਾ ਨਿਸ਼ਾਨ ਸਾਹਿਬ ਇੱਕ ਹੈ। ਹੁਣ ਗੁਰੂ ਘਰਾਂ ਦੇ ਵਿੱਚ ਕੇਸਰੀ ਨਿਸ਼ਾਨ ਸਾਹਿਬ ਵੀ ਲੱਗਿਆ ਹੋਇਆ, ਗੁਰੂ ਘਰਾਂ ਦੇ ਵਿੱਚ ਨੀਲਾ ਨਿਸ਼ਾਨ ਸਾਹਿਬ ਵੀ ਲੱਗਿਆ ਹੋਇਆ। ਔਰ ਇੱਕ ਗੱਲ ਜਿਹੜੀ ਤੁਸੀਂ ਕਦੇ ਵੀ ਨਹੀਂ ਸੁਣੀ ਹੋਣੀ ਕਿ ਗੁਰੂ ਘਰਾਂ ਦੇ ਵਿੱਚ ਚਿੱਟੇ ਨਿਸ਼ਾਨ ਸਾਹਿਬ ਵੀ ਲੱਗੇ ਹੋਏ ਆ। ਕੀ ਇਹ ਸਾਡੀ ਲੜਾਈ ਦਾ ਕਾਰਨ ਹੈ? ਨਹੀਂ, ਇਹ ਕਾਰਨ ਹੈ ਕਿ ਜਿਨ੍ਹਾਂ ਨੇ ਲਿਆ ਕੇ ਉਹ ਨਿਸ਼ਾਨ ਸਾਹਿਬ ਲਾਏ, ਜਿਹੜੇ ਪੰਥ 'ਚ ਪ੍ਰਵਾਨਿਤ ਵੀ ਨਹੀਂ ਸੀਗੇ, ਉਹ ਲੜਾਈ ਦਾ ਕਾਰਨ ਹੈ। ਸੋ ਸਾਡੀ ਲੜਾਈ ਜਿਹੜੀ ਹੈ, ਜੇ ਧਾਰਮਿਕ ਤੌਰ 'ਤੇ ਅਸੀਂ ਦੇਖੀਏ, ਜੇ ਸਾਡੀ ਲੜਾਈ ਇਹ ਹੈ ਕਿ ਧਰਮ ਦੇ ਉੱਤੇ ਸਿੱਖਾਂ ਦਾ ਕੰਟਰੋਲ ਹੋਣਾ ਚਾਹੀਦਾ। ਗੁਰੂ ਘਰਾਂ ਦੇ ਵਿੱਚ ਜਿਹੜੇ ਸਿੱਖ ਗੁਰੂ ਦੇ ਭੋਜ ਰਹਿਣ ਵਾਲੇ ਆ, ਉਹਨਾਂ ਦਾ ਕੰਟਰੋਲ ਹੋਣਾ ਚਾਹੀਦਾ। ਜੇ ਉਹ ਚਲਾਉਣ, ਕੰਟਰੋਲ ਤਾਂ ਇੱਕ ਬਹੁਤ ਮੈਂ ਸਮਝਦਾ ਕੋਈ ਸਹੀ ਲਫ਼ਜ਼ ਨਹੀਂ ਹੈ ਇਹਦੇ ਵਾਸਤੇ, ਜਿਹੜੀ ਸੇਵਾ ਜਿਹੜੀ ਆ ਉਹ ਲੋਕ ਨਿਭਾਉਣ ਜਿਹੜੇ ਗੁਰੂ ਦੇ ਭੋਜ ਰਹਿਣ ਵਾਲੇ ਲੋਕ ਨੇ। ਜਿਹੜੇ ਕੋਈ ਇੱਕ ਬੰਦਾ ਉਹਨਾਂ ਨੂੰ ਬਾਹਰ ਤੁਰੇ ਜਾਂਦੇ ਨੂੰ ਕਹਿ ਦੇ ਕਿ ਭਾਈ ਸਾਹਿਬ ਜੀ ਤੁਸੀਂ ਆਹ ਕੰਮ ਜਿਹੜਾ ਆ ਇਸ ਸਿਧਾਂਤ ਮੁਤਾਬਕ ਸਹੀ ਨਹੀਂ ਕੀਤਾ, ਅਤੇ ਉਸੇ ਵੇਲੇ ਆ ਕੇ ਸੰਗ 'ਚ ਹੱਥ ਜੋੜ ਕੇ ਕਹੇ ਕਿ ਭਾਈ ਸਾਹਿਬ ਜੀ ਮੈਂ ਇਸ ਸੇਵਾ ਦੇ ਕਾਬਿਲ ਨਹੀਂ ਹੈਗਾ, ਮੈਨੂੰ ਛੁੱਟੀ ਦਿਓ।
ਪਰ ਅਸੀਂ ਤਾਂ 10-10 ਸਾਲ 20-20 ਸਾਲ ਕੇਸਾਂ 'ਚ ਕੋਰਟਾਂ ਦੇ ਵਿੱਚ 5-5 ਲੱਖ 10-10 ਲੱਖ ਜਿਹੜਾ ਉਹ ਲਾ ਦਿੰਦੇ ਆ। ਕੀ ਉਹ ਸਾਡੀ ਪੈਸੇ ਦੀ ਲੜਾਈ ਆ? ਨਹੀਂ, ਉਹ ਸਿਰਫ ਕੰਟਰੋਲ ਦੀ। ਇੱਥੇ ਇੱਕ ਗੱਲ ਜਿਹੜੀ ਆ, ਮੈਂ ਭਗਤ ਕਬੀਰ ਜੀ ਦਾ ਇੱਕ ਸ਼ਬਦ ਪੜ੍ਹ ਰਿਹਾ ਸੀ, ਉਹਦੇ ਤੋਂ ਅਸੀਂ, ਜੇ ਤੁਸੀਂ ਜਾ ਕੇ ਆਪ ਉਹਨੂੰ ਜਾਓਗੇ ਭਗਤ ਕਬੀਰ ਜੀ ਦੇ ਸ਼ਲੋਕਾਂ 'ਚ ਉਹਦਾ ਵਿਆਖਿਆ ਪੜ੍ਹੋਗੇ ਤਾਂ ਤੁਹਾਨੂੰ ਸਾਰੀ ਗੱਲ ਸਮਝ ਆ ਜਾਊਗੀ ਕਿ ਸਿੱਖਾਂ ਦੇ ਅੰਦਰ ਧਰਮ ਦੀ ਲੜਾਈ ਜਿਹੜੀ ਆ ਉਹ ਕੀ ਹੈ। ਤੇ ਭਗਤ ਕਬੀਰ ਜੀ ਕਹਿੰਦੇ ਨੇ ਕਿ ਝਗੜਾ ਏਕ ਨਵੇਰੋ ਰਾਮ, ਜੋ ਤੁਮ ਆਪਣੇ ਜਨ ਸਿਉ ਕਾਮ। ਇਹ ਮਨ ਵੱਡਾ ਕਿ ਜਾਂ ਸਿਉ ਮਨ ਮਾਨਿਆ, ਰਾਮ ਵੱਡਾ ਕਿ ਰਾਮੇ ਜਾਣਿਆ, ਬ੍ਰਹਮਾ ਵੱਡਾ ਕਿ ਜਾਸ ਪਾਇਆ, ਵੇਦ ਵੱਡਾ ਕਿ ਜਹਾਂ ਤੇ ਆਇਆ। ਕਹ ਕਬੀਰ ਹੋਂ ਭਇਆ ਉਦਾਸ, ਤੀਰਥ ਵੱਡਾ ਕਿ ਹਰ ਕਾ ਦਾਸ। ਇਹ ਸਾਰੀ ਗੱਲ ਕਲੀਅਰ ਕਰਤੀ ਕਬੀਰ ਸਾਹਿਬ ਨੇ। ਪਰ ਅਸੀਂ ਅੱਜ ਵੀ ਉਸੇ ਉਲਝਣ 'ਚ ਹਾਂ ਵੀ ਅਸੀਂ ਉਹ ਫਲਾਣੇ ਧਾਰਮਿਕ ਸਥਾਨ ਨੂੰ ਨਹੀਂ ਮੰਨਦੇ, ਅਸੀਂ ਉਹ ਫਲਾਣੀ ਚੀਜ਼ ਨੂੰ ਨਹੀਂ ਮੰਨਦੇ, ਫਲਾਣੀ ਮਰਿਆਦਾ। ਹੁਣ ਮੇਰੇ ਵਰਗੇ ਨੇ ਕਦੀ ਉੱਠ ਕੇ ਸਵੇਰੇ ਪੂਰਾ ਜਪਜੀ ਸਾਹਿਬ ਨਹੀਂ ਪੜ੍ਹਨਾ, ਪਰ ਰੌਲਾ ਕਿੱਥੇ ਪਾਉਣਾ? ਦੇਖੋ ਜੀ 5 ਬਾਣੀਆਂ ਆ, 7 ਬਾਣੀਆਂ ਆ, ਕਿੰਨੀਆਂ ਬਾਣੀਆਂ ਆ। ਇੰਡੀਵਿਜੂਅਲ ਤੌਰ 'ਤੇ ਦੇਖੋ ਜਿਹੜੀ ਸਾਡੀ ਸਿੱਖ ਰਹਿਤ ਮਰਜ਼ਾਦਾ, ਜਿਹਦਾ ਭਾਈ ਸਾਹਿਬ ਨੇ ਅਨਾਊਂਸ ਕੀਤਾ ਸੀ ਵੀ ਅਸੀਂ ਇੱਥੇ ਅਕਾਲ ਤਖਤ ਸਾਹਿਬ ਦੀ ਰਹਿਤ ਮਰਜ਼ਾਦਾ ਜਿਹੜੀ ਲਾਗੂ ਕਰਾਂਗੇ। ਰਹਿਤ ਮਰਜ਼ਾਦਾ ਦੇ ਵਿੱਚ ਉਹਨਾਂ ਨੇ ਲਿਖਤਾ ਵੀ 3 ਬਾਣੀਆਂ ਸਵੇਰੇ 2 ਸ਼ਾਮੀ। ਮੇਰੀ ਸਹਿਮਤੀ ਭਾਵੇਂ ਲੱਖ ਵਾਰੀ ਨਾ ਹੋਵੇ ਇਸ ਗੱਲ ਨਾਲ, ਠੀਕ ਹੈ ਜੀ, ਪਰ ਮੈਂ ਇਸ ਗੱਲ 'ਤੇ ਆ ਕੇ ਗੁਰਦੁਆਰੇ 'ਚ ਰੌਲਾ ਨਹੀਂ ਪਾਊਂਗਾ ਕਿ ਨਹੀਂ ਜੀ ਇਹ ਤੁਸੀਂ ਕਿੱਦਾਂ ਕਹਿਤਾ ਵੀ ਇੱਥੇ 3 ਬਾਣੀਆਂ। ਜੇ ਮੈਂ 5 ਪੜ੍ਹਦਾ, ਜੇ ਮੈਂ ਪੂਰੀ 5 ਗ੍ਰੰਥੀ ਪੜ੍ਹਦਾ, ਮੈਨੂੰ ਕੋਈ ਰੋਕਣ ਆਇਆ ਕਦੀ? ਨਹੀਂ। ਪਰ ਅਸੀਂ ਉਹ ਗੱਲ ਜਿਹੜੀ ਆ ਦੂਜਿਆਂ 'ਤੇ ਜਦੋਂ ਲਾਗੂ ਕਰਦੇ ਹਾਂ, ਉਹ ਸਾਰਾ ਕੁਝ ਸਾਡੇ ਤਖਤਾਂ ਨੇ ਤੈਅ ਕੀਤਾ ਹੋਇਆ। ਮਤਲਬ ਕਿ ਅਸੀਂ ਹਰ ਗੱਲ ਦੇ ਉੱਤੇ ਕਿਉਂ ਝਗੜਾ ਖੜਾ ਕਰਦੇ ਹਾਂ? ਇਸ ਕਰਕੇ ਇੱਕ ਪਾਸੇ ਤਾਂ ਸਾਡੀ ਜਿਹੜੀ ਅਸਲ ਲੜਾਈ ਹੈ ਉਹ ਸਾਡੀ ਦੁਸ਼ਮਣੀ ਦੇ ਨਾਲ ਹੈ ਕਿ ਉਹ ਸਾਨੂੰ ਹਰ ਹੀਲੇ ਧਰਮ ਨਾਲੋਂ ਤੋੜ ਕੇ ਆਪਣੇ ਧਰਮ ਦੇ ਵਿੱਚ ਜਜ਼ਬ ਕਰਨਾ ਚਾਹੁੰਦਾ ਹੈ, ਅਤੇ ਦੂਜੇ ਪਾਸੇ ਅਸੀਂ ਆਪੇ ਹੀ ਆਪਣੇ ਧਰਮ ਦੀ ਲੜਾਈ ਖੜੀ ਕਰਕੇ ਅਤੇ ਆਪਸ ਵਿੱਚ ਇੱਕ ਦੂਜੇ ਦੀਆਂ ਪੱਗਾਂ ਲਾਉਣ 'ਤੇ ਤੁਲੇ ਹੋਏ ਹਾਂ। ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਸਿੱਖ ਨੂੰ ਆਪਣਾ ਸੈਲਫ ਐਨਾਲਿਸਿਸ ਕਰਨਾ ਬਹੁਤ ਜ਼ਰੂਰੀ ਆ। ਮੈਂ ਜ਼ਿੰਦਗੀ 'ਚ ਇੱਕ ਵਾਰੀ ਗੁਰਦੁਆਰਾ ਕਮੇਟੀ 'ਚ ਆਇਆ, 3 ਮਹੀਨਿਆਂ ਬਾਅਦ ਮੈਂ ਹੱਥ ਜੋੜਤੇ ਉਹਨਾਂ ਨੂੰ ਕਿ ਭਾਈ ਸਾਹਿਬ ਜੀ ਇਹ ਸੇਵਾ ਮੇਰੇ ਤੋਂ ਨਹੀਂ ਹੋ ਸਕਦੀ। ਇਹ ਗੁਰੂ ਘਰਾਂ ਦੀ ਸੇਵਾ ਜਿਹੜੀ ਅਸੀਂ ਘਰ ਬਹੁਤ ਵਾਰੀ ਗੱਲ ਕਰਦੇ ਹਾਂ ਕਿ ਜਿਵੇਂ ਹੋਠੀ ਸਾਹਿਬ ਹੈ, ਇਹਦਾ 24 ਆਵਰ ਸਰਵਿਸ ਦਿੰਦੇ ਆ, ਪਰ ਮੈਂ ਇਸ ਗੱਲ ਤੋਂ ਹੈਰਾਨ ਹੋਣਾ ਕਿ ਜੇ ਤੁਹਾਨੂੰ ਇੱਕ ਦਿਨ ਤੁਸੀਂ ਆਪਣਾ ਕੰਮ ਨਹੀਂ ਕਰਦੇ ਤਾਂ ਤੁਸੀਂ ਲੇਖਾ ਜੋਖਾ ਕਰਨ ਲੱਗ ਜਾਂਦੇ ਕਿ ਮੇਰਾ ਇੰਨਾ ਨੁਕਸਾਨ ਹੋ ਗਿਆ। ਪਰ ਜਿਹੜੇ ਬੰਦੇ ਰੋਜ਼ ਸਾਰਾ ਕੰਮ ਛੱਡ ਕੇ ਆਪਣਾ ਘਰ-ਬਾਰ ਦਾ ਉਹ ਆ ਕੇ ਗੁਰੂ ਘਰ ਸੇਵਾ ਕਰਦੇ ਨੇ, ਸਾਨੂੰ ਉਹਨਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਨਾ ਕਿ ਉਹਨਾਂ 'ਤੇ ਕਿੰਤੂ ਖੜਾ ਕਰਨਾ ਚਾਹੀਦਾ ਕਿ ਇੱਥੇ ਤੱਪੜ ਕੇ ਉਹਨੂੰ ਵੇਸ਼ਿਆ ਜੀ, ਅੱਜ ਸਫਾਈ ਨਹੀਂ ਹੋਈ ਜੀ, ਅੱਜ ਲੰਗਰ ਵਧੀਆ ਨਹੀਂ ਬਣਿਆ ਜੀ, ਲੰਗਰ 'ਚ ਕੀ ਬਣਿਆ ਜੀ, ਮੈਨੂੰ ਕੀ ਆ ਜੀ। ਅਸੀਂ ਘਰੇ ਬੈਠੇ ਫੋਨ ਕਰਕੇ ਪੁੱਛਦੇ ਹਾਂ ਕਿ ਅੱਜ ਲੰਗਰ 'ਚ ਕੀ ਬਣਿਆ। ਸੋ ਜਿਹੜੀ ਅਸਲ ਲੜਾਈ ਜਿਹੜੀ ਰਾਜਨੀਤੀ ਦੀ, ਮੈਂ 2 ਮਿੰਟ ਹੋਰ ਲੈਣੇ ਤੁਹਾਡੇ, ਕਿ ਜਿੱਥੇ ਅੱਜ ਸਾਡੀ ਰਾਜਨੀਤਿਕ ਲੜਾਈ ਖੜੀ ਹੈ ਉਹਦੇ 'ਤੇ ਧਿਆਨ ਦੇਣਾ ਬਹੁਤ ਜ਼ਰੂਰੀ ਹੈ। ਜੋ ਕੁਛ ਹੋ ਰਿਹਾ ਅਸੀਂ ਸੋਸ਼ਲ ਮੀਡੀਆ 'ਚ ਸਾਰੇ ਹੀ ਦੇਖ ਰਹੇ ਹਾਂ, ਚਾਹੇ ਉਹ ਪਹਿਲਾਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਣਾ ਦੀ ਗੱਲ ਸੀ, ਚਾਹੇ ਉਹਨਾਂ ਤੋਂ ਬਾਅਦ ਸਿਵੇਂ ਸਿੰਘ ਮਾਨ ਦੀ ਗੱਲ ਸੀ, ਚਾਹੇ ਅੱਜ ਭਾਈ ਅਮਰਤਪਾਲ ਸਿੰਘ ਉਹਨਾਂ ਦੀ ਗੱਲ ਹੈ। ਲੜਾਈ ਸਿਰਫ ਇਹ ਆ ਕਿ ਸਾਡਾ ਦੁਸ਼ਮਣ ਨਹੀਂ ਚਾਹੁੰਦਾ ਕਿ ਅਸੀਂ ਪੋਲੀਟੀਕਲੀ ਸਟਰੋਂਗ ਹੋਈਏ। ਉਹਨਾਂ ਨੇ ਸੰਤਾਂ 'ਤੇ ਵੀ, ਮੈਂ ਕਈ ਵਾਰੀ ਗੱਲ ਕਰਨਾ ਕਿ ਭਾਈ ਰਾਮ ਸਿੰਘ ਜੀ ਜਿਨ੍ਹਾਂ ਨੂੰ ਕੂਕੇ ਵੀ ਕਿਹਾ ਜਾਂਦਾ ਹੈ, ਉਹਨਾਂ ਤੋਂ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ, ਸਮੇਂ ਦੀਆਂ ਸਰਕਾਰਾਂ ਦੀ ਸੋਚ ਜਾਂ ਉਹਨਾਂ ਦੀ ਖੇਡ ਇਹੀ ਰਹੀ ਹੈ ਡੇ 1 ਤੋਂ। ਪਹਿਲਾਂ ਬੰਦਾ ਸਿੰਘ ਬਹਾਦਰ 'ਤੇ ਇਲਜ਼ਾਮ ਇਹ ਲਾਇਆ ਗਿਆ ਏਜੰਸੀਆਂ ਵੱਲੋਂ, ਸਮੇਂ ਦੀਆਂ ਵੱਲੋਂ, ਕਿ ਉਹ ਇਸ ਕਰਕੇ ਉਹਦਾ ਅੰਤ ਮਾੜਾ ਹੋਇਆ ਕਿ ਗੁਰੂ ਸਾਹਿਬ ਨੇ ਉਹਨੂੰ ਕਿਹਾ ਸੀ ਵਿਆਹ ਨਾ ਕਰਾਈ, ਉਹਨੇ ਵਿਆਹ ਕਰਾ ਲਿਆ। ਕਿੱਡੀ ਬੇਹੂਦਾ ਗੱਲ ਹੈ। ਫਿਰ ਉਹ ਤੋਂ ਬਾਅਦ ਜੀ ਉਹ ਆਪਣੇ ਆਪ ਨੂੰ ਗੁਰੂ ਕਹਾਉਣ ਲੱਗੇ ਬੰਦਾ ਸਿੰਘ ਬਹਾਦਰ। ਕਿਹੜਾ ਇਤਿਹਾਸਕ ਤੱਥ ਆ ਤੁਹਾਡੇ ਕੋਲ ਜੇ ਕੋਈ ਬੰਦਾ ਸਿੰਘ ਬਹਾਦਰ ਨੇ ਆਪਣੇ ਆਪ ਨੂੰ ਗੁਰੂ ਕਹਾਇਆ? ਜਿਹੜਾ ਬੰਦਾ 4 ਸਾਲ ਦੇ ਬੱਚੇ ਦਾ ਕਾਲਜਾ ਕਢਵਾ ਕੇ ਆਪਣੇ ਮੂੰਹ 'ਚ ਪਵਾ ਸਕਦਾ ਹੈ, ਉਹ ਬੰਦਾ ਗੁਰੂ ਨੂੰ ਕਹੂਗਾ ਮੈਂ ਤੇਰੀ ਬਰਾਬਰੀ ਕਰਨੀ ਆ? ਨਹੀਂ। ਪਰ ਬਦਨਾਮ ਕਰਨ ਵਾਲੀਆਂ ਜਿਹੜੀਆਂ ਏਜੰਸੀਆਂ ਨੇ ਉਹਨਾਂ ਨੇ ਕੋਈ ਛੱਡਿਆ ਨਹੀਂ। ਉਹ ਤੋਂ ਬਾਅਦ ਆ ਗਏ ਭਾਈ ਰਾਮ ਸਿੰਘ ਜੀ, ਸੇਮ ਹੀ ਇਲਜ਼ਾਮ ਉਹਨਾਂ 'ਤੇ ਲੱਗਿਆ ਕਿ ਭਾਈ ਰਾਮ ਸਿੰਘ ਜੀ ਆਪਣੇ ਆਪ ਨੂੰ ਗੁਰੂ ਕਹਾਉਣ ਲੱਗ ਗਏ ਸੀ, ਇਸ ਕਰਕੇ ਉਹਨਾਂ ਦਾ ਅੰਤ ਮਾੜਾ ਹੋਇਆ। ਉਹੀ ਗੱਲ ਜਿਹੜੀ ਜੇ 84 ਦੇ ਬੰਦੇ ਜਿਹੜੇ ਉਸ ਵੇਲੇ ਦੇ ਕੋਈ ਮੇਰੇ ਨਾਲ ਸਿੰਘ ਜਿਹੜੇ ਆ ਉਹ ਹੋਣਗੇ ਤਾਂ ਉਹਨਾਂ ਨੂੰ ਪਤਾ ਹੈ ਕਿ ਇਹੀ ਇਲਜ਼ਾਮ ਜਿਹੜਾ ਉਹ ਸੰਤ ਜਰਨੈਲ ਸਿੰਘ ਭਿੰਡਰਾਣੇ 'ਤੇ ਲਾਇਆ ਗਿਆ ਸੀ ਕਿ ਉਹ ਜੀ ਆਪਣੇ ਆਪ ਨੂੰ 11ਵੇਂ ਗੁਰੂ ਕਹਾਉਣ ਲੱਗ ਗਏ ਸੀ। ਕਿੰਨਾ ਕੁ ਏਜੰਸੀਆਂ ਨੇ ਬਦਨਾਮ ਕੀਤਾ ਜੀ, ਉਹਨਾਂ ਨੇ ਆਹ ਕਰਤਾ ਸੀ। ਇੱਕ ਤੁਹਾਡੇ ਗੁਰੂ ਨੇ ਸਿਧਾਂਤ ਤੁਹਾਨੂੰ ਦਿੱਤਾ ਹੋਇਆ ਕਿ ਤੁਸੀਂ ਆਪਣੇ ਗਾਤਰੇ 'ਚ ਕਿਰਪਾਨ ਰੱਖਣੀ ਆ,
ਹਥਿਆਰ ਤੋਂ ਬਿਨਾਂ ਸਿੱਖ ਨਹੀਂ ਹੋ ਸਕਦਾ। ਬਿਨਾਂ ਸ਼ਸਤਰ ਕੇਸਨ ਨਰਗ ਭੇਟ ਜਾਣੋ। ਬਈ ਜੇ ਹਥਿਆਰ ਨਹੀਂ ਤੁਹਾਡੇ ਕੋਲ, ਜੇ ਤੁਹਾਡੇ ਕੇਸ ਨਹੀਂ ਰੱਖੇ ਹੋਏ, ਤੇ ਜਿਹੜਾ ਸਿੱਖ ਆ ਉਹ ਭੇਟ ਦੀ ਨਿਆਈ ਆ। ਇਹ ਰਹਿਤਨਾਮਿਆਂ ਦੇ ਵਿੱਚ ਲਿਖਿਆ ਹੋਇਆ। ਪਰ ਹੁਣ ਜੇ ਅਸੀਂ ਇਹ ਗੱਲ ਕਰਦੇ ਹਾਂ ਤਾਂ ਅੱਜ ਦੀ ਤਰੀਕ ਦੇ ਵਿੱਚ ਗੁਰਦੁਆਰਿਆਂ 'ਚ ਬੈਠ ਕੇ ਮੈਂ ਦੇਖਿਆ ਲੋਕੀ ਪ੍ਰਚਾਰ ਕਰਦੇ ਨੇ ਕਿ ਉਹ ਸਮਾਂ ਹੋਰ ਸੀ, ਅੱਜ ਸਮਾਂ ਹੋਰ ਹੈ ਜੀ। ਅੱਜ ਕਿਰਪਾਨ ਦੀ ਕੋਈ ਵੈਲਿਊ ਨਹੀਂ ਹੈ। ਗੁਰੂ ਘਰਾਂ 'ਚ ਬੈਠ ਕੇ ਗੱਲਾਂ ਕਰਦੇ ਨੇ, ਪਰ ਉਹ ਗੱਲਾਂ ਜਿਹੜੀਆਂ ਉਹ ਸਿਰਫ ਇਹ ਨਹੀਂ ਕਿ 4 ਬੰਦੇ ਬੈਠ ਕੇ ਕਰਦੇ ਨੇ। ਉਹ ਜਿੰਨੇ ਬੰਦੇ ਉੱਥੇ ਜਾਂਦੇ ਨੇ ਇਕੱਲੇ ਇਕੱਲੇ ਦੇ ਦਿਮਾਗ 'ਚ ਪਾਉਂਦੇ ਗੱਲ ਵੀ ਅੱਜ ਤੱਕ ਕਿਰਪਾਨ ਦੀ ਤਾਂ ਕੋਈ ਵੈਲਿਊ ਹੀ ਨਹੀਂ ਹੈਗੀ। ਪਰ ਜਿਨ੍ਹਾਂ ਲੋਕਾਂ ਨੂੰ ਪਤਾ ਵੀ ਕਿਰਪਾਨ ਦੀ ਕੀ ਵੈਲਿਊ, ਰਾਜਸਥਾਨ 'ਚ ਕੀ ਹੋਇਆ, ਇੱਕ ਬੱਚੀ ਦਾ ਕੜਾ ਅਤੇ ਕਿਰਪਾਨ ਲੁਹਾ ਕੇ ਉਹਨੂੰ ਕਹਿੰਦੇ ਵੀ ਹੁਣ ਤੂੰ ਐਗਜ਼ਾਮ 'ਚ ਬਹਿ ਸਕਦੀ ਆ। ਉਹਦੀ ਇੰਟਰਵਿਊ ਕੀਤੀ ਗਈ, ਇੰਟਰਵਿਊ 'ਚੋਂ ਫਿਰ ਉਹਨੂੰ ਪਾਸੇ ਕਰਤਾ ਗਿਆ। ਇਹ ਰਾਜ ਦੇ ਕ੍ਰਿਸ਼ਮੇ ਆ। ਜੇ ਸਾਨੂੰ ਪਤਾ ਲੱਗ ਜੇ ਕਿ ਰਾਜ ਜਿਹੜਾ ਉਹ ਧਰਮ ਲਈ ਕਿੰਨਾ ਜ਼ਰੂਰੀ ਆ, ਤਾਂ ਅਸੀਂ ਸਾਰਾ ਕੁਝ ਛੱਡ ਕੇ ਪਹਿਲਾਂ ਰਾਜ ਦੀ ਲੜਾਈ ਲੜਾਂਗੇ। ਹੁਣ ਸਾਡੇ ਨਾਲ ਰਾਜਨੀਤਿਕ ਤੌਰ 'ਤੇ ਕੀ ਹੋਇਆ, ਭਾਈ ਅਮਰਤਪਾਲ ਸਿੰਘ ਦਾ ਸਾਰਿਆਂ ਨੂੰ ਪਤਾ। ਮੈਂ 3 ਮਾਰਚ 2023 ਨੂੰ ਭਾਈ ਅਮਰਤਪਾਲ ਸਿੰਘ ਉਹਨਾਂ ਦੇ ਘਰੇ ਮਿਲਿਆ ਸੀ। ਮੇਰੀ 10 ਮਿੰਟ ਉਹਨਾਂ ਨਾਲ ਗੱਲ ਹੋਈ। ਸਿਰਫ ਜਿਹੜਾ ਬੇਸਿਕ ਮੁੱਦਾ ਸੀ ਉਹ ਇਹ ਸੀ ਕਿ ਕੀ ਭਾਈ ਸਾਹਿਬ ਤੁਹਾਨੂੰ ਜਿਹੜਾ ਅਜਨਾਲੇ ਵਾਲਾ ਕੇਸ ਸੀ ਉਹਦੇ ਬਾਰੇ ਪੁਲਿਸ ਨੇ ਕੋਈ ਫੋਲੋਅਪ ਕੀਤਾ ਤੁਹਾਡਾ? ਉਹਨਾਂ ਨੇ ਤੁਹਾਨੂੰ ਆ ਕੇ ਦੁਬਾਰਾ ਪੁੱਛਿਆ ਵੀ ਕੀ ਹੋ ਰਿਹਾ? ਉਹ ਕਹਿੰਦੇ ਜੀ ਸਾਨੂੰ ਕੋਈ ਉਹਨਾਂ ਨੇ ਨਾ ਪਹੁੰਚ ਕੀਤੀ ਹੈ, ਨਾ ਅਸੀਂ ਕੀਤੀ ਆ ਉਹਨਾਂ ਨੂੰ। ਅਤੇ ਮੈਂ ਆ ਗੁਰੂ ਦੇ ਹਜ਼ੂਰੇ 'ਚ ਕਹਿੰਦਾ, ਮੈਂ ਇੱਕੋ ਹੀ ਗੱਲ ਉਹਨੂੰ ਕਹੀ ਸੀ, ਮੈਂ ਕਿਹਾ ਜੇ ਸਰਕਾਰ ਚੁੱਪ ਹੈ ਨਾ ਤਾਂ ਤੁਸੀਂ ਚੁੱਪ ਕਰਕੇ ਨਾ ਬੈਠੋ। ਜੇ ਸਰਕਾਰ ਚੁੱਪ ਹੈ ਇਹਦਾ ਮਤਲਬ ਕੋਈ ਨਾ ਕੋਈ ਘਾਟ ਤਾਂ ਘਟ ਰਹੀ ਹੈ, ਪਰ ਉਹ ਪੂਰੇ 15 ਦਿਨ ਨਹੀਂ ਪਏ ਉਸ ਗੱਲ ਨੂੰ। 18 ਤਰੀਕ ਨੂੰ ਉਹਨਾਂ ਨੂੰ ਜੋ ਕੁਝ ਵਾਪਰਿਆ ਆਪਾਂ ਨੂੰ ਪਤਾ ਹੈ। ਮੈਂ ਦੇਖਦਾ ਕਿ ਸਿੱਖਾਂ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਕੀ ਹੋ ਗਈ ਹੈ। ਜੇ ਤੁਸੀਂ ਆਪਣਾ ਸਾਰਾ ਕੁਛ ਦਾਅ 'ਤੇ ਲਾ ਕੇ, ਬਹੁਤ ਸਾਡੇ ਸਿੱਖ ਜਿਹੜੇ ਅੱਜ ਵੀ ਸੰਗਤ 'ਚ ਬੈਠੇ ਆ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਜਿਹੜੀ ਇਸ ਕੰਮ ਲਈ ਲਾਈ ਹੈ, ਪਰ ਉਂਗਲਾਂ ਕਰਨ ਵਾਲਿਆਂ ਨੇ ਕੋਈ ਕਸਰ ਨਹੀਂ ਛੱਡੀ। ਜੇ ਤੁਸੀਂ ਸਾਰਾ ਕੁਛ ਆਪਣਾ ਦਾਅ 'ਤੇ ਲਾ ਕੇ ਕੌਮ ਲਈ ਕੁਛ ਕਰਨ ਦੀ ਇੱਛਾ ਰੱਖਦੇ ਆ ਤਾਂ ਵੀ ਤੁਸੀਂ ਦੋਸ਼ੀ ਆ। ਜੇ ਤੁਸੀਂ ਉਸ ਗੱਲ ਤੋਂ ਭਗੌੜੇ ਆ ਫਿਰ ਤਾਂ ਦੋਸ਼ੀ ਹੈਗੇ ਹੀ ਹੈਗੇ ਆ। ਹੁਣ ਇੱਕ ਤਾਜ਼ੀ ਦਾ ਐਗਜ਼ਾਮਪਲ ਜਿਹੜੀ ਹੈ, ਤੁਸੀਂ ਵੀ ਸੋਸ਼ਲ ਮੀਡੀਆ ਦੇਖੀ ਹੋਣੀ ਆ ਕਿ ਮਾਤਾ ਜੀ ਨੂੰ ਘੇਰ ਕੇ ਮੀਡੀਆ ਵਾਲਿਆਂ ਨੇ ਇਹ ਗੱਲ ਉਹਨਾਂ ਦੇ ਮੂੰਹੋਂ ਕਿਸੇ ਢੰਗ ਨਾਲ ਕਹਾ ਦਿੱਤੀ ਕਿ ਉਹਨਾਂ ਨੇ ਜੀ ਉਹ ਪਾਸਾ ਵੱਟ ਲਿਆ ਖਾਲਿਸਤਾਨ ਤੋਂ, ਜਾਂ ਉਹਦੇ ਮਦਈ ਨਹੀਂ ਹੈਗਾ ਜੀ, ਉਹ ਸਪੋਰਟਰ ਨਹੀਂ ਹੈਗੇ। ਅਤੇ ਉਹਨਾਂ ਨੇ 24 ਘੰਟੇ ਨਹੀਂ ਪੈਣ ਦਿੱਤੇ, ਉਹਨਾਂ ਨੇ ਮੈਸੇਜ ਉੱਥੋਂ ਪਾ ਦਿੱਤਾ। ਹੁਣ ਬਹੁਤ ਸਾਰੇ ਬੰਦੇ ਸਵਾਲ ਕਰਦੇ ਜੀ ਉਹਨਾਂ ਨੇ ਮੈਸੇਜ, ਅੱਗੇ ਤੱਕ ਕਦੀ ਆਇਆ ਨਹੀਂ ਮੈਸੇਜ ਉਹਨਾਂ ਦਾ ਅੰਦਰੋਂ। ਸਰਦਾਰ ਜੀ ਹੁਣ ਉਹ ਮੈਂਬਰ ਪਾਰਲੀਮੈਂਟ ਹੈ, ਹੁਣ ਉਹਨੂੰ ਸਾਰੀਆਂ ਸਹੂਲਤਾਂ ਵੀ ਦੇਊਗੀ ਸਰਕਾਰ, ਔਰ ਨਹੀਂ ਦੇਊਗੀ ਤਾਂ ਬਾਈਕੋਟ ਲੈਣਗੇ। ਉਹਨਾਂ ਨੂੰ ਚਿੱਠੀ ਪੱਤਰ ਲਿਖਣ ਦਾ ਵੀ ਅਖਤਿਆਰ ਹੈ, ਅਖਬਾਰਾਂ ਪੜ੍ਹਨ ਦਾ ਵੀ, TV ਦੇਖਣ ਦਾ ਵੀ, ਹੋਰ ਵੀ ਸਾਰੀਆਂ ਸਹੂਲਤਾਂ ਉਹਨਾਂ ਨੂੰ ਦੇਣੀਆਂ ਪੈਣਗੀਆਂ। ਪਰ ਸਾਡੇ ਸੁਭਾਅ ਦੇ ਵਿੱਚ ਇਹ ਗੱਲ ਆ ਗਈ ਹੈ ਕਿ ਅਸੀਂ ਹਰ ਗੱਲ ਨੂੰ ਅਸੀਂ ਸ਼ੰਕੇ 'ਤੇ ਦੇਖਣਾ, ਵੀ ਸ਼ੱਕ ਕਰਕੇ ਦੇਖਣਾ। ਠੀਕ ਹੈ, ਜਿੰਨੇ ਕੌਮ ਨੇ ਧੋਖੇ ਖਾਧੇ ਆ ਉਹਦੇ ਲਈ ਹਰ ਬੰਦੇ ਨੂੰ, ਹਰ ਲੀਡਰ ਨੂੰ ਵਾਚ ਕਰਨਾ ਬਹੁਤ ਜ਼ਰੂਰੀ ਆ, ਇਹਦੇ 'ਚ ਕੋਈ ਦੋ ਰਾਮਾ ਨਹੀਂ ਹੈ। ਪਰ ਇੰਨਾ ਵੀ ਸ਼ੱਕੀ ਨਾ ਕਰ ਦਿਓ ਸਾਰਾ ਕੁਛ ਕਿ ਅਸੀਂ ਇੱਕ ਦੂਜੇ 'ਤੇ ਇੰਨੀ ਜ਼ਿਆਦਾ ਬੇਭਰੋਸਗੀ ਕਰ ਦਈਏ ਕਿ ਕੌਮ ਅੱਗੇ ਪੈਰੀ ਨਾ ਪੱਟ ਸਕੇ। ਕੋਈ ਲੀਡਰ ਜਿਹੜਾ ਹਿਆਂ ਹੀ ਨਾ ਕਰ ਸਕੇ ਵੀ ਮੈਂ ਅੱਗੇ ਆਵਾਂ, ਅਗਲਾ ਕਹਿੰਦਾ ਯਾਰ ਬਾਅਦ 'ਚ ਇਨਾਮ ਕੀ ਮਿਲਦਾ। ਇਹ ਸਾਡਾ ਸਾਰਾ ਕੁਝ ਜਿਹੜਾ ਹੁਣ ਇਸ ਵੇਲੇ ਸਾਡੇ ਨਾਲ ਵਾਪਰ ਰਿਹਾ ਹੈ। ਪਹਿਲਾਂ ਇਹ ਕਹਿੰਦੇ ਵੀ ਹਥਿਆਰ ਚੁੱਕਦੇ ਆ, ਲੜਦੇ ਆ, ਉੱਥੇ ਕਬਜ਼ਾ ਕਰਨ ਚਲੇ ਗਏ ਜਿਹਦੇ ਨਾਲੇ। ਹੁਣ ਤਾਂ ਕੁਛ ਨਹੀਂ ਕਰ ਰਹੇ ਸੀ, ਪਰ ਫਿਰ ਵੀ ਜਿਸ ਤਰੀਕੇ ਨਾਲ ਉਹਨਾਂ ਨੂੰ ਸਹੁੰ ਚੁਕਾਈ ਗਈ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਮੈਂ ਸਿਰਫ ਇੱਕੋ ਬੇਨਤੀ ਤੁਹਾਡੀ ਕਰਨੀ ਹੈ, ਗੁਰੂ ਮਹਾਰਾਜ ਦੇ ਹਜ਼ੂਰੀ 'ਚ ਸਾਰੇ ਬੰਦਿਆਂ ਨੂੰ ਮਹਾਰਾਜ ਨੇ ਇੱਕੋ ਜਿੰਨੀ ਸਮਰੱਥਾ ਨਹੀਂ ਦਿੱਤੀ ਹੁੰਦੀ। ਕੋਈ ਕੰਮ ਕਰ ਸਕਦਾ, ਕੋਈ ਕਰ ਸਕਦਾ, ਕੋਈ ਕਿਸੇ ਤਰ੍ਹਾਂ ਦੀ ਹੈਲਪ ਕਰ ਸਕਦਾ। ਪਰ ਜਿੱਥੇ ਤੁਹਾਨੂੰ ਲੱਗਦਾ ਵੀ ਤੁਹਾਡੀ ਮਦਦ ਕੀਤਿਆਂ ਕੌਮ ਨੂੰ ਬਲ ਮਿਲਦਾ, ਉਹ ਕੰਮ ਜ਼ਰੂਰ ਕਰੋ, ਚਾਹੇ ਉਹਦੇ ਲਈ ਥੋੜ੍ਹਾ ਬਹੁਤਾ ਤੁਹਾਨੂੰ ਨੁਕਸਾਨ ਵੀ ਝੱਲਣਾ ਪਵੇ। ਫਿਰ ਮੈਂ ਅਖੀਰ 'ਤੇ ਇਹ ਕਹਾਂਗਾ ਕਿ ਜਿਵੇਂ ਪਹਿਲਾਂ ਵੀ ਬਹੁਤ ਸਾਰੇ ਬੁਲਾਰਿਆਂ ਨੇ ਕਿਹਾ, ਗੁਰਦੁਆਰਾ ਸਾਹਿਬ ਬਹੁਤ ਹੈਗੇ ਨੇ ਸਾਡੇ ਕੈਲੀਫੋਰਨੀਆ 'ਚ, ਪੂਰੇ ਅਮਰੀਕਾ 'ਚ, ਪੂਰੇ ਵਰਲਡ 'ਤੇ ਸਾਡੇ ਕੋਲ ਗੁਰਦੁਆਰਾ ਸਾਹਿਬ ਹੈਗੇ ਆ। ਪਰ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਕੀ ਚੱਲ ਰਿਹਾ, ਕੀ ਪ੍ਰਚਾਰ ਹੋ ਰਿਹਾ। ਇੱਕ ਲਾਸਟ ਗੱਲ ਕਹਿ ਕੇ ਮੈਂ ਮਾਫੀ ਮੰਗਣੀ ਹੈ ਕਿ ਇਹ ਮੈਨੂੰ ਚੀਜ਼ ਬੋਦਰ ਕਰਦੀ ਹੈ, ਹੋ ਸਕਦਾ ਹੋਰ ਵੀ ਕਿਸੇ ਨੂੰ ਕਰਦੀ ਹੋਵੇ ਜਾਂ ਨਾ, ਕਿ ਬਹੁਤ ਵਾਰੀ ਜਦੋਂ ਬੋਲਣ ਲੱਗੀ ਦਾ ਅਤੇ ਜਿਹੜਾ ਮਗਰ ਕੋਈ ਨਾ ਕੋਈ ਬੰਦਾ ਕਹਿੰਦਾ ਭਾਜੀ ਤੁਸੀਂ 3 ਮਿੰਟ ਤੋਂ ਜ਼ਿਆਦਾ ਨਾ ਲਾਇਓ। ਅਤੇ ਮੈਂ ਕਿਹਾ ਜੀ 3 ਮਿੰਟ 'ਚ ਕਿਹੜੀ ਗੱਲ ਕਹਿਣੀ ਹੁੰਦੀ ਹੈ ਕੌਮ ਦੀ, ਕਿਹੜੀ ਗੱਲ ਤੁਸੀਂ ਕੌਮ ਦੀ ਗੱਲ ਕਰਨੀ 3 ਮਿੰਟ 'ਚ ਕੀ ਕਹਿ ਦੋਗੇ। ਅਤੇ ਮੈਂ ਕਿਸੇ ਦਾ ਮਜ਼ਾਕ ਨਹੀਂ ਉਡਾ ਰਿਹਾ। ਜਿਹੜਾ ਬੰਦਾ ਗੁਰੂ ਦੇ ਹਜ਼ੂਰੀ 'ਚ ਕਿਸੇ ਦਾ ਮਜ਼ਾਕ ਉਡਾਉਂਦਾ ਨਾ, ਉਹ ਗੁਰੂ ਦਾ ਦੇਣਦਾਰ ਹੁੰਦਾ ਹੈ। ਮੈਂ ਸਵਾਲ ਕੀਤਾ ਯੂਨੀਵਰਸਿਟੀ ਦੇ ਸਟੇਜ ਤੋਂ
ਵੀ ਜੇ ਮੈਂ 3 ਮਿੰਟਾਂ 'ਚ ਆਪਣੀ ਗੱਲ ਨਹੀਂ ਕਹਿ ਸਕਦਾ ਇਹਦਾ ਮਤਲਬ ਮੈਂ ਚੰਗਾ ਬੁਲਾਰਾ ਨਹੀਂ ਹੈਗਾ, ਠੀਕ ਆ ਜੀ। ਪਰ ਫਿਰ 1.5 ਘੰਟਾ ਕਥਾ ਕਰਾਉਣ ਦੀ ਕੀ ਲੋੜ ਸਾਨੂੰ, ਉਹ ਵੀ 3 ਮਿੰਟ 'ਚ ਕਹਿ ਕੇ ਆਪਣੀ ਗੱਲ ਚਲੇ ਜਾਣਾ। ਕਿਉਂਕਿ ਅਸੀਂ ਰਾਜਨੀਤਿਕ ਗੱਲ ਕਰਨ ਤੋਂ ਭੱਜਦੇ ਹਾਂ, ਇਹ ਆ ਮੇਨ ਇਸ਼ੂ ਜਿਹੜਾ ਆ। ਅਸੀਂ ਕੌਮ ਦੀ ਹੋਣੀ ਦੀ ਗੱਲ ਕਰਨ ਤੋਂ ਭੱਜਦੇ ਹਾਂ ਵੀ ਭਾਈ ਕੱਲ੍ਹ ਨੂੰ ਅਸੀਂ ਉੱਥੇ ਜਾਣਾ, ਸਾਨੂੰ ਉੱਥੇ ਵੀ ਜਵਾਬ ਦੇਣਾ ਪੈਣਾ ਵੀ ਤੂੰ ਗੁਰਦੁਆਰਾ ਦਾ ਪ੍ਰਧਾਨ ਸੀ, ਤੂੰ ਸੈਕਟਰੀ ਸੀਗੇ, ਉੱਥੇ ਦਾ ਆਹ ਹੋ ਗਿਆ, ਉੱਥੇ ਦਾ ਉਹ ਹੋ ਗਿਆ, ਉੱਥੇ ਨਾਅਰੇ ਲੱਗ ਗਏ। ਤੋ ਸੋ ਇੰਨੀਆਂ ਕੁ ਬੇਨਤੀਆਂ ਕਰਦਾ ਵੀ ਭਾਈ ਜਿੱਥੇ ਕਿਤੇ ਵੀ ਤੁਸੀਂ ਗੁਰਦੁਆਰਾ ਕਮੇਟੀ 'ਚ ਹੈਗੇ ਹੋ, ਪਲੀਜ਼ ਮੇਕ ਸ਼ੋਰ ਕਰੋ ਕਿ ਕੌਮ ਦੀ ਜਿਹੜੀ ਅੱਜ ਦੀ ਗੱਲ ਆ ਜਾਂ ਜਿਹੜਾ ਕੌਮ ਦਾ ਭਵਿੱਖ ਆ ਉਹਦੀ ਗੱਲ ਜ਼ਰੂਰ ਕਰੋ। ਇੰਨੀਆਂ ਕੁ ਬੇਨਤੀਆਂ ਨਾਲ ਕਿਸੇ ਵੀ ਭੁੱਲ ਚੁੱਕ ਲੇਖੇਵਾਂ ਪਾਰਟੀ ਨੂੰ, ਆਪਣੇ ਜਿਹੜਾ ਪ੍ਰਬੰਧਕ ਕਮੇਟੀ ਆ, ਇੱਥੋਂ ਦੀ ਸੰਗਤ ਹੈ, ਉਹਨਾਂ ਨੂੰ ਦੁਬਾਰਾ ਫਿਰ ਲੱਖ ਲੱਖ ਵਧਾਈ ਦਿੰਦਾ ਹੋਇਆ ਇੱਕ ਕੌਮੀ ਨਾਰਾ ਬੁਲਾਵਾਂਗਾ। ਸਾਰਿਆਂ ਨੇ ਗੱਜ ਕੇ ਜਵਾਬ ਦੇਣਾ, ਖਾਲਿਸਤਾਨ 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 ਖਾਲਿਸਤਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਇਹ ਸੰਤ ਭਾਈ ਸਾਹਿਬ ਭਾਈ ਰੇਸ਼ਮ ਸਿੰਘ ਜੀ, ਮੈਂ ਬੇਨਤੀ ਕਰਾਂਗਾ ਗੁਰਨਾਮ ਸਿੰਘ ਜੀ ਹੁੰਡਲ ਉਹਨਾਂ ਨੂੰ ਆ ਕੇ ਉਹਨਾਂ ਦਾ ਮਾਨ ਸਨਮਾਨ ਕਰਨ। ਨਾਲ ਹੀ ਸੁਰਿੰਦਰ ਸਿੰਘ ਜੀ ਅਟਵਾਲ ਆ ਜਾਓ। ਲੱਖਾ ਸਿੰਘ ਜੀ ਤੁਸੀਂ ਵੀ ਆ ਜਾਓ। ਇੱਕ ਮਿੰਟ ਹੁਣ ਇਹ ਤੋਂ ਬਾਅਦ ਹੈ ਹੀ ਨਹੀਂ ਕੋਈ, ਜੋ ਮੈਨੂੰ ਤਾਂ ਉਹਦਾ ਵੀ ਨਹੀਂ ਪਤਾ ਸੀ ਵੀ ਆਇਆ ਕਿ ਨਹੀਂ ਆਇਆ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। I just request Patrick Aaron, he's district director for Avon Laws Assembly members staff. Please come to the podium and say just 1 minute, introduce yourself. Thank you. Thank you so much, Dr. Gill. It's a pleasure to be with you all on this auspicious day for such a wonderful community gathering. And this is in trying times like we have around the world. I think it's so refreshing that we stop and celebrate community and community coming together and how important these institutions are. And the impact that we can make here locally. And so I'm honored to be here. Thank you so much for the invitation and to send my greetings on best wishes and continued success for prosperity in the community. Thank you so much. Thank you, Patrick. ਬੋਲਣਾ। ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਮੈਂ ਬੇਨਤੀ ਕਰਦਾ ਨਿਊ ਜਰਸੀ ਤੋਂ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਪ੍ਰਿਤਪਾਲ ਸਿੰਘ ਜੀ ਹੋਣਾ ਨੂੰ ਉਹ ਆਪਣੀ ਹਾਜ਼ਰੀ ਲਵਾਉਣ। ਉਹਨਾਂ ਤੋਂ ਉਪਰੰਤ ਕੁਲਜੀਤ ਸਿੰਘ ਜੀ ਨਿੱਜਰ, ਉਹਨਾਂ ਤੋਂ ਉਪਰੰਤ ਸਾਡੇ ਪਾਸ ਮੈਂ ਬਾਰੋ-ਬਾਰੀ ਸਭ ਦਾ ਸੁਖਦੇਵ ਸਿੰਘ ਜੀ ਮੰਟੀਕਾ ਤੋਂ ਬੈਠੇ ਨੇ, ਨਿੱਜਰ ਬ੍ਰਦਰ ਬੈਠੇ ਨੇ, ਨਾਹਲ ਡਾਕਟਰ ਨਾਲ ਸਾਹਿਬ ਬੈਠੇ ਨੇ। ਸੋ ਮੈਂ ਕਿਸੇ ਦਾ ਵੀ ਨਾਂ ਜਿਹੜਾ ਇਗਨੋਰ ਨਹੀਂ ਕਰਨਾ। ਸੋ ਭੈਣ ਜੀ ਜੋਗਿੰਦਰ ਕੌਰ ਜੀ ਹੁਣੀ ਬੈਠੇ ਨੇ, ਢਾਲੀਵਾਲ ਪਰਿਵਾਰ, ਚੰਦ ਸਿੰਘ ਜੀ ਸਰਾਂ ਬੈਠੇ ਨੇ। ਉਹਨਾਂ ਨੂੰ ਬੇਨਤੀ ਕੀਤੀ ਉਹਨਾਂ ਮਾਨ ਸਨਮਾਨ ਕਰਨਾ, ਪਰ ਉਹਨਾਂ ਨੇ ਗੁਰੂ ਸਾਹਿਬ ਦੀ ਪਾਰ ਕਿਰਪਾ ਕਰਕੇ ਉਹਨਾਂ ਨੇ ਕਿਹਾ ਆਪਾਂ ਫੇਰ ਕਰ ਲਾਂਗੇ, ਅੱਜ ਤੁਸੀਂ ਆਪਣਾ ਕੰਮ ਨਿਬੇੜ ਲਓ। ਸੋ ਉਹਨਾਂ ਤੋਂ ਬਾਅਦ ਮੈਂ ਬੇਨਤੀ ਕਰਾਂਗਾ ਤਰਸੇਮ ਸਿੰਘ ਜੀ ਅਟਵਾਲ, ਕੁਲਜੀਤ ਸਿੰਘ ਜੀ ਖੁਨਖੁਨ, ਰਜਿੰਦਰ ਸਿੰਘ ਜੀ ਢੀਂਡ ਸਾਹਿਬ ਸਟੇਜ ਦੇ ਪਿੱਛੇ ਆ ਜਾਣ। ਉਹਨਾਂ ਦਾ ਐਪਰੀਸੀਏਸ਼ਨ ਲੈਟਰ ਜਿਹੜੇ ਦੇਣੇ ਨੇ। ਤਰਸੇਮ ਸਿੰਘ ਜੀ ਪਿੱਛੇ ਆ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਸ਼ੇਸ਼ ਦਿਹਾੜਾ, ਜਿਸ ਦੀ ਲੰਬੇ ਸਮੇਂ ਤੋਂ ਗੁਰੂ ਕੀ ਸੰਗਤ ਉਡੀਕ ਕਰ ਰਹੀ ਸੀ। ਮੈਂ 2 ਸਾਲ ਪਹਿਲੇ ਇੱਥੇ ਆਇਆ ਸੀਗਾ। ਡਾਕਟਰ ਪ੍ਰਿਤਪਾਲ ਸਿੰਘ ਜੀ ਮੇਰੇ ਅਜੀਜ਼ ਹਨ, ਮੇਰੇ ਕੁੜਮ ਸਾਹਿਬ ਹਨ, ਔਰ ਇਹਨਾਂ ਦੀ ਬਦੌਲਤ ਮੈਂ ਇੱਥੇ ਆਪ ਜੀ ਦੇ ਕੋਲ ਆਇਆ ਸੀ। ਉਦੋਂ ਕੰਸਟਰਕਸ਼ਨ ਹੋ ਰਹੀ ਸੀ ਔਰ ਆਉਣ ਵਾਲੇ ਪ੍ਰੋਜੈਕਟ ਬਾਰੇ
ਮੈਨੂੰ ਥੋੜ੍ਹਾ ਗਿਆਨ ਸੀਗਾ, ਲੇਕਿਨ ਮੈਂ ਆ ਕੇ ਮੈਨੂੰ ਖੁਸ਼ੀ ਹੋਈ ਹੈ ਔਰ ਹੈਰਾਨਗੀ ਵੀ ਹੋਈ ਹੈ ਕਿ ਜਿਹੜੀਆਂ ਚੀਜ਼ਾਂ ਅਸੀਂ ਪਿਛਲੇ 15-20 ਸਾਲ ਤੋਂ 1 ਬਾਈ 1 ਕਰਦੇ ਆਏ ਹਾਂ, ਉਹ ਹਰ ਚੀਜ਼ ਇੱਥੇ ਤੁਹਾਡੀ ਕਮੇਟੀ ਨੇ, ਹੋਠੀ ਸਾਹਿਬ, ਸਾਰੀ ਜਿੰਨੀ ਕਮੇਟੀ ਮੈਂ ਦੇਖ ਰਿਹਾ, ਆਪ ਜੀ ਦੀ ਕਿਰਪਾ, ਸਤਿਗੁਰ ਦੀ ਕਿਰਪਾ ਦੁਆਰਾ ਉਹ ਇੱਥੇ ਹੈਗੀ ਆ। ਵੱਡੀ ਖੁਸ਼ੀ ਵਾਲੀ ਗੱਲ ਇਹ ਹੈ ਭਈ ਇਸ ਗੁਰਦੁਆਰੇ ਦੀ ਜਿਹੜੀ ਇਨਵੈਸਟਮੈਂਟ ਹੈ ਸੰਗਤ ਦੀ, ਤੁਹਾਡੇ ਪੈਸੇ ਦੀ, ਤੁਹਾਡੀ ਕਿਰਤ ਦੀ, ਉਹਦੇ ਵਿੱਚੋਂ ਸਾਨੂੰ ਕੀ ਕੁਛ ਮਿਲਣਾ ਹੈ ਆਉਣ ਵਾਲੇ ਸਮੇਂ 'ਚ, ਬੱਚਿਆਂ ਨੂੰ ਕੀ ਮਿਲਣਾ ਹੈ, ਇਹ ਜਿਹੜੀ ਹੈ ਇਹ ਕਾਫੀ ਵੱਡੀ ਗੱਲ ਹੈ। ਗੁਰਦੁਆਰੇ ਸਾਡੇ ਸਮਾਜਿਕ, ਆਰਥਿਕ, ਰਾਜਨੀਤਿਕ ਅਤੇ ਸੋਸ਼ਲ ਸਾਰੇ ਜਿਹੜੇ ਹਨ ਸਾਡੇ ਕਾਰਜ ਹਨ, ਇਹ ਸਾਡਾ ਸਥਾਨ ਹੈ, ਇੱਥੇ ਅਸੀਂ ਕਰਨੇ ਹਨ। ਔਰ ਗੁਰਦੁਆਰਾ ਦਾ ਨਾਮ ਇਸ ਕਰਕੇ ਹੈ, ਗਿਆਨੀ ਅਮਰੀਕ ਸਿੰਘ ਜੀ ਨੇ ਬੜਾ ਅੱਛੇ ਵਿਚਾਰ ਰੱਖੇ ਹਨ, ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੈ। ਔਰ ਅਸੀਂ ਹਰ ਆਪਣੀ ਜੀਵਨ ਜਾਂਚ ਦੀ, ਆਪਣੇ ਜੀਵਨ ਦੀ ਹਰ ਅਗਵਾਈ ਜਿਹੜੀ ਹੈ ਸੱਚੇ ਪਾਤਸ਼ਾਹ ਤੋਂ ਆਪਾਂ ਪ੍ਰਦਾਨ ਕਰ ਰਹੇ ਹਾਂ। ਇੱਕ ਇੱਕ ਬਾਣੀ ਦਾ ਲਫ਼ਜ਼, ਇੱਕ ਇੱਕ ਗੁਰਬਾਣੀ ਦਾ ਉਪਦੇਸ਼ ਜਿਹੜਾ ਹੈ ਉਹ ਜਿਹੜਾ ਹੈ ਸਾਨੂੰ ਇੱਥੋਂ ਮਿਲਦਾ ਹੈ। ਇਸ ਕਰਕੇ ਸਾਡੇ ਕਾਜ ਰਾਸ ਨਹੀਂ, ਆਪਣੇ ਕਾਜ ਰਾਸ ਹਨ। ਔਰ ਸਭ ਤੋਂ ਵੱਡਾ ਮੈਂ ਵਧਾਈ ਦਾ ਆਪ ਜੀ ਨੂੰ ਇਸ ਕਰਕੇ ਦਿੰਦਾ ਹਾਂ ਕਿ ਜਿਹੜੇ ਕਾਰਜ ਗੁਰਮਤਿ ਸੰਗੀਤ ਦੇ ਬੱਚਿਆਂ ਨੂੰ, ਆਉਣ ਵਾਲੀ ਜਨਰੇਸ਼ਨ ਨੂੰ ਅਸੀਂ ਕ੍ਰੀਏਟ ਕਰਨੇ ਹਨ, ਉਹਨਾਂ ਨੂੰ ਦੇਣੇ ਹਨ, ਉਹ ਇੱਥੇ ਆਲਰੇਡੀ ਆ ਚੁੱਕੇ ਹਨ। ਇਸ ਤੋਂ ਵੱਡੀ ਹੋਰ ਖੁਸ਼ੀ ਵਾਲੀ ਗੱਲ ਹੋਈ ਹੈ। ਬੜਾ ਸਮਾਂ ਨਾ ਲਵਾਂ, ਜਿੰਨੇ ਪ੍ਰੋਜੈਕਟ ਅਸੀਂ ਉੱਥੇ ਕੀਤੇ ਹਨ ਆਪ ਸੰਗਤਾਂ ਦੀ ਅਗਵਾਈ ਨਾਲ ਹੀ ਹੋਏ ਹਨ। ਸੋ ਬੋਲਦਿਆਂ ਕਿਸੇ ਕਿਸਮ ਦੀ ਗਲਤੀ ਹੋ ਗਈ ਹੋਏ ਦਾਸ ਖੇਮਾ ਦਾ ਜਾਚਕ ਹੈ ਜੀ। ਸਾਰੀ ਪ੍ਰਬੰਧਕ ਕਮੇਟੀ ਦਾ, ਸਾਰੇ ਵੀਰਾਂ ਦਾ, ਸਾਧ ਸੰਗਤ ਦਾ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਔਰ ਆਪ ਜੀ ਨੂੰ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਆਓ ਹੁਣ ਮੈਂ ਬੇਨਤੀ ਕਰਾਂ ਤਰਸੇਮ ਸਿੰਘ ਜੀ ਅਟਵਾਲ ਹੋਣਾ ਨੂੰ, ਉਹ ਆਪਣਾ ਰਜਿੰਦਰ ਸਿੰਘ ਜੀ ਢੀਂਡਸਾ ਨਾਲ ਕੁਲਜੀਤ ਸਿੰਘ ਖੁਣ। ਸੋ ਉਹਨਾਂ ਨੂੰ ਬੇਨਤੀ ਹੈ, ਤਰਸੇਮ ਸਿੰਘ ਜੀ ਤੁਸੀਂ ਜੰਡੀ ਸਾਹਿਬ ਉੱਠ ਖੜੋ, ਤੁਸੀਂ ਵੀ ਨਾਲ ਸਾਰੇ ਕਰਦੇ ਆ। ਤਰਸੇਮ ਸਿੰਘ ਇੱਧਰ ਖੜੋ ਜੰਡੀ ਸਾਹਿਬ ਮਾੜਾ ਜਿਹਾ। ਹਾਂਜੀ, ਬੋਲੇ ਸੋ ਨਿਹਾਲ। ਆਓ ਮੈਂ ਬੇਨਤੀ ਕਰਾਂ ਕੁਲਜੀਤ ਸਿੰਘ ਜੀ ਨਿੱਜਰ ਚਲੇ ਗਏ। ਸੋ ਆਓ ਹੁਣ ਮੈਂ ਬੇਨਤੀ ਕਰਾਂ ਨਿੱਜਰ ਬਰਦਰ ਹੋਣਾ ਤੋਂ, ਸਾਡੇ ਆਪਣੇ ਵੀਰ ਨੇ, ਉਹ ਆ ਕੇ 2 ਮਿੰਟ ਲਈ 4 ਮਿੰਟ ਲਈ ਹਾਜ਼ਰੀ ਲਵਾਉਣਗੇ। ਉਹਨਾਂ ਤੋਂ ਬਾਅਦ ਸਾਡੇ ਵੀਰ ਸੁਖਦੇਵ ਸਿੰਘ ਜੀ ਉਹ ਆਪ ਜੀ ਨਾਲ ਵਿਚਾਰ ਸਾਂਝੇ ਕਰਨਗੇ। 2-3 ਬੁਲਾਰੇ ਹੋਰ ਆ ਗਏ ਨੇ, ਗੁਰੂ ਪਿਆਰੀ ਸਾਧ ਸੰਗਤ ਜੀ ਮੈਂ ਟਿਕੇ ਰਹਿਣਾ। ਆਓ ਸੁਰਿੰਦਰਪਾਲ ਸਿੰਘ ਜੀ ਨਿੱਜਰ। ਦਸਾਂ ਪਾਤਸ਼ਾਹਾਂ ਦੀ ਜਗਦੀ ਜੋਤ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਨਿੱਘੀ ਗੋਰ ਦਾ ਆਨੰਦ ਮਾਣ ਰਹੀ ਸਮੂਹ ਸਾਧ ਸੰਗਤ ਜੀਓ, ਗੱਜ ਵੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸੁਭਾਗਾ ਸਮਾਂ ਹੈ। ਅੱਜ ਮਲਪੀਟਸ ਸ਼ਹਿਰ ਦੀਆਂ ਸੰਗਤਾਂ ਨੂੰ ਇੱਥੋਂ ਦੀ ਸੰਗਤ ਦੇ ਉਪਰਾਲਿਆਂ ਸਦਕਾ, ਇੱਥੋਂ ਦੀ ਪ੍ਰਬੰਧਕ ਕਮੇਟੀ ਦੇ ਉਪਰਾਲਾ ਸਦਕਾ ਅੱਜ ਸਿੰਘ ਸਭਾ ਬੇਰੀਆ ਮਲਪੀਟਸ ਗੁਰੂ ਘਰ ਦੀ ਆਰੰਭਤਾ ਹੋਈ ਹੈ। ਮਾਲਕ ਅੱਗੇ ਅਰਦਾਸ ਕਰਦੇ ਹਾਂ ਕਿ ਮਾਲਕ ਇਸ ਗੁਰੂ ਘਰ ਨੂੰ ਚੜ੍ਹਦੀ ਕਲਾ ਬਖਸ਼ੇ। ਇੱਥੋਂ ਚੱਲ ਰਹੀਆਂ ਸੇਵਾਵਾਂ ਜੋ ਵਰਲਡ ਵਿੱਚ ਹੋ ਰਹੀਆਂ ਨੇ, ਇਸੇ ਤਰ੍ਹਾਂ ਹੁੰਦੀਆਂ ਰਹਿਣ। ਹਰ ਇਨਸਾਨ ਚਾਹੁੰਦਾ ਹੈ ਮੈਂ ਕੁਝ ਚੰਗਾ ਕਰਾਂ, ਆਵਾਮ ਮੈਨੂੰ ਚੰਗਾ ਕਹੇ,
ਪਰ ਹੁੰਦਾ ਉਹੀਓ ਜੋ ਮਾਲਕ ਨੂੰ ਪਾਉਂਦਾ। ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ। ਸਮਾਂ ਬਹੁਤ ਹੋ ਚੁੱਕਾ, ਪਰ ਜਿੰਨੇ ਵੀ ਪ੍ਰਬੰਧਕ ਵੀਰ ਇਸ ਗੁਰੂ ਘਰ ਨਾਲ ਜੁੜੇ ਹੋਏ ਨੇ, ਇਹਨਾਂ ਦੀਆਂ ਸੇਵਾਵਾਂ ਅੱਗੇ ਸਿਰ ਝੁਕਦਾ ਸਾਰੀ ਪੰਥਕ ਕੌਮ ਦਾ, ਕਿਉਂਕਿ ਪੰਥਕ ਸੇਵਾਵਾਂ ਕਰ ਰਹੇ ਨੇ। ਸਭ ਤੋਂ ਜ਼ਿਆਦਾ ਸੇਵਾ ਆਪਾਂ ਦੇਖੀ ਹੈ ਇੱਥੋਂ ਦੀ ਪ੍ਰਬੰਧਕ ਕਮੇਟੀ ਦੇ, ਜੇ ਇਹ ਕਹਿ ਦਈਏ ਅਮਰੀਕਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਆਰਡੀਨੇਟਰ ਡਾਕਟਰ ਪ੍ਰਿਤਪਾਲ ਸਿੰਘ ਹੁਣੀ ਬਹੁਤ ਸੇਵਾਵਾਂ ਕਰ ਰਹੇ ਨੇ, ਜੋ ਵਰਲਡ ਲੈਵਲ 'ਤੇ ਕਈ ਗੱਲਾਂ ਦਾ ਆਪਾਂ ਅੰਦਾਜ਼ਾ ਨਹੀਂ ਲਾ ਸਕਦੇ ਜਿੰਨੀਆਂ ਸੇਵਾਵਾਂ ਕਰ ਰਹੇ ਨੇ। ਇਸੇ ਤਰ੍ਹਾਂ ਸਾਡੇ ਵੀਰ ਵੱਡੇ ਵੀਰ ਜਸਵੰਤ ਸਿੰਘ ਹੋਠੀ ਹੋਣੀ ਲੰਮੇ ਸਮੇਂ ਤੋਂ 35 ਸਾਲ ਤੋਂ ਤਾਂ ਅਸੀਂ ਦੇਖ ਰਹੇ ਹਾਂ, ਚਾਹੇ ਉਹ ਗੁਰੂ ਘਰ ਸੈਨੋਜੇ ਹੋਵੇ ਜਾਂ ਫਰੀਮਾਉਂਟ ਹੋਵੇ ਜਾਂ ਜਮਲਪੀਟਸ ਆ, ਜਾਂ ਅਸੀਂ ਸੈਂਟਰ ਵੈਲੀ 'ਚੋਂ ਵੀ ਕਦੇ ਗੁਰੂ ਘਰਾਂ ਦੀ ਸੇਵਾਵਾਂ ਲੈਣ ਆਏ। ਇਹਨਾਂ ਕੋਲ ਭਾਵੇਂ ਸਿਲਮਾ ਗੁਰੂ ਘਰ ਹੋਵੇ ਜਾਂ ਫਰਜਨੋ ਗੁਰੂ ਘਰ ਹੋਵੇ ਜਾਂ ਮਡੇਰਾ ਗੁਰੂ ਘਰ ਹੋਵੇ, ਇਹਨਾਂ ਨੇ ਕਦੇ ਵੀ ਇਸ ਤਰ੍ਹਾਂ ਨਹੀਂ ਤੋਰਿਆ। ਆਪ ਸਾਡੀਆਂ ਝੋਲੀਆਂ ਇਹਨਾਂ ਨੇ ਭਰ ਕੇ ਤੋਰੀਆਂ। ਇੱਕ ਟੇਬਲ ਤੋਂ ਜਿਹੜੇ ਸਾਡੇ ਮਾਨਯੋਗ ਵਕੀਲ ਨੇ ਮਹਿੰਦਰ ਸਿੰਘ ਮਾਨ ਹੋਣੀ, ਉਹਨਾਂ ਦੇ ਆਫਿਸ ਵਿੱਚ ਬੈਠ ਕੇ 25-35 ਡਾਲਰ ਇਹਨਾਂ ਨੇ ਗੁਰੂ ਘਰ ਸੈਲਮਾ ਲਈ ਦਿੱਤਾ। ਅਸੀਂ ਹਮੇਸ਼ਾ ਯਾਦ ਕਰੀਦਾ ਕਿ ਇੱਕ ਟੇਬਲ 'ਤੇ ਹੋ ਕੇ ਜਿਨ੍ਹਾਂ ਦੇ ਨਾਲ ਸਾਡੇ ਵੱਡੇ ਵੀਰ ਸੁਰਿੰਦਰ ਸਿੰਘ ਅਟਵਾਲ ਹੋਣੀ, ਬਲਵੀਰ ਸਿੰਘ ਢਿੱਲੋਂ ਹੋਣੀ, ਤਾਂ ਹਰਦਮਨ ਸਿੰਘ ਸੰਘੇੜਾ, ਇਹ ਸਾਰੇ ਵੀਰ ਨਾਲ ਸਨ। ਇਹਨਾਂ ਦੀਆਂ ਸੇਵਾਵਾਂ ਹਮੇਸ਼ਾ ਚੱਲਦੀਆਂ ਰਹੀਆਂ, ਇਸੇ ਤਰ੍ਹਾਂ ਚੱਲਦੀਆਂ ਰਹਿਣ। ਗੁਰੂ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਮਾਲਕ ਇਹਨਾਂ ਨੂੰ ਤੇ ਇੱਥੋਂ ਦੀ ਪ੍ਰਬੰਧਕ ਕਮੇਟੀ ਨੂੰ ਇਸੇ ਤਰ੍ਹਾਂ ਹਿੰਮਤ ਬਖਸ਼ੇ, ਇਹ ਕੌਮ ਦੀ ਸੇਵਾ ਕਰਦੇ ਰਹਿਣ, ਕੌਮ ਦੀ ਲੀਡ ਕਰਦੇ ਰਹਿਣ। ਅਸੀਂ ਆਪਣੇ ਪਰਿਵਾਰ ਵੱਲੋਂ ਜਾਣੀ ਨਿੱਜਰ ਬ੍ਰਦਰ ਵੱਲੋਂ, ਸਲਮਾ ਗੁਰੂ ਘਰ ਪ੍ਰਬੰਧਕ ਕਮੇਟੀ ਵੱਲੋਂ, ਮਡੇਰਾ ਗੁਰੂ ਪ੍ਰਬੰਧਕ ਕਮੇਟੀ ਵੱਲੋਂ ਤੇ ਸੈਂਟਰ ਵੈਲੀ ਦੇ ਸਾਰੇ ਗੁਰੂ ਘਰਾਂ ਵੱਲੋਂ, ਮਲਪੀਟ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਨੂੰ ਤੇ ਇੱਥੋਂ ਦੇ ਸਾਰੇ ਸੇਵਾਦਾਰਾਂ ਨੂੰ ਬਹੁਤ ਮੁਬਾਰਕਬਾਦ ਪੇਸ਼ ਕਰਦੇ ਹਾਂ। ਦਾਸ ਤੋਂ ਬੋਲਦੇ ਹਾਂ ਕੋਈ ਲਫ਼ਜ਼ ਇੱਧਰ ਹੋ ਗਿਆ ਹੋਵੇ। ਗੁਰੂ ਗ੍ਰੰਥ ਗੁਰੂ ਪੰਥ ਬਖਸ਼ਣਹਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸੁਰਿੰਦਰਪਾਲ ਸਿੰਘ ਜੀ ਨਿੱਜਰ, ਜਿਨ੍ਹਾਂ ਦਾ ਬਹੁਤ ਧੰਨਵਾਦ। ਆਓ ਹੁਣ ਮੈਂ ਬੇਨਤੀ ਕਰਾਂ ਭਾਈ ਸਾਹਿਬ ਭਾਈ ਸੁਖਦੇਵ ਸਿੰਘ ਜੀ ਹੁਣਾਂ ਨੂੰ, ਉਹ 2 ਮਿੰਟ ਲਈ ਆਪਣੀ ਹਾਜ਼ਰੀ ਲਵਾਉਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਵਡਭਾਗਾ ਦਿਨ ਹੈ। ਅੱਜ ਜੋ ਬੁਲਾਰਿਆਂ ਨੇ ਸਟੇਜ 'ਤੇ ਆਖਿਆ, ਸਾਰਿਆਂ ਨੇ ਲਗਭਗ ਕਿ ਇੱਕ ਵੱਖਰਾ ਕਿਸਮ ਦਾ ਗੁਰਦੁਆਰਾ, ਗੁਰਨਾਮ ਸਿੰਘ ਹੁਣਾਂ ਨੇ ਵੀ ਆਖਿਆ, ਹੋਰਨਾਂ ਨੇ ਵੀ ਆਖਿਆ, ਮੇਰੇ ਸਤਿਕਾਰਯੋਗ ਵੀਰ ਰੇਸ਼ਮ ਸਿੰਘ ਹੁਣੀ ਬੈਠੇ ਨੇ। ਜੇ ਇਹ ਗੱਲ ਕਹਿਣ ਦੀ ਲੋੜ ਪਈ ਆ ਵੀ ਵੱਖਰਾ ਕਿਸਮ ਦਾ, ਫਿਰ ਕੁਛ ਵੱਖਰਾ ਹੋ ਰਿਹਾ ਤੇ ਕਹਿਣਾ ਪਿਆ ਨਾ। ਗੱਲ ਅਜਮੇਰ ਸਿੰਘ ਹੁਣਾਂ ਦੀ ਸੁਣੀ, ਬੜੇ ਵੱਡੇ ਵਿਦਵਾਨ ਨੇ, ਉਹਨਾਂ ਨੇ ਵਿਲੱਖਣਤਾ ਦੀ ਗੱਲ ਕੀਤੀ ਵੀ ਮੇਰੀ ਕੌਮ ਦੀ ਵਿਲੱਖਣਤਾ। ਚਲੋ ਇਹ ਗੱਲ ਸਮਝ ਪੈਂਦੀ ਆ ਵੀ ਜੇ ਹਿੰਦੁਸਤਾਨ 'ਚ ਸਾਡੇ ਗੁਰਦੁਆਰੇ ਪ੍ਰਭਾਵਿਤ ਹੋ ਰਹੇ ਨੇ ਵਿਪਰਵਾਦ ਤੋਂ, ਤਾਂ ਕੋਈ ਅਣਹੋਣੀ ਗੱਲ ਨਹੀਂ, ਕਿਉਂਕਿ ਉੱਥੋਂ ਦਾ ਰਾਜ ਪ੍ਰਬੰਧ, ਉੱਥੋਂ ਦਾ ਸਮਾਜਿਕ ਸਿਸਟਮ, ਧਾਰਮਿਕ ਸਿਸਟਮ ਸਾਰਾ ਉਹ ਬਗਾਨੇ ਹੱਥਾਂ 'ਚ ਆ। ਸਭ ਤੋਂ ਵੱਡੀ ਚਿੰਤਾ ਜਿਹੜੀ ਆ ਉਹ ਉਦੋਂ ਬਣ ਜਾਂਦੀ ਆ ਜਦੋਂ ਅਮਰੀਕਾ ਵਰਗੇ ਵਿਕਸਿਤ ਦੇਸ਼ ਵਿੱਚ, ਜਿੱਥੇ ਅਸੀਂ ਰਹਿ ਰਹੇ ਹਾਂ, ਜੇ ਉੱਥੋਂ ਦੇ ਗੁਰਦੁਆਰੇ ਮੰਦਿਰ ਦਾ ਰੂਪ ਅਖਤਿਆਰ ਕਰ ਲੈਣ ਤੇ ਸਾਡੇ ਸਾਰੇ ਵਿਦਵਾਨ ਅਸੀਂ ਵਿਚਾਰਦੇ ਹਾਂ ਵੀ ਇਹ ਕਿਉਂ ਹੋ ਰਿਹਾ ਆ, ਵੀ ਦੁਸ਼ਮਣ ਐਡਾ ਹੀ ਪਾਵਰਫੁੱਲ ਆ ਕਿ ਉਹ ਸਾਨੂੰ ਇੱਥੇ ਵੀ ਪ੍ਰਭਾਵਿਤ ਕਰਨ ਲੱਗ ਪਿਆ ਆਣ ਕੇ, ਕਿ ਜੇ ਮੰਦਿਰ 'ਚ ਟੱਲੀਆਂ ਖੜਕਦੀਆਂ ਤੇ ਗੁਰਦੁਆਰੇ ਟੱਲੀਆਂ ਖੜਕਣ ਲੱਗ ਪੈਣ, ਜੇ ਮੰਦਿਰ 'ਚ ਜੋਤਾਂ ਜਗਦੀਆਂ ਤੇ ਗੁਰਦੁਆਰੇ ਦੇ ਜੋਤਾਂ ਜਗਣ ਲੱਗ ਪੈਣ, ਜੇ ਸ਼ਿਵਜੀ ਭੰਗ ਪੀਂਦੇ ਨੇ ਤੇ ਸਾਡੇ ਨੌਜਵਾਨ ਬੱਚੇ ਭੰਗ ਪੀਣ ਹੀ ਨਾ ਲੱਗ ਪੈਣ ਇਕੱਲੀ, ਹੁਣ ਤੇ ਸੂਟਿਆਂ ਦੇ ਰੂਪ ਵਿੱਚ ਗੁਰਦੁਆਰੇ ਦੇ ਅੰਦਰ ਆਣ ਕੇ ਪੀਣ ਲੱਗ ਪੈਣ। ਤੇ ਮੇਰੀ ਕੌਮ ਸੋਚੇ ਨਾ, ਤੇ ਮੇਰੀ ਕੌਮ ਦੇ ਜਿਹੜੇ ਸੁਹਿਰਦ ਪ੍ਰਚਾਰਕ ਆ
ਉਹਨਾਂ ਨੂੰ ਸਟੇਜਾਂ ਤੇ ਚੜ੍ਹਨ ਤੇ ਪਾਬੰਦੀ ਲੱਗ ਜਾਏ, ਜਿਨ੍ਹਾਂ ਨੇ ਗੁਰਮਤ ਦੀ ਗੱਲ ਸੁਣਾਉਣੀ ਸੀ। ਕਿਉਂਕਿ ਜਿਹੜਾ ਗੁਰਦੁਆਰਾ ਨਾ ਜੀ, ਉਹ ਗੁਰੂ ਦੁਆਰੇ ਹੋਏ ਸੋਝੀ ਪਾਏ ਸੀ। ਇੱਥੋਂ ਗੁਰੂ ਦੀ ਮੱਤ ਮਿਲਣੀ ਸੀ, ਸੋਝੀ ਮਿਲਣੀ ਸੀ। ਇੱਥੇ ਉਹੋ ਹੀ ਮੰਤਰ ਜਾਪ ਹੋਣ ਲੱਗ ਪੈਣ, ਉਹ ਸਾਰਾ ਕੁਝ ਜੋ ਵਿਪਰ ਚਾਹੁੰਦਾ ਆ ਉਹ ਹੋਣ ਲੱਗ ਪਵੇ। ਤੇ ਮੈਂ ਇੱਥੇ ਦੇ ਸੱਜਣਾ ਨੂੰ, ਡਾਕਟਰ ਸਾਹਿਬ ਪ੍ਰਿਤਪਾਲ ਸਿੰਘ ਹੁਣੀ ਬੈਠੇ ਨੇ, ਹੋਟੀ ਸਾਹਿਬ, ਜਿੰਨੇ ਵੀ ਸੱਜਣਾ ਨੇ, ਇਹ ਇੱਕ ਵੱਖਰਾ ਜਿਹੜੀ ਖਾਲਸੇ ਦੀ ਹੋਂਦ ਨੂੰ ਪ੍ਰਗਟਾਉਂਦਾ ਜਿਹੜਾ ਕਲਚਰ ਆ ਇੱਥੋਂ ਪੈਦਾ ਹੋਣਾ ਆ। ਤੇ ਮੈਂ ਇਹਨਾਂ ਨੂੰ ਵਧਾਈ ਦਿੰਦਾ ਤੇ ਮੈਂ ਆਪਣੀ ਕੌਮ ਦੇ ਚਰਨਾਂ 'ਚ ਬੇਨਤੀ ਕਰਦਾ ਵੀ ਉਹ ਦੁਸ਼ਮਣ ਸਾਡੇ ਸਰੂਪ ਵਿੱਚ, ਸਾਡੇ ਰੂਪ ਵਿੱਚ, ਸਾਡੇ ਵਿੱਚ ਵਿਚਰ ਰਿਹਾ ਆ। ਉਹਨਾਂ 'ਤੇ ਕੋਈ ਪਾਬੰਦੀ ਨਹੀਂ। ਉਹ ਸਟੇਜਾਂ ਦੀ ਵੀ ਯੂਜ਼ ਕਰ ਰਹੇ ਆ, ਸਾਡੇ ਗੁਰਦੁਆਰਿਆਂ ਦਾ ਵੀ ਵਰਤੋਂ ਕਰ ਰਹੇ ਆ ਤੇ ਵਿਪਰਵਾਦ ਫੈਲਾ ਰਹੇ ਆ। ਇਹ ਸੱਚ ਜੇ। ਤੇ ਜਿਹੜੇ ਗੁਰਮਤ ਨੂੰ ਪ੍ਰਣਾਏ ਹੋਏ ਪ੍ਰਚਾਰਕ ਆ, ਉਹਨਾਂ ਦੇ ਅੱਗੇ ਕਮੇਟੀਆਂ ਹੀ ਜੱਜ ਬਣ ਕੇ ਖੜ ਜਾਂਦੀਆਂ ਕਿ ਨਹੀਂ ਨਹੀਂ ਨਹੀਂ, ਇਹ ਨਹੀਂ। ਇਸ ਗੱਲ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ ਵੀ ਆਹ ਗੁਰਦੁਆਰਾ ਸਾਹਿਬ ਜੇ ਗੁਰੂ ਦੀ ਮੱਤ ਅਨੁਸਾਰ ਚੱਲੇਗਾ, ਜਿੱਥੋਂ ਸੋਝੀ ਲੈਣੇ ਆ, ਮੈਲੇ ਹੱਛੇ ਕਾ ਵਿਚਾਰ ਆਪ ਵਰਤਾਏ ਸੀ। ਆਖਰੀ ਗੱਲ ਕਹਿਣ ਲੱਗਾ, ਗੁਰਦੁਆਰਾ ਸਟਾਕਟਨ ਸਾਹਿਬ ਤੋਂ ਇੱਥੇ ਸੱਜਣ ਆਏ ਸੀ, ਸ਼ਾਇਦ ਚਲੇ ਗਏ, ਜੇ ਇੱਥੇ ਨੇ, ਉਹਨਾਂ ਨੂੰ ਮੈਂ ਬੇਨਤੀ ਕੀਤੀ ਸੀ ਇੱਕ ਵਾਰੀ ਜਾ ਕੇ ਵੀ ਤੁਸੀਂ ਦੇਖੋ, ਅੱਜ ਤੋਂ ਪੂਰੇ 125 ਸਾਲ ਪਹਿਲਾਂ, ਲਗਭਗ 125 ਸਾਲ ਪਹਿਲਾਂ, ਜੇ ਵਿਪਰਵਾਦ ਨੂੰ ਇੱਥੇ ਬੈਠੇ ਗਦਰੀ ਬਾਬਿਆਂ ਨੇ ਪਛਾਣਿਆ ਸੀ, ਤੇ ਕੀ ਗੱਲ ਅੱਜ ਤੋਂ 125 ਸਾਲ ਕਿੰਨੀ ਤਰੱਕੀ ਹੋਈ ਐਜੂਕੇਸ਼ਨ ਦੇ ਵਿੱਚ, ਅਸੀਂ ਕਿਉਂ ਉਹਦੇ ਵਿੱਚ ਡੁੱਬਦੇ ਜਾ ਰਹੇ ਹਾਂ? ਉਹਦੀ ਪ੍ਰਤੱਖ ਪ੍ਰਮਾਣ ਇਹ ਆ ਜਿਹੜੀ ਹੋਠੀ ਸਾਹਿਬ ਨੇ ਦੱਸਿਆ ਵੀ ਅਕਾਲ ਤਖਤ ਸਾਹਿਬ ਦੀ ਰਹਿਤ ਮਰਿਆਦਾ ਅਨੁਸਾਰ ਇਹ ਗੁਰਦੁਆਰਾ ਚੱਲੇਗਾ। ਉਸ ਰਹਿਤ ਮਰਿਆਦਾ ਦੇ ਆਖਰੀ ਪੰਨੇ ਤੇ ਪੈਸੀਫਿਕ ਕੋਸਟ ਗੁਰਦੁਆਰਾ ਜਿਹੜਾ ਆ ਸਟਾਕਟਨ ਵਾਲਾ, ਉਹਨਾਂ ਸੱਜਣਾ ਦੇ ਇੱਥੋਂ ਸੁਝਾਅ ਭੇਜੇ ਹੋਏ ਨੇ। ਤੇ ਅੱਜ ਜੇ ਮੇਰੀ ਕੌਮ ਵਿਪਰਵਾਦ 'ਚ ਫਸ ਰਹੀ ਆ, ਵਿਲੱਖਣਤਾ ਨੂੰ ਛੱਡ ਰਹੀ ਆ, ਇੱਕ ਛੋਟੀ ਜੀ ਗੱਲ ਸੀ, ਮੇਰੇ ਵੀਰ ਸਤਿਕਾਰ ਜੋ ਨਿੱਜਰ ਸਾਹਿਬ ਬੈਠੇ ਨੇ, ਇਹਨਾਂ ਨਾਲ ਮੈਂ ਬੇਨਤੀ ਕੀਤੀ ਸੀ, ਇੱਕ ਛੋਟੀ ਗੱਲ ਸੀ, ਵਿਪਰਵਾਦ ਦਾ ਜਿਹੜਾ ਜੰਜਾਲ ਤੋੜਨ ਲਈ ਮੇਰੀ ਕੌਮ ਨੂੰ ਇੱਕ ਕੈਲੰਡਰ ਦਿੱਤਾ ਸੀ। ਮੇਰੇ ਸਾਹਮਣੇ ਦੀ ਗੱਲ ਹੈ, ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਨ ਡਾਕਟਰ ਕਿਰਪਾਲ ਸਿੰਘ ਜੀ ਬੰਡੂੰਗਰ ਸਾਹਿਬ, ਮੈਂ ਉਸ ਕਮਰੇ 'ਚ ਬੈਠਾ ਸੀ ਜਦੋਂ ਉਹਨਾਂ ਨੇ ਇਹ ਗੱਲ ਆਖੀ ਕਿ ਸਦਰਸ਼ਨ ਜਿਹੜਾ ਹਿੰਦੂ ਵਿਸ਼ਵ ਪਰਿਸ਼ਦ ਦਾ ਜਾਂ RSS ਦਾ ਪ੍ਰਧਾਨ ਸੀ, ਉਹਨਾਂ ਨੇ ਆਣ ਕੇ ਇਤਰਾਜ਼ ਪ੍ਰਗਟ ਕੀਤਾ ਵੀ ਇਹ ਕੈਲੰਡਰ ਲਾਗੂ ਨਾ ਕਰੋ। ਤੇ ਮੈਨੂੰ ਅਫਸੋਸ ਨਾਲ ਕਹਿਣਾ ਪੈ ਰਿਹਾ, ਜਿੰਨੇ ਸੰਪਰਦਾਈ ਹੈ ਸਾਰਿਆਂ ਨੇ ਇਸ ਵਿਲੱਖਣ ਹੋਣ ਦਾ ਜਿਹੜਾ ਪ੍ਰਤੀਕ ਸੀ ਉਹਦਾ ਘਾਣ ਕਰਕੇ ਰੱਖਤਾ। ਸਾਨੂੰ ਇੰਨੀ ਵੀ ਸੋਝੀ ਨਹੀਂ ਹੈਗੀ ਹੁਣ, ਜੇ ਇੰਨਾ ਅਸੀਂ ਹਰ ਖੇਤਰ 'ਚ ਤਰੱਕੀ ਕੀਤੀ ਸਿੱਖ ਨੇ, ਤੇ ਕੀ ਗੱਲ ਗੁਰਮਤ ਦੇ ਖੇਤਰ 'ਚ ਕਿਉਂ ਡੁੱਬਦੇ ਗਏ ਆ? ਅੱਜ 125 ਸਾਲ ਪਹਿਲਾਂ 1895 ਵਿੱਚ ਜੇ ਇਹ ਗੱਲ ਲਿਖੀ ਗਈ ਸੀ ਨਾ ਵੀ ਹਮ ਹਿੰਦੂ ਨਹੀਂ, ਤੇ ਉਹਨਾਂ ਦਾ ਜ਼ੋਰ ਲੱਗਾ ਹੋਇਆ ਤੁਹਾਨੂੰ ਹਿੰਦੂ ਸਾਬਤ ਕਰਨ ਵਾਸਤੇ। ਕਾਹਨ ਸਿੰਘ ਨਾਭੇ ਨੇ ਲਿਖਿਆ ਸੀ ਵੀ ਹਮ ਹਿੰਦੂ ਨਹੀਂ, ਆਖਰ ਉਹ ਕੁਰੀਤੀਆਂ ਸੀ ਤਾਂ ਉਹਨੂੰ ਲਿਖਣੀਆਂ ਪਈਆਂ। ਸੋ ਅੱਜ ਮੈਂ ਤੁਹਾਡੇ ਸਾਰੇ ਵਿਚਾਰਵਾਨ ਸੱਜਣਾਂ ਤੋਂ ਮਿੰਨਤ ਕਰਦਾ, ਤੁਹਾਡੇ ਚਰਨਾਂ 'ਤੇ ਜੋਦੜੀ ਕਰਦਾ ਹਾਂ, ਇਸ ਕੌਮ ਨੂੰ, ਇਹਦੀ ਵਿਲੱਖਣਤਾ ਨੂੰ ਬਚਾਉਣ ਲਈ ਤੁਹਾਨੂੰ ਅੱਗੇ ਆਉਣਾ ਪਏਗਾ। ਔਰ ਆਪਣੇ ਜਿਵੇਂ ਹੁਣੇ ਵੀਰ ਜੀ ਬੰਦਾ ਸਿੰਘ ਬਹਾਦਰ ਬਾਰੇ ਦੱਸ ਕੇ ਗਏ ਆ ਨਾ, ਮੈਂ ਇਹਨਾਂ ਨਾਲ ਬਾਅਦ 'ਚ ਗੱਲ ਕਰਦਾ ਹੁਣੇ ਹੀ। ਮੇਰੀ ਕੌਮ ਦੇ ਮੱਥੇ ਜਿਹੜੇ ਗ੍ਰੰਥ ਮੜੇ ਹੋਏ ਆ, ਉਹਦੇ ਵਿੱਚ ਵੇਖਿਓ ਬਾਬਾ ਬੰਦਾ ਸਿੰਘ ਬਹਾਦਰ ਨੂੰ ਕਿੰਨਾ ਬੇਇੱਜ਼ਤ ਕੀਤਾ ਗਿਆ ਆ। ਗ੍ਰੰਥ ਦਾ ਨਾਂ ਦੱਸ ਦਿੰਦਾ ਆ, ਸ਼੍ਰੀ ਗੁਰੂ ਪੰਥ ਪ੍ਰਕਾਸ਼ ਰਤਨ ਸਿੰਘ ਭੰਗੂ ਦਾ ਲਿਖਿਆ ਹੋਇਆ। ਉਹ ਕਹਿ ਕੇ ਹਟੇ ਆ ਬੰਦਾ ਸਿੰਘ ਬਹਾਦਰ ਦਾ ਜਿਹੜਾ ਸ਼ੋਸ਼ਣ ਕੀਤਾ ਗਿਆ ਆ। ਮੈਂ ਉਹਨਾਂ ਹਵਾਲਾ ਤਾਂ ਦੇ ਸਕਦਾ ਕਿ ਨਹੀਂ ਜੀ, ਵੈਸੇ ਇਹਨਾਂ ਨੂੰ ਹੱਕ ਨਹੀਂ ਸੀ ਉੱਠ ਕੇ ਬੋਲਣ ਦਾ। ਚਲੋ ਖੈਰ, ਮੈਂ ਆਪਣੀ ਕੌਮ ਨੂੰ ਸੁਚੇਤ ਕਰਨ ਦੀ ਖਾਤਰ ਇਹ ਕਹਿੰਦਾ ਵੀ ਉਹਨਾਂ ਚੀਜ਼ਾਂ ਨੂੰ ਸਾਨੂੰ ਪਛਾਣਨਾ ਪਏਗਾ, ਵਿਲੱਖਣਤਾ ਲਿਆਉਣੀ ਪੈਣੀ ਆ, ਨਹੀਂ ਤਾਂ ਹੌਲੀ ਹੌਲੀ ਹੋ ਭਾਲ ਵਕੁੰਨੀ ਹੋਈ, ਅੰਧੇਰੇ ਰਾਹ ਨਾ ਕੋਈ, ਵਿੱਚ ਹਉਮੈ ਕਰ ਦੁੱਖ ਰੋਈ। ਭੁੱਲਾਂ ਚੁੱਕਾਂ ਦੀ ਮਾਫੀ, ਜੇ ਮੇਰੇ ਵੀਰ ਨੂੰ ਇਹ ਗੱਲ ਚੰਗੀ ਨਹੀਂ ਲੱਗੀ, ਮੈਂ ਇਹਨਾਂ ਕੋਲ ਮਾਫੀ ਮੰਗ ਲੈਂਦਾ ਜੀ। ਬਸ ਸੰਗਤ ਤੋਂ ਜਿਹੜੀ ਬਖਸ਼ਣਯੋਗ ਆ, ਜੇ ਕੋਈ ਕਿਸੇ ਨੂੰ ਵੀ ਠੇਸ ਪਹੁੰਚੀ ਆ ਤਾਂ ਮੈਂ ਉਹਦੀ ਦੋਵੇਂ ਹੱਥ ਛੋੜ ਕੇ ਮਾਫੀ ਮੰਗਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਸਾਹਿਬ ਭਾਈ ਸੁਖਦੇਵ ਸਿੰਘ ਜੀ ਹੋਣੇ। ਮੈਂ ਇੱਕ ਜ਼ਰੂਰ ਬੇਨਤੀ ਕਰਾਂ। ਅਸੀਂ ਇਹ ਕੋਸ਼ਿਸ਼ ਕਰਦੇ ਹਾਂ, ਡਾਕਟਰ ਸਾਹਿਬ ਨੇ ਮੈਨੂੰ ਪਹਿਲਾਂ ਵੀ ਬੇਨਤੀ ਕੀਤੀ ਸੀ, ਇਸ ਗੁਰੂ ਘਰ ਵੱਲੋਂ ਜਿੰਨੇ ਕੁ ਵੀ ਚੰਗੇ ਪ੍ਰੋਗਰਾਮ ਅਸੀਂ ਕਰ ਸਕਦੇ ਹਾਂ ਅਸੀਂ ਕਰ ਸਕਦੇ ਹਾਂ, ਪਰ ਇੱਕ ਦੂਜੇ ਦੇ ਗੁਰੂ ਘਰ ਨੂੰ ਕਿੱਥੇ ਕੀ ਹੋ ਰਿਹਾ ਉਹ ਇਸ ਸਟੇਜ 'ਤੇ ਵਿਚਾਰਾਂਗੇ, ਉਹ ਠੀਕ ਨਹੀਂ। ਆਪਾਂ ਕੋਈ ਸੈਮੀਨਾਰ ਰੂਮ ਦੇ ਵਿੱਚ ਕਿਤੇ ਇਕੱਠੇ ਬਹਿ ਕੇ ਉਪਰਾਲਾ ਕਰੋ, ਜਿੱਥੇ ਸਾਰੇ ਵੀਰ ਆਪਸ ਵਿੱਚ ਹੀ ਬਹਿ ਕੇ ਇਹ ਜੇ ਅਕਾਲ ਤਖਤ ਸਾਹਿਬ ਸਾਡਾ ਨਹੀਂ ਇਹ ਮਸਲੇ ਹੱਲ ਕਰ ਸਕਿਆ ਤੇ ਅਸੀਂ ਇਹ ਗੁਰਦੁਆਰਾ ਸਿੰਘ ਸਭਾ ਉਪਰਾਲਾ ਜਿੰਨਾ ਕੁ ਵੀ ਹੋ ਸਕਦਾ ਆਪਾਂ ਕਰ ਰਹੇ ਹਾਂ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਆਓ ਮੈਂ ਬੇਨਤੀ ਕਰਾਂ ਕੁਲਜੀਤ ਸਿੰਘ ਜੀ ਨਿੱਜਰ ਹੋਣਾ ਨੂੰ, ਸਾਰੇ ਲਈ ਸਾਡੇ ਵੀਰ ਸਤਿਕਾਰਯੋਗ ਨੇ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਇੱਕ ਨੂੰ ਆਪਣੇ ਕਲਾਵੇ ਦੇ ਵਿੱਚ ਲਈਏ। ਆਓ ਕੁਲਜੀਤ ਸਿੰਘ ਜੀ ਨਿੱਜਰ। ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਨ ਕੋਟ ਧੰਨਵਾਦ, ਜਿਨ੍ਹਾਂ ਦੀ ਕਿਰਪਾ ਦੇ ਨਾਲ ਮਲਪੀਟਸ ਸਿੰਘ ਸਭਾ ਗੁਰਦੁਆਰਾ ਸਾਹਿਬ ਦੀ ਜੋ ਇਮਾਰਤ ਬਣ ਕੇ ਤਿਆਰ ਹੋਈ ਹੈ। ਇੱਥੇ ਦੀਆਂ ਸੰਗਤਾਂ ਨੂੰ, ਪ੍ਰਬੰਧਕਾਂ ਨੂੰ ਬਹੁਤ ਬਹੁਤ ਮੁਬਾਰਕਬਾਦ, ਕਿਉਂਕਿ ਗੁਰਦੁਆਰੇ ਦਾ ਵੱਡਾ ਹੋਣਾ ਜਾਂ ਛੋਟਾ ਹੋਣਾ ਇਹ ਮੈਟਰ ਨਹੀਂ ਕਰਦਾ। ਮੈਟਰ ਇਹ ਕਰਦਾ ਹੈ ਕਿ ਗੁਰਦੁਆਰੇ ਦੇ ਸਟੇਜਾਂ ਤੋਂ ਗੁਰੂ ਸਾਹਿਬ ਦਾ ਪ੍ਰਚਾਰ, ਕੌਮ ਦੀ ਹੋਣੀ ਦੀ ਗੱਲ, ਜੇ ਗੁਰਦੁਆਰੇ ਬਹੁਤ ਵੱਡੇ ਨੇ ਅਤੇ ਡੀਪ ਸਟੇਟ ਰਨ ਕਰਦੀ ਜਿਸ ਤਰ੍ਹਾਂ ਇੱਥੇ ਅਸੀਂ ਦੇਖ ਰਹੇ ਹਾਂ, ਉਹ ਗੁਰਦੁਆਰੇ ਕੋਈ ਮਾਇਨੇ ਨਹੀਂ ਰਖਾਉਂਦੇ, ਕਿਉਂਕਿ ਉਹਨਾਂ ਦੀਆਂ ਚਾਬੀਆਂ ਹੱਥ ਕਿਸੇ ਦੇ ਨੇ, ਬੋਧੀਆਂ ਕਿਸੇ ਦੇ ਹੱਥ ਵਿੱਚ ਨੇ। ਆਸ ਕਰਦੇ ਹਾਂ ਕਿ ਗੁਰਦੁਆਰਾ ਸਾਹਿਬ ਗੁਰਮਤ ਦੇ ਜੋ ਗੁਰੂ ਸਾਹਿਬ ਦਾ ਸਿਧਾਂਤ ਆ ਉਸ ਨੂੰ ਪ੍ਰਚਾਰ ਕਰਨਗੇ, ਉਸ ਦਾ ਜੋ ਗੁਰੂ ਸਾਹਿਬ ਦਾ ਹੁਕਮ ਹੈ ਉਸ ਨੂੰ ਮੰਨਦੇ ਹੋਏ ਕੌਮ ਦੀ ਗੱਲ ਹੋਵੇਗੀ। ਇੱਥੋਂ ਸਰਦਾਰ ਸੁਖਦੇਵ ਸਿੰਘ ਹੋਣੀ ਵੱਡੇ ਮੁੱਦੇ ਛੋ ਗਏ ਨੇ, ਉਹਨਾਂ ਦਾ ਜਵਾਬ ਤਾਂ ਬਣਦਾ ਨਹੀਂ, ਕਿਉਂਕਿ ਅਸੀਂ ਇਹਨਾਂ ਦੇ ਇਸ ਗੁਰੂ ਸਾਹਿਬ ਦੇ ਬਣੇ ਹੋਏ ਇਮਾਰਤ ਦੀ ਅਤੇ ਇਹਨਾਂ ਵੀਰਾਂ ਨੂੰ ਵਧਾਈ ਅਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਲਈ ਇੱਥੇ ਆਏ ਹਾਂ। ਅਸੀਂ ਕਮੇਟੀ ਦੇ ਵਿੱਚ ਸਟਾਕਟਨ 2010 ਦੇ ਵਿੱਚ 11 ਵਿੱਚ ਆਏ ਸਾਂ। ਉਸ ਸਮੇਂ ਤੋਂ ਰਹਿਤ ਮਰਜ਼ਾਦਾ ਉੱਥੇ ਅਕਾਲ ਤਖਤ ਸਾਹਿਬ ਦੀ ਲਾਗੂ ਆ, ਅਤੇ ਜਿਹੜੇ ਕੌਮੀ ਮੁੱਦੇ ਨੇ ਉਹ ਬੜੇ ਲੰਬੇ ਚੌੜੇ ਨੇ। ਅਸੀਂ ਗਦਰੀ ਬਾਬੇ ਦੀਆਂ ਕੁਝ ਲਿਖਤਾਂ ਉੱਥੇ ਪਈਆਂ ਨੇ, ਜਿਹਨਾਂ ਦੇ ਵਿੱਚ ਉਦੋਂ ਲਿਖਿਆ ਸੀ ਕਿ ਰਾਗ ਮਾਲਾ ਦਾ ਮਸਲਾ, ਦਸਮ ਗ੍ਰੰਥ ਦਾ ਮਸਲਾ ਅਤੇ ਹੋਰ ਬਾਣੀਆਂ ਦੀ ਆਦਿਕਤਾ, ਅਤੇ ਗਦਰੀ ਬਾਬਿਆਂ ਨੇ ਬੜਾ ਸਪਸ਼ਟ ਉਸ ਦਾ ਉੱਤਰ ਕੀਤਾ ਸੀ ਕਿ ਕੌਮ ਦੇ ਮੁੱਦੇ ਬਹੁਤ ਵੱਡੇ ਨੇ। ਸਾਨੂੰ ਕੌਮ ਦੀ, ਸਾਨੂੰ ਦੇਸ਼ ਪੰਜਾਬ ਦੀ ਆਜ਼ਾਦੀ ਦੀ ਲੜਾਈ ਉਸ ਤੋਂ ਵੱਡੀ, ਅਸੀਂ ਉਸ ਨੂੰ ਨਜਿੱਠ ਲਈਏ ਅਤੇ ਫਿਰ ਇਹ ਮਸਲੇ ਕੌਮ ਨਾਲ ਮਿਲ ਕੇ ਨਜਿੱਠ ਲੈਗੀ। ਜੋ ਪੰਥ ਵੱਲੋਂ ਪ੍ਰਵਾਨਿਤ ਰਹਿਤ ਮਰਜ਼ਾਦਾ, ਪ੍ਰਬੰਧ ਵੱਲੋਂ ਪ੍ਰਵਾਨਿਤ ਰਾਗ, ਵਾਰਾਂ, ਵਧੀਕ ਜੋ ਨੇ, ਉਸ ਦਾ ਹੀ ਪ੍ਰਚਾਰ ਹਰੇਕ ਗੁਰੂ ਘਰ ਵਿੱਚ ਹੋਵੇ। ਅਸੀਂ ਰਲ ਮਿਲ ਕੇ ਵਿਚਾਰਾਂ ਕੌਮ ਦੇ ਲਈ ਜੋ ਆਓ ਹੋਵੋ ਕੱਤਰ ਮਿਲੋ ਮੇਰੇ ਭਾਈ, ਦੁਬਦਾ ਦੂਰ ਕਰੇ ਲਵਲਾਈ, ਇਹ ਜਿਹੜੇ ਆ ਬੈਠ ਕੇ ਅਸੀਂ ਮਸਲੇ ਹੱਲ ਕਰ ਸਕਦੇ ਹਾਂ। ਫਿਰ ਇੱਥੇ ਡਾਕਟਰ ਪ੍ਰਿਤਪਾਲ ਸਿੰਘ ਹੋਣੀ, ਵੀਰ ਜਸਵੰਤ ਸਿੰਘ ਹੋਟੀ, ਅਡਵਾਲ ਸਾਹਿਬ ਅਤੇ ਹੋਰ ਸਾਰੇ ਜਿੰਨੇ ਪ੍ਰਬੰਧਕ ਸੱਜਣ ਨੇ ਅਤੇ ਇੱਥੇ ਦੀਆਂ ਸੰਗਤਾਂ ਬਹੁਤ ਵਧਾਈ ਦੀਆਂ ਪਾਤਰ ਨੇ। ਇਸ ਜਦੋਂ ਵੀ ਅਸੀਂ ਕੋਈ ਸਟਾਕਟਨ ਗੁਰਦੁਆਰਾ ਸਾਹਿਬ ਤੋਂ ਪ੍ਰੋਗਰਾਮ ਦਿੰਦੇ ਹਾਂ ਅਤੇ ਇਹ ਗੁਰਦੁਆਰੇ ਫਰੀਮਾਉਂਟ, ਮੈਲਪੀਟਸ, ਸੈਕਰਾਮੈਂਟੋ ਦੇ ਕੁਝ ਗੁਰਦੁਆਰੇ ਉਹ ਸਾਡੇ ਨਾਲ ਖੜ੍ਹਦੇ ਨੇ। ਅਸੀਂ ਸਭ ਨੂੰ ਇਸ ਮੁਬਾਰਕ ਮੌਕੇ ਦੇ ਉੱਪਰ ਸਟਾਕਟਨ ਦੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਅਤੇ ਸੰਗਤਾਂ ਵੱਲੋਂ ਬਹੁਤ ਬਹੁਤ ਵਧਾਈ ਦਿੰਦੇ। ਕਿਸੇ ਭੁੱਲ ਚੁੱਕ ਲਈ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ। ਮੇਰੇ ਕੋਲ 2 ਬੁਲਾਰੇ ਹੋਰ ਰਹਿ ਗਏ ਨੇ। ਆਓ ਮੈਂ ਬੇਨਤੀ ਕਰਾਂ ਡਾਕਟਰ ਤਰਲੋਚਨ ਸਿੰਘ ਜੀ ਨਾਲ, ਉਹਨਾਂ ਤੋਂ ਬਾਅਦ ਸੈਂਟਾ ਕਲਾਰਾ, ਉਹਨਾਂ ਤੋਂ ਉਪਰੰਤ ਜੰਡੀ ਸਾਹਿਬ, ਉਪਰੰਤ ਗੁਰਨਾਮ ਸਿੰਘ ਜੀ ਹੁੰਡਲ, ਆਈਆਂ ਹੋਈਆਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਨਗੇ। ਔਰ ਮੈਂ ਬੇਨਤੀ ਕਰਾਂ ਰਵਿੰਦਰ ਸਿੰਘ ਜੀ ਅਟਵਾਲ ਸਾਡੇ ਸਤਿਕਾਰਯੋਗ ਨੇ, ਔਰ ਉਹ ਆ ਕੇ ਸਿਰੋਂ ਪਾਉ ਲੈਣ। ਰਵਿੰਦਰ ਸਿੰਘ ਜੀ ਅਟਵਾਲ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਉਹਨਾਂ ਪਰਿਵਾਰਾਂ ਵਿੱਚੋਂ ਨੇ ਜਿਨ੍ਹਾਂ ਨੇ ਗੁਰੂ ਘਰ ਸ਼ੁਰੂਆਤ ਕੀਤਾ ਸੀ। ਰਵਿੰਦਰ ਸਿੰਘ ਜੀ ਅਟਵਾਲ। ਅਸੀਂ ਹੌਲੀ ਹੌਲੀ ਕੋਸ਼ਿਸ਼ ਕਰਦੇ ਹਾਂ ਸਾਰਿਆਂ ਦਾ ਮਾਣ ਸਤਿਕਾਰ ਕਰੀਏ।
ਅੰਮ੍ਰਿਤਪਾਲ ਸਿੰਘ ਜੀ ਬੋਲੇ ਸੋ ਨਿਹਾਲ। ਨਜ਼ਰ ਸਾਹਿਬ ਇੱਧਰ ਆ ਜਾਓ। ਆਓ ਹੁਣ ਮੈਂ ਬੇਨਤੀ ਕਰਾਂ ਡਾਕਟਰ ਤਰਲੋਚਨ ਸਿੰਘ ਜੀ ਨਾਲ ਹੁਣਾਂ ਨੂੰ, ਆ ਜਾਓ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਗੱਜ ਕੇ ਫਤਿਹ ਬੁਲਾਉਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਪਤਾ ਤੁਸੀਂ ਸਵੇਰ ਦੇ ਬਹੁਤ ਵੇਲੇ ਸਿਰ ਦੇ ਬੈਠੇ ਆ, ਅਸੀਂ ਤੁਹਾਡਾ ਬਹੁਤਾ ਸਮਾਂ ਵੀ ਨਹੀਂ ਲੈਣਾ। ਅੱਜ ਬੜਾ ਇੱਕ ਖੁਸ਼ੀ ਦਾ ਮੌਕਾ, ਔਰ ਸਮੂਹ ਸਿੱਖ ਸੰਗਤਾਂ, ਸਮੂਹ ਗੁਰਦੁਆਰਾ ਕਮੇਟੀ, ਸੇਵਾਦਾਰ ਜਿਨ੍ਹਾਂ ਨੇ ਗੁਰਦੁਆਰਾ ਸਾਹਿਬ ਦਾ ਇਹ ਚੁੱਕਿਆ ਤਕਰੀਬਨ 11 ਸਾਲ ਪਹਿਲਾਂ, ਉਹ ਬਹੁਤ ਹੀ ਵਧਾਈ ਦੇ ਪਾਤਰ ਆ। ਔਰ ਗੁਰੂ ਸਾਹਿਬ ਦੀ ਬੜੀ ਬਖਸ਼ਿਸ਼ ਹੋਈ ਆ। ਔਰ ਇਹ ਸਿੱਖ ਕੌਮ ਦੀ ਮੈਂ ਸਮਝਦਾ ਵੀ ਬਹੁਤ ਖੁਸ਼ਕਿਸਮਤੀ ਆ ਵੀ ਜਿਸ ਤਰ੍ਹਾਂ ਭਾਈ ਸਾਹਿਬ ਕਹਿ ਗਏ ਨੇ, ਗੁਰਦੁਆਰੇ ਹੋਏ ਸੋਝੀ ਪਾਏ ਸੀ। ਜਿੰਨਾ ਚਿਰ ਅਸੀਂ ਗੁਰਦੁਆਰੇ ਨਹੀਂ ਆਉਂਦੇ, ਗੁਰੂ ਦੀ ਗੱਲ ਨਹੀਂ ਮੰਨਦੇ, ਸਾਨੂੰ ਗੁਰਮਤਿ ਦਾ ਪਤਾ ਨਹੀਂ ਲੱਗ ਸਕਦਾ। ਜਿਸ ਤਰ੍ਹਾਂ ਭਾਈ ਸਾਹਿਬ ਸਾਡੇ ਮਾਨਯੋਗ ਕਥਾਵਾਚਕ ਗਿਆਨੀ ਸਾਹਿਬ ਕਹਿ ਗਏ ਨੇ, ਕੋਈ ਹਿੰਦੂ ਲੜਕਾ, ਉਹਨੇ ਮੂਰਤੀਆਂ ਦੀ ਵੀ ਸਫਾਈ ਕੀਤੀ, ਉਹਨੇ ਧੂਆਂ ਵੀ ਸਾਫ਼ ਕੀਤਾ, ਉਹਨੂੰ ਉੱਥੇ ਪਾਣੀ ਦਾ ਘੁੱਟ ਨਹੀਂ ਮਿਲਿਆ, ਉਹਨੂੰ ਰੋਟੀ ਨਹੀਂ ਮਿਲੀ, ਉਹਨੂੰ ਰਹਿਣ ਨੂੰ ਥਾਂ ਨਹੀਂ ਮਿਲੀ, ਉਹ ਗੁਰਦੁਆਰੇ ਚਲ ਗਿਆ, ਉੱਥੇ ਪੂਰੀ ਸੇਵਾ ਹੋਈ। ਔਰ ਉਸ ਮਹਾਨ ਪੁਰਖ ਨੂੰ ਅਸੀਂ ਭਗਤ ਪੂਰਨ ਸਿੰਘ ਕਹਿੰਦੇ ਹਾਂ, ਜਿਹਦੇ ਦਰਸ਼ਨ ਮੈਂ ਖੁਦ ਕੀਤੇ ਆ। ਤਕਰੀਬਨ 85 ਦੀ ਗੱਲ ਆ, 1985 ਦੀ। ਅਤੇ ਮੈਂ ਅੰਮ੍ਰਿਤਸਰ ਗਿਆ ਅਤੇ ਮੈਨੂੰ ਪਤਾ ਇੱਥੇ ਉਹ ਸੇਵਾ ਕਰਦੇ ਆ, ਅਤੇ ਮੈਂ ਪੁੱਛਿਆ ਆਲੇ ਦੁਆਲੇ, ਕਹਿੰਦੇ ਵੀ ਭਗਤ ਪੂਰਨ ਸਿੰਘ ਦਾ ਉਹ ਉੱਥੇ ਜਗ੍ਹਾ ਵੀ ਹੈਗੀ ਆ। ਮੈਂ ਸੋਚਿਆ ਵੀ ਬੜੇ ਵੱਡੇ ਉੱਤੇ ਸਿੰਘਾਸਨ ਲਾ ਕੇ ਬੈਠੇ ਹੋਣਗੇ ਉਹ ਮਹਾਂਪੁਰਖ, ਅਤੇ ਆਲੇ ਦੁਆਲੇ ਸੰਗਤਾਂ ਬੈਠੀਆਂ ਹੋਣਗੀਆਂ ਬੜੀ ਸ਼ਰਧਾ ਦੇ ਨਾਲ। ਮੈਂ ਜਾ ਕੇ ਦੇਖਿਆ ਇੱਕ ਗੁਰੂ ਦਾ ਬਿਲਕੁਲ ਨਿਮਾਣਾ ਜਿਹਾ ਸਿੱਖ ਪੁਰਾਣੀ ਬੋਰੀ ਦੇ ਉੱਤੇ ਬੈਠਾ, ਉਹਨੂੰ ਮੋਸਟਲੀ ਧੁੱਪੇ ਬੈਠਾ, ਉਹ ਇੱਕ ਕਿਤਾਬ ਉਹਦੇ ਹੱਥ ਫੜੀ, ਉਹਦਾ ਸਿਰ 'ਤੇ ਆਪਣੇ ਉਹ ਥੋੜ੍ਹਾ ਉਹਨੂੰ ਛਾਂ ਕਰ ਰਿਹਾ। ਇਹੋ ਜਿਹਾ ਗੁਰਸਿੱਖ ਸੀ। ਕਿਉਂ? ਗੁਰਦੁਆਰੇ ਹੋਏ ਸੋਝੀ ਪਾਏ ਸੀ, ਉਹਨੂੰ ਗੁਰੂ ਨੇ ਸਮਰੱਥਾ ਬਖਸ਼ੀ, ਔਰ ਅੱਜ ਉਹਦਾ ਨਾਂ ਲੈਂਦੇ ਆ। ਇੱਥੇ ਮਦਰ ਟਰੀਸਾ ਦੀ ਗੱਲ ਹੁੰਦੀ ਆ, ਉਹਨੂੰ ਨੋਬਲ ਪ੍ਰਾਈਜ਼ ਮਿਲਿਆ। ਉਹਦੇ ਪਿੱਛੇ ਬਹੁਤ ਵੱਡੀ ਕ੍ਰਿਸਚਨ ਪਾਵਰ ਸੀਗੀ। ਭਗਤ ਪੂਰਨ ਸਿੰਘ ਨੂੰ ਕਿਉਂ ਨਹੀਂ ਮਿਲਿਆ? ਉਹਦੇ ਪਿੱਛੇ ਕੰਮ 'ਚ ਤਨ ਨਹੀਂ ਸੀ। ਉਹਨੂੰ ਵੀ ਮਿਲਣਾ ਚਾਹੀਦਾ, ਅਜੇ ਵੀ ਮਿਲ ਸਕਦਾ ਅਗਰ ਅਸੀਂ ਕੋਸ਼ਿਸ਼ ਕਰੀਏ। ਜਿੰਨਾ ਉਸਨੇ ਕੰਮ ਕੀਤਾ ਸਿੱਖ ਨੇ ਕਿਸੇ ਨੇ ਨਹੀਂ ਕੀਤਾ ਹੋਣਾ ਇੰਡੀਆ ਦੇ ਵਿੱਚ। ਖੈਰ, ਮੈਂ ਆਪ ਜੀ ਨਾਲ ਬਿਲਕੁਲ ਬਰੀਫ ਜਿਹੀਆਂ ਗੱਲਾਂ ਕਰਨੀਆਂ। ਮੈਂ ਖਾਸ ਤੌਰ 'ਤੇ ਭਾਈ ਜਸਵੰਤ ਸਿੰਘ ਹੋਠੀ, ਆਪਣੇ ਬਲਵੀਰ ਸਿੰਘ ਜੀ, ਡਾਕਟਰ ਪ੍ਰਿਤਪਾਲ ਸਿੰਘ ਜੀ, ਵਿਦੇਸ਼ਾ ਸਾਹਿਬ, ਹੋਰ ਜਿੰਨੇ ਵੀ ਸਮੂਹ ਸੱਜਣੇ ਜੀ, ਔਰ ਮੈਂ ਖਾਸ ਤੌਰ 'ਤੇ ਸਵਰਗਵਾਸੀ ਬਚਿੱਤਰ ਸਤਸੰਗਾ, ਜਿਨ੍ਹਾਂ ਨੂੰ ਆਪ ਜਾਣਦੇ ਪਰ ਸਾਡੇ ਵਿੱਚ ਹਾਜ਼ਰ ਨਹੀਂ ਹਨ। ਉਹਨਾਂ ਨੇ ਬੜੀ ਸੇਵਾ ਕੀਤੀ ਆ, ਬੜੀ ਮੁਸ਼ੱਕਤ ਕੀਤੀ ਆ ਗੁਰਦੁਆਰਾ ਸਾਹਿਬ ਬਣਾਉਣ ਵਾਸਤੇ। ਔਰ ਆਪ ਸਮੂਹ ਸੇਵਾਦਾਰ ਜਿਹੜੇ ਵੀ ਸੇਵਾ ਕਰਦੇ ਆ, ਗ੍ਰੰਥੀ ਸਿੰਘ, ਰਾਗੀ ਸਿੰਘ, ਆਪ ਜੀ ਨੇ ਬੜੀ ਯਤਨ ਕੀਤਾ। ਜਿਨ੍ਹਾਂ ਵੀਰਾਂ ਨੇ, ਪਰਿਵਾਰਾਂ ਨੇ ਮਦਦ ਕੀਤੀ ਆ, ਉਹ ਸਾਰੇ ਵਧਾਈ ਦੇ ਪਾਤਰ ਆ। ਇੱਕ ਦੋ ਗੱਲਾਂ ਜ਼ਰੂਰੀ ਕਰਨੀਆਂ, ਬਹੁਤੀਆਂ ਨਹੀਂ ਕਰਨੀਆਂ। ਸਿੱਖ ਕੌਮ ਦਾ ਇਤਿਹਾਸ ਇਸ ਮੁਲਕ ਦੇ ਵਿੱਚ ਕੋਈ ਨਵਾਂ ਨਹੀਂ ਹੈਗਾ। ਬਹੁਤੇ ਸਿੱਖਾਂ ਨੂੰ ਇਹ ਨਹੀਂ ਪਤਾ ਵੀ 1906 ਦੇ ਵਿੱਚ ਸੈਨੋਜ ਦੇ ਵਿੱਚ ਇੰਟਰ ਅਰਬਨ ਰੇਲ ਲਾਈਨ ਜਿਹੜੀ ਸਿੱਖਾਂ ਨੇ ਬਣਾਈ ਸੀ, ਉਹਦੇ ਮੇਰੇ ਕੋਲ ਡਾਕੂਮੈਂਟਰੀ ਪ੍ਰੂਫ ਹੈ। ਉਹਨਾਂ ਦਿਨਾਂ ਦੇ ਵਿੱਚ ਥੋੜ੍ਹੇ ਸਾਲਾਂ ਵਿੱਚ ਹੀ ਜਿਹੜੀ ਆ ਗਦਰ ਮੂਵਮੈਂਟ ਸ਼ੁਰੂ ਹੋ ਗਈ। ਉਹਨਾਂ ਦਾ ਹੈੱਡਕੁਆਟਰ ਸਟਾਕਟਨ ਬਣ ਗਿਆ। ਸਾਡੇ ਬਜ਼ੁਰਗ ਗਦਰੀ ਬਾਬਿਆਂ ਸੀ, ਉੱਥੇ ਰਹੇ, ਉਹਨਾਂ ਨੇ ਸੇਵਾ ਕੀਤੀ। ਕਰਤਾਰ ਸਿੰਘ ਸਰਾਭਾ ਵਰਗਿਆਂ ਨੇ ਉੱਥੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਸਾਰੇ ਜਿਹੜੇ ਪ੍ਰਮੁੱਖ ਲੀਡਰ ਸੀਗੇ ਉੱਥੇ ਚਲ ਗਏ ਸੀ ਇੰਡੀਆ ਦੇ ਵਿੱਚ, ਬਹੁਤ ਸਾਰਿਆਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਔਰ ਜੇ ਅਸੀਂ ਅੱਜ ਇੱਥੇ ਬੈਠੇ ਹਾਂ, ਉਹਨਾਂ ਸਿੰਘਾਂ ਦੀ ਕਮਾਈ ਕਰਕੇ ਬੈਠੇ ਹਾਂ। ਉਹ ਮੌਕਾ ਸੀ ਜਦੋਂ ਉਹਨਾਂ ਨੂੰ ਉੱਥੇ ਕੋਈ ਰਹਿਣ ਨੂੰ ਥਾਂ ਨਹੀਂ ਸੀ। ਉਹਨਾਂ ਕੋਲ ਕੋਈ ਅਪਾਰਟਮੈਂਟਾਂ ਨਹੀਂ ਸੀ, ਉਹਨਾਂ ਕੋਲ ਵੱਡੇ ਵੱਡੇ ਘਰ ਨਹੀਂ ਸੀ, ਨਾ ਕਾਰਾਂ ਸੀ। ਆ ਜਿਹੜੀ ਸਟਾਕਟਨ ਦੀ ਜਿਹੜੀ ਡਿੱਚ ਕਹਿੰਦੇ ਨੇ, ਜਿਹਨੂੰ ਆਪਾਂ ਨਹਿਰ ਕਹਿੰਦੇ ਆ, ਇਹਨਾਂ ਦੇ ਮੁੱਢ ਤੰਬੂ ਲਾ ਕੇ ਰਹਿੰਦੇ ਹੁੰਦੇ ਸੀ ਉਹ। ਉੱਥੇ ਵਿੱਚ ਇਹਨੂੰ ਇਸ਼ਨਾਨ ਕਰਨਾ, ਉੱਥੇ ਭਾਂਡੇ ਧੋਣੇ, ਉੱਥੇ ਕੋਕ ਕਰਨਾ, ਜਿਸ ਤਰ੍ਹਾਂ ਵੀ ਹੈ ਲੱਕੜਾਂ ਦੇ ਨਾਲ ਬਾਲ ਬੂਲ ਕੇ। ਪਰ ਉਹ ਆਪਣੇ ਮੁਲਕ ਦਾ ਧਿਆਨ ਰੱਖਦੇ, ਕੌਮ ਦਾ ਧਿਆਨ ਰੱਖਦੇ ਸੀ। ਸਭ ਤੋਂ ਵੱਧ ਜਿਹੜੀ ਰੈਮਿਟੈਂਸ ਹੁੰਦੀ ਸੀਗੀ ਪੈਸਿਆਂ ਦੀ ਸਟਾਕਟਨ ਤੋਂ, ਉਹ ਸਿੱਖਾਂ ਦੀ ਹੁੰਦੀ ਸੀ। ਕਿਉਂਕਿ ਉਸ ਵੇਲੇ ਬ੍ਰਿਟਿਸ਼ ਦੀ CID ਬੜੀ ਸਟਰੋਂਗ ਸੀਗੀ। ਉਹਨਾਂ ਨੇ
ਹਿਸਾਬ ਲਾਇਆ ਵੀ ਇੱਥੇ ਇੰਡੀਆ 'ਚ ਪੈਸੇ ਆ ਰਹੇ ਕਿੱਥੋਂ ਆ ਰਹੇ ਆ। ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ, ਉਹਨਾਂ ਨੇ ਉਹ ਕਰਦੇ ਕਰਾਉਂਦੇ ਉੱਥੇ ਪਹੁੰਚ ਗਏ ਪੋਸਟ ਆਫਿਸ ਦੇ ਵਿੱਚ ਸਟਾਕਟਨ ਦੇ। ਉਹ ਕਹਿੰਦੇ ਭਾਈ ਜਿਹੜੇ ਸਭ ਤੋਂ ਵੱਧ ਪੈਸੇ ਕੌਣ ਭੇਜਦਾ ਇੱਥੇ? ਉਹ ਕਹਿੰਦਾ ਸਭ ਤੋਂ ਵੱਧ ਪੈਸੇ ਜਿਹੜੇ ਸਿੱਖ ਭੇਜਦੇ ਇੰਡੀਆ ਨੂੰ, ਬਾਕੀ ਸਾਰੇ ਮੁਲਕ ਉੱਥੇ ਹੋਰ ਸਾਰੀ ਦੁਨੀਆ ਰਹਿੰਦੀ ਹੈ, ਜਾਪਾਨੀ ਵੀ ਰਹਿੰਦੇ ਆ, ਚੀਨੇ ਵੀ ਰਹਿੰਦੇ ਆ, ਯੂਰਪੀਅਨ ਵੀ ਰਹਿੰਦੇ ਆ। ਸਭ ਤੋਂ ਵੱਧ ਪੈਸੇ ਸਿੱਖ ਭੇਜਦੇ ਆ। ਕਾਹਦੇ ਵਾਸਤੇ? ਸਭ ਤੋਂ ਪਹਿਲਾਂ ਆਪਣੀ ਕੌਮ ਵਾਸਤੇ, ਫਿਰ ਆਪਣੇ ਪਰਿਵਾਰਾਂ ਵਾਸਤੇ। ਜੋ ਅੱਜ ਦਾ ਸਮਾਂ ਆ ਗਿਆ ਹੈਗਾ ਸਾਡਾ, ਅਸੀਂ ਗੁਰੂ ਘਰ ਆਉਣਾ, ਗੁਰੂ ਘਰ ਦੇ ਵਿੱਚ ਸ਼ਰਧਾ ਰੱਖਣੀ ਆ, ਔਰ ਇਹਦੇ ਨਾਲ ਅਸੀਂ ਉੱਚੀ ਵਿੱਦਿਆ ਪ੍ਰਾਪਤ ਕਰਨੀ ਆ। ਜਿਹੜਾ ਹੁਣ ਦਾ ਜ਼ਮਾਨਾ ਹੈ ਉੱਚੀ ਵਿੱਦਿਆ ਦਾ, ਸਾਡੇ ਕੋਲ ਟੈਕਨੀਕਲ ਐਜੂਕੇਸ਼ਨ ਚਾਹੀਦੀ ਆ, ਸਾਡੇ ਕੋਲ ਬਿਜ਼ਨਸ ਦੀ ਇਨਫੋਰਮੇਸ਼ਨ ਚਾਹੀਦੀ ਆ, ਸਾਡੇ ਕੋਲ ਫਾਈਨੈਂਸ ਦੀ ਇਨਫੋਰਮੇਸ਼ਨ ਚਾਹੀਦੀ ਆ। ਅਸੀਂ ਫਿਰ ਦੁਨੀਆ ਦੇ ਵਿੱਚ ਕੰਪੀਟ ਕਰ ਸਕਦੇ, ਉਸ ਤਰ੍ਹਾਂ ਨਹੀਂ ਕਰ ਸਕਦੇ। ਸੋ ਆਪਣੇ ਸਾਰੇ ਬੱਚਿਆਂ ਨੂੰ ਅਸੀਂ ਗੁਰਦੁਆਰੇ ਵੀ ਲਿਆਉਣਾ, ਉਹਨਾਂ ਨੂੰ ਅਸੀਂ ਧਾਰਮਿਕ ਵਿੱਦਿਆ ਵੀ ਦੇਣੀ ਆ ਔਰ ਦੁਨਿਆਵੀ ਵਿੱਦਿਆ ਵੀ ਦੇਣੀ ਆ, ਔਰ ਕੌਮ ਦੇ ਸੇਵਾ ਵਾਲੇ ਪਾਸੇ ਵੀ ਲਾਉਣਾ। ਸੋ ਅੰਤ ਦੇ ਵਿੱਚ ਫਿਰ ਮੈਂ ਗੁਰਦੁਆਰਾ ਸਾਹਿਬ ਦੀ ਕਮੇਟੀ ਦਾ ਬਹੁਤ ਧੰਨਵਾਦ ਕਰਦਾ ਔਰ ਇਹਨੂੰ ਵਧਾਈ ਦਿੰਦਾ ਸਮੂਹ ਸਾਧ ਸੰਗਤਾਂ ਨੂੰ ਇਸ ਬਹੁਤ ਸੁੰਦਰ ਜੋ ਗੁਰੂ ਘਰ ਆਪ ਜੀ ਨੇ ਸਥਾਪਿਤ ਕੀਤਾ ਹੈ। ਗੁਰੂ ਮਹਾਰਾਜ ਇਸ ਗੁਰੂ ਘਰ ਨੂੰ ਹਰ ਵੇਲੇ ਤਰੱਕੀਆਂ ਬਖਸ਼ੇ ਅਤੇ ਹੋਰ ਵੀ ਸੇਵਾਦਾਰਾਂ ਨੂੰ ਸੇਵਾ ਕਰਨ ਦਾ ਬਲ ਬਖਸ਼ੇ। ਮੇਰੇ ਕੋਲ ਬੋਲਦਾ ਗਲਤੀ ਹੋਵੇ ਤਾਂ ਮਾਫ਼ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਆਓ ਹੁਣ ਮੈਂ ਬੇਨਤੀ ਕਰਾਂ ਸੈਂਟਾ ਕਲੈਰਾ ਗੁਰਦੁਆਰਾ ਸਾਹਿਬ ਤੋਂ ਅਮਰਜੀਤ ਸਿੰਘ ਜੀ ਮਲਤਾਨੀ, ਉਹ 2 ਮਿੰਟ ਲਈ ਆਪ ਜੀ ਦੇ ਨਾਲ ਰੂਬਰੂ ਹੋਣਗੇ। ਅਮਰਜੀਤ ਸਿੰਘ ਜੀ ਜਿਹੜੇ ਬੜੇ ਲੰਮੇ ਸਮੇਂ ਤੋਂ ਹਰ ਗੁਰੂ ਘਰ ਦੇ ਨਾਲ ਸਾਥ ਦਿੰਦੇ ਨੇ, ਬਹੁਤ ਹੀ ਚੰਗਾ ਇਹਨਾਂ ਦਾ ਲਹਿਜਾ ਹੈ ਔਰ ਹਰ ਇੱਕ ਦੇ ਨਾਲ ਮਿਲ ਕੇ ਚੱਲਦੇ ਨੇ। ਉਹਨਾਂ ਨੂੰ ਬੇਨਤੀ ਹੈ ਕਿ ਉਹ ਆ ਕੇ ਆਪਣੀ ਹਾਜ਼ਰੀ ਲਵਾਉਣ। ਅਮਰਜੀਤ ਸਿੰਘ ਜੀ ਮਲਤਾਨੀ। ਗੁਰੂ ਚਰਨਾਂ ਵਿੱਚ ਬਿਰਾਜਮਾਨ ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਸਤਿਗੁਰੂ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਪਿਆਰ ਸਤਿਕਾਰ ਦੇ ਨਾਲ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਲੰਬਾ ਸਮਾਂ ਹੋ ਗਿਆ ਆਪ ਸੰਗਤਾਂ ਨੂੰ ਬੈਠੇ ਹੋਏ। ਵੱਖ-ਵੱਖ ਬੁਲਾਰਿਆਂ ਪਾਸੋਂ ਆਪ ਸੰਗਤਾਂ ਨੇ ਉਹਨਾਂ ਦੇ ਬੜੇ ਸੋਹਣੇ ਵਿਚਾਰ ਸਰਵਣ ਕੀਤੇ ਹਨ। ਮੇਰੇ ਤੋਂ ਜਿੰਨੇ ਵੀ ਪਹਿਲਾਂ ਬੋਲ ਕੇ ਗਏ ਹਨ ਸਾਰਿਆਂ ਨੇ ਗੁਰੂ ਦੀ ਗੱਲ ਕੀਤੀ ਹੈ ਔਰ ਮੌਜੂਦਾ ਸਮੇਂ ਦੇ ਵਿੱਚ ਜੋ ਹਾਲਾਤ ਚੱਲ ਰਹੇ ਹਨ ਉਹਨਾਂ ਬਾਰੇ ਵੀ ਗੱਲ ਕੀਤੀ ਹੈ। ਮੈਂ ਬਹੁਤਾ ਸਮਾਂ ਨਹੀਂ ਲੈਣਾ, ਮੈਂ ਕੇਵਲ ਇਹਨਾਂ ਨੂੰ ਸਿਰਫ ਵਧਾਈ ਦੇਣ ਵਾਸਤੇ ਖੜਾ ਹੋਇਆ, ਕਿਉਂਕਿ ਇਹ ਜਿੰਨੇ ਵੀ ਗੁਰਮੁਖ ਪਿਆਰੇ ਹਨ ਜਿਨ੍ਹਾਂ ਨੇ ਇਸ ਕੰਮ ਨੂੰ ਗੁਰੂ ਮਹਾਰਾਜ ਦਾ ਓਟ ਤੇ ਆਸਰਾ ਲੈ ਕੇ ਨੇਪਰੇ ਚਾੜਿਆ ਹੈ, ਸਿਰੇ ਚਾੜਿਆ ਹੈ। ਡਾਕਟਰ ਪ੍ਰਿਤਪਾਲ ਸਿੰਘ ਜੀ ਹੋਰੀ, ਸਰਦਾਰ ਜਸਵੰਤ ਸਿੰਘ ਜੀ ਹੋਠੀ, ਬਲਬੀਰ ਭਾਜੀ ਔਰ ਉਹਨਾਂ ਦੇ ਨਾਲ ਜਿੰਨੇ ਵੀ ਸਾਰੇ ਹਨ, ਜਦੋਂ ਇੱਕ ਅਰਦਾਸ ਕਰਕੇ ਆਪਾਂ ਤੁਰ ਪੈਂਦੇ ਹਨ ਕਿ ਕੀਤਾ ਲੋੜੀਆ ਕੰਮ ਸੋ ਹਰਿ ਪੈ ਆਖੀਆ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀ ਹੈ। ਅਤੇ ਉਹ ਗੁਰੂ ਮਹਾਰਾਜ ਆਪੇ ਫਿਰ ਇਸ ਕੰਮ ਨੂੰ ਸਿਰੇ ਚਾੜ ਦਿੰਦਾ ਹੈ। ਪਰ ਵਿਸ਼ਵਾਸ ਅਤੇ ਅਕੀਦਾ ਹੋਣਾ ਚਾਹੀਦਾ ਹੈ। ਗੁਰੂ ਘਰਾਂ ਦੀ ਸਾਨੂੰ ਕਿਉਂ ਲੋੜ ਹੈ? ਕਿਉਂਕਿ ਗੁਰੂ ਦਾ ਨਾਮ ਜਪਣ ਵਾਸਤੇ, ਗੁਰੂ ਦੇ ਨਾਲ ਜੁੜਨ ਵਾਸਤੇ ਸਾਨੂੰ ਸੰਗਤ ਕਰਨੀ ਪੈਂਦੀ ਹੈ, ਅਤੇ ਸੰਗਤ ਅਸੀਂ ਗੁਰੂ ਦੇ ਕੋਲ ਬੈਠ ਕੇ ਹੀ ਕਰ ਸਕਦੇ ਹਾਂ ਨਾ। ਅਤੇ ਸਤਿਗੁਰੂ ਨੇ ਤਾਂ ਹੀ ਕਿਹਾ ਹੈ ਨਾ ਵਿੱਚ ਸੰਗਤ ਹਰਿ ਪ੍ਰਭ ਵਸੈ ਜੀਓ, ਅਤੇ ਸਤਸੰਗਤ ਕੈਸੀ ਜਾਣੀਐ ਜਿੱਥੈ ਏਕੋ ਨਾਮ ਵਖਾਣੀਐ। ਏਕੋ ਨਾਮ ਹੁਕਮ ਹੈ ਸਤਿਗੁਰ ਦੀਆ ਬੁਝਾਏ ਜੀਓ। ਤੋ ਸੋ ਇਹ ਗੁਰੂ ਸਾਹਿਬ ਦਾ ਹੁਕਮ ਸੀ ਜਿਸ ਨੂੰ ਇਹਨਾਂ ਨੇ ਪੂਰਾ ਕੀਤਾ ਹੈ। ਮੈਂ ਬੱਧੀ ਸੱਚ ਧਰਮਸਾਲ ਹੈ, ਗੁਰਸਿੱਖਾਂ ਲੈਂਦਾ ਭਾਲਕ ਹੈ। ਇਹ ਗੁਰੂ ਸਾਹਿਬ ਆਪੇ ਹੀ ਗੁਰਸਿੱਖਾਂ ਪਾਸੋਂ ਸੇਵਾ ਲੈ ਲੈਂਦਾ ਹੈ, ਅਤੇ ਇਹ ਗੁਰਸਿੱਖਾਂ ਨੇ ਜਿਹੜਾ ਕਾਰਜ ਸਿਰੇ ਚਾੜਿਆ ਹੈ ਇਹ ਸਾਰੇ ਵਧਾਈ ਦੇ ਪਾਤਰ ਹਨ। ਆਪ ਸਾਰੀਆਂ ਸੰਗਤਾਂ ਜਿਨ੍ਹਾਂ ਨੇ ਤਿਲ ਫੁੱਲ ਇਕੱਠਾ ਕਰਕੇ ਇਹਨਾਂ ਦੇ ਨਾਲ ਸਹਿਯੋਗ ਕਰਕੇ ਗੁਰਦੁਆਰਾ ਸਾਹਿਬ ਇਸ ਦੀ ਉਸਾਰੀ ਕੀਤੀ ਹੈ, ਇਸ ਨੂੰ ਮੁਕੰਮਲ ਕੀਤਾ ਹੈ। ਗੁਰੂ ਮਹਾਰਾਜ ਦਾ ਕੋਟਾਨ ਕੋਟ ਸ਼ੁਕਰਾਨਾ ਹੈ, ਧੰਨਵਾਦ ਹੈ। ਔਰ ਸਾਰੀਆਂ ਸੰਗਤਾਂ ਦਾ ਅਤੇ ਖਾਸ ਕਰਕੇ ਵਿਸ਼ੇਸ਼ ਇਸ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਗੁਰੂ ਦੀਆਂ ਸੰਗਤਾਂ ਵਾਸਤੇ ਇਹ ਉਪਰਾਲਾ ਕੀਤਾ ਹੈ। ਵਧਾਈ ਦੇ ਪਾਤਰ ਹਨ। ਗੁਰੂ ਮਹਾਰਾਜ ਚੜ੍ਹਦੀ ਕਲਾ ਰੱਖੇ। ਸਾਡਾ ਸਿਲੀਕੋਨ ਵੈਲੀ ਗੁਰਦੁਆਰਾ ਸਾਹਿਬਾਨ ਦੀ ਸੰਗਤ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਜਦੋਂ ਵੀ ਕਿਤੇ ਲੋੜ ਪੈਂਦੀ ਹੈ ਅਸੀਂ ਇਹਨਾਂ ਦੇ ਨਾਲ ਮਿਲ ਕੇ ਚੱਲਦੇ ਹਾਂ। ਔਰ ਸਾਡਾ ਵਿਸ਼ੇਸ਼ ਉਪਰਾਲਾ ਇਹੀ ਹੈ ਕਿ ਜੋ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਹੈ ਉਸ ਨੂੰ ਅਸੀਂ ਵੀ ਉਸੇ ਤਰ੍ਹਾਂ ਹੀ ਫਾਲੋ ਕਰਦੇ ਹਾਂ। ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਕਿ ਗੁਰੂ ਮਹਾਰਾਜ ਦੇ ਜਿਹੜੇ ਬਚਨ ਹਨ, ਧੰਨ ਗੁਰੂ ਗ੍ਰੰਥ ਸਾਹਿਬ ਜੀ, ਇੱਕ ਗੁਰੂ ਦੇ ਉੱਤੇ ਹੀ ਭਰੋਸਾ ਰੱਖਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਲਤਾਨੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਮੇਰੇ ਕੋਲ ਵਰਲਡ ਸਿੱਖ ਕੌਂਸਲ ਦੇ 5 ਮੈਂਬਰ ਨੇ, ਪ੍ਰੋਫੈਸਰ ਪ੍ਰੀਤਮ ਸਿੰਘ ਜੀ, ਹਰਪਾਲ ਸਿੰਘ ਜੀ ਚਾਲ, ਰਣਜੀਤ ਸਿੰਘ ਜੀ, ਕਮਲਜੀਤ ਸਿੰਘ ਜੀ,
ਗੁਰਮੀਤ ਸਿੰਘ ਜੀ ਸੈਣੀ ਸਾਡੇ ਆਪਣੇ ਪਰਿਵਾਰ ਦੇ ਮੈਂਬਰ ਨੇ, ਬਹੁਤ ਚਿਰਾਂ ਦੇ ਇੱਥੇ ਆਉਂਦੇ ਜਾਂਦੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਉਹਨਾਂ ਦੇ ਵਿੱਚੋਂ ਇੱਕ ਬੁਲਾਰਾ ਬੋਲੇਗਾ ਪ੍ਰੋਫੈਸਰ ਪ੍ਰੀਤਮ ਸਿੰਘ ਜੀ, ਪਰ ਉਦੋਂ ਪਹਿਲਾਂ ਮੈਂ ਬੇਨਤੀ ਕਰਾਂ ਜੰਡੀ ਸਾਹਿਬ ਨੂੰ, ਉਹ ਆ ਕੇ ਹਾਜ਼ਰੀ ਲਵਾ ਲੈਣ। ਜੰਡੀ ਸਾਹਿਬ। ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਗੁਰੂ ਪਿਆਰੀ ਸਾਧ ਸੰਗਤ ਜੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸ਼ੁਕਰਾਨਾ ਕਰਦਾ, ਜਿਨ੍ਹਾਂ ਨੇ ਇਹ ਸਾਖੀ ਰੂਪ ਹੋ ਕੇ ਇਸ ਕਾਰਜ ਨੂੰ ਨੇਪਰੇ ਚੜ੍ਹਾਇਆ ਹੈ। ਗੁਰਦੁਆਰਾ ਸਾਹਿਬ ਦੀ ਨਵੀਂ ਇਮਾਰਤ, ਮੈਨੂੰ ਪਤਾ ਹੈ ਕਿ ਕਿਉਂਕਿ ਦਾਸ ਇਹਨਾਂ ਵੀਰਾਂ ਦੇ ਨਾਲ ਭਾਈ ਜਸਵੰਤ ਸਿੰਘ ਹੋਠੀ ਹੁਣਾਂ ਨਾਲ 40 ਸਾਲ ਤੋਂ ਵੱਧ ਦੇ ਸੰਬੰਧ ਨੇ। ਇਹਨਾਂ ਨੂੰ ਦੇਖਿਆ ਕਿਵੇਂ ਸੇਵਾ ਕਰਦੇ ਨੇ। ਇਸੇ ਤਰ੍ਹਾਂ ਡਾਕਟਰ ਪ੍ਰਿਤਪਾਲ ਸਿੰਘ ਜੰਗ ਵਿਦੇਸ਼ਾ, ਜਾਂ ਮੈਂ ਇਕੱਲੇ ਇਕੱਲੇ ਦਾ ਨਾਮ ਲਵਾਂ ਬਹੁਤ ਸਮਾਂ ਲੱਗੇਗਾ, ਜੋ ਸਵਰਗਵਾਸੀ ਸੰਘਾ ਸਾਹਿਬ, ਉਹਨਾਂ ਦੇ ਬੈਗ ਦੇ ਵਿੱਚ ਹਮੇਸ਼ਾ ਰਸੀਦ ਬੁੱਕ ਹੁੰਦੀ ਸੀਗੀ, ਹੁਣ ਦੀ ਨਹੀਂ। ਗੁਰਦੁਆਰਾ ਸਾਹਿਬ ਜਦੋਂ ਸੈਨੋ ਜੀ ਬਣਿਆ ਉਸ ਟਾਈਮ ਵੀ ਇਹਨਾਂ ਨੇ ਦਰ ਦਰ ਜਾ ਕੇ, ਚਾਹਲ ਫੈਮਿਲੀ ਹੋਵੇ ਜਾਂ ਕੋਈ ਵੀ, ਇਹਨਾਂ ਨੇ ਸਾਰਿਆਂ ਨੇ ਰਲ ਕੇ ਬੜੇ ਉਪਰਾਲੇ ਕਰਕੇ ਉਹ ਬੜੀ ਵੱਡੀ ਇਮਾਰਤ ਜਿਹੜੀ ਗੁਰਦੁਆਰਾ ਸਾਹਿਬ ਸੈਨੋ ਜੀ ਹੋਂਦ ਵਿੱਚ ਆਇਆ ਅਤੇ ਬਣਾਇਆ। ਸੋ ਇਸੇ ਤਰ੍ਹਾਂ ਇਹਨਾਂ ਨੇ ਹੁਣ ਵੀ ਇਸ ਗੁਰੂ ਘਰ ਤੋਂ ਜੋ ਪੰਥਕ ਸੇਵਾਵਾਂ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਗੱਲ ਚੱਲਦੀ ਹੈ, ਅਤੇ ਇਹ ਪਰਖੇ ਹੋਏ ਮੇਰੇ ਵੀਰ ਨੇ, ਇਹਨਾਂ ਦੇ ਨਾਲ ਸਮਾਂ ਬਹੁਤ ਮਿਲਿਆ ਸਾਨੂੰ ਸੇਵਾ ਕਰਨ ਦਾ। ਮੈਂ ਬੋਲਣਾ ਤਾਂ ਬਹੁਤ ਕੁਝ ਚਾਹੁੰਦਾ ਸੀਗਾ, ਜਿਵੇਂ ਕਿ ਪਹਿਲਾਂ ਗੱਲ ਆਈ ਸੀ ਕਿ ਗੁਰਦੁਆਰਿਆਂ ਵਿੱਚ ਪੈਸੇ ਦੀ ਲੜਾਈ ਜਾਂ ਪ੍ਰਧਾਨਗੀ ਦੀ ਲੜਾਈ। ਮੈਂ 2 ਐਗਜ਼ਾਮਪਲ ਮਾੜਾ ਜਿਹਾ ਦਊਂਗਾ, ਗੁਰਦੁਆਰੇ ਕਿਸੇ ਦਾ ਨਾਂ ਨਹੀਂ ਲਵਾਂਗਾ। ਇੱਕ ਗੁਰਦੁਆਰਾ ਇੱਥੋਂ 350 ਮੀਲ, ਜਿਨ੍ਹਾਂ ਨੇ ਬਾਈਬਲ ਆਹ ਦੇ ਵਿੱਚ ਲਿਖਿਆ ਸੀ ਕਿ ਇਸ ਗੁਰੂ ਘਰ ਦੇ ਵਿੱਚ ਸਦਾ ਵਾਸਤੇ ਅੰਮ੍ਰਿਤ ਸੰਚਾਰ ਨਹੀਂ ਹੋ ਸਕਦਾ। ਇਸ ਗੁਰੂ ਘਰ ਦੀ ਸਟੇਜ ਤੋਂ ਦਾੜੀ ਕੇਸਾਂ ਦੀ ਗੱਲ ਨਹੀਂ ਕੀਤੀ ਜਾਂਦੀ। ਉੱਥੇ ਅਸੀਂ ਲੜੇ ਵੀ, ਕੇਸ ਵੀ ਜਾਂਦੇ ਰਹੇ ਲੜਨ। ਅਤੇ ਗੁਰਦੁਆਰੇ ਬਹੁਤ ਆ ਜਿਹੜੇ 90 ਤੋਂ ਬਾਅਦ ਮੇਰੇ ਵੀਰ ਆਏ ਆ, ਉਹਨਾਂ ਨੂੰ ਕੋਈ ਪਤਾ ਨਹੀਂ ਵੀ ਇਹ ਪੰਥਕ ਸਟੇਜਾਂ ਕਿੱਦਾਂ ਬਣੀਆਂ। ਉਹਨਾਂ ਨੂੰ ਕਹਿਣਾ ਸੌਖਾ ਵੀ ਗੁਰਦੁਆਰਿਆਂ 'ਚ ਲੜਾਈ ਕਿੱਦਾਂ ਆ। ਮਤਲਬ ਇੱਕ ਗੁਰੂ ਘਰ, ਉਹਦਾ ਵੀ ਨਾਮ ਨਹੀਂ ਲਵਾਂਗਾ, ਉੱਥੋਂ ਦੇ ਸੈਕਟਰੀ ਨੇ 2 ਕੁੜੀਆਂ, ਲੜਕੀਆਂ 11 ਸਾਲ ਦੀ ਤਾਂ 13 ਸਾਲ ਦੀ, ਰੇਪ ਕੀਤੀਆਂ, 2 ਭੈਣਾਂ, ਉੱਥੇ ਲੜਾਈ ਕੀਤੀ। ਫਿਰ ਹੋਰ ਕਈ ਗੁਰਦੁਆਰੇ, ਈਵਨ ਫਰੀਮੌਂਟ ਤੋਂ ਸ਼ੁਰੂ ਕੀਤਾ ਸੀਗਾ ਗੁਰਦੁਆਰਾ। ਜਦੋਂ 1984 ਦਾ ਦਰਬਾਰ ਸਾਹਿਬ 'ਤੇ ਅਟੈਕ ਹੋਇਆ, ਜਦੋਂ ਪਹਿਲੀ ਵਾਰ ਅੰਬੈਸੀ ਦੇ ਅੱਗੇ ਗਏ, ਅਤੇ ਇੱਥੇ ਉਹ ਵੀਰ ਵੀ ਦੇਖੇ ਜਿਹੜੇ ਮੈਂ ਤਾਂ ਦੁਸ਼ਟ ਕਹੂੰਗਾ ਕਿ ਇੱਕ ਪਾਸੇ ਸੰਤ ਜਰਨੈਲ ਸਿੰਘ ਅਤੇ ਖਾਲਿਸਤਾਨ ਦੀ ਗੱਲ ਹੁੰਦੀ ਸੀਗੀ, ਸੰਤ ਜਿੰਦਾਬਾਦ ਦੇ ਨਾਅਰੇ ਲੱਗਦੇ ਸੀ। ਇੱਕ ਪਾਸੇ ਉਹਨਾਂ ਨੇ ਪੁੱਠੀ ਫੋਟੋ ਲਾ ਕੇ ਸੰਤ ਬਾਬਾ ਜਰਨੈਲ ਸਿੰਘ ਦੀ, ਸੰਤ ਮੁਰਦਾਬਾਦ ਦੇ ਨਾਅਰੇ ਲਾਏ। ਉਦੋਂ ਸਿੱਖ ਘੱਟ ਸੀਗੇ। ਜਿਹੜੇ ਵੀਰ ਬਾਅਦ 'ਚ ਆਏ ਆ, ਉਹਨਾਂ ਨੂੰ ਐਂ ਲੱਗਦਾ ਵੀ ਇਹ ਗੁਰਦੁਆਰਿਆਂ 'ਚ ਲੜਾਈਆਂ ਹੀ ਇਸ ਗੱਲ ਦੀਆਂ। ਆਸਟ੍ਰੇਲੀਆ ਦੀ ਮੈਂ ਇੱਕ ਐਗਜ਼ਾਮਪਲ ਦੇ ਕੇ ਮੈਂ ਮਾफ़ੀ ਮੰਗ ਲੈਣੀ, ਕਿਉਂ ਟਾਈਮ ਬਹੁਤ ਹੋ ਗਿਆ। ਦਾਸ ਨਾਲ ਹੱਡ ਬੀਤੀਆਂ ਜਿਹੜੀਆਂ ਗੱਲਾਂ ਮੈਂ ਉਹੀ ਕਰੂੰਗਾ, ਕਿਉਂਕਿ ਮੈਂ ਜਿਹਦਾ ਜਵਾਬ ਦੇ ਸਕਦਾ। ਆਸਟ੍ਰੇਲੀਆ ਦੇ ਵਿੱਚੋਂ ਫੈਡਰੇਸ਼ਨ ਬਣੀ, ਨਿਊਜ਼ੀਲੈਂਡ 'ਚ ਬਣੀ, ਉਹਨਾਂ ਵੀਰਾਂ ਦੇ ਨਾਲ ਸਾਡੇ ਸੰਬੰਧ ਸੀ। ਗੁਰਦੁਆਰੇ ਪਾਰਕਲੀ ਗੁਰਦੁਆਰਾ, ਉੱਥੇ ਦਾ ਮੈਂ ਕਹਿ ਦਊਂਗਾ ਵੀ ਕਿਹੜੇ ਕਿਹੜੇ ਗੁਰਦੁਆਰਿਆਂ 'ਚ ਅਸੀਂ ਇੱਥੋਂ ਸੇਵਾ ਕੀਤੀ। ਸੰਗਤ ਥੋੜ੍ਹੀ ਸੀ, ਪ੍ਰਚਾਰਕ ਘੱਟ ਜਾਂਦੇ ਸੀ। ਉਹਨਾਂ ਨੇ ਬੇਨਤੀ ਕੀਤੀ ਵੀ ਇੱਥੇ ਸਾਨੂੰ ਗਰਾਹੀ ਦਿਓ, ਅਸੀਂ ਜਾਂਦੇ ਸੀਗੇ। ਪਾਰਕਲੀ ਗੁਰਦੁਆਰਾ ਸਿਡਨੀ ਦਾ ਜਿਹੜਾ ਇਸ ਵੇਲੇ ਮੇਨ ਗੁਰਦੁਆਰਾ, ਰਿਗਸਵੀ ਗੁਰਦੁਆਰਾ 1888 'ਚ ਬਾਬਾ ਰਾਮ ਸੂਹਣੀ ਜਦੋਂ ਆਸਟ੍ਰੇਲੀਆ ਦੀ ਧਰਤੀ 'ਤੇ ਗਏ, ਉਹ ਪੁਰਾਣਾ ਗੁਰਦੁਆਰਾ ਜਿਵੇਂ ਗੁਰਦੁਆਰਾ ਸਾਹਿਬ, ਜਿਵੇਂ ਕਿ ਇੱਥੇ ਗਦਰੀ ਬਾਬਿਆਂ ਦਾ ਸਟਾਕਟਨ ਆ। ਇੱਕ ਗੁਰਦੁਆਰਾ ਦੂਜਾ ਕਰੈਗਵੇਨ, ਜਿਹੜਾ ਆਸਟ੍ਰੇਲੀਆ ਦੀ ਜਿੱਥੇ ਕਰੰਸੀ ਬਣਦੀ ਹੈ ਮੈਲਬੌਰਨ ਦੇ ਵਿੱਚ, ਉਹ ਗੁਰਦੁਆਰਾ। ਫੈਡਰੇਸ਼ਨ ਕੋ ਸਿੰਘਾਂ ਦੇ ਕੋਲ ਗੁਰਦੁਆਰੇ ਸੀ, ਉਹ ਇੱਥੇ ਆਏ, ਉਹਨਾਂ ਨੂੰ ਵੱਖ-ਵੱਖ ਜਗ੍ਹਾ 'ਤੇ ਲਿਜਾ ਕੇ 400 ਮੀਲ 'ਤੇ ਅਸੀਂ ਅਗਰਾਈ ਕਰਾਈ ਅਤੇ ਗੁਰਦੁਆਰੇ ਬਣ ਗਏ। ਇੱਕ ਵਾਰ ਉਹਨਾਂ ਨੇ ਇੰਟਰਨੈਸ਼ਨਲ ਸਿੱਖ ਯੂਥ ਫੈਡਰੇਸ਼ਨ ਕਾਨਫਰੰਸ ਕੀਤੀ ਵਰਲਡ ਦੀ। ਦਾਸ ਨੂੰ ਕਹਿੰਦੇ ਵੀ ਜੰਡੀ ਸਾਹਿਬ ਇੱਕ ਜਥਾ ਵੀ ਲੈ ਕੇ ਆਇਓ ਨਾਲ। ਦਾਸ ਨੇ ਇੱਥੋਂ ਟਿਕਟਾਂ ਲਾਈਆਂ, ਜਥੇ ਦੀਆਂ ਜਥਾ ਲੈ ਕੇ ਗਿਆ।
ਉਤਰੇ ਸਿਡਨੀ, ਜਾਣਾ ਮੈਲਬੌਰਨ ਸੀ ਕਾਨਫਰੰਸ 'ਤੇ। ਅਸੀਂ ਕਿਹਾ ਵੀ ਇੱਥੇ ਫੈਡਰੇਸ਼ਨ ਵਾਲਿਆਂ ਕੋਲ ਪਹਿਲਾਂ ਗੁਰਦੁਆਰੇ ਸੀ, ਹੁਣ ਦੇਖਦੇ ਕੀ ਬਣਦਾ ਇੱਥੇ। ਉਹਨਾਂ ਨੂੰ ਕਿਹਾ ਵੀ ਅਸੀਂ ਬੋਲਣਾ। ਉਹਨਾਂ ਨੇ ਮਤਾ ਪਾਇਆ ਸੀ ਕਿ 1 ਵੀਕ ਪਹਿਲਾਂ ਲਿਖ ਕੇ ਦਿਓ ਜੇ ਕਿਸੇ ਨੇ ਕੁਛ ਬੋਲਣਾ ਤਾਂ। ਮੈਂ ਕਿਹਾ ਯਾਰ ਸਾਨੂੰ, ਅਸੀਂ ਤਾਂ ਲਿਖਿਆ ਪੜ੍ਹਨਾ ਹੀ ਨਹੀਂ ਆਉਂਦਾ, ਨਾ ਲਿਖਣਾ ਆਉਂਦਾ। ਅਤੇ ਅਸੀਂ 1 ਵੀਕ ਪਹਿਲਾਂ ਕਹਿ ਕੇ ਉਹਨਾਂ ਨੂੰ ਮੈਲਬੌਰਨ ਕਾਨਫਰੰਸ 'ਚ ਚਲ ਗਏ। ਉੱਥੇ ਬੋਲੇ ਸਾਰਾ। ਉੱਥੇ ਇੱਕ ਗੁਰਦੁਆਰਾ ਸੀ, ਉੱਥੇ ਇੱਕ ਬੀਬੀ ਸੀਗੀ ਸੈਕਟਰੀ ਤਖਾਣ ਬੱਧ ਤੋਂ, ਇੱਧਰ ਮਾਲਵੇ ਦੀ ਧਰਤੀ ਤੋਂ ਸੀਗੀ। ਉਹਨੂੰ ਕਿਹਾ ਜਾ ਕੇ ਟਾਈਮ ਲੈਣਾ, ਅਤੇ ਉਹਨੇ ਪਹਿਲਾਂ ਤਾਂ ਨਾ ਕੀਤੀ, ਮੁੜ ਕੇ ਚਲੋ ਦੇ ਦਿੱਤਾ, ਕੁਛ ਸਿਫਾਰਿਸ਼ ਕੀਤੀ 1-2 ਥਾਈਂ। ਇਹ ਗੁਰਦੁਆਰਿਆਂ ਦੇ ਹਾਲ ਸੀਗੇ। ਲੜਾਈਆਂ ਤਾਂ ਹੁੰਦੀਆਂ ਸੀ, ਗਲ ਪੈਂਦੀਆਂ ਸੀਗੀਆਂ। ਉੱਥੋਂ ਬੋਲ ਕੇ ਜਦੋਂ ਸਿਡਨੀ ਆਏ ਹਾਂ ਅਸੀਂ, ਸਿਡਨੀ ਦੇ ਵਿੱਚ ਆ ਕੇ ਟਾਈਮ ਮੰਗਿਆ ਦੁਬਾਰਾ ਵੀ ਤੁਹਾਨੂੰ ਵੀਕ ਪਹਿਲਾਂ ਕਹਿ ਕੇ ਗਏ ਸੀ। ਕਹਿੰਦੇ ਜੀ ਭਈ ਇੱਥੇ ਇੱਦਾਂ ਦੀ ਕੋਈ ਗੱਲ ਨਹੀਂ ਕਰ ਸਕਦੇ। ਮੈਂ ਕਿਹਾ ਜਥੇ ਨੂੰ ਟਾਈਮ ਦੇ ਦਿਓ। ਜਥੇ ਨੂੰ ਟਾਈਮ ਦੇ ਬੈਠੇ ਉਹ, ਅਤੇ ਮੈਂ ਕੰਨ 'ਚ ਫੂਕ ਮਾਰ ਦਿੱਤੀ। ਮੈਂ ਕਿਹਾ ਤੁਸੀਂ ਹੁਣ ਗੱਲ ਉਹੀ ਕਰਨੀ ਆ ਜਿਹੜੀ ਮੈਂ ਕਰਨੀ ਸੀ, ਖਾਲਿਸਤਾਨ ਦੀ ਗੱਲ ਕਰਨੀ ਆ। ਤੁਸੀਂ 12 ਵਧੀਆ ਪੜ੍ਹ ਲੈਂਦੇ ਆ, ਕੀਰਤਨ ਵੀ ਕਰੋ 1 ਸ਼ਬਦ, ਪਰ ਤੁਸੀਂ 12 ਪੜ੍ਹਿਓ, ਮੈਂ ਜਖਾਰੇ ਛੱਡੂੰਗਾ। ਉਹਨਾਂ ਨੇ 12 ਪੜ੍ਹੀ। ਅਕਾਲ ਤਖਤ 'ਤੇ ਚੱਲੀਆਂ ਗੋਲੀਆਂ। ਕਮੇਟੀ ਸਾਰੀ ਸਣੇ ਪ੍ਰਧਾਨ, ਉਹਨਾਂ ਨੂੰ ਇਹ ਨਾ ਪਤਾ ਲੱਗੇ ਵੀ ਕਰੀਏ ਕੀ ਹੁਣ, ਇਹਨਾਂ ਨੂੰ ਕਿੱਦਾਂ ਬਾਹੋਂ ਫੜ ਕੇ ਠਾਲੀਏ। ਕਦੇ ਉਹ ਥੱਲੇ ਜਾ ਕੇ ਲੰਗਰ 'ਚ ਚੱਲ ਜਾਣ, ਕਦੇ ਪੌੜੀਆਂ ਚੜ੍ਹ ਕੇ ਉੱਪਰ ਆ ਜਾਣ, ਕਦੇ ਆਫਿਸ 'ਚ ਜਾਣ, ਸਦਾਈ ਹੋ ਗਏ। ਉਹਨਾਂ ਨੇ 12 ਪੜ੍ਹੀਆਂ। ਸੁੱਖੇ ਜਿੰਦੇ ਦੀ ਵਾਰੀ ਬਾਹਰ ਪੜ੍ਹੀ। ਸੋ ਮੇਰਾ ਕਹਿਣ ਦਾ ਮਤਲਬ ਵੀ ਗੁਰਦੁਆਰਿਆਂ ਦੇ ਵਿੱਚ ਲੜਾਈਆਂ ਤਾਂ ਹੁੰਦੀਆਂ ਕਿ ਗੁਰਦੁਆਰੇ ਦੀਆਂ ਸਟੇਜਾਂ ਜਿਹੜੀਆਂ ਪੰਥਕ ਹੋਣ। ਇੱਥੇ ਆ ਜਿਹੜੀ ਸਟੇਜ ਆ, ਇਹਨਾਂ ਨੇ ਪੰਥਕ ਸਭਾਵਾਂ ਵਿੱਚ ਬੜਾ ਯੋਗਦਾਨ ਆ। ਅਮਰੀਕਨ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੇ ਦੇਖਦਿਆਂ ਬਣੀ ਆ, ਸਿੱਖ ਕਾਕਸ ਬਣਿਆ। ਜਿਹੜਾ ਕੰਮ ਇਹ ਕਰਦੇ ਆ ਉਹ ਕਿਸੇ ਤੋਂ ਲੁਕਿਆ ਨਹੀਂਗਾ, ਬਹੁਤ ਸੇਵਾ ਕਰ ਰਹੇ ਆ। ਮੈਨੂੰ ਲੱਗਦਾ ਵੀ ਸਮਾਂ ਜ਼ਿਆਦਾ ਲੈ ਗਿਆ। ਮੈਂ ਤੁਹਾਡੇ ਸਾਰੀ ਸੰਗਤ ਨੂੰ, ਇੱਥੋਂ ਦੀ ਮੈਨੇਜਮੈਂਟ, ਸਾਰੇ ਸੇਵਾਦਾਰਾਂ ਨੂੰ, ਗੁਰਦੁਆਰਾ ਸਾਹਿਬ ਫਰੀਮੌਂਟ ਵੱਲੋਂ ਮੈਂ ਇਹਨਾਂ ਨੂੰ ਜਿੱਥੇ ਵਧਾਈ ਦਿੰਦਾ ਅਤੇ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦਾ ਕਿ ਮਹਾਰਾਜ ਇਸੇ ਤਰ੍ਹਾਂ ਇਹ ਜੋ ਗੁਰੂ ਘਰ ਬਣਿਆ ਹੈ ਚੜ੍ਹਦੀ ਕਲਾ, ਇਸ ਤੋਂ ਵੀ ਵੱਡਾ ਹੋਵੇਗਾ। ਹੌਲੀ ਹੌਲੀ ਸੰਗਤ ਬਥੇਰੀ ਆਉਂਦੀ ਆ। ਇਸੇ ਤਰ੍ਹਾਂ ਅਸੀਂ ਸੰਤ ਸਿੰਘ ਹੋਣਾ ਨਾਲ ਮੇਰੀ ਤਕਰੀਬਨ ਦਿਹਾੜੀ 'ਚ 1 ਅੱਧੀ ਵਾਰ ਗੱਲ ਹੁੰਦੀ ਆ, ਦੁੱਖ ਸੁੱਖ ਵੀ ਕਰ ਲਈਦੇ ਆ, ਪੰਥਕ ਸੋਚ ਦੀਆਂ ਗੱਲਾਂ ਵੀ ਕਰ ਲਈਦੀਆਂ, ਹਰ ਤਰ੍ਹਾਂ ਦਾ ਦੁੱਖ ਸੁੱਖ ਕਰ ਲਈਦਾ। ਸੋ ਮੈਂ ਫਿਰ ਇੱਕ ਵਾਰ ਗੁਰਦੁਆਰਾ ਸਾਹਿਬ ਫਰੀਮੌਂਟ ਦੇ ਸਾਰੇ ਸੇਵਾਦਾਰਾਂ ਵੱਲੋਂ ਇਹਨਾਂ ਸਾਰੇ ਵੀਰਾਂ ਦਾ ਧੰਨਵਾਦ ਕਰਦਾ, ਗੁਰੂ ਦਾ ਸ਼ੁਕਰਾਨਾ ਕਰਦਾ, ਆਈ ਹੋਈ ਸੰਗਤ ਨੂੰ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੰਡੀ ਸਾਹਿਬ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬੜਾ ਲੰਮਾ ਸਮਾਂ ਬੈਠੇ ਰਹੇ ਨੇ। ਉਹਨਾਂ ਨੇ ਆਪਣੇ ਵਿਚਾਰ ਪੇਸ਼ ਕੀਤੇ ਨੇ ਗੁਰੂ ਘਰ ਫਰੀਮੌਂਟ ਤੋਂ। ਆਓ ਹੁਣ ਮੈਂ ਲਾਸਟ ਦੇ ਵਿੱਚ ਬੇਨਤੀ ਕਰਾਂ ਕਿ ਵਰਲਡ ਸਿੱਖ ਕੌਂਸਲ ਦੇ ਜਿਹੜੇ ਮੈਂਬਰ ਨੇ ਉਹ ਆ ਕੇ ਆਪਣਾ ਸਨਮਾਨ ਪੱਤਰ ਲੈ ਲੈਣ। ਪ੍ਰੋਫੈਸਰ ਪ੍ਰੀਤਮ ਸਿੰਘ ਜੀ, ਹਰਪਾਲ ਸਿੰਘ ਜੀ ਚਾਲ, ਰਣਜੀਤ ਸਿੰਘ ਜੀ, ਕਮਲਜੀਤ ਸਿੰਘ ਜੀ, ਗੁਰਮੀਤ ਸਿੰਘ ਜੀ ਸੈਣੀ। ਕੀ ਹਾਲ ਜੀ? ਬੋਲੇ ਸੋ ਨਿਹਾਲ। ਆਓ 2 ਮਿੰਟ ਲਈ ਪ੍ਰੋਫੈਸਰ ਪ੍ਰੀਤਮ ਸਿੰਘ ਜੀ, ਉਹਨਾਂ ਤੋਂ ਉਪਰੰਤ ਮੈਂ ਬੇਨਤੀ ਕਰਾਂਗਾ ਡਾਕਟਰ ਗੁਰਨਾਮ ਸਿੰਘ ਜੀ ਉਹਨਾਂ ਨੂੰ, ਗੁਰਨਾਮ ਸਿੰਘ ਜੀ ਹੁੰਡਲ ਉਹਨਾਂ ਨੂੰ, ਉਹ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕਰਨਗੇ। ਸਾਡੇ ਸੀਨੀਅਰ ਨੇ, ਸਤਿਕਾਰਯੋਗ ਜਗ੍ਹਾ ਨੇ, ਇੰਗਲੈਂਡ 'ਚ ਬਹੁਤ ਲੰਮਾ ਸਮਾਂ ਇਹਨਾਂ ਨੇ ਸੇਵਾ ਕੀਤੀ। ਔਰ ਉਹਨਾਂ ਤੋਂ ਉਪਰੰਤ ਮੈਂ ਡਾਕਟਰ ਪ੍ਰਿਤਪਾਲ ਸਿੰਘ ਜੀ ਉਹਨਾਂ ਨੂੰ ਬੇਨਤੀ ਕਰਾਂਗਾ। ਬਹੁਤ ਹੀ ਸਤਿਕਾਰਯੋਗ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਵਿੱਚ ਬੈਠੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ ਬਹੁਤ ਥੋੜ੍ਹਾ, ਗੱਲਾਂ ਤਾਂ ਬਹੁਤ ਕਰਨ ਵਾਲੀਆਂ ਪੰਥ ਦੀਆਂ, ਪਰ ਮੈਂ ਆਪ ਜੀ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ। ਬਹੁਤ ਵਿਦਵਾਨ ਬਹੁਤ ਡੂੰਘੀਆਂ ਗੱਲਾਂ ਕਰਕੇ ਗਏ ਨੇ, ਮੇਰੇ ਕੋਲ ਕੋਈ ਸ਼ਬਦ ਨਹੀਂ ਉਹਨਾਂ ਦੇ ਸਤਿਕਾਰ ਵਾਸਤੇ ਕਿ ਬੋਲ ਸਕਾਂ।
ਮੈਂ ਪੰਥ ਦੀ ਢਹਿਦੀ ਕਲਾ ਨਹੀਂ ਹੋ ਸਕਦੀ ਕਦੇ, ਕਿਉਂਕਿ ਸਰੂਪ ਮਹਾਰਾਜ ਨੇ ਕਿਹਾ ਸੀ ਖਾਲਸਾ ਪ੍ਰਗਟਿਓ ਪਰਮਾਤਮ ਕੀ ਮੌਜ। ਜਿਹੜਾ ਖਾਲਸਾ ਪਰਮਾਤਮਾ ਦੀ ਮੌਜ ਨਾਲ ਪ੍ਰਗਟ ਹੋ ਗਿਆ, ਉਦੋਂ ਕਦੀ ਉਹਦੀ ਹਮੇਸ਼ਾ ਚੜ੍ਹਦੀ ਕਲਾ ਰਹਿਣੀ। ਗੱਲ ਕੀ ਆ ਕਿ ਅਸੀਂ ਖਾਲਸੇ ਨਹੀਂ ਬਣ ਸਕੇ, ਅਸੀਂ ਖਾਲਸੇ ਬਣੀਏ। ਕਿੱਦਾਂ ਖਾਲਸੇ ਬਣਨਾ? ਸਾਡੇ ਤਾਂ ਦੇਖ ਲਓ ਘਰਾਂ ਦੇ ਵਿੱਚ ਸਵੇਰ ਦਾ ਅੰਮ੍ਰਿਤ ਵਾਲਾ, ਗੁਰੂ ਮਹਾਰਾਜ ਨੇ ਕਿਹਾ ਅੰਮ੍ਰਿਤ ਵੇਲਾ ਸਾਂਭਣਾ, ਕਿੰਨੇ ਘਰਾਂ 'ਚ ਸਾਂਭਿਆ ਜਾਂਦਾ ਦੱਸੋ ਮੈਨੂੰ? ਕੋਈ ਸਮਾਂ ਸੀ 2:30 ਵਜੇ ਨਲਕੇ ਬਾਲਟੀਆਂ ਖੜਕਣੀਆਂ ਸ਼ੁਰੂ ਹੋ ਜਾਂਦੀਆਂ ਸੀ। ਹੁਣ ਕੀ ਆ, ਉਹ ਟਾਈਮ ਸਾਡੇ ਅੰਮ੍ਰਿਤ ਵੇਲੇ ਗੁਰੂ ਨਾਲ ਜੁੜਨਾ ਹੁੰਦਾ ਤੇ ਸਾਡਾ ਸੌਣ ਦਾ ਹੁੰਦਾ। ਸ਼ਾਮ ਨੂੰ 4 ਵਜੇ ਤੋਂ ਬਾਅਦ ਸਾਡੇ ਸਿੱਖਾਂ 'ਚ 90-95% ਧਿਆਨ ਕੀ ਹੁੰਦਾ ਸੀ? ਸ਼ਾਮ ਨੂੰ ਕਿੱਥੇ ਬਹਿਣਾ, ਕਾਹਦੇ ਲਈ ਬਹਿਣਾ? ਜਦੋਂ ਅਸੀਂ ਉੱਧਰ ਬਹਿਣ ਲੱਗ ਗਏ ਤੇ ਫਿਰ ਅੰਮ੍ਰਿਤ ਵੇਲਾ ਕਿੱਥੋਂ ਸਾਂਭਾਂਗੇ? ਅੰਮ੍ਰਿਤ ਵੇਲਾ ਸਾਂਭ ਲਿਓ ਤੇ ਗੁਰੂ ਦੀ ਕਿਰਪਾ ਹੋਣੀ ਆ। ਸਾਡੇ ਪੁਰਾਣੇ ਪੁਰਾਤਨ ਸਿੰਘ ਐਡੇ ਐਡੇ ਯੋਧੇ ਲੜਦੇ ਰਹੇ, ਕਾਹਦੇ ਕਰਕੇ? ਕਿ ਉਹਨਾਂ ਦਾ ਅੰਤਰ ਆਤਮਾ ਤਗੜੀ ਸੀ। ਤਗੜੀ ਕਰਨਾ ਹੀ, ਬਲਵਾਨ ਕਰਨਾ ਹੀ, ਗੁਰੂ ਦੀ ਕਿਰਪਾ ਨਾਲ, ਬਾਣੀ ਨਾਲ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਮੈਨੂੰ ਥੋੜ੍ਹਾ ਟਾਈਮ ਮਿਲਿਆ। ਜਿੰਨਾ ਚਿਰ ਅਸੀਂ ਗੁਰੂ ਨਾਲ ਨਹੀਂ ਜੁੜੇ, ਪੰਥ ਨਾਲ ਜੁੜੇ, ਬਾਣੀ ਨਾਲ ਨਹੀਂ ਜੁੜਾਂਗੇ, ਉਹਨਾਂ ਚਿਰ ਸਹੀ ਮਤਲਬ ਕੀ ਕਹਾਂ, ਕੁਛ ਪ੍ਰਾਪਤ ਨਹੀਂ ਕਰ ਸਕਦੇ, ਕਿਉਂਕਿ ਗੁਰੂ ਦੀ ਕਿਰਪਾ ਹੀ ਨਹੀਂ ਹੋਣੀ ਸਾਡੇ 'ਤੇ। ਅਸੀਂ ਕਿਰਪਾ ਦੇ ਪਾਤਰ ਹੀ ਨਹੀਂ ਜਾਣਾਂਗੇ ਤੇ ਗੁਰੂ ਦੀ ਕਿਰਪਾ ਕਿਉਂ ਹੋਊ? ਇੱਕ ਪਿਓ ਆ, ਪਿਓ ਦਾ ਪੁੱਤਰ ਕਹਿਣਾ ਨਹੀਂ ਮੰਨਦਾ, ਉਹਨੂੰ ਬਦਖਲ ਕਰ ਦਿੰਦੇ। ਸਾਡੇ ਸਾਰਾ ਕੁਛ ਮਾਲਕ, ਸਾਡੇ ਜਨਮ ਦੇਣ ਵਾਲਾ, ਸਾਰਾ ਕੁਛ ਮਾਲਕ ਸਾਡੇ ਗੁਰੂ ਸਾਹਿਬ। ਸਾਡੇ ਵਾਸਤੇ, ਸਾਡੇ ਵੱਲ ਇਸ਼ਾਰਾ ਕਰਕੇ ਗੁਰੂ ਮਹਾਰਾਜ ਨੇ 4 ਪੁੱਤਰ ਵਾਰ ਕੇ ਕਹਿ ਦਿੱਤਾ, ਇਨ ਪੁੱਤਰ ਨੇ ਕਿ ਸੀਸ ਵਾਰ ਦੀ ਸੁਤ 4 ਮੂਹੇ ਤੋਂ ਕਿਆ ਹੁਆ ਜੀਵਤ ਕਹੀ। ਯਾਰ ਸਾਨੂੰ ਪੁੱਤਰ ਬਣਾਇਆ, ਕਹੀ ਇਹ ਪੁੱਤਰ ਆ। ਤੁਸੀਂ ਬਾਹਰ ਦੇਖ ਲਓ ਕੀ ਹੋਇਆ। ਲੰਗਰ ਛਕ ਆਉਂਦੇ ਆ, ਮੱਥਾ ਟੇਕਿਆ, ਲੰਗਰ ਛਕਿਆ, ਚੱਲ ਕਰਾਂਗੇ। ਕੀ ਇਹ ਪੰਥ ਆ? ਆਪਾਂ ਨੂੰ ਪੰਥਕ ਬਣਨਾ ਪੈਣਾ। ਜੇ ਆਪਾਂ ਪੰਥ ਗੁਰੂ ਦੀ ਸੋਚ ਤੇ ਕਰਾਂਗੇ, ਇੱਕ ਪੰਥ, ਇੱਕ ਗ੍ਰੰਥ, ਇੱਕ ਨਿਸ਼ਾਨ ਤੇ ਇੱਕ ਵਿਧਾਨ ਦੇ ਥੱਲੇ ਆਉਣਾ ਪੈਣਾ। ਜਿੰਨਾ ਚਿਰ ਉਹਦੇ ਥੱਲੇ ਨਹੀਂ ਆਉਂਦੇ, ਗੁਰੂ ਦਾ ਸਤਿਕਾਰ ਨਹੀਂ ਕਰਦੇ, ਅਸੀਂ ਆਪਣਾ ਅੰਮ੍ਰਿਤ ਵੇਲਾ ਨਹੀਂ ਸਾਂਭਦੇ। ਜੇ ਅਸੀਂ ਵੱਡੇ ਸਾਂਭਾਂਗੇ ਤਾਂ ਸਾਡੇ ਬੱਚੇ ਵੀ। ਮੈਂ ਇੱਕ ਛੋਟੀ ਜਿਹੀ ਦੱਸ ਦੇਣਾ, ਬਹੁਤਾ ਟਾਈਮ ਨਹੀਂ ਲੈਣਾ। ਮੈਂ ਛੋਟਾ ਜਿਹਾ ਸੀ ਅਜੇ, ਮਤਲਬ ਮੈਨੂੰ ਬੋਲਣਾ ਨਹੀਂ ਆਉਂਦਾ। ਮੇਰੇ ਪਿਤਾ ਜੀ ਬਿਲਕੁਲ ਅਨਪੜ੍ਹ ਸੀ। ਉਹਨਾਂ ਦੇ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨਾ, ਉਹਨਾਂ ਦੇ 5 ਪੌੜੀਆਂ ਪਹਿਲੀਆਂ ਜਪਜੀ ਸਾਹਿਬ ਦੀਆਂ ਕੰਠ ਕੀਤੀਆਂ। ਉਹਨਾਂ ਨੇ ਸਵੇਰੇ ਇਸ਼ਨਾਨ ਕਰਕੇ ਚੌਂਕੜੀ ਮਾਰ ਕੇ ਬਹਿ ਜਾਣਾ, ਮੈਨੂੰ ਗੋਦੀ 'ਚ ਲੰਮੇ ਪਾ ਲੈਣਾ, ਛੋਟੇ ਜਿਹੇ। ਉਹ ਪੜ੍ਹੀ ਜਾਣਾ, ਮੈਨੂੰ ਅਜੇ ਜ਼ਬਾਨ ਤੋਂ ਮੈਂ ਬੋਲਣਾ ਪੂਰਾ ਨਹੀਂ ਸਿੱਖਿਆ, ਮੈਨੂੰ 5 ਪੌੜੀਆਂ ਇਕੱਠੀਆਂ ਉਸ ਟਾਈਮ ਦੀਆਂ ਕੰਠ ਹੋ ਗਈਆਂ। ਕਿਉਂ ਹੋਈਆਂ? ਕਿ ਅੰਮ੍ਰਿਤ ਵੇਲਾ ਸਾਂਭਦੇ ਸੀ ਸਾਡੇ ਵੱਡੇ। ਇਸ ਕਰਕੇ ਮੇਰੀ ਬੇਨਤੀ ਆ, ਗੱਲਾਂ ਤਾਂ ਬਹੁਤ ਆ। ਥੋੜ੍ਹੇ ਦਿਨਾਂ ਤੱਕ ਵਰਲਡ ਸਿੱਖ ਕਾਉਂਸਲ ਦੀ ਓਪਨਿੰਗ ਆ, ਮੈਂ ਸਾਰੀ ਸੰਗਤ ਨੂੰ ਸੁਨੇਹੇ ਭੇਜਾਂਗੇ, ਉੱਥੇ ਆਉਣ। ਬਹੁਤ ਗੱਲਾਂ ਕਰਨ ਵਾਲੀਆਂ ਪੰਥ ਦੀਆਂ। ਮੈਨੂੰ ਅਜੇ ਥੋੜ੍ਹਾ ਚਿਰ ਹੋਇਆ ਪੰਜਾਬ ਤੋਂ ਆਏ, ਮਾਫ਼ ਕਰਨਾ, ਮੈਂ 84 ਤੋਂ ਪਹਿਲਾਂ ਤੋਂ ਲੈ ਕੇ ਸੰਤ ਜਰਨੈਲ ਸਿੰਘ ਭਿੰਡਰਾਂ ਹੋਣ ਦੇ ਨਾਂ ਤੋਂ ਕਿਸੇ ਨਾ ਕਿਸੇ ਤਰ੍ਹਾਂ ਪੰਥ ਨਾਲ ਜੁੜਿਆ ਹੋਇਆ। ਸਾਰਾ ਕੁਛ ਵੇਖਿਆ, ਜੜ ਤੱਕ ਵੇਖਿਆ, ਤੇ ਪੰਥ ਦੇ ਵਿੱਚ ਕੋਸ ਪੁਸਕ ਕਰਨ ਵਾਲਾ ਵਾ, ਸਾਰੇ ਕੁਛ ਕਰ ਰਹੇ ਨੇ। ਮੈਂ ਇਹਨਾਂ ਸਾਰੇ ਮੈਨੇਜਮੈਂਟ ਕਮੇਟੀ ਦਾ ਵੀ, ਸਭ ਦਾ ਵੀ, ਇਹਨਾਂ ਨੇ ਬਹੁਤ ਕੋਸ਼ਿਸ਼ ਕਰੀ ਆ। ਵੇਖੋ ਮਹਾਰਾਜ ਦਾ ਕਿੱਡਾ ਵੱਡਾ ਸਥਾਨ ਬਣਾਇਆ ਇਹਨਾਂ ਨੇ। ਇੱਕ ਵੱਡੀ ਗੱਲ ਕਿ ਜਿਹੜੀ ਮਰਿਆਦਾ ਦੀ ਗੱਲ ਆ, ਇੱਕ ਪੰਥ ਦੀ, ਜਿੰਨਾ ਚਿਰ ਇਹ ਮਰਿਆਦਾ ਪੰਥ ਦੀ ਆਪਾਂ ਨਹੀਂ ਸ਼ੁਰੂ ਕਰਦੇ, ਉਹਨਾਂ ਚਿਰ ਵੀ ਆਪਾਂ ਬਹੁਤੀਆਂ ਪ੍ਰਾਪਤੀਆਂ ਨਹੀਂ ਕਰ ਸਕਦੇ। ਇਸ ਕਰਕੇ ਬੇਨਤੀ ਆ ਕਿ ਆਪਾਂ ਅੰਮ੍ਰਿਤ ਵੇਲਾ ਸਾਂਭੀਏ, ਸਾਰੇ ਇਕੱਠੇ ਹੋਈਏ। ਜਿਹੜੀ ਗੱਲ ਪੰਥ ਦੀ ਕਰਦਾ, ਉਹਦੇ ਨਾਲ ਭਾਵੇਂ ਕਿਸੇ ਵੀ ਜਾਤ ਦਾ, ਕਿਸੇ ਵੀ ਧਰਮ ਦਾ, ਕਿਸੇ ਵੀ ਜਥੇਬੰਦੀ ਦਾ ਵਾ, ਉਹਦਾ ਵਿਰੋਧ ਨਾ ਕਰੀਏ, ਉਹਦੇ ਨਾਲ ਖੜ ਜਾਈਏ। ਜਿਹੜਾ ਗੱਲ ਪੰਥ ਦੀ ਕਰਦਾ, ਕਿਸੇ ਜਥੇਬੰਦੀ ਦਾ ਉੱਥੇ ਮਤਲਬ ਨਹੀਂ, ਗੱਲ ਪੰਥ ਦੀ ਆ। ਕਿਤੇ ਵੀ ਜਦੋਂ ਮਿਸਲਾਂ ਸੀਗੀਆਂ, ਜਦੋਂ ਕਿਤੇ ਆਪਸ ਵਿੱਚ ਇੰਨਾ ਉਹਨਾਂ ਦੇ ਵਖਰੇਵੇਂ ਹੁੰਦੇ ਸੀ,
ਮਹਾਰਾਜ ਜੀ ਸਾਹਿਬ ਤੋਂ ਪਹਿਲਾਂ। ਪਰ ਜਦੋਂ ਗੱਲ ਪੰਥ ਦੀ ਆਉਂਦੀ ਸੀ, ਗੁਰੂ ਦੀ ਗੱਲ ਆਉਂਦੀ ਸੀ, ਉਦੋਂ ਸਾਰੇ ਇਕੱਠੇ ਹੋ ਜਾਂਦੇ। ਇਸ ਕਰਕੇ ਆਪਾਂ ਸਾਰੇ ਇਕੱਠੇ ਹੋਈਏ, ਸਾਰੇ ਰਲ ਮਿਲ ਕੇ ਹੰਬਲਾ ਮਾਰੀਏ ਕਿ ਸਾਰੀ ਕੌਮ ਨੂੰ ਗੁਰੂ ਨਾਲ, ਪੰਥ ਨਾਲ, ਗ੍ਰੰਥ ਨਾਲ ਜੋੜ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਪ੍ਰੋਫੈਸਰ ਪ੍ਰੀਤਮ ਸਿੰਘ ਜੀ ਹੁਣਾਂ ਦਾ ਬਹੁਤ ਬਹੁਤ ਧੰਨਵਾਦ। ਆਓ ਮੈਂ ਬੇਨਤੀ ਕਰਾਂ ਗੁਰਨਾਮ ਸਿੰਘ ਜੀ ਹੁੰਡੜ ਹੁਣਾਂ ਨੂੰ, ਉਹ ਧੰਨਵਾਦ ਕਰਨਗੇ ਆਈਆਂ ਸੰਗਤਾਂ ਦਾ। ਗੁਰਨਾਮ ਸਿੰਘ ਜੀ ਹੁੰਡੜ। ਉਸ ਤੋਂ ਉਪਰੰਤ 6 ਪੌੜੀਆਂ ਆਨੰਦ ਸਾਹਿਬ ਦੀਆਂ ਤੁਸੀਂ ਕੰਗ ਸਾਹਿਬ ਕਵਿਤਾ ਪੜ੍ਹਨੀ ਕਿ ਅਗਲੇ ਹਫ਼ਤੇ ਪੜ੍ਹ ਲੈਣਗੇ, ਕਿ ਸਮਾਂ ਜ਼ਿਆਦਾ ਹੋ ਚੁੱਕਾ ਹੈ। ਆਓ ਮੈਂ ਬੇਨਤੀ ਕਰਾਂ ਗੁਰਨਾਮ ਸਿੰਘ ਜੀ ਹੁੰਡੜਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸ਼ੁਭ ਮੌਕੇ 'ਤੇ ਗੁਰੂ ਚਰਨਾਂ ਵਿੱਚ ਜੁੜ ਬੈਠੀ ਗੁਰੂ ਰੂਪ ਸਾਧ ਸੰਗਤ ਜੀਓ, ਸਾਹਿਬਾਂ ਦੀ ਦਿੱਤੀ ਹੋਈ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰ ਕਿਰਪਾ ਤੇਰੇ ਗੁਣ ਗਾਵਾਂ, ਨਾਨਕ ਨਾਮ ਜਪਤ ਸੁਖ ਪਾਵਾਂ। ਤੂੰ ਵੱਡ ਦਾਤਾ ਅੰਤਰਜਾਮੀ, ਸਭ ਮੈਂ ਵਸਿਆ ਪੂਰਨ ਪ੍ਰਭ ਸੁਆਮੀ। ਸਭ ਕੁਛ ਹੀ ਸਾਡੇ ਕੋਲ ਹੈ। ਮੈਂ ਬੜਾ ਹੀ ਆਨੰਦ ਅੱਜ ਆਇਆ ਹੈ। ਸਮਾਂ ਤੇ ਜਿਹੜੇ ਪ੍ਰਬੰਧਕ ਹੈ ਉਹਨਾਂ ਨੂੰ ਵੀ ਪਤਾ ਹੈ ਵੀ ਬਹੁਤ ਲੰਮਾ ਸਮਾਂ ਹੋ ਗਿਆ ਹੈ, ਸੰਗਤ ਨੂੰ ਵੀ ਪਤਾ ਹੈ, ਪਰ ਤੁਹਾਡੀ ਸਹਿਣਸ਼ੀਲਤਾ ਦਾ ਜਿਹੜੇ ਬੈਠੇ ਆ ਇਹਨਾਂ ਦਾ ਵੀ ਕੋਈ ਜਵਾਬ ਨਹੀਂ। ਸਾਰਿਆਂ ਦੇ ਧੰਨਵਾਦੀ ਹਾਂ। ਬਹੁਤ ਵਿਚਾਰਾਂ ਹੋਈਆਂ ਹਨ, ਸਿੱਖ ਇਤਿਹਾਸ 'ਤੇ ਹੋਈਆਂ ਹਨ। ਹਰ ਇੱਕ ਬੁਲਾਰੇ ਨੇ ਬਹੁਤ ਹੀ ਸਿੱਖ ਕੌਮ ਨੂੰ ਖੜਿਆਂ ਕਰਨ ਵਾਸਤੇ ਮਿਸਾਲਾਂ ਵੀ ਦਿੱਤੀਆਂ ਹਨ। ਜੋ ਸਾਡੇ ਵਿੱਚ ਘਿਨਾਉਣੇ ਸ਼ਬਦ ਆਉਂਦੇ ਹਨ ਉਹ ਵੀ ਗੁਰਦੁਆਰਿਆਂ ਦੇ ਵਿੱਚ ਦੱਸੇ ਹਨ, ਜਿਨ੍ਹਾਂ ਨੂੰ ਸਾਫ਼ ਕਰਨਾ ਚਾਹੀਦਾ ਹੈ। ਅਤੇ ਉਹ ਜੇ ਆਪਾਂ ਕਦੀ ਕਿਸੇ ਦੀ ਗਲਤੀ ਨਾ ਦੱਸੀਏ ਤਾਂ ਉਹਨੂੰ ਗਲਤੀ ਦਾ ਪਤਾ ਨਹੀਂ ਲੱਗਦਾ। ਆਪਾਂ ਨੂੰ ਏਕਤਾ ਹੋਵੇ। ਆਖਿਆ ਜਾਂਦਾ ਹੈ ਕਿ ਏਕਤਾ ਜਿਹੜੀ ਹੈ ਉਹ ਸਭ ਪ੍ਰਾਪਤੀਆਂ ਦੀ ਮਾਂ ਵਾ। ਅਤੇ ਜੇ ਆਪਾਂ ਸਾਰੇ ਜੁੜ ਕੇ ਗਲਤ ਨੂੰ ਗਲਤ ਆਖਾਂਗੇ ਉਹ ਜ਼ਰੂਰ ਹੀ ਮੰਨ ਜਾਵੇਗਾ। ਅਤੇ ਜੇ ਮਾਤੜ ਵਰਗਾ ਬੰਦਾ ਇੱਕ ਉਹਨੂੰ ਆਖੀਏ, ਅਗਲਾ ਆਂਦਾ ਜੀ ਗਾਂਹ ਜਾ। ਇਸ ਤਰ੍ਹਾਂ ਕਰਕੇ ਆਓ ਪਹਿਲਾਂ ਤਾਂ ਸਾਰੇ ਇਕਜੁੱਟ ਹੋਈਏ। ਖਾਲਸਾ ਪੰਥ ਪੰਜਾਬ ਵਿੱਚ ਵੀ, ਇੱਥੇ ਵੀ ਆਪਾਂ ਨਿਰੀਆਂ ਇੱਕ ਦੂਜੇ ਦੀਆਂ ਸ਼ਿਕਾਇਤਾਂ ਨਾ ਕਰੀ ਜਾਈਏ। ਆਪਾਂ ਸਾਰਿਆਂ ਨਾਲ ਜੁੜ ਕੇ ਜਿਹੜਾ ਕੋਈ ਸ਼ਿਕਾਇਤ ਕਰਦਾ ਹੈ ਉਸ ਨੂੰ ਪਿਆਰ ਦੇ ਨਾਲ ਬਾਹਰ ਖੜ੍ਹ ਕੇ ਸਮਝਾਇਆ ਜਾ ਸਕਦਾ ਹੈ। ਜੇ ਉਸ ਨਾਲ ਆਪਾਂ ਨਿਮਰਤਾ ਦੇ ਨਾਲ ਗੱਲ ਕਰਾਂਗੇ ਅਤੇ ਉਹ ਜ਼ਰੂਰ ਹੀ ਮੰਨ ਜਾਵੇਗਾ। ਆਪਾਂ ਨੂੰ ਹਰ ਇੱਕ ਨੂੰ ਨਿਮਰਤਾ ਦੇ ਨਾਲ ਹੀ ਮਨਾਉਣਾ ਪੈਂਦਾ ਹੈ। ਗੁਰਦੁਆਰਿਆਂ ਵਿੱਚ ਗਲਤੀਆਂ ਬਹੁਤ ਹੁੰਦੀਆਂ ਹਨ। ਦਾਸ ਨੇ ਵੀ ਇੰਗਲੈਂਡ ਦੇ ਲੰਡਨ ਸ਼ਹਿਰ ਵਿੱਚ ਬਹੁਤ ਹੀ 2 ਵੱਡੇ ਗੁਰਦੁਆਰੇ ਹਨ, ਸਿੰਘ ਸਭਾ ਬਾਰਕਿੰਗ ਅਤੇ ਸਿੰਘ ਸਭਾ ਸੈਮਨ ਕਿੰਗਸ। 31 ਬੰਦਿਆਂ ਦੀ ਉੱਥੇ ਕਮੇਟੀ ਹੈ। 31 ਬੰਦਿਆਂ ਦੇ ਨਾਲ ਜਵਾਬ ਦੇਣੇ ਰੱਖਣਾ ਬਹੁਤ ਗੱਲ ਹੈ। ਦਾਸ ਨੇ ਐਜ਼ ਏ ਜਨਰਲ ਸਕੱਤਰ ਜਾਂ ਸ੍ਰੇਸ਼ਟ ਸਕੱਤਰ ਬੜੀ ਸੇਵਾ ਉੱਥੇ ਸਾਲਾਂ ਦੇ ਸਾਲ ਕੀਤੀ ਹੈ। ਪਰ ਤੁਹਾਨੂੰ ਸਮਝਣਾ ਚਾਹੀਦਾ ਹੈ 31 ਬੰਦਿਆਂ ਦੇ ਵਿੱਚ ਸਾਰੇ ਬੰਦੇ ਤੁਹਾਡੇ ਨਾਲ ਕਦੀ ਨਹੀਂ ਹੁੰਦੇ ਅਤੇ ਨਾ ਹੋਣਗੇ। ਇਹ ਆ ਕਿ ਤੁਸੀਂ ਇਹ ਆ ਵੀ ਜਿਹੜਾ ਤੁਹਾਡੇ ਬਰਖਲਾਫ ਜਾਂਦਾ ਉਸ ਨੂੰ ਜ਼ਿਆਦਾ ਪਿਆਰ ਕਰੋ, ਉਸ ਨੂੰ ਆਪਣੇ ਨਾਲ ਲਓ ਕਿ ਅਸੀਂ ਉਹਦੇ ਨਾਲ ਲੜ ਪਈਏ ਅਤੇ ਸਾਰੇ ਹੀ ਕੰਮ ਮੁਕੰਮਲ ਹੋ ਜਾਂਦੇ ਹਨ। ਉਸ ਜਗ੍ਹਾ ਦੇ ਵਿੱਚ ਇੱਕ ਹੀ ਗੁਰਦੁਆਰਾ ਸੀ। ਉੱਥੇ ਸੰਗਤ ਆਪਣੀ ਇੰਨੀ ਹੋ ਗਈ ਜਿਸ ਤਰ੍ਹਾਂ ਹੁਣ ਇੱਥੇ ਵੀ ਹੋ ਗਈ ਹੈ। ਮੈਂ ਸੰਨ 1980 ਵਿੱਚ ਇੱਥੇ ਆਇਆ ਸਾਂ ਪਹਿਲਾਂ ਇੱਕ ਵਾਰ ਫਿਰਨ ਤੁਰਨ, ਅਤੇ ਉਦੋਂ ਇੱਥੇ ਮੈਨੂੰ ਨੂੰ ਕੋਈ ਆਪਣਾ ਬੰਦਾ ਹੀ ਨਹੀਂ ਸੀ ਮਿਲਦਾ। ਗੁਰਦੁਆਰਾ ਸਾਹਿਬ ਨਹੀਂ ਸੀ ਸ਼ਾਦੀ ਵਾਸਤੇ ਮਿਲਦਾ। ਬਾਬਿਆਂ ਦੇ ਗਦਰੀ ਬਾਬਿਆਂ ਦੇ ਵਿੱਚ ਅਸੀਂ ਪਹੁੰਚ ਕੇ ਜਾ ਕੇ ਉਹ ਫੇਰੇ ਕੀਤੇ ਸਨ। ਅੱਜ ਗੁਰੂ ਦੀ ਬੜੀ ਕਿਰਪਾ ਹੈ, ਆਪਾਂ ਹਜ਼ਾਰਾਂ ਵਿੱਚ ਇਕੱਠੇ ਹੋਏ ਹਾਂ। ਸਭ ਤੋਂ ਵੱਡੀ ਗੱਲ ਆਪਾਂ ਨੂੰ ਗੁਰੂ ਦੇ ਨਾਲ ਜੁੜਨਾ ਚਾਹੀਦਾ ਹੈ ਅਤੇ ਗੁਰੂ ਜੋ ਦੱਸਦਾ ਹੈ ਉਹਨਾਂ ਲੀਹਾਂ 'ਤੇ ਆਪਾਂ ਨੂੰ ਪ੍ਰਾਪਤੀਆਂ ਕਰਨੀਆਂ ਚਾਹੀਦੀਆਂ ਹਨ। ਬਾਕੀ ਜਿਹੜਾ ਸਿੱਖ ਇਤਿਹਾਸ ਹੈ ਸਾਰਿਆਂ ਹੀ ਬੁਲਾਰਿਆਂ ਨੇ ਅੱਜ ਫੋਲਿਆ। ਤਹਿ ਦਿਲੋਂ ਉਹਨਾਂ ਦੇ ਧੰਨਵਾਦੀ ਹਾਂ ਕਿ ਉਹਨਾਂ ਨੇ ਉਹ ਪੜ੍ਹਿਆ ਹੈ ਅਤੇ ਤਾਂ ਹੀ ਇੱਥੇ ਦੱਸਿਆ ਹੈ ਨਾ। ਅਤੇ ਮੈਂ ਉਸ ਪਾਸੇ ਤਾਂ ਨਹੀਂ ਜਾਵਾਂਗਾ ਕਿਉਂਕਿ ਸਮਾਂ ਬਹੁਤ ਹੀ ਜ਼ਿਆਦਾ ਹੋ ਗਿਆ। ਥੋੜ੍ਹਾ ਨਹੀਂ, ਪ੍ਰਬੰਧਕਾਂ ਦੀ ਕੋਈ ਗੱਲ ਨਹੀਂ, ਪ੍ਰਬੰਧ ਬੜਾ ਸੋਹਣਾ ਚੱਲਿਆ ਹੈ, ਪਰ ਹਰ ਗੱਲ ਨੂੰ ਕੋਈ ਨਾ ਕੋਈ ਸਮਾਂ ਲੱਗਦਾ ਹੈ। ਇਹਨਾਂ ਦੇ ਤਾਂ ਅਸੀਂ ਸਾਰੇ ਹੀ ਧੰਨਵਾਦੀ ਹਾਂ। ਸੋ ਇਹ ਕੱਲ੍ਹ ਤੋਂ ਗੁਰੂ ਨਵਾਂ ਘਰ
ਜਿਹੜਾ ਖੋਲ੍ਹਿਆ ਗਿਆ ਹੈ, ਇਹ ਬੜੀਆਂ ਹੀ ਔਕੜਾਂ ਅਤੇ ਮੁਸ਼ਕਲਾਂ ਦੇ ਨਾਲ ਸਾਲਾਂ ਹੋ ਗਏ ਸਾਨੂੰ ਇਹ ਗੱਲ ਉਡੀਕਦਿਆਂ, ਜਿਹੜਾ ਅੱਜ ਇਹ ਗੁਰੂ ਘਰ ਖੁੱਲ੍ਹਿਆ ਹੈ। ਮੈਂ ਸਾਰਿਆਂ ਨੂੰ ਹੀ ਇਸ ਦੀ ਖੂਬ ਸੰਗਤ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ ਹਾਂ। ਇਸੇ ਖੁਸ਼ੀ ਦੇ ਵਿੱਚ ਪਰਸੋਂ ਤੋਂ ਇੱਥੇ ਸ੍ਰੀ ਅਖੰਡ ਪਾਠ ਸਾਹਿਬ ਵੀ ਚੱਲੇ ਸਨ, ਅਤੇ ਅਖੰਡ ਪਾਠ ਚੱਲੇ ਸਨ, ਅਤੇ ਉਸ ਤੋਂ ਬਾਅਦ ਅੱਜ ਭੋਗ, ਅਤੇ ਉਹ ਜਿਹੜੇ ਅਖੰਡ ਪਾਠ ਹੈ ਉਹ ਸੰਪੂਰਨ ਹੋਏ ਸਨ। ਸੰਗਤ ਬੜੀ ਵਡਭਾਗੀ ਹੈ ਜਿਨ੍ਹਾਂ ਨੇ ਇਸ ਸਮੇਂ ਵਿੱਚ ਬਾਣੀ ਸੁਣੀ, ਪੜ੍ਹੀ ਅਤੇ ਉਸ 'ਤੇ ਚੱਲਣ ਦੀ ਕੋਸ਼ਿਸ਼ ਕੀਤੀ। ਇਹੋ ਜਿਹਾ ਸੁਹਾਵਣਾ ਸਮਾਂ ਅਤੇ ਅਨਮੋਲ ਘੜੀਆਂ ਅਕਾਲ ਪੁਰਖ ਦੀ ਮਿਹਰ ਦਾ ਸਦਕਾ ਹੀ ਮਿਲਦੀਆਂ ਹਨ। ਭਾਈ ਗੁਰਦਾਸ ਜੀ ਦੇ ਪਾਵਨ ਸ਼ਬਦ ਹਨ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਅੱਗੇ ਹੋਏ ਲੇਤ ਹੈ। ਇੱਕ ਕਦਮ ਵੀ ਚੱਲ ਕੇ ਜਾਓ ਤੇ ਸਾਡੇ ਸਤਿਗੁਰੂ ਕਰੋੜਾਂ ਕਦਮ ਲੈਣ ਜਾਂਦੇ ਹਨ। ਅਖੰਡ ਪਾਠ ਦਾ ਕਰਵਾਉਣਾ ਜਾਂ ਅਖੰਡ ਪਾਠ ਰਖਵਾਉਣਾ ਸ੍ਰੀ ਅਕਾਲ ਪੁਰਖ ਦਾ ਧੰਨਵਾਦ ਕਰਨਾ ਹੈ, ਅਤੇ ਉਸ ਕੋਲੋਂ ਅਸੀਂ ਹਿੰਮਤ ਅਤੇ ਬਲ ਪ੍ਰਾਪਤ ਕਰਨੀ ਹੁੰਦੀ ਹੈ। ਮੈਨੂੰ ਪਤਾ ਨਹੀਂ ਲੱਗਦਾ ਸ਼ਾਰਟ ਕਿਸ ਤਰ੍ਹਾਂ ਕਰਾਂ, ਪਰ ਫਿਰ ਵੀ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਜਿਸ ਪ੍ਰੋੜਤਾ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਥਾਪਨਾ ਕੀਤੀ, ਉਸ ਅੱਗੇ ਸਿਰ ਝੁਕ ਜਾਂਦਾ ਹੈ। ਅੱਜ ਅਸੀਂ ਸ਼ਬਦ ਗੁਰੂ ਤੋਂ ਪ੍ਰੇਰਨਾ ਲੈਂਦੇ ਹਾਂ, ਬਾਣੀ ਦੀਆਂ ਸਿੱਖਿਆਵਾਂ 'ਤੇ ਚੱਲਦੇ ਹਾਂ ਅਸੀਂ ਆਤਮਿਕ ਸ਼ਕਤੀ ਪ੍ਰਾਪਤ ਕਰ ਸਕਦੇ ਹਾਂ। ਅਜਿਹੀ ਆਤਮਿਕ ਸ਼ਕਤੀ ਜੋ ਆਨੰਦ ਨਾਲ ਜੁੜਦੀ ਹੈ, ਅਤੇ ਫਿਰ ਕੋਈ ਵੀ ਸ਼ਖਸੀਅਤ ਉਹ ਵਾਹਿਗੁਰੂ ਨਾਲ ਪਰਮਾਤਮਾ ਦੇ ਨਾਲ ਅੱਗੇ ਜਾ ਕੇ ਜੁੜਦੀ ਹੈ। ਆਓ ਜਿਹੜੇ ਉਹਨਾਂ ਦੇ ਦੱਸੇ ਹੋਏ ਰਸਤੇ 'ਤੇ ਚੱਲਣ ਲਈ ਯਤਨਸ਼ੀਲ ਹੋਈਏ, ਜਿਹੜਾ ਉਹਨਾਂ ਨੇ ਆਪਣੇ ਅਮਲਾਂ ਅਤੇ ਵਿਚਾਰਾਂ ਦੇ ਨਾਲ ਸਾਨੂੰ ਦੱਸਿਆ ਸੀ। ਖਾਲਸਾ ਜੀ ਇਹ ਸੱਚ ਹੈ, ਜਿਸ ਕਿਸੇ ਦਾ ਪਿਛੋਕੜ ਨਹੀਂ, ਜਿਸ ਕਿਸੇ ਦੀ ਕੋਈ ਲਿਖਤ ਨਹੀਂ, ਜਿਸ ਕਿਸੇ ਦਾ ਕੋਈ ਤੀਰਥ ਸਥਾਨ ਨਹੀਂ, ਜਿਸ ਦਾ ਕੋਈ ਧਾਰਮਿਕ ਗ੍ਰੰਥ ਨਹੀਂ, ਉਹ ਕੌਮਾਂ ਸੰਸਾਰ ਦੇ ਵਿੱਚ ਤੇ ਉਹ ਫਿਰਕੇ ਕਦੀ ਵੀ ਉੱਨਤੀ ਜਾਂ ਤਰੱਕੀ ਨਹੀਂ ਕਰ ਸਕਦੀਆਂ। ਖੁਸ਼ਕਿਸਮਤੀ ਹੈ ਖਾਲਸਾ ਪੰਥ ਦੀ, ਜਿਨ੍ਹਾਂ ਦੇ ਕੋਲ ਪਵਿੱਤਰ ਸਥਾਨ 'ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਮੌਜੂਦ ਹਨ। ਇਹ ਬਖਸ਼ਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਦੀਆਂ ਹਨ, ਅਤੇ ਉਹਨਾਂ ਹੀ ਬਖਸ਼ਾਂ ਦੇ ਨਾਲ ਖਾਲਸਾ ਪੰਥ ਸੰਸਾਰ ਦੇ ਸਾਰੇ ਪੰਥਾਂ 'ਚੋਂ ਉੱਘਾ, ਸ਼੍ਰੋਮਣੀ ਅਤੇ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਮਹਾਰਾਜ ਦੇ ਵੀ ਸ਼ਬਦ ਹਨ, ਜਪਿਓ ਜਨ ਅਰਜਨ ਦੇਵ ਗੁਰੂ ਫੇ ਸੰਕਟ ਜੋਨ ਗਰਭ ਨਾ ਆਇਓ। ਬਾਣੀ ਨੂੰ ਪੜ੍ਹਿਆ ਕਰੀਏ। ਥੋੜ੍ਹੇ ਵਕਤ ਹੀ ਹੋਰ ਲਵਾਂਗਾ ਨਾਲ, ਅਤੇ ਮੈਨੂੰ ਵਕਤ ਦਾ ਵੀ ਲੱਗਾ। ਜਿਹੜੇ ਪਰਿਵਾਰ ਸੇਵਾ ਕਰਦੇ ਹਨ, ਗੁਰੂ ਘਰ ਦੀ ਸੇਵਾ ਕਰਦੇ ਹਨ, ਉਹ ਸੁਭਾਗੇ ਹੁੰਦੇ ਹਨ। ਸਿੱਖੀ ਦਾ ਆਧਾਰ ਸੇਵਾ, ਸਿਮਰਨ ਅਤੇ ਰਜਾ ਵਿੱਚ ਹੈ। ਸੇਵਾ ਮਨੁੱਖਤਾ ਦਾ ਅਹਿਮ ਗੁਣ ਹੁੰਦਾ ਹੈ। ਸੇਵਾ, ਸਿਮਰ ਅਤੇ ਸੁਮੇਲ ਵਾਲਾ ਵਿਅਕਤੀ ਬ੍ਰਹਮ ਗਿਆਨੀ ਹੁੰਦਾ ਹੈ। ਇਸ ਦੀ ਬਖਸ਼ਿਸ਼ ਭਾਈ ਕਨ੍ਹਈਆ ਜੀ ਨੂੰ ਹੋਈ, ਜੋ ਸਾਡੇ ਅੱਜ ਦੇ ਸਮਾਜ ਦੇ ਮਾਰਗਦਰਸ਼ਕ ਹਨ। ਸੱਚੇ ਦਿਲੋਂ ਕੀਤੀ ਹੋਈ ਸੇਵਾ ਮਨੁੱਖ ਦੀ ਜ਼ਿੰਦਗੀ ਨਵਾਂ ਰੰਗ ਲਿਆਉਂਦੀ ਹੈ। ਚੰਗਿਆਈਆਂ ਮਨੁੱਖ ਦੀ ਸੁੰਦਰਤਾ ਵਿੱਚ ਵਾਧਾ ਕਰਦੀਆਂ ਹਨ। ਨੇਕ ਇਰਾਦਾ, ਨੇਕ ਯਤਨ, ਨੇਕ ਭਾਵਨਾ ਹੀ ਸੁਭਾਵਿਕ ਨੇਕੀ ਹੈ ਅਤੇ ਸੇਵਾ ਹੈ। ਆਓ ਸੱਚ, ਸੰਤੋਖ ਅਤੇ ਵਿਚਾਰ ਨੂੰ ਆਪਣੇ ਜੀਵਨ ਦਾ ਆਧਾਰ ਬਣਾਈਏ। ਨਾਨਕ ਪ੍ਰਭ ਬਨਾਸੀ ਤਾਂ ਕਿ ਸੇਵ ਨਾ ਬਿਰਥੀ ਜਾਸੀ। ਇਹ ਜਿਹੜੀ ਸੇਵਾ ਕੀਤੀ ਆ ਪ੍ਰਬੰਧਕਾਂ ਨੇ, ਉਹ ਕਦੀ ਵਾਫਰ ਨਹੀਂ ਜਾਣੀ, ਉਸ ਦਾ ਫਲ ਜ਼ਰੂਰ ਮਿਲਦਾ ਹੈ। ਤੁਸੀਂ ਗੁਰਬਾਣੀ ਦੇ ਅਨੁਸਾਰ ਆਪਣੇ ਜੀਵਨ ਨੂੰ ਢਾਲਣਾ, ਇਹ ਹਰ ਸਿੱਖ ਦਾ ਮੁੱਢਲਾ ਫਰਜ਼ ਹੈ। ਨਾਮ ਸਿਮਰਨ ਕਰਨ ਦੇ ਨਾਲ ਹੀ ਸਾਡਾ ਜਿਹੜਾ ਜੀਵਨ ਹੈ ਉਹ ਸਫਲਿਆ ਹੋ ਸਕਦਾ ਹੈ। ਸਿੱਖੀ ਜੀਵਨ ਜਾਂਚ ਬਾਰੇ ਆਮ ਧਾਰਨਾ ਹੈ ਕਿ ਗੁਰਬਾਣੀ ਆਤਮਾ ਹੈ ਅਤੇ ਸਿੱਖ ਸਰੀਰ, ਅਤੇ ਸਰੀਰ ਸਿੱਖ ਇਤਿਹਾਸ। ਜਦੋਂ ਇਹ ਦੋਵੇਂ ਇੱਕ ਥਾਂ 'ਤੇ ਇਕੱਠੇ ਹੋ ਜਾਣ ਤਾਂ ਮਨੁੱਖ ਦਾ ਵਜੂਦ ਬਣਦਾ ਹੈ। ਸਿਰਜਣਹਾਰ ਨੂੰ ਸਮਰਪਿਤ ਹੋ ਕੇ ਹੀ ਅਸੀਂ ਆਪਣਾ ਜੀਵਨ ਸੁਖਮਈ ਅਤੇ ਸੁਹਾਵਣਾ ਬਣਾ ਸਕਦੇ ਹਾਂ। ਇਹਨਾਂ ਸ਼ਬਦਾਂ ਦੇ ਨਾਲ ਗੁਰਪੂਰਾ ਜਿਨ ਸਿਮਰਿਆ ਸੇਈ ਪੈ ਨਿਹਾਲ, ਨਾਨਕ ਨਾਮ ਰਾਧਣਾ ਕਾਰਜ ਆਵੇ ਰਾਸ। ਇਹ ਜਿਹੜੇ ਸੇਵਾਦਾਰ ਹਨ,
ਅੱਜ ਤੇ ਅਸੀਂ ਆਏ ਹਾਂ ਉੱਦਾਂ ਹੀ, ਪਰ ਇਹਨਾਂ ਦੀ ਸੇਵਾ ਦਾ ਕੋਈ ਮੁੱਲ ਨਹੀਂ। ਜਿਨ੍ਹਾਂ ਵਿੱਚ ਸਭ ਤੋਂ ਪਹਿਲਾਂ ਸਾਡੇ ਡਾਕਟਰ ਪ੍ਰਿਤਪਾਲ ਸਿੰਘ ਜੀ ਆ, ਇਹ ਤਾਂ ਸਾਡੇ ਹਰ ਕੰਮਾਂ 'ਚ ਮੋਢੀ ਆ। ਤਨੋਂ ਮਨੋਂ ਅਸੀਂ ਇਹਨਾਂ ਦਾ ਬਹੁਤ ਜ਼ਿਆਦਾ ਸਤਿਕਾਰ ਕਰਦੇ ਹਾਂ। ਬੈਠਣ ਦਾ ਸਮਾਂ ਘੱਟ ਮਿਲਦਾ ਹੈ। ਦੂਸਰੇ ਸਰਦਾਰ ਹੋਠੀ ਸਾਹਿਬ ਜਿਹੜੇ ਹਰ ਕੰਮ ਵਿੱਚ ਹਿੱਸਾ ਲੈਂਦੇ ਹਨ, ਇਹ ਕੌਮੀ ਕੰਮਾਂ ਦੇ ਵਿੱਚ ਵੀ ਸਾਨੂੰ ਅੱਗੇ ਖੜਦੇ ਹਨ। ਇਹਨਾਂ ਦਾ ਵੀ ਬਹੁਤ ਧੰਨਵਾਦ। ਸਰਦਾਰ ਬਲਬੀਰ ਸਿੰਘ ਜੀ ਢਿੱਲੋਂ ਜਿਹੜੇ ਉਹਨਾਂ ਨੇ ਵੀ ਬੜਾ ਸਿਰ ਤੋੜ ਯਤਨ ਕੀਤਾ ਹੈ। ਬਹੁਤ ਸਾਰੇ ਮੇਰੇ ਵੀਰ ਹੋਰ ਵੀ ਹਨ ਜਿਨ੍ਹਾਂ ਨੇ ਇਸ ਵਿੱਚ ਹਿੱਸਾ ਪਾਇਆ ਹੈ। ਬੜੇ ਹੀ ਸਾਰਿਆਂ ਦੇ ਅਸੀਂ ਧੰਨਵਾਦੀ ਹਾਂ। ਸਾਨੂੰ ਇਹ ਗੁਰੂ ਘਰ ਨਵਾਂ ਖੁੱਲ੍ਹ ਗਿਆ ਹੈ। ਜਿੰਨੇ ਵੀ ਕਈ ਬੰਦੇ ਆਖ ਦਿੰਦੇ ਜੀ ਗੁਰੂ ਘਰ, ਜਿੰਨੇ ਵੀ ਗੁਰੂ ਘਰ ਹੋਣ ਖਾਲਸਾ ਜੀ ਉਨੇ ਹੀ ਥੋੜ੍ਹੇ ਆ। ਪੰਜਾਬ ਦੇ ਵਿੱਚ 12,757 ਪਿੰਡ ਨੇ ਅਤੇ 3300 ਗੁਰਦੁਆਰਾ ਹੈ। ਜਿੰਨੇ ਵੀ ਗੁਰੂ ਘਰ ਖੋਲ੍ਹ ਜਾਣ ਉਹ ਥੋੜ੍ਹੇ ਆ। ਇਹ ਨਾ ਕਦੀ ਵੀ ਆਖਿਆ ਕਰੋ ਕਿ ਗੁਰੂ ਘਰ ਦੇ ਅੱਗੇ ਹੈਗਾ ਸੀ, ਇਹਨਾਂ ਨਵਾਂ ਖੋਲ੍ਹ ਲਿਆ ਜੀ, ਇਹਨੇ ਦੂਜਾ। ਕ੍ਰਿਟੀਸਾਈਜ਼ ਕਰਨਾ ਤਾਂ ਮੇਰਾ ਵੀਰ ਜਿੱਦਾਂ ਮਰਜ਼ੀ ਕਰੀਓ, ਨਹੀਂ ਗੁਰੂ ਦੇ ਲੜ ਰੱਖ ਕੇ ਆਪਾਂ ਗੁਰੂ ਵਾਲੇ ਬਣੀਏ, ਗੁਰੂ ਦਾ ਧਰਮ ਚੱਲੀਏ। ਵੇਖੋ ਜਿੱਦਾਂ ਅਸੀਂ ਆ, ਸਾਡਾ ਬਹੁਤ ਲੰਮੀਆਂ ਚੌੜੀਆਂ ਗੱਲਾਂ ਹਨ। ਚਮਤਕਾਰਾਂ ਦੇ ਪਿੱਛੇ ਭੱਜਣਾ ਅਤੇ ਅੰਧ ਵਿਸ਼ਵਾਸਾਂ 'ਚ ਡੁੱਬੇ ਰਹਿਣਾ ਸਾਡੇ ਕਮਜ਼ੋਰੀ ਦੇ ਲੱਛਣ ਹਨ। ਇਹ ਵਿਸ਼ਾ ਬਹੁਤ ਲੰਮਾ ਚੌੜਾ ਹੈ, ਇਸ ਨੂੰ ਮੈਂ ਨਹੀਂ ਸਿੱਧਾ ਕਰਾਂਗਾ। ਤੁਹਾਡਾ ਵਕਤ ਬਹੁਤ ਹੋ ਗਿਆ ਹੈ। ਕੋਈ ਵੀ ਗੱਲਬਾਤ ਵਾਢੀ ਮਨ ਵਿੱਚ ਇਹ ਸਤਿਗੁਰ ਕੇ ਪਾਸ ਅਤੇ ਸੇਵਕ ਕੇ ਕਾਰਜ ਰਾਸ। ਕਿਸੇ ਵੀ ਭੁੱਲ ਚੁੱਕ ਦੀ ਖਿਮਾ। ਸੈਕਟਰੀ ਸਾਹਿਬ ਮੈਂ ਵੀ ਇਹ ਕੰਮ ਬੜਾ ਕਰਦਾ ਰਿਹਾ, ਮੇਰੇ ਮਗਰ ਕਦੋਂ ਦੇ ਖਲੋਤੇ ਆ। ਧਿਆਨ ਤੇ ਮੇਰਾ ਇਹ ਨਾਲ ਅਸੀਂ ਤੁਹਾਡੇ ਨਾਲ ਗੱਲਾਂ ਘੱਟ ਕੀਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਬਹੁਤ ਹੀ ਸਤਿਕਾਰਯੋਗ ਜਗ੍ਹਾ ਨੇ ਗੁਰਨਾਮ ਸਿੰਘ ਜੀ ਹੁੰਦਲ, ਜਿਨ੍ਹਾਂ ਨੇ ਬੜਾ ਲੰਮਾ ਸਮਾਂ ਸੇਵਾ ਕੀਤੀ ਔਰ ਹਮੇਸ਼ਾ ਹੀ ਜਦੋਂ ਆਉਂਦੇ ਨੇ ਆਪ ਉੱਠ ਕੇ ਜਾ ਕੇ ਜੀ ਆਇਆਂ ਆਖੀਦਾ ਹੈ। ਸੋ ਮੈਂ ਹੁਣ ਬੇਨਤੀ ਕਰਾਂ ਭਾਵੇਂ 2 ਮਿੰਟ ਲਈ ਡਾਕਟਰ ਦਲਵੀਰ ਸਿੰਘ ਜੀ ਪੰਨੂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਉਹ ਵੀ ਪਹੁੰਚੇ ਨੇ। ਗੁਰੂ ਪਿਆਰੀ ਸਾਧ ਸੰਗਤ ਜੀ, ਬੇਨਤੀ ਹੈ ਜੋ ਆਖਰ ਦੇ ਵਿੱਚ ਅਸੀਂ ਲੱਗੇ ਕਰਨ, ਸਾਡੇ ਹਾਲੇ ਤੱਕ 5 ਮੈਂਬਰ ਨੇ। ਡਾਕਟਰ ਪ੍ਰਿਤਪਾਲ ਸਿੰਘ ਜੀ ਸਾਡੇ ਮੋਢੀ ਨੇ, ਵੱਡੇ ਨੇ, ਸਤਿਕਾਰਯੋਗ ਨੇ। ਬਹੁਤ ਉਪਰਾਲਾ ਇਹਨਾਂ ਨੇ ਕੀਤਾ ਕਿ ਇਹ ਐਸਾ ਗੁਰੂ ਘਰ ਬਣੇ ਜਿੱਥੋਂ ਅਸੀਂ ਆਪਣੇ ਪੰਥ ਗ੍ਰੰਥ ਦੀ ਗੱਲ ਕਰ ਸਕੀਏ। ਅਸੀਂ ਤਕਰੀਬਨ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਦੇ ਨਾਲ ਇਹ ਸਭ ਤੋਂ ਵੱਡੇ ਨੇ। ਇਹਨਾਂ ਤੋਂ ਉਪਰੰਤ ਬਲਬੀਰ ਸਿੰਘ ਜੀ ਨੇ, ਅਜਮੇਰ ਸਿੰਘ ਜੀ ਨੇ, ਜੰਗ ਸਿੰਘ ਜੀ ਵਿਦੇਸ਼ਾਂ ਨੇ। ਇਹ ਗੱਲ ਸੁਣ ਕੇ ਆਪ ਜੀ ਨੂੰ ਹੈਰਾਨੀ ਹੋਵੇਗੀ ਕਿ ਇਸ ਗੁਰੂ ਘਰ ਦੇ ਵਿੱਚ 3 ਮੁੱਖ ਸੇਵਾਦਾਰ ਬਦਲ ਚੁੱਕੇ ਨੇ। ਸਭ ਤੋਂ ਪਹਿਲਾਂ ਦਾਸ, ਉਸ ਤੋਂ ਉਪਰੰਤ ਬਚਿੱਤਰ ਸਿੰਘ ਜੀ ਸੰਘਾ, ਜਿਹੜਾ ਪੰਜਾਂ ਨੂੰ ਨਹੀਂ ਪਤਾ ਵੀ ਉਹ ਇੱਥੇ ਮੁੱਖ ਸੇਵਾਦਾਰ ਰਹੇ ਨੇ। ਹੁਣ ਸਾਡੇ ਮੁੱਖ ਸੇਵਾਦਾਰ ਬਲਬੀਰ ਸਿੰਘ ਢਿੱਲੋਂ ਨੇ। ਇਹ ਵੀ ਆਪ ਹੈਰਾਨ ਹੋਵੋਗੇ, ਸਾਡੇ ਪੰਜਾਂ ਨੂੰ ਨਹੀਂ, 3 ਨੂੰ ਨਹੀਂ ਪਤਾ ਵੀ ਕੌਣ ਮੁੱਖ ਸੇਵਾਦਾਰ ਨੇ। ਇਹ ਜਿਹੜੀ ਆਪਸੀ ਪਿਆਰ ਹੈ ਗੁਰੂ ਮਹਾਰਾਜ ਇਵੇਂ ਹੀ ਸਾਡਾ ਇਹ ਬਣਾਈ ਰੱਖਣ। ਸੋ 4-5 ਬੁਲਾਰੇ ਹੋ ਰਹਿੰਦੇ ਨੇ, ਮੈਂ ਉਹਨਾਂ ਤੋਂ ਖਿਮਾ ਮੰਗਾਂਗਾ। ਲੱਖਾ ਸਿੰਘ ਜੀ, ਜਗਜੀਤ ਸਿੰਘ ਜੀ ਕੰਗ, ਅਮਰਜੀਤ ਸਿੰਘ ਜੀ, ਔਰ ਜਿਨ੍ਹਾਂ ਨੇ ਕਵਿਤਾ ਵੀ ਪੜ੍ਹਨੀਆਂ ਨੇ, ਵਿਚਾਰ ਵੀ, ਇਹ ਸਾਡੇ ਆਪਣੇ ਨੇ। ਇਹਨਾਂ ਨੂੰ ਮੈਂ ਬੇਨਤੀ ਕਰਾਂਗਾ ਅਗਲੇ ਹਫ਼ਤੇ ਬਹੁਤ ਵੱਡਾ ਪ੍ਰੋਗਰਾਮ ਬਚਿੱਤਰ ਸਿੰਘ ਜੀ ਹੁਣੀ ਕਰ ਰਹੇ ਨੇ, ਉਹਨਾਂ ਦੇ ਵਿੱਚ ਆਪਾਂ ਸਮਾਂ ਦੇਵਾਂਗੇ, ਕਿਉਂਕਿ ਭਾਈ ਸਾਹਿਬ ਕਈ ਵਾਰੀ ਇਸ਼ਾਰਾ ਕਰ ਚੁੱਕੇ ਨੇ ਕਿ ਕਿਸੇ ਚੀਜ਼ ਦਾ ਕੋਈ ਹੁਣ ਅੰਤ ਨਾ ਕਰੋ, ਕਾਫੀ ਸਮਾਂ ਹੋ ਚੁੱਕਾ ਹੈ। ਸੋ ਆਈਆਂ ਹੋਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ, ਔਰ ਸਾਰੇ ਜਿੰਨੇ ਵੀ ਵੀਰ ਪਹੁੰਚੇ ਨੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅਸੀਂ ਇਹ ਨਹੀਂ ਕਹਿ ਸਕਦੇ ਕਿ ਐਸਾ ਗੁਰੂ ਘਰ ਬਣੇਗਾ ਜਿੱਥੋਂ ਕੋਈ ਕਾਲੇ ਕਾਂ ਚਿੱਟੇ ਹੋ ਨਿਕਲਣ। ਸਾਡੀ ਕੋਸ਼ਿਸ਼ ਹੈ ਕਿ ਅਸੀਂ ਸਾਰਿਆਂ ਨੂੰ ਨਾਲ ਲੈ ਕੇ, ਔਰ ਇਹ ਗੱਲ ਜ਼ਰੂਰ ਅਸੀਂ ਕਰਦੇ ਹਾਂ ਕਿ ਜਿਹੜੇ ਸਾਡੇ ਆਪਸੀ ਵਖਰੇਵੇਂ ਨੇ ਉਹਨਾਂ ਲਈ ਸੈਮੀਨਾਰ ਕਰਕੇ, ਵੱਖ ਮੀਟਿੰਗਾਂ ਕਰਕੇ, ਉਹਨਾਂ ਦੇ ਵਿੱਚ ਅਸੀਂ ਵਿਚਾਰਿਆ ਕਰੀਏ। ਇੱਕ ਗੁਰੂ ਘਰ ਦਾ ਕੰਮ ਨਹੀਂ ਹੈ। ਸੋ ਮੈਂ ਬੇਨਤੀ ਕਰਾਂਗਾ ਸਾਡੇ ਗੁਰਦੇਵ ਸਿੰਘ ਜੀ ਬੰਗਾ, ਜਿਹੜੇ ਪਿਛਲੇ 11 ਸਾਲ ਤੋਂ ਪਹਿਲਾਂ ਸੈਨੋਜੀ ਸੇਵਾਵਾਂ ਨਿਭਾ ਰਹੇ ਨੇ, ਉਹ ਆ ਕੇ ਸਿਰੋਂ ਪਾਉ ਲੈਣ। ਗੁਰਦੇਵ ਸਿੰਘ ਜੀ ਬੰਗਾ ਔਰ ਤਰਲੋਕ ਸਿੰਘ ਜੀ ਕਾਲੋਂ ਆ ਜਾਓ। ਸੁਰਿੰਦਰ ਸਿੰਘ, ਹਰਕੇਵਲ ਸਿੰਘ ਆ ਜਾਓ ਤੁਸੀਂ। ਚਲੋ ਭੈਣ ਜੀ ਜੋਗਿੰਦਰ ਕੌਰ ਜੀ ਆ ਜਾਓ, ਸਾਡੀ ਖਿਮਾ ਤੁਹਾਡੇ ਮੋਹਰੇ। ਕੋਈ ਨਹੀਂ, ਆ ਜਾਓ।
ਬੋਲੇ ਸੋ ਨਿਹਾਲ। ਆਓ ਭੈਣ ਜੀ ਉਹਨਾਂ ਨੂੰ ਬੇਨਤੀ ਕਰੋ ਵੀ ਆ ਜਾਣ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਭੈਣ ਜੀ ਇੱਧਰ। ਚੰਦ ਸਿੰਘ ਜੀ ਆ ਜਾਓ ਤੁਸੀਂ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਭੈਣ ਜੀ। ਸੋ ਆਓ, ਮੈਂ ਹੁਣ ਕੋਈ ਨਹੀਂ, ਮੈਂ ਹੁਣ ਭੈਣ ਜੀ ਹੁਣਾਂ ਨੂੰ ਇਹ ਕਹਿੰਦੇ ਸੀ ਨਹੀਂ ਕੋਈ ਨਹੀਂ, ਸਾਰੇ ਪਰਿਵਾਰ ਦੀ, ਇਹਨਾਂ ਦੇ ਫਾਦਰ ਸਾਹਿਬ ਦੀ, ਇਹਨਾਂ ਦੇ ਹਸਬੈਂਡ ਦੀ ਮੇਰੇ ਨਾਲ ਉਹ ਗੁਰੂ ਘਰ ਸੈਨ ਹੋ ਜੇ। ਔਰ ਇਹਨਾਂ ਦਾ ਘਰ ਬਿਲਕੁਲ ਗੁਰੂ ਘਰ ਦੀ ਨੀਂਹ ਦੇ ਨਾਲ ਨਹੀਂ ਲੱਗਦਾ। ਬਹੁਤ ਲੰਮਾ ਸਮਾਂ ਇਹਨਾਂ ਨੇ, ਇਹਨਾਂ ਦੇ ਫਾਦਰ ਨੇ, ਇਹਨਾਂ ਦੇ ਹਸਬੈਂਡ ਨੇ ਸਾਡੇ ਨਾਲ ਸੇਵਾਵਾਂ ਕੀਤੀਆਂ। ਸੋ ਮੈਂ ਬੇਨਤੀ ਕਰਾਂਗਾ ਹੁਣ ਮਾਈਂਡ ਨਾ ਕਰਿਓ, ਅਸੀਂ ਸਾਰੇ ਰਲ ਮਿਲ ਕੇ ਡਾਕਟਰ ਪ੍ਰਿਤਪਾਲ ਸਿੰਘ ਜੀ ਹੁਣਾਂ ਨੂੰ ਸਿਰੋਪਾਵ ਦੇਣਾ ਚਾਹੁੰਦੇ। ਆਓ ਡਾਕਟਰ ਸਾਹਿਬ। ਬੋਲੇ ਸੋ ਨਿਹਾਲ। ਹਾਂਜੀ, ਬਲਵੀਰ ਸਿੰਘ ਜੀ ਇੱਥੇ ਖੜੋ। ਬਲਵੀਰ ਸਿੰਘ ਜੀ ਉਹਨਾਂ ਨੂੰ ਬੋਲੇ ਸੋ ਨਿਹਾਲ। ਆਓ ਨਿੱਜਰ ਸਾਹਿਬ। ਹੁਣ ਆਪਾਂ ਬੇਨਤੀ ਕਰਦੇ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਅਮਰੀਕਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਜਸਵੰਤ ਸਿੰਘ ਹੋਠੀ ਹੁਣਾਂ ਨੂੰ ਗੁਰੂ ਘਰ ਵੱਲੋਂ ਸਿਰੋਪਾਅ ਦੀ ਬਖਸ਼ਿਸ਼ ਹੋਗੀ। ਬੋਲੇ ਸੋ ਨਿਹਾਲ। ਹੁਣ ਸਾਡੇ ਬਹੁਤ ਮਾਣਯੋਗ ਸੁਰਿੰਦਰ ਸਿੰਘ ਅਟਵਾਲ, ਵੱਡੇ ਵੀਰ, ਕੈਲੀਫੋਰਨੀਆ ਕਬੱਡੀ ਫੈਡਰੇਸ਼ਨ ਦੇ ਪ੍ਰਧਾਨ, ਅਮਰੀਕਨ ਇੰਟਰਨੈਸ਼ਨਲ ਪ੍ਰਧਾਨ, ਉਹਨਾਂ ਨੂੰ ਬੇਨਤੀ ਆ ਕਿ ਆਪਣਾ ਸਨਮਾਨ ਲੈ ਲੈਣ। ਬੋਲੇ ਸੋ ਨਿਹਾਲ। ਅਜਮੇਰ ਸਿੰਘ ਨਿੱਜਰ, ਉਹ ਵੀ ਆਪਣਾ ਗੁਰੂ ਘਰ ਵੱਲੋਂ ਸਨਮਾਨ ਲੈ ਲੈਣ। ਬੋਲੇ ਸੋ ਨਿਹਾਲ। ਹੁਣ ਭਾਜੀ ਗੁਰਨਾਮ ਸਿੰਘ ਹੁੰਦਲ ਹੋਣੀ, ਉਹ ਵੀ ਸਟੇਜ 'ਤੇ ਆ ਜਾਣ। ਅਤੇ ਉਹਨਾਂ ਤੋਂ ਪਹਿਲਾਂ ਕੰਗ ਸਾਹਿਬ ਆ ਜਾਓ। ਕੰਗ ਸਾਹਿਬ ਤੁਸੀਂ ਵੀ ਗੁਰੂ ਘਰ ਦੱਸਣ। ਹਾਂਜੀ, ਗੁਰਨਾਮ ਸਿੰਘ ਹੁੰਦਲ ਹੋਣੀ ਆ ਗਏ ਆ। ਇੱਧਰ ਦੇ ਦਿਓ, ਇੱਧਰ ਨੂੰ ਭਾਜੀ। ਗੁਰਨਾਮ ਸਿੰਘ ਹੁੰਦਲ ਸਾਹਿਬ। ਬੋਲੇ ਸੋ ਨਿਹਾਲ। ਵੀਰ ਰਘਵੀਰ ਸਿੰਘ ਜੀ ਢਿੱਲੋਂ, ਉਹ ਵੀ। ਗੁਰਨਾਮ ਸਿੰਘ ਜੀ ਇੱਧਰ ਖੜ ਜਾਓ ਮਾੜਾ ਜਿਹਾ, ਲੈਕਚਰ ਬਣ ਜਾ। ਬੋਲੇ ਸੋ ਨਿਹਾਲ। ਕੰਗ ਸਾਹਿਬ ਆ ਜਾਓ, ਤੁਸੀਂ ਵੀ ਲੈ ਲਓ ਆਪਣੇ ਗੁਰੂ ਘਰ ਵੱਲੋਂ ਸਨਮਾਨ। ਕੰਗ, ਅੱਛਾ ਜੀ, ਕਮਲਜੀਤ ਸਿੰਘ ਚੀਮਾ ਸਾਹਿਬ। ਬੋਲੇ ਸੋ ਨਿਹਾਲ। ਜਸਪਾਲ ਸਿੰਘ ਸੈਣੀ, ਉਹਨਾਂ ਨੂੰ ਪ੍ਰੋਫੈਸਰ ਜਸਪਾਲ ਸਿੰਘ ਸੈਣੀ, ਉਹ ਵੀ ਆਪਣਾ ਸਨਮਾਨ ਲੈਣ ਗੁਰੂ ਘਰ ਮਲਪੀਟਸ ਵੱਲੋਂ। ਬੋਲੇ ਸੋ ਨਿਹਾਲ। ਡਾਕਟਰ ਤਰਲੋਚਨ ਸਿੰਘ ਹੁਣਾਂ ਨੂੰ ਬੇਨਤੀ ਆ ਕਿ ਉਹ ਵੀ ਸਟੇਜ 'ਤੇ ਆਉਣ। ਨਾਲ ਸਾਹਿਬ ਹਰਕੇਵਲ ਸਿੰਘ ਸੰਧੂ ਭਾਜੀ ਹੁਣੀ। ਹਾਂਜੀ, ਬੋਲੇ ਸੋ ਨਿਹਾਲ। ਹਰਕੇਵਲ ਸਿੰਘ ਸੰਘਾ, ਸੰਧੂ। ਹਾਂਜੀ, ਸੰਧੂ ਸਾਹਿਬ ਆ ਜਾਓ। ਅਵਤਾਰ ਸਿੰਘ ਭੱਟੀ ਹੁਣੇ ਵੀ ਸਟੇਜ 'ਤੇ ਆਉਣ ਤੇ ਆਪਣਾ ਸਿਰੋਪਾ
ਗੁਰੂ ਘਰ ਵੱਲੋਂ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਪ੍ਰੋਫੈਸਰ ਕਮਲਜੀਤ ਸਿੰਘ। ਸੋ ਨਿਹਾਲ। ਸਤਿ ਸ੍ਰੀ ਅਕਾਲ। ਇਦਾਂ ਕਰੋ ਜਿਹੜੀ ਫੋਟੋ ਆ ਜਾ ਸਾਰਿਆਂ ਦੀ ਤੇ ਬੋਲੇ ਸੋ ਨਿਹਾਲ। ਅਮਰਤਪਾਲ ਸਿੰਘ ਨਿੱਜਰ ਹੋਣਾ ਨੂੰ ਵੀ ਗੁਰੂ ਘਰ ਵੱਲੋਂ ਸਨਮਾਨਿਤ ਕੀਤਾ ਜਾਊਗਾ ਜੀ। ਸਤਿ ਸ੍ਰੀ ਅਕਾਲ। ਲੱਖਾ ਸਿੰਘ ਭਾਜੀ ਲੱਖਾ ਸਿੰਘ ਹੋਣਾ ਨੂੰ। ਬੋਲੇ ਸੋ ਨਿਹਾਲ। ਚੰਦ ਸਿੰਘ ਸਰਾਂ ਹੋਣਾ ਨੂੰ ਬੇਨਤੀ ਹੈ ਕਿ ਉਹ ਆਪਣਾ ਸਨਮਾਨ ਲੈਣ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਸਾਰੀਆਂ ਸ਼ਖਸੀਅਤਾਂ ਦਾ ਪੰਥ ਲਈ ਕੌਮ ਲਈ ਹਮੇਸ਼ਾ ਯੋਗਦਾਨ ਰਿਹਾ। ਗੁਰੂ ਘਰ ਮਲਪੀਟਸ ਦਾ ਵੀ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਇਹ ਗੱਲ ਨੂੰ ਇਸ ਮੌਕੇ 'ਤੇ ਸਾਰਿਆਂ ਦਾ ਸਨਮਾਨ ਕੀਤਾ। ਸੋ ਇੱਕ ਵਾਰ ਫੇਰ ਸਮੁੱਚੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ। ਤੁਹਾਡਾ ਜਿਉਂ ਆਇਆਂ, ਤੁਹਾਡਾ ਕਦਮ ਕਦਮ ਸਿਰ ਮੱਥੇ। ਇੱਥੋਂ ਦੀ ਪ੍ਰਬੰਧਕ ਕਮੇਟੀ ਦਾ, ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ। ਜਗਤਾਰ ਸਿੰਘ ਜੀ ਕੰਗ ਹੋਣੀ ਇੱਕ ਵਾਰ ਆਉਣ ਤੇ ਆਪਣਾ ਸਨਮਾਨ ਲੈ ਲੈਣ ਜੀ। ਆ ਜਾਓ ਭਾਜੀ। ਆ ਜਾਓ ਭਾਜੀ। ਗੁਰੂ ਘਰ ਵੱਲੋਂ ਸਨਮਾਨ ਨਾ ਕਦੇ ਵੀ ਇੱਕ ਬੜੇ ਭਾਗਾਂ ਦੀ ਗੱਲ ਹੈ ਕਿ ਗੁਰੂ ਘਰ ਮਲਪੀਟਸ ਵੱਲੋਂ ਤੁਹਾਨੂੰ ਸਨਮਾਨ ਕੀਤਾ ਜਾ ਰਿਹਾ। ਬੋਲੇ ਸੋ ਨਿਹਾਲ। ਗੁਰੂ ਪਿਆਰੀ ਸਾਧ ਸੰਗਤ ਜੀ, ਨਿੱਜਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸੇਵਾਵਾਂ ਨਿਭਾਈਆਂ ਨੇ। ਆਓ ਹੁਣ 6 ਪੌੜੀਆਂ ਆਨੰਦ ਸਾਹਿਬ ਦੀਆਂ ਹੋਣਗੀਆਂ। ਗੁਰੂ ਅੱਗੇ ਅਰਦਾਸ ਕਰਨੀ ਹੈ ਕਿ ਗੁਰੂ ਘਰ ਆਪਣੀਆਂ ਬੁਲੰਦੀਆਂ ਲਿਜਾਵੇ, ਅਸੀਂ ਸੰਗਤਾਂ ਦਾ ਵੱਧ ਤੋਂ ਵੱਧ ਮਾਣ ਤਾਣ ਕਰ ਸਕੀਏ। ਤੁਹਾਡਾ ਆਪਣਾ ਗੁਰੂ ਘਰ ਹੈ, ਜਿਵੇਂ ਗੁਰਮਤਿ ਅਨੁਸਾਰ ਆਪ ਜੀ ਨੇ ਚਲਾਉਣਾ ਹੈ ਤਾਂ ਹੀ ਚੱਲੇਗਾ, ਅਗਰ ਆਪ ਸਾਡਾ ਸਾਥ ਦਿਓਗੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰੂ ਪ੍ਰਸਾਦ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿ ਛੇਤੀ ਮਨ ਵੰਨੀਆਂ ਵਾਧਾਈਆਂ। ਰਾਗ ਰਤਨ ਪਰਵਾਰ ਭਰੀਆਂ ਸ਼ਬਦ ਗਾਉਣੇ ਆਈਆਂ। ਸ਼ਬਦੋ ਤਾਂ ਗਾਓ ਹਰੀ ਕੇ ਰਾਮਣ ਜਨੀ ਵਸਾਇਆ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰੋ ਹਰ ਨਾਲੇ। ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਣਾ। ਅੰਗੀਕਾਰੋ ਕਰੇ ਤੇਰਾ ਕਾਰ ਸਭ ਸਵਾਰਣਾ। ਸਭਨਾ ਗਲਾ ਸਮਰਤ ਸੁਆਮੀ ਸੁਖ ਮਨ ਵਿਸਾਰੇ। ਕਹਿ ਨਾਨਕ ਮਨ ਮੇਰੀ ਸਦਾ ਰੋ ਹਰ ਨਾਲੇ। ਸਾਚੇ ਸਾਹਿਬ ਕਿਆ ਨਹੀਂ ਕਰ ਤੇਰਾ ਕਰਤਾ ਤੇਰਾ। ਸਭ ਕਿਛ ਹੈ ਜਿਦੇ ਸੋ ਪਾਵੇ। ਸਦਾ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕਹਿ ਮਨ ਵਸਿਆ ਵਾਜੀ ਸ਼ਬਦ ਕਨੇਰੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰਾ। ਸਚਾ ਨਾਮ ਮੇਰਾ ਹਰਿ। ਸਾਚ ਨਾਮ ਆਧਾਰ ਬਿਰਾਜਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਵਸਿਆ ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਵਿਟੋਂ ਜਿਸ ਦੀਆਂ ਵਡਿਆਈਆਂ। ਕਹਿ ਨਾਨਕ ਸੁਣੋ ਸੰਤੋ ਸ਼ਬਦ ਰੂਪੇ ਆਰੂ। ਸਾਚਾ ਨਾਮ ਮੇਰਾ ਆਧਾਰੂ। ਆਜੀ ਪੰਚੂ ਸ਼ਬਦ ਘਰ ਸੁਭਾਗਾ ਘਰ ਸੁਭਾਗਾ ਸ਼ਬਦ ਵਾਜੀ। ਕਲਾ ਜਿਤ ਕਰਤ ਹਰਿਆ ਪੰਜ ਦੂਤ ਤੁਧ ਵਸ ਕੀਤੇ। ਕਾਲ ਕੰਟ ਕੁਮਾਰਿਆ ਤੁਰ ਕਰਮ ਪਾਇਆ। ਤੁਜਨ ਕੋ ਸੇਨਾ ਮਾਰ ਕਹਿ ਲਾਗੇ। ਕਹਿ ਨਾਨਕ ਤੈਸ ਕੋ ਹੋਆ ਤਿਤ ਕਰਿ ਅਨਹਦ ਵਾਜੀ। ਅਨੰਦ ਸੁਨੋ ਵਡ ਭਾਗੀਉ ਸਗਲ ਮਨੋਰਥ ਪੂਰੇ। ਭਾਰ ਬ੍ਰਹਮ ਪ੍ਰਪਾਇਆ ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਸੁਣ ਤੇ ਪਨੀਤ ਕਹਤੇ ਪਵਿੱਤ ਸਤਿਗੁਰ ਆਪਰ ਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ। ਵਾਜੇ ਅਨਹਦ ਤੂਰੀ। ਸੁਣ ਤੇ ਪਨੀਤ ਕਹਤੇ ਪਵਿੱਤ ਸਤਿਗੁਰ ਆਪਰ ਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ। ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ
पारक तेरे तुमरे कृपा में सुख कोई न जाने तुमरा अंत चेते ऊंचा भगवन सकल सामग्री तुमरा सूत्र तारी तुम ते होए सो आज्ञा तुमरी गत मित तुम ही जानी नानक दास जपो जी सतनाम श्री वाहिगुरु जी। अरदास एक ओंकार वाहिगुरु जी की फतेह। प्रथम भगवती समर काए गुरु नानक लंग ते आए, फिरंगत गुर ते अमरदास रामदासा हुई सहाय। अर्जन हर गोबिंद नौ सिमरो श्री हराय, श्री हर कृष्ण ते आईय जिस डिठै शब्द हो जाए। तेग बहादुर सिमरया करन नौ निद्यावै ताई सब थाई हुई सहाय। दसवां पातशाह गुरु गोबिंद सिंह साहब जी सब थाई होए सहाय। दसां पातशाह जोत साहब श्री गुरु ग्रंथ साहब जी दे पाठ दर्शन दीदार दा ध्यान तरके बोलो जे। पंज प्यारियां चौं सवजादियां 40 मुक्तियां हटियां जपियां तपियां नाम जपिया। वंड छकिया देख चलाए ते गवाए देख के अनडठ केता। दिनां दी कमाई दा ध्यान तरके बोलो जे। जिन्हां ਸਿੰਘਾਂ ਸਿੰਘਣੀਆਂ ने धर्म हेठ शीस ਦਿੱਤੇ ਬੰਦ ਬੰਦ ਕਟਵਾਏ। ਖੋਪਰੀਆਂ ਲੋਹਾਈਆਂ ਚਰਖੜੀਆਂ ਤੇ ਚੜਿਆਰਿਆਂ ਨਾਲ ਚਰਾਏ। ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਏ। ਤੇਰਾ ਸਦਕਵਾਨਾਂ ਦੀ ਕਮਾਈ ਦਾ ਧਿਆਨ ਤਰਕੇ ਬੋਲੋ ਜੇ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਗੁਰਧਾਮਾਂ ਦਾ ਧਿਆਨ ਤਰਕੇ ਬੋਲੋ ਜੇ। प्रथम सरबत खालसा जी की अरदास है जी। सरबत खालसा जी को वाहिगुरु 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 नाम चित आवे। चित आवन का सदका सर्ब सुख होवे जहाँ जहाँ। खालसा जी साहिब तहाँ तहाँ रशियारिया तो देख तेक फतेह। बिरत की पैजरे पंथ की जीत श्री साहब जी सहाय। खालसा जी के बोल बाले बोलो जे। सिखां नूं सिखी दान केस दान रहत दान बबेक दान। भरोसा दान वसाहु दान दाना सिरदान नाम दान। श्री अमृतसर साहब जी के दर्शन इशनान। चौंकियाँ झंडे बुंगे जुगो जुग अटल। धर्म का जयकारा बोलो जे। सिखां दा मन नीवा मत उचे मत पत दे राखे। आप वाहिगुरु अंतर जामी सतगुर जे अपने पंथ दे। सदा सहाई दतार जियो श्री ननकाना साहिब। होर गुरद्वारियां गुरधाम जिन्हां दे पावन दर्शन दीदारियां तो पंथ नूं विछोड़िया गया है। खुले दर्शन सेवा संभाल दा दान। खालसा पंथ नूं बख्शो ही निबाणियां दे बाण। सतगुरु ने ताणियां दे ताण ने ओटियां दी ओट। धन धन साहिब श्री गुरु ग्रंथ साहिब जी महाराज आप जियां दे पावन चरणा कमलां पास। अरदास बेनती जोदड़ी है सात धरती पई हरियावले। जित मेरा सतगुरु बैठा है से जंत पै हरियावले। जिन मेरा सतगुरु देखिया जाए दे बाबा का अनुसार। सतगुरु जीओ गुरुद्वारा साहिब सिंह सभा मिलपीठ दी सतगुरु जीओ आप जियां दे बख्शे उद्यम सदका गुरुद्वारा साहिब समुची मैनेजमेंट वालों सतगुरु जी संगतां दे सहयोग नाल जो नवी गुरुद्वारा साहिब दी बिल्डिंग बन के तैयार हुई है। उद्घाटनी समागम नूं मुख रखदियां होइयां सतगुरु जी अते 4 जुलाई अमेरिका के आज़ादी दिवस ਨੂੰ ਮੁੱਖ ਰੱਖਦਿਆਂ ਹੋਇਆ हर साल की तरह समूह ट्रक ड्राइवर वीरां ਵੱਲੋਂ नौजवान वीरां ਵੱਲੋਂ आप दा ओट आसरा करके परसों रोज तो अरबी बाणी अलाही बाणी धुरकी बाणी आए। दिन सगली चंत मटाई दे श्री अखंड पाठ सब प्रारंभ कराए सन सतगुरु जीओ। आप जियां दे कृपा सदका बाणी आद तो मध मध तो अंत संपूर्णता समाप्त होई। समाप्ति उपरंत सतगुरु जी आप जी की हजूरी अंदर सज्जियां दीवाना अंदर
ਰੱਬੀ ਬਾਣੀ ਅਲਾਹੀ ਬਾਣੀ ਦੇ ਸਤਿਗੁਰੂ ਜੀਓ ਕੀਰਤਨ ਨਿਰਮੋਲ ਹੀਰਾ ਆਨੰਦ ਗੁਣੀ ਹੀਰਾ ਦੇ ਬਾਵਾਕਾਂ ਅਨੁਸਾਰ ਗੁਰਬਾਣੀ ਦਾ ਰਸ ਪੀਨਾ ਸ਼ਬਦ ਕੀਰਤਨ ਗਾਨ ਕੀਤਾ ਗਿਆ ਹੈ। ਗੁਰ ਇਤਿਹਾਸ ਦੀ ਗੁਰਬਾਣੀ ਦੀ ਕਥਾ ਵਿਚਾਰਾਂ ਹੋਈਆਂ। ਹੋਰ ਬੁਲਾਰਿਆਂ ਨੇ ਸਤਿਗੁਰੂ ਜੀਓ ਇਤਿਹਾਸ ਦੇ ਗੁਰਬਾਣੀ ਦੇ ਆਧਾਰ 'ਤੇ ਸਤਿਗੁਰੂ ਜੀਓ ਵਿਚਾਰਾਂ ਕੀਤੀਆਂ। ਉਪਰੰਤ 6 ਪੜੀਆਂ ਨਸ ਦੇ ਪਾਠ ਹੋਏ। ਸੋ ਦੱਸ ਰਿਹਾ ਪਾਸੋਂ ਕੀਰਤਨ ਕਰਦੇ ਆ, ਗੁਰਬਾਣੀ ਦੀ ਕਥਾ ਦੀ ਸਤਿਗੁਰੂ ਜੀ ਇਤਿਹਾਸ ਦੀ ਕਥਾ ਵਿਚਾਰ ਕਰਦੇ ਆ, ਅਨਸ ਦੇ ਪਾਠ ਕਰਦੇ ਆ, ਸਮੁੱਚੀਆਂ ਸੇਵਾਵਾਂ ਨਿਭਾਉਂਦੇ ਆ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਅੱਖਰ ਵਾਧਾ ਘਾਟਾ ਭੁੱਲ ਚੁੱਕ ਮੁਆਫ ਕਰਨੇ ਕੇ ਵਾਸਤੇ ਸ਼ੁੱਧ ਬਾਣੀ ਪੜਨ ਦਾ, ਬਾਣੀ ਸਰਵਣ ਕਰਨ ਦਾ ਬਲ ਬਖਸ਼ਿਸ਼ ਕਰਨਾ, ਬਾਣੀ ਦਾ ਭਾਵ ਸੋ ਆਈਆਂ ਸੰਗਤਾਂ ਦੇ ਹਿਰਦਿਆਂ ਮਨਾਂ ਅੰਦਰ ਸੋਣਾ ਭਾਵਨਾਵਾਂ ਪੂਰੀਆਂ ਕਰਨੀਆਂ। ਦਰੋਂ ਕਰੋ ਨਾਮਦਾਰ ਭਰੋਸਾ ਦਾਨ ਬਖਸ਼ਿਸ਼ ਕਰਨਾ। ਇਸ ਮਹਾਨ ਕਾਰਜ ਵਿੱਚ ਜੋ ਸੰਗਤਾਂ ਪਰਸੋਂ ਰੋਜ਼ ਤੋਂ ਰਲ ਮਿਲ ਕੇ ਤਨ ਮਨ ਧਨ ਨਾਲ ਸੇਵਾਵਾਂ ਨਿਭਾ ਰਹੀਆਂ ਨੇ, ਕਿਰਪਾ ਕਰਨੀ। ਸਰਬੱਤ ਦੀਆਂ ਕੀਤੀਆਂ ਸੇਵਾਵਾਂ ਸਭਰੀਆਂ ਕਰਨੀਆਂ। ਘਰ ਪਰਿਵਾਰਾਂ ਵਿੱਚ ਸੁਖ ਸ਼ਾਂਤੀ ਵਰਤਾਉਣੀ, ਕਾਰੋਬਾਰ 'ਚ ਵਾਧੇ ਕਰਨੇ, ਦੇਸ਼ ਪ੍ਰਦੇਸ਼ ਸਹਾਈ ਹੋਣਾ, ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨੀਆਂ। ਸਤਿਗੁਰੂ ਜੀਓ ਕਿਰਪਾ ਕਰਨੀ। ਆਉਣ ਵਾਲੇ ਸਮੇਂ ਵਿੱਚ ਇਸ ਪਾਸ ਸਤਿਗੁਰੂ ਜੀਓ ਪਾਵਨ ਸਥਾਨ ਤੋਂ ਗੁਰੂ ਘਰ ਤੋਂ ਹੱਕ ਸੱਚੀ ਸਤਿਗੁਰੂ ਆਵਾਜ਼ ਬੁਲੰਦ ਕਰਨ ਦਾ, ਸਤਿਗੁਰੂ ਜੀਓ ਸਿੱਖੀ ਸਿਧਾਂਤਾਂ 'ਤੇ ਪਹਿਰਾ ਦੇਣ ਦਾ, ਅਤੇ ਸਤਿਗੁਰੂ ਜੀਓ ਅਕਾਲ ਤਖਤ ਤੋਂ ਚੱਲੀ ਮਰਿਆਦਾ ਅਨੁਸਾਰ ਸਤਿਗੁਰੂ ਜੀਓ ਤਿਨਾਂ 'ਤੇ ਸਤਿਗੁਰੂ ਜੀਓ ਪਹਿਰਾ ਦੇਣ ਦਾ, ਸਤਿਗੁਰੂ ਸੰਗਤ ਨੂੰ ਪ੍ਰਬੰਧਕਾਂ ਨੂੰ ਬਲ ਬਖਸ਼ਿਸ਼ ਕਰਨਾ, ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨੀਆਂ। ਸਤਿਗੁਰੂ ਜੀ ਆਪਣੇ ਚੰਗੇ ਭੇਖੋ ਵਾਸਤੇ ਸਤਿਗੁਰੂ ਜੀਓ ਜੋ ਨੌਜਵਾਨ ਇੰਡੀਆ ਪੰਜਾਬ ਤੋਂ ਛੱਡ ਕੇ ਆਪਣੇ ਸਤਿਗੁਰੂ ਜੀਓ ਭੇਖੋ ਵਾਸਤੇ ਅਮਰੀਕਾ ਵਿਖੇ ਪਹੁੰਚਣ, ਕਿਰਪਾ ਕਰਨੀ। ਜਿਨ੍ਹਾਂ ਦੇ ਬੀਤੇ ਸਮੇਂ ਵਿੱਚ ਕੇਸ ਪਾਸ ਹੋਏ ਤਿਨਾਂ ਦਾ ਸ਼ੁਕਰਾਨਾ, ਜਿਨ੍ਹਾਂ ਦੇ ਸਤਿਗੁਰੂ ਜੀ ਐਸਾਲਮ ਕੇਸ ਚੱਲ ਰਹੇ ਹਨ ਤਿਨਾਂ ਦੀ ਸਫਲਤਾ ਵਾਸਤੇ ਆਪਦੇ ਪਾਵਨ ਚਰਨਾਂ 'ਚ ਅਰਦਾਸ ਜੀ ਕਿਰਪਾ ਕਰਨੀ। ਸਮੂਹ ਨੌਜਵਾਨਾਂ ਨੂੰ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨੀਆਂ, ਆਪਸੀ ਪ੍ਰੇਮ ਪਿਆਰ ਕਮਿਊਨਿਟੀ ਦੀ ਸੇਵਾ ਕਰਨ ਦਾ ਬਲ ਬਖਸ਼ਿਸ਼ ਕਰਨਾ, ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨੀਆਂ। ਸਤਿਗੁਰੂ ਜੀ ਆਪ ਜੀਆਂ ਦੇ ਜੁਝਾਰੂ ਸਿੰਘ ਜੋ ਲੰਮੇ ਸਮੇਂ ਤੋਂ ਇੰਡੀਆ ਵਿਖੇ ਜੇਲ੍ਹਾਂ ਵਿੱਚ ਨਜ਼ਰਬੰਦ ਹਨ, ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਹਨ, ਕਿਰਪਾ ਕਰਨੀ। ਸਤਿਗੁਰੂ ਜੀ ਤਿੰਨਾਂ ਸਿੰਘਾਂ ਨੂੰ ਪੱਕੀਆਂ ਰਿਹਾਈਆਂ ਬਖਸ਼ਿਸ਼ ਕਰਨੀਆਂ, ਸਿੰਘਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਸਮੁੱਚੇ ਪੰਥ ਦੀ ਚੜ੍ਹਦੀ ਕਲਾ ਤੇ ਏਕਤਾ ਬਖਸ਼ਿਸ਼ ਕਰਨੀ। ਭੋਗ ਦੇ ਸਮੇਂ ਆਪ ਦੀਆਂ ਬਖਸ਼ਿਸ਼ ਕੀਤੀਆਂ ਦਾਤਾਂ ਵਿੱਚੋਂ ਸਮੁੱਚੀ ਸੰਗਤ ਵੱਲੋਂ ਪੰਚਮ ਕੜਾਹ ਪ੍ਰਸ਼ਾਦ ਦੀ ਦੇਖ ਸਦਕੇ ਹਾਜ਼ਰ ਹੈ ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਕੜਾਹ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ ਜੀ। ਅੰਮ੍ਰਿਤ ਉਤਲਾ ਕਰਕੇ ਸਮੁੱਚੇ ਪਰਿਵਾਰਾਂ ਵੱਲੋਂ ਨੌਜਵਾਨ ਵੀਰਾਂ ਵੱਲੋਂ ਆਪ ਦੀਆਂ ਆਈਆਂ ਹੋਈਆਂ ਸੰਗਤਾਂ ਵਾਸਤੇ ਬੜੀ ਸ਼ਰਧਾ ਭਾਵਨਾ ਨਾਲ ਗੁਰ ਕੇ ਲੰਗਰਾਂ ਸੇਵਾ ਚੱਲ ਰਹੀ, ਕਿਰਪਾ ਕਰਨੀ। ਸਮੂਹ ਸਿੰਘਾਂ ਦੀ ਪਰਿਵਾਰਾਂ ਦੀ ਨੌਜਵਾਨਾਂ ਦੀ ਸੇਵਾ ਸਫਲੀ ਕਰਨੀ, ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨੀਆਂ ਜੀ। ਦਰ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਕਦਮ ਸਵਾਸ ਚੱਲੇ ਸਬਲੇ ਕਰਨੇ, ਤਿਲਬਲ ਭੇਟਾਵਾਂ ਅੰਦਰ ਪ੍ਰਵਾਨ ਕਰਨੀਆਂ ਜੀ। ਕਰੋ ਕਿਰਪਾ ਬਖਸ਼ੋ ਪਾਵਨ ਪਵਿੱਤਰ ਹੁਕਮਨਾਮੇ, ਸੰਗਤਾਂ ਨੂੰ ਖੁਸ਼ੀਆਂ ਬਖਸ਼ਿਸ਼ ਕਰੋ ਜੀ। ਸੁਖ ਹੋਵੇ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ, ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਹਰਾਗਿਆ ਪਈ ਅਕਾਲ ਕੀ ਤਬੈ ਚਲਾ, ਸਭ ਸਿੱਖਨ ਕੋ ਹੁਕਮ ਹੈ ਗੁਰੂ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ, ਜੋ ਪ੍ਰਭ ਕੋ ਮਿਲ ਬੂਟਾ ਹੈ ਖੋਜ ਸ਼ਬਦ ਮੈਂ। ਰਾਜ ਕਰੇਗਾ ਖਾਲਸਾ ਕੀ ਰਹਿਣਾ, ख्वार हुए सब मिलेंगे बचे शरण जो, ख्वार हुए सब मिलेंगे। बोले सो निहाल। वाहिगुरु जी का श्री वाहिगुरु साहिब जीओ। हम अवगुण परे एक गुण नाए, अमृत छाड़ बिख बिख खाए।
ਮਾਇਆ ਮੋਹ ਭਰਮ ਪੈ ਭੁਲੇ ਸੁਧਦਾਰਾ ਸੋ ਪ੍ਰੀਤ ਲਗਾਈ ਇਕ ਉਤਮ ਪੰਥ ਸੁਣੋ ਗੁਰ ਸੰਗਤ ਤੇ ਮਿਲੰਤ ਜਮ ਤਰਾਸ ਮਟਾਈ ਇਕ ਅਰਦਾਸ ਪਾਠ ਕੀਰਤ ਕੀ ਗੁਰੂ ਰਾਮਦਾਸ ਰੱਖੋ ਸਰਨਾਈ ਹਉ ਆਇਆ ਦੂਰ ਟਲ ਕੇ ਮੈਂ ਤੱਕੀ ਤੋ ਸਰਨਾਈ ਜਿਓ ਮੈਂ ਆਸਾ ਰੱਖੀ ਤਿਤ ਮੈਂ ਮੇਰਾ ਸਭ ਦੁੱਖ ਗਵਾਏ ਜਿਓ ਸੋ ਕਹੋ ਟਲ ਗੁਰ ਸੇਵੀਆ ਅਨਸੁ ਸਹਜ ਸੁਭਾਏ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ ਧੰਨ ਵਾਹਿਗੁਰੂ ਸਾਹਿਬ ਜੀਓ ਟੋਡੀ ਮਹੱਲਾ ਪੰਜਵਾਂ ਹਰ ਬਿਸਰਤ ਸਦਾ ਖੁਆਰੀ ਤਾਕੋ ਧੋਖਾ ਕਹਾ ਬਿਆਪੈ ਜਾ ਕੋ ਓੜ ਤੁਹਾਰੀ ਹਰ ਬਿਸਰਤ ਸਦਾ ਖੁਆਰੀ ਤਾਕੋ ਧੋਖਾ ਕਹਾ ਬਿਆਪੈ ਜਾ ਕੋ ਓਟ ਤੁਹਾਰੀ ਰਹਾਉ ਬਿਨ ਸਿਮਰਨ ਜੋ ਜੀਵਨ ਬਲਨਾ ਸਰਪ ਜੈਸੇ ਅਰ ਜਾਰੀ ਨਵ ਖੰਡਨ ਕੋ ਰਾਜ ਕੁਮਾਵੈ ਅੰਤ ਚਲਾ ਗੋ ਹਾਰੀ ਗੁਣ ਨਿਧਾਨ ਗੁਣ ਤ੍ਰਿਹੀ ਗਾਏ ਜਾ ਕੋ ਕਿਰਪਾ ਧਾਰੀ ਸੋ ਸੁਖੀਆ ਧਨ ਉਸ ਜਨਮ ਨਾਨਕ ਤਿਸ ਬਲਹਾਰੀ ਗੁਣ ਨਿਧਾਨ ਗੁਣ ਤਿਨਹੀ ਗਾਏ ਜਾ ਕੋ ਕਿਰਪਾ ਧਾਰੀ ਸੋ ਸੁਖੀਆ ਧਨ ਉਸ ਜਨਮ ਨਾਨਕ ਤਿਸ ਬਲਹਾਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਮੁੜ ਤੋਂ ਆਪ ਸਮੂਹ ਗੁਰਸਿੱਖ ਸੰਗਤਾਂ ਦਾ, ਸਮੁੱਚੇ ਪਤਵੰਤੇ ਸੱਜਣਾਂ ਦਾ ਸਮੂਹ ਕੈਲੀਫੋਰਨੀਆ ਦੀਆਂ ਜੋ ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ ਦੇ ਸੱਜਣ ਪਹੁੰਚੇ ਹਨ, ਮੈਂਬਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਜੋ ਆਪ ਸੰਗਤਾਂ ਗੁਰੂ ਘਰ ਦੀ ਮੈਨੇਜਮੈਂਟ ਦੇ ਸੱਦੇ 'ਤੇ ਇੱਥੇ ਪਹੁੰਚੇ ਹੋ। ਸੋ ਆਸ ਹੈ ਕਿ ਵਾਸਤੇ ਆਪ ਇਸ ਤਰ੍ਹਾਂ ਸਹਿਯੋਗ ਦਿਓਗੇ। ਆਪ ਜੀਆਂ ਦਾ ਬਹੁਤ ਬਹੁਤ ਧੰਨਵਾਦ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ
ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।